ਪੀਵੋ ਪੌਲ ਖੰਡ ਤਾਰ ਹੋਵੇ ਜਨਮ ਸਵੇਲਾ ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰਚੇਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਨੀਲਮ ਕੌਰ TV 84 ਦੇ ਸਾਰੇ ਦਰਸ਼ਕਾਂ ਨੂੰ ਜੀਆਂ ਕਹਿੰਦੀਆਂ ਇਸ ਮਹਾਨ ਨਗਰ ਕੀਰਤਨ ਵਿੱਚ ਜਿਹੜਾ ਕਿ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ 26ਵਾਂ ਮਹਾਨ ਨਗਰ ਕੀਰਤਨ ਸਟਾਕਟਨ ਦੀ ਧਰਤੀ ਕੈਲੀਫੋਰਨੀਆ ਦੀ ਧਰਤੀ ਦੇ ਉੱਪਰ ਗਦਰੀ ਬਾਬਿਆਂ ਦੇ ਇਤਿਹਾਸਕ ਗੁਰਦੁਆਰੇ ਵਿੱਚ ਬੜੇ ਹੀ ਸ਼ਰਧਾ ਪੂਰਵਕ ਤਰੀਕੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੜੇ ਹੀ ਸ਼ਰਧਾ ਪੂਰਵਕ ਤਰੀਕੇ ਨਾਲ ਜਿਹੜਾ ਹੈ ਉਹ ਸਜਾਇਆ ਜਾਣ ਵਾਲਾ ਹੈ। ਸੋ ਥੋੜੇ ਹੀ ਪਲਾਂ ਦੇ ਵਿੱਚ ਇਸ ਨਗਰ ਕੀਰਤਨ ਦਾ ਆਗਾਜ਼ ਹੋਣ ਵਾਲਾ ਹੈ ਔਰ ਇਹ ਖਾਲਸਾ ਸਾਜਨਾ ਦਿਵਸ ਜਿਹੜਾ ਹੈ 326ਵਾਂ ਖਾਲਸਾ ਸਾਜਨਾ ਦਿਵਸ ਹੈ, ਜਿਸ ਨੂੰ ਦੁਨੀਆ ਭਰ ਦੇ ਵਿੱਚ ਸਿੱਖ ਸੰਗਤਾਂ ਵੱਲੋਂ ਸਿੱਖ ਕੌਮ ਵੱਲੋਂ ਜਿਹੜਾ ਹੈ ਬਹੁਤ ਹੀ ਸੁਚੱਜੇ ਢੰਗ ਨਾਲ ਔਰ ਬਹੁਤ ਹੀ ਸ਼ਰਧਾ ਪੂਰਵਕ ਤਰੀਕੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਅੱਜ ਸਟਾਕਟਨ ਦੀ ਧਰਤੀ ਤੇ ਗਦਰੀ ਬਾਬਿਆਂ ਦੇ ਗੁਰੂ ਘਰ ਦੇ ਵਿਖੇ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਇਸ ਨਗਰ ਕੀਰਤਨ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਸੋ ਇਸ ਦੀਆਂ ਬਹੁਤ ਹੀ ਪਿਆਰੀਆਂ ਭਰੀਆਂ ਜਿਹੜੀਆਂ ਝਲਕੀਆਂ ਨੇ ਉਹ ਤੁਹਾਨੂੰ ਆਪਾਂ ਰੂਬਰੂ ਕਰਾਵਾਂਗੇ ਔਰ ਜਿਹੜੇ TV 84 ਦੇ ਨਾਲ ਤੁਹਾਨੂੰ ਕਵਾਂਗੇ ਕਿ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਔਰ ਸਿੱਖ ਸੰਗਤਾਂ ਦੇ ਜਿਹੜੇ ਵਿਚਾਰ ਨੇ ਔਰ ਪੰਥਕ ਬੁਲਾਰਿਆਂ ਦੇ ਜਿਹੜੇ ਵਿਚਾਰ ਨੇ ਉਹ ਵੀ ਆਪਾਂ ਤੁਹਾਨੂੰ ਉਹਨਾਂ ਦੇ ਵੀ ਰੂਬਰੂ ਕਰਵਾਵਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹਿਣਾ। ਸੋ ਥੋੜੇ ਹੀ ਪਲਾਂ ਦੇ ਵਿੱਚ ਜਿਹੜਾ ਨਗਰ ਕੀਰਤਨ ਦਾ ਆਗਾਜ਼ ਹੋਣ ਜਾ ਰਿਹਾ ਹੈ ਔਰ ਜਿਸ ਤਰ੍ਹਾਂ ਕਿ ਇੱਥੇ ਲੰਗਰਾਂ ਦੇ ਵੀ ਪ੍ਰਬੰਧ ਬੜੇ ਹੀ ਸੁਚੱਜੇ ਤਰੀਕੇ ਨਾਲ ਕੀਤੇ ਗਏ ਨੇ ਔਰ ਸਿਕਿਉਰਿਟੀ ਦਾ ਵੀ ਖਾਸ ਧਿਆਨ ਰੱਖਿਆ ਗਿਆ ਹੈ। ਜਿਸ ਤਰ੍ਹਾਂ ਕਿ ਚਾਰੇ ਪਾਸੇ ਟਰਾਂਸਨੈਸ਼ਨਲ ਪ੍ਰੋਡਕਸ਼ਨ ਦਾ ਜਿਹੜਾ ਚੱਲ ਰਿਹਾ ਮੁੱਦਾ ਉਸ ਨੂੰ ਧਿਆਨ ਵਿੱਚ ਰੱਖਦਿਆਂ ਜਿਹੜਾ ਸਿਕਿਉਰਿਟੀ ਦਾ ਜਿਹੜਾ ਹੈ ਉਹ ਖਾਸ ਕਰਕੇ ਧਿਆਨ ਰੱਖਿਆ ਗਿਆ ਹੈ ਔਰ ਮੌਸਮ ਵੀ ਬਹੁਤ ਵਧੀਆ ਹੈ। ਸੋ ਬੜੀ ਵਧੀਆ ਤਰੀਕੇ ਨਾਲ ਜਿਹੜੀਆਂ ਨੇ ਸਿੱਖ ਸੰਗਤਾਂ ਦੀ ਸੇਵਾ ਵਿੱਚ ਜੁਟੀਆਂ ਹੋਈਆਂ ਨੇ। ਅੰਦਰ ਜਿਹੜਾ ਹੈ ਉਹ ਜਿਹੜਾ ਕੀਰਤਨ ਜਿਹੜਾ ਹੈ ਪ੍ਰਵਾਹ ਚੱਲ ਰਿਹਾ ਹੈ ਔਰ ਗੁਰਬਾਣੀ ਦੇ ਵੀ ਪ੍ਰਵਾਹ ਚੱਲ ਰਹੇ ਨੇ ਔਰ ਸਿੱਖ ਸੰਗਤਾਂ ਜਿਹੜੀਆਂ ਨਤਮਸਤਕ ਹੋਣੀਆਂ ਸ਼ੁਰੂ ਹੋ ਗਈਆਂ, ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸੋ ਮੈਂ ਖਾਲਸਾ ਸਾਜਨਾ ਦਿਵਸ ਦੇ ਸਭ ਸਿੱਖ ਸੰਗਤਾਂ ਨੂੰ TV 84 ਦੇ ਖਾਸ ਕਰਕੇ ਵਿਊਅਰਸ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ। ਮੈਂ ਨੀਲਮ ਕੌਰ TV 84 ਦੇ ਨਾਲ। ਸੋ ਵਿਊਅਰਸ, ਜਿਸ ਤਰ੍ਹਾਂ ਕਿ TV 84 ਦੀ ਜਿਹੜੀ ਸਾਰੀ ਟੀਮ ਹੈ ਉਹ ਸਟੂਡੀਓ 'ਚੋਂ ਨਿਕਲ ਕੇ ਹੁਣ ਸਟਾਕਟਨ ਕੈਲੀਫੋਰਨੀਆ ਦੀ ਧਰਤੀ ਤੇ ਜਿਹੜਾ ਮਹਾਨ ਨਗਰ ਕੀਰਤਨ ਹੈ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਉਸ ਨੂੰ ਕਵਰ ਕਰਨ ਵਾਸਤੇ ਪਹੁੰਚ ਚੁੱਕੀ ਹੈ। ਸੋ ਡਾਕਟਰ ਅਮਰਜੀਤ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ। ਸੋ ਜਿਸ ਤਰ੍ਹਾਂ ਕਿ ਆਪਾਂ ਸੱਚੋ ਸੱਚ ਦਾ ਪ੍ਰੋਗਰਾਮ ਕਰਦੇ ਆਏ ਨੂੰ ਤੁਸੀਂ ਮਿਸ ਕਰਦੇ ਪਏ ਹੋ ਸਾਡੇ ਪ੍ਰੋਗਰਾਮ ਨੂੰ, ਪਰ ਅਸੀਂ ਤੁਹਾਡੇ ਇੰਟਰਟੇਨਮੈਂਟ ਵਾਸਤੇ ਤੁਹਾਨੂੰ ਵੱਖ-ਵੱਖ ਜਿਹੜੇ ਇੱਥੋਂ ਦੇ ਪ੍ਰੋਗਰਾਮ ਨੇ ਉਹਦੇ ਰੂਬਰੂ ਵੀ ਕਰਵਾ ਰਹੇ ਹਾਂ। ਸੋ ਅੱਜ ਜਿਹੜਾ ਮਹਾਨ ਸਮਾਗਮ ਹੈਗਾ ਨਗਰ ਕੀਰਤਨ ਨੂੰ ਸਮਰਪਿਤ, ਜਿੱਦਾਂ ਕਿ ਆਪਾਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਜਿਹੜਾ ਹੈ ਉਹ ਥੋੜ੍ਹੇ ਪਲਾਂ ਵਿੱਚ ਸ਼ੁਰੂ ਹੋਵੇਗਾ। ਸੋ ਡਾਕਟਰ ਸਾਹਿਬ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਵਿਚਾਰ ਸੁਣਦੇ ਆ। ਡਾਕਟਰ ਸਾਹਿਬ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਡਾਕਟਰ ਸਾਹਿਬ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਿੱਖ ਕੌਮ ਨੂੰ? ਆਲਵੇਜ਼ ਤੁਹਾਡੇ ਵਿਚਾਰ ਆਪਾਂ ਸੁਣੀਦੇ ਨੇ, ਬੜੇ ਹੀ ਵਧੀਆ ਵਿਚਾਰ ਹੁੰਦੇ, ਨੌਲੇਜਬਲ ਹੁੰਦੇ ਨੇ, ਸਾਰੇ ਪਸੰਦ ਵੀ ਕਰਦੇ ਨੇ। ਸੋ ਅੱਜ ਖਾਸ ਆਪਣੇ ਪੰਥ ਦਾ ਦਿਹਾੜਾ ਹੈ, ਸੋ ਸਿੱਖ ਕੌਮ ਦਾ ਜਿਹੜਾ ਪ੍ਰਗਟ ਦਿਵਸ ਹੈ, ਸੋ ਉਸ ਬਾਰੇ ਤੁਹਾਡੀਆਂ ਕੀ ਵਿਚਾਰਾਂ ਨੇ? ਦੇਖੋ, ਕੈਲੀਫੋਰਨੀਆ ਦੀ ਗੋਲਡਨ ਸਟੇਟ ਸਟਾਕਟਨ ਦੀ ਇਤਿਹਾਸਕ ਧਰਤੀ, ਜਿੱਥੇ 1912 ਦੇ ਵਿੱਚ ਪੈਸੀਫਿਕ ਕੋਸਟ ਖਾਲਸਾ ਦੀਵਾਨ ਸੁਸਾਇਟੀ ਜਿਸ ਗੁਰਦੁਆਰਾ ਸਾਹਿਬ ਵੱਲੋਂ ਇਹ 26ਵਾਂ ਨਗਰ ਕੀਰਤਨ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਇਸ ਧਰਤੀ ਦੇ ਉੱਤੇ ਹੀ ਗਦਰੀ ਬਾਬਿਆਂ ਨੇ ਗਦਰ ਪਾਰਟੀ ਦੀ ਨੀਂਹ ਰੱਖੀ ਸੀ। ਰਹਿਣ ਨਾ ਦੇਵੋ ਹਿੰਦ 'ਚ ਰਾਜ ਫਰੰਗੀ ਦਾ ਇਹ ਬੁਲੰਦ ਆਵਾਜ਼ ਵੀ ਇੱਥੋਂ ਹੀ ਆਈ ਸੀ। ਔਰ ਅੱਜ ਜਦੋਂ ਚਾਰ ਚੁਫੇਰੇ ਖਾਲਿਸਤਾਨ ਦੇ ਝੰਡੇ ਨੇ ਫਿਜ਼ਾ ਦੇ ਵਿੱਚ ਸਾਡੀ ਬੈਕਗਰਾਊਂਡ 'ਚ ਗੁਰਦੁਆਰਾ ਸਾਹਿਬ ਦੇ ਮੇਨ ਦੀਵਾਨ ਹਾਲ ਦੇ ਵਿੱਚ ਕੀਰਤਨ ਚੱਲ ਰਿਹਾ ਹੈ ਔਰ ਬਹੁਤ ਜਲਦੀ ਜਿਹੜੇ ਬਹੁਤ ਸਾਰੇ ਲੋਕਲ ਆਫੀਸ਼ੀਅਲਸ ਨੇ, ਕਾਂਗਰਸਮੈਨ ਨੇ ਔਰ ਬਹੁਤ ਸਾਰੇ ਟਾਊਨਸ ਦੇ ਮੇਅਰ ਉਹ ਅੰਦਰ ਪਾਰਟਿਸਿਪੇਟ ਕਰਨਗੇ। ਔਰ ਅੱਜ ਖਾਸ ਤੌਰ 'ਤੇ ਡਾਕਟਰ ਜਸਮੀਤ ਕੌਰ ਬੈਂਸ, ਜਿਨ੍ਹਾਂ ਨੇ ਇੱਕ ਫੈਲੋ ਸੈਨੇਟਰ ਦੇ ਨਾਲ ਮਿਲ ਕੇ ਜਿਹੜੇ ਕੈਲੀਫੋਰਨੀਆ ਦੀ ਅਸੈਂਬਲੀ ਦੇ ਵਿੱਚ ਟਰਾਂਸਨੈਸ਼ਨਲ ਡਿਪਰੈਸ਼ਨ ਦੇ ਉੱਤੇ ਰੈਜ਼ੋਲੂਸ਼ਨ ਲਿਆਂਦਾ ਹੋਇਆ, ਉਹ ਵੀ ਵਿਸ਼ੇਸ਼ ਮਹਿਮਾਨ ਹੋਣਗੇ। ਸੋ ਦੂਸਰੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਸੇਵਾ ਦਾ ਚਾਅ, ਮੈਂ ਪਿਛਲੇ 2 ਦਿਨ ਤੋਂ ਜਦੋਂ ਦੇਖਦਾ, ਕੱਲ੍ਹ ਵੀ ਮੈਂ ਆਪਣੇ ਵੀਰਾਂ ਨਾਲ ਵਿਚਾਰ ਕਰ ਰਿਹਾ ਸੀ, ਮੈਂ ਕਿਹਾ ਵੀ ਇਹ ਜਿਹੜੀਆਂ ਸਕਿੱਲਸ ਨੇ, ਆਰਗੇਨਾਈਜੇਸ਼ਨਲ ਸਕਿੱਲਸ, ਹਜ਼ਾਰਾਂ ਲੋਕ ਕਿੱਥੋਂ ਆ ਰਹੇ ਨੇ, ਉਹਨਾਂ ਦਾ ਲੰਗਰ ਕਿੱਥੇ ਪੱਕ ਰਿਹਾ ਹੈ, ਕੋਈ ਕਿਸੇ ਦੇ ਨਾਲ ਉੱਚਾ ਨਹੀਂ ਬੋਲਦਾ,
ਟੈਂਟ ਸਜੇ ਹੋਏ ਨੇ, ਇੱਕ ਪੂਰਾ ਸ਼ਹਿਰ ਵਸਿਆ ਹੋਇਆ ਹੈ। ਔਰ ਇਹ ਪਿਛਲੇ 2 ਹਫ਼ਤੇ ਤੋਂ ਜਿਹੜਾ ਰੰਗ ਹੈ, ਧਾਰਮਿਕ ਰੰਗ ਵੀ ਹੈ, ਸਮਾਜੀ ਵੀ ਹੈ, ਸ਼ਾਪਿੰਗ ਸੈਂਟਰ ਬਣੇ ਹੋਏ ਨੇ ਜਿਹਦੇ 'ਚੋਂ ਬਹੁਤ ਸਾਰਿਆਂ ਦਾ ਕਾਰੋਬਾਰ ਤੇ ਰਿਜ਼ਕ ਵੀ ਉਹਦੇ 'ਚੋਂ ਚੱਲਣਾ ਹੈ। ਤੇ ਜਿਹੜੀ ਕੌਮ ਦੇ ਕੋਲ ਇਸ ਲੈਵਲ ਦੀ ਕੈਪੈਸਿਟੀ ਹੈ, ਉਸ ਕੌਮ ਦਾ ਨੂੰ ਕੌਣ ਮਾਰ ਸਕਦਾ ਹੈ? ਔਰ ਮੈਂ ਸਮਝਦਾ ਹਾਂ ਕਿ ਜਿੱਥੇ ਇਹ ਵਰੇ ਇੰਪੋਰਟੈਂਟ ਹੁੰਦੇ ਜਾਂਦੇ ਨੇ, ਖਾਸ ਤੌਰ ਤੇ 2023 ਤੋਂ ਬਾਅਦ ਜਦੋਂ 15 ਤਰੀਕ ਨੂੰ 15 ਜੂਨ 2023 ਨੂੰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਹੈ ਸਰੀ ਦੇ ਵਿੱਚ, ਔਰ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ ਮਰਡਰ ਪਲਾਟ, ਔਰ ਇਹ ਸਾਰਾ ਸਾਹਮਣੇ ਆਉਂਦਾ ਹੈ ਕਿ ਅਜੀਤ ਡੋਵਾਲ ਦੀ ਕਿਹੜੀ ਡਰਟੀ ਗੇਮ ਹੈ। ਤਾਂ ਉਸ ਸਾਰੇ ਦੇ ਚਲਦਿਆਂ ਖਾਲਿਸਤਾਨ ਦੀ ਤਹਿਰੀਕ ਨੂੰ ਇੱਕ ਠੁੰਮਣਾ ਵੀ ਮਿਲਿਆ। ਇੰਡੀਆ ਦਾ ਇਮੇਜ ਐਜ਼ ਏ ਰੋਗ ਸਟੇਟ ਦੁਨੀਆ ਦੇ ਸਾਹਮਣੇ ਐਕਸਪੋਜ਼ ਹੋਇਆ ਹੈ। ਸੋ ਅਸੀਂ ਸਮਝਦੇ ਹਾਂ ਵੀ ਕਦੇ ਜਿਵੇਂ ਗਦਰੀ ਬਾਬਿਆਂ ਨੇ ਜਦੋਂ ਇੱਥੋਂ ਜਿਹੜਾ ਆਜ਼ਾਦ ਮੁਲਕ ਨੂੰ ਕਰਵਾਉਣ ਦਾ ਐਦ ਲਿਆ ਸੀ, ਉਦੋਂ ਬਾਕੀ ਮੁਲਕ ਤਿਆਰ ਨਹੀਂ ਸੀ। ਇਹੀ ਕਾਰਨ ਸੀ ਕਿ ਗਦਰ ਪਾਰਟੀ ਜਿਹੜੀ ਹੈ ਉਸ ਦੀ ਮੂਵਮੈਂਟ ਕਾਮਯਾਬ ਨਹੀਂ ਸੀ ਹੋ ਸਕੀ। ਪਰ ਅੱਜ ਜਦੋਂ ਅਸੀਂ ਇਸ ਧਰਤੀ ਤੋਂ, ਸਟਾਕਟਨ ਦੀ ਧਰਤੀ ਦੀ ਬਹੁਤ ਅਹਿਮੀਅਤ ਹੈ ਇਹ ਗਦਰੀ ਬਾਬਿਆਂ ਦੇ ਇਤਿਹਾਸਕ ਮੁਕਾਮ ਤੇ, ਕਿਉਂਕਿ ਉਹ ਮਹਿਜ਼ ਰੈਵੋਲੂਸ਼ਨਰੀ ਨਹੀਂ ਸਨ। ਬਾਬਾ ਸੋਹਣ ਸਿੰਘ ਭਕਨਾ ਜਾਂ ਸੰਤ ਬਾਬਾ ਜਵਾਲਾ ਸਿੰਘ ਜਾਂ ਪ੍ਰਿੰਸੀਪਲ ਤੇਜਾ ਸਿੰਘ ਵਰਗੇ ਇਹ ਬਹੁਤ ਰੂਹਾਨੀ ਰੂਹਾਂ ਸੀ, ਔਰ ਉਹਨਾਂ ਨੇ ਉਸ ਵੇਲੇ ਇੱਥੇ ਸਿੱਖੀ ਦੀਆਂ ਫਾਊਂਡੇਸ਼ਨਸ ਵੀ ਪੱਕੀਆਂ ਕੀਤੀਆਂ ਤੇ ਆਜ਼ਾਦੀ ਦਾ ਜਜ਼ਬਾ ਵੀ ਜਿਹੜਾ ਹੈ ਉਹ ਸਾਰੇ ਪਾਸੇ ਫੈਲਿਆ। ਬਹੁਤ ਸਾਰੇ ਗਦਰੀ ਜਿਹੜੇ ਫੜੇ ਵੀ ਗਏ, ਕਾਲੇ ਪਾਣੀ ਦੀਆਂ ਜੇਲ੍ਹਾਂ, ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਤੇ ਲਾਇਆ ਗਿਆ, ਲੇਕਿਨ ਕਿਸੇ ਨੇ ਵੀ ਮੁਆਫੀ ਨਹੀਂ ਮੰਗੀ ਕਿਉਂਕਿ ਸਿੱਖੀ ਦੀ ਸਪਿਰਿਟ ਇੰਨੀ ਡੂੰਘੀ ਸੀ। ਔਰ ਉਹੀ ਪਾਰਟ ਅਸੀਂ ਅੱਜ ਦੇਖ ਸਕਦੇ ਹਾਂ ਕਿ ਖਾਲਿਸਤਾਨ ਦੀ ਮੂਵਮੈਂਟ ਇਸ ਵੇਲੇ ਇੰਟਰਨੈਸ਼ਨਲ ਪ੍ਰਪੋਰਸ਼ਨ ਦੀ ਹੈ। ਦੁਨੀਆ ਭਰ 'ਚ ਖਾਲਿਸਤਾਨ ਦੀ ਗੱਲ ਜਿਹੜੀ ਹੈ ਉਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖਾਲਿਸਤਾਨ ਦਾ ਮੁੱਦਾ ਰਡਾਰ ਸਕਰੀਨ ਤੇ ਹੈ। ਔਰ ਅੱਜ ਜਿਉਂ-ਜਿਉਂ ਨਗਰ ਕੀਰਤਨ ਦੀ ਸ਼ੁਰੂਆਤ ਹੋਏਗੀ, ਅੰਦਰ ਦੀਵਾਨ ਸੱਜਣ ਤੋਂ ਬਾਅਦ ਅਰਦਾਸਾ ਸੋਧ ਕੇ ਔਰ ਬਾਹਰ ਜਿਹੜਾ ਫਿਰ ਆਲਮੋਸਟ 2-3 ਘੰਟੇ ਦਾ ਨਗਰ ਕੀਰਤਨ ਹੁੰਦਾ, ਅਸੀਂ ਆਪਣੇ ਦਰਸ਼ਕਾਂ ਤੱਕ ਆਮ ਗੁਰਸਿੱਖ ਵੀਰ ਭੈਣਾਂ ਕਿਵੇਂ ਸੋਚਦੇ ਨੇ, ਇੱਕ ਫੈਸਟਿਵ ਮਾਹੌਲ ਵੀ ਹੈ, ਵੈਲ ਡਰੈਸਡ ਔਰ ਕੇਸਰੀ ਬਲੂ ਦਸਤਾਰਾਂ ਚੁੰਨੀਆਂ, ਇਹ ਰੰਗ ਆਪਣੇ ਆਪ ਦੇ ਵਿੱਚ ਆਨੰਦ ਦੇਣ ਵਾਲਾ ਹੈ। ਅਸੀਂ ਇਹ ਸਮਝਦੇ ਹਾਂ ਵੀ ਸਾਰਾ ਅਪ੍ਰੈਲ ਦਾ ਮਹੀਨਾ ਹੀ ਖਾਲਸਾ ਸਾਜਨਾ ਦਿਵਸ ਦੀ ਯਾਦ ਨੂੰ ਸਮਰਪਿਤ ਥਾਂ ਨਗਰ ਕੀਰਤਨ ਹੋਣਗੇ, ਦੀਵਾਨ ਸਜਣਗੇ, ਹੋਰ ਫੈਸਟੀਵਲ ਵੀ ਹੋਣਗੇ। ਕੈਨੇਡਾ ਦੇ ਵਿੱਚ ਖਾਲਸਾ ਹੈਰੀਟੇਜ ਮੰਥ ਪੂਰਾ ਮਹੀਨਾ ਆਲਮੋਸਟ ਸਾਰੀਆਂ ਮੇਜਰ ਸਿਟੀਜ਼ ਦੇ ਵਿੱਚ ਨਿਸ਼ਾਨ ਸਾਹਿਬ ਚਲਾਏ ਗਏ ਨੇ, ਔਰ ਉਹ ਦਿਨ ਦੂਰ ਨਹੀਂ ਹੈ ਜਦੋਂ ਇਸੇ ਹੀ ਧਰਤੀ ਦੇ ਉੱਤੇ ਅਸੀਂ ਖਾਲਿਸਤਾਨ ਇੰਡੀਪੈਂਡੈਂਸ ਡੇ ਮਨਾ ਰਹੇ ਹੋਵਾਂਗੇ। ਸਭ ਸੰਗਤਾਂ ਨੂੰ, ਖਾਸ ਤੌਰ ਤੇ TV 84 ਦੇ ਸਾਡੇ ਵਿਊਅਰਸ ਨੂੰ, ਜਿਨ੍ਹਾਂ ਦੇ ਵਿੱਚ ਸਾਡੇ ਹਿੰਦੂ ਮੁਸਲਮਾਨ ਵੀਰ ਭੈਣਾਂ ਵੀ ਸ਼ਾਮਲ ਨੇ, ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਸਿੱਖੀ ਕਿਸੇ ਨਾਲ ਨਫ਼ਰਤ ਨਹੀਂ ਸਿਖਾਉਂਦੀ। ਸਾਡਾ ਹੱਕ ਹੈ ਆਪਣੇ ਆਜ਼ਾਦ ਮੁਲਕ ਦਾ। UN ਦਾ ਚਾਰਟਰ ਤੁਹਾਨੂੰ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦਿੰਦਾ ਹੈ, ਔਰ ਅਸੀਂ ਆਪਣੇ ਹਿੰਦੂ ਭੈਣ ਭਰਾਵਾਂ ਨੂੰ ਇਹ ਅਪੀਲ ਵੀ ਕਰਾਂਗੇ ਕਿ ਉਹ ਜਨੂਨ ਫਿਰਕਾ ਪ੍ਰਸਤੀ ਚੋਂ ਨਿਕਲਣ। ਪੰਜਾਬ ਦੀ ਖੁਸ਼ਹਾਲੀ, ਖਾਲਿਸਤਾਨ ਦੀ ਖੁਸ਼ਹਾਲੀ ਉਹਨਾਂ ਨੂੰ ਵੀ ਰੁਜ਼ਗਾਰ ਦੇ ਮੌਕੇ ਮੁਹੱਈਆ ਕਰੇਗੀ। ਔਰ ਇੱਕ ਵਾਰ ਖਾਲਿਸਤਾਨ ਸਟੇਟ ਜਦੋਂ ਵਜੂਦ 'ਚ ਆਈ, ਦੁਨੀਆ ਭਰ ਦੇ ਅੰਦਰ ਇੱਕ ਰੋਲ ਮਾਡਲ ਸਟੇਟ ਦੇ ਤੌਰ ਤੇ 10 ਸਾਲ ਦੇ ਵਿੱਚ ਆਪਣੇ ਬਣਨ ਦੇ ਫਸਟ ਵਰਲਡ ਕੰਟਰੀ ਹੋਏਗੀ। ਔਰ ਦੁਨੀਆ ਦੇ ਜਿੱਥੇ ਵੀ ਲੋੜਵੰਦ ਲੋਕ ਨੇ, ਜਿਹਨੂੰ ਵੀ ਕੋਈ ਐਮਰਜੈਂਸੀ ਵੇਲੇ, ਕੋਈ ਭੁੱਖਮਰੀ ਵੇਲੇ, ਕੋਈ ਹੋਰ ਨੈਸ਼ਨਲ ਕ੍ਰਾਈਸਿਸ ਵੇਲੇ, ਸਭ ਤੋਂ ਮੂਹਰੇ ਖਾਲਿਸਤਾਨ ਦੇ ਸਿੱਖ ਹੋਣਗੇ। ਇੱਕ ਵਾਰ ਫੇਰ ਸਮੂਹ TV 84 ਦੇ ਦਰਸ਼ਕਾਂ ਨੂੰ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ, ਪੂਰਾ ਸੋ ਪਹਿਚਾਨੀਐ, ਮੁਲ ਰਹਿ ਦਿਨ ਕੇਤ, ਪੁਰਜਾ ਕਟ ਮਰੈ, ਕਬਹੂ ਨ ਛੱਡ ਖੇਤ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਗੋਬਿੰਦ ਸਿੰਘ,
ਆਪੇ ਗੁਰ ਚੇਲਾ ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ ਗਜ ਗਜ ਕੇ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗਦਰੀ ਬਾਬਿਆਂ ਦੇ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਸਟੋਕਟਨ ਵਿਖੇ ਮਹਾਨ ਖਾਲਸਾ ਸਾਜਨਾ ਪ੍ਰਗਟ ਦਿਵਸ ਵਿਸਾਖੀ ਦਾ ਦਿਹਾੜਾ ਮਨਾ ਰਹੇ ਹਾਂ। ਨਾਨਕ ਵੈਸਾਖੀ ਪ੍ਰਭ ਭਾਵੈ ਸੁਰਤ ਸ਼ਬਦ ਮਨ ਮਾਨਾ। ਸਮੇਂ ਦੇ ਦਾਇਰੇ ਦੇ ਵਿੱਚ ਰਹਿੰਦਿਆਂ ਜਿੰਨੀ ਕੁ ਗੁਰੂ ਸਾਹਿਬ ਨੇ ਮੈਨੂੰ ਸੋਝੀ ਸਮਤ ਬਖਸ਼ਿਸ਼ ਕੀਤੀ ਹੈ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਦੇ ਮਾਲਕ। ਹੁਣ ਜਿਹੜੇ 22 ਧਾਰ ਦੇ ਰਾਜੇ ਨੇ, ਇੱਕ ਬੰਨੇ ਮੁਗਲ ਨੇ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਹੜੀ ਜਗ੍ਹਾ ਚੁਣੀ ਉਹ ਇਸ ਤਰੀਕੇ ਨਾਲ ਚੁਣੀ ਗਈ ਜਿਹੜੀ ਕਦੇ ਵੀ ਜਿੱਤੀ ਨਾ ਜਾ ਸਕੀ। ਮੁਗਲ ਨੇ 22 ਧਾਰ ਦੇ ਰਾਜੇ ਨੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਈਰਖਾ ਦਵੈਸ਼ ਇੰਨੀ ਵੱਧ ਗਈ, ਅਖੀਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿੱਤ ਤੇ ਨਾ ਸਕੇ। ਪਰ ਕਿਸੇ ਨੇ ਇਹ ਪ੍ਰੇਰਣਾ ਦਿੱਤੀ ਕਿ ਤੁਸੀਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹੋ ਕਿ ਅਸੀਂ ਖੰਡੇ ਬਾਟੇ ਦੀ ਪੌਲ ਲੈਣੀ ਹੈ, ਪਰ ਲੈਣੀ ਵੀ ਵੱਖਰੀ ਹੈ। ਗੁਰੂ ਪਿਤਾ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਵਾਸਤੇ ਪ੍ਰੇਰਣਾ ਕੀਤੀ। ਸੰਖੇਪ ਦੇ ਵਿੱਚ ਸਿਰਫ ਥੋੜੀ ਟੂਕ ਮਾਤਰ ਵਿੱਚ ਮੈਂ ਬੇਨਤੀ ਕਰਨੀ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਤਸ਼ਾਹ ਕਹਿੰਦੇ ਵੀ ਜਿਸ ਰਾਜ ਭਾਗ ਦੇ ਲਈ ਤੁਸੀਂ ਦਿਨ ਰਾਤ ਇੱਕ ਕਰ ਰਹੇ ਹੋ ਤੇ ਇਹ ਰਾਜ ਭਾਗ ਤੁਹਾਨੂੰ ਮਿਲ ਸਕਦਾ ਜੇ ਤੁਸੀਂ ਗੁਰੂ ਵਾਲੇ ਬਣ ਜਾਓ। ਤੇ ਜਦੋਂ ਅੰਮ੍ਰਿਤ ਛਕਣ ਦੇ ਲਈ ਤਿਆਰ ਹੋਏ ਤੇ ਰਸਤੇ ਦੇ ਵਿੱਚ ਪੰਮੇ ਪ੍ਰੋਹਤ ਨੇ ਇਹਨਾਂ ਨੂੰ ਪ੍ਰੇਰਣਾ ਦਿੱਤੀ, ਕਹਿਣ ਲੱਗੇ ਕਿੱਧਰ ਚੱਲੇ ਜੀ? ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ। ਕਹਿੰਦੇ ਉੱਥੇ ਕੀ ਲੈਣ ਜਾਂਦੇ ਹੋ? ਕਹਿੰਦੇ ਅੰਮ੍ਰਿਤ ਛਕਣ ਲਈ। ਤੁਹਾਨੂੰ ਪਤਾ ਹੈ ਕਿ ਜਿਸ ਗੁਰੂ ਨੇ ਅੰਮ੍ਰਿਤ ਤਿਆਰ ਕੀਤਾ ਹੈ ਤੇ ਉੱਥੇ ਸਾਰੇ ਜਾਤੀ ਦੇ ਲੋਕਾਂ ਨੂੰ ਇਕੱਠੇ ਛਕਾਇਆ ਜਾਂਦਾ ਹੈ। ਉੱਥੇ ਨਾਈ ਵੀ ਨੇ, ਚੀਂਬੇ ਵੀ ਨੇ, ਝਿਉਰ ਵੀ ਨੇ, ਚਮਿਆਰ ਜੱਟ ਸਾਰੇ ਉੱਥੇ ਹਨ। ਤੁਸੀਂ ਜੇ ਰਾਜਪੂਤ ਰਜਵਾੜੇ, ਤੁਸੀਂ ਉਹਨਾਂ ਦਾ ਝੂਠਾ ਉਹ ਅੰਮ੍ਰਿਤ ਪੀਓਗੇ, ਕਿਉਂਕਿ ਜਿਉ ਨਿਗੁਰਾ ਬਹੁ ਬਾਤਾਂ ਜਾਣੇ ਉਹ ਹਰ ਦਰਗਹਿ ਪ੍ਰਸਤੀ। ਨਿਗੁਰਾ ਬੰਦਾ ਗੱਲ ਭੁੰਜੇ ਨਹੀਂ ਪੈਣ ਦਿੰਦਾ। ਔਰ ਜਦੋਂ ਆਖਿਆ ਵੀ ਤੁਸੀਂ ਜੇ ਅੰਮ੍ਰਿਤ ਛਕਣ ਗਏ ਤੇ ਤੁਹਾਨੂੰ ਸਭ ਦੀ ਉਹ ਝੂਠ ਛਕਣੀ ਪਏਗੀ, ਤੁਸੀਂ ਰਾਜਪੂਤ ਜੀ। ਹੁਣ ਉਹ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣਾ ਚਾਹੁੰਦਾ ਵੀ ਜੇ ਇਹ ਗੁਰੂ ਵਾਲੇ ਬਣ ਗਏ ਤੇ ਫਿਰ ਵੀ ਕੰਮ ਖਰਾਬ ਹੋ ਜਾਣਾ, ਤੇ ਜੇ ਇਹਨਾਂ ਦੇ ਅੱਗੇ ਮੈਂ ਇਹ ਤੀਰ ਮਾਰਾਂਗਾ ਤੇ ਇਹਨਾਂ ਨੇ ਅੰਮ੍ਰਿਤ ਛਕਣਾ ਨਹੀਂ। ਗੱਲ ਨੇੜੇ ਰੱਖਾਂ, ਸਤਿਗੁਰਾਂ ਕੋਲ ਪਹੁੰਚਦੇ ਨਹੀਂ। ਕਹਿੰਦੇ ਮਹਾਰਾਜ ਅੰਮ੍ਰਿਤ ਛਕਣਾ ਜ਼ਰੂਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮੁਬਾਰਕਬਾਦ ਹੈ। ਕਹਿੰਦੇ ਮਹਾਰਾਜ ਛਕਣਾ ਜ਼ਰੂਰ ਹੈ, ਪਰ ਅਸੀਂ ਅੱਡ ਅੱਡ ਛਕਣਾ ਹੈ। ਭਾਵ ਇਹਨਾਂ ਦੇ ਨਾਲ ਨਹੀਂ ਛਕਣਾ, ਇਹ ਨੀਵੀਆਂ ਜਾਤੀਆਂ ਦੇ ਲੋਕ ਨੇ। ਮਹਾਰਾਜ ਕਹਿੰਦੇ ਅੱਡ ਅੱਡ ਤੇ ਤੁਸੀਂ ਪਹਿਲਾਂ ਹੀ ਤੁਰੇ ਫਿਰਦੇ ਹੋ, ਇਕੱਠਿਆਂ ਕਰਨ ਦੇ ਵਾਸਤੇ ਤੇ ਤੁਹਾਨੂੰ ਅੰਮ੍ਰਿਤ ਛਕਾਉਣਾ ਹੈ। ਅੱਜ ਸਾਡੀ ਕੌਮ ਇਕੱਠੀ ਤੇ ਨਹੀਂ ਨਾ ਹੋ ਰਹੀ। ਪੰਜਾਬ ਦੀ ਧਰਤੀ ਤੇ ਵੀ ਸਿੱਖਾਂ ਨੂੰ ਕੋਈ ਆਜ਼ਾਦੀ ਦੀ ਗੱਲ ਨਹੀਂ ਕਰਨ ਦਿੰਦਾ। 175 ਸਾਲ ਹੋ ਗਏ ਸਿੱਖਾਂ ਨੂੰ ਆਜ਼ਾਦੀ ਦੀ ਲੜਾਈ ਲੜਦਿਆਂ। ਪੰਜਾਬ ਦੇ ਵਿੱਚ ਵੀ ਸਰਕਾਰਾਂ ਤੁਹਾਨੂੰ ਆਜ਼ਾਦੀ ਦੀ ਗੱਲ ਨਹੀਂ ਕਰਨ ਦਿੰਦੀਆਂ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਕੁਝ ਇਹੋ ਜਿਹੇ ਲੋਕ ਹੋਣਗੇ ਜਿਹੜੇ ਉਹ ਵੀ ਤੁਹਾਨੂੰ ਆਜ਼ਾਦੀ ਦੀ ਗੱਲ ਕਰਨ ਤੇ ਰੋਕ ਲਾਉਂਦੇ ਨੇ। ਬੇਨਤੀ ਕਰਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਅੱਡ ਅੱਡ ਤੇ ਤੁਸੀਂ ਪਹਿਲਾਂ ਹੀ ਜੇ। ਵਿਸਾਖੀ ਦਾ ਮਤਲਬ ਹੁੰਦਾ ਹੈ ਇਕੱਤਰ ਹੋਣਾ। ਵਿਸਾਖੀ ਦਾ ਮਤਲਬ ਹੈ ਖੁਸ਼ੀ, ਗੁਰੂ ਦੀਆਂ ਬਖਸ਼ਿਸ਼ਾਂ ਲੈਣੀਆਂ। ਤੇ ਜੇ ਖਾਲਸਾ ਸਾਜਨਾ ਪ੍ਰਗਟ ਦਿਵਸ ਵਿਸਾਖੀ ਦਾ ਦਿਹਾੜਾ ਮਨਾਉਂਦੇ ਆ, ਜੇ ਇਕੱਤਰਤਾ ਹੀ ਨਹੀਂ, ਜੇ ਮਨ ਦੇ ਵਿੱਚ ਖੁਸ਼ੀ ਨਹੀਂ, ਸ਼ਾਂਤੀ ਨਹੀਂ, ਤੇ ਫਿਰ ਉਹ ਵਿਸਾਖੀ ਕਾਹਦੀ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਨਹੀਂ, ਅੱਡ ਅੱਡ ਨਹੀਂ, ਇਕੱਠੇ ਹੀ ਛਕਣਾ ਪਏਗਾ। ਅੱਡ ਅੱਡ ਤੇ ਤੁਸੀਂ ਪਹਿਲਾਂ ਹੀ ਤੁਰੇ ਫਿਰਦੇ ਜੀ। ਕਹਿਣ ਲੱਗੇ ਨਹੀਂ ਅਸੀਂ ਨਹੀਂ ਫਿਰ ਛਕਣਾ, ਇਹ ਨਾਈ, ਚੀਂਬੇ, ਝਿਉਰ ਆਦਿਕ ਨੀਵੀਆਂ ਜਾਤਾਂ ਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਤੁਸੀਂ ਨੀਵੀਆਂ ਜਾਤਾਂ ਦੇ ਕਹਿੰਦੇ ਹੋ,
इन्हां नूं मैं तुहाडे नाल लड़ावांगा। राठों से रंक लड़ाऊं, भेड़ों से मैं शेर बनाऊं। 1.25 लाख से एक लड़ाऊं, तब गोबिंद सिंह नाम कहाऊं। ते ए बाणी नहीं, ए विद्वान दे बोल ने, चिड़ियों से मैं बाज तड़ाऊं। चिड़ियों से बाज की है? असल दे विच जिहड़े हिंदुस्तान दे लोग सन, ਉਹ ਸੁਭਾਅ करके बिरती करके ਇੰਨੇ ਕ ਡਰੇ ਹੋਏ ਸਨ ਕਿ ਜਿਹੜਾ ਵੀ ਆਉਂਦਾ ਸੀ ਉਹਨਾਂ ਨੂੰ ਦੱਬ ਕੁਚਲ ਦਿੰਦਾ ਸੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਚਿੜੀਆਂ ਸੇ ਬਾਜ, ਬਾਜ ਕੌਣ ਨੇ? ਇਹ ਰਾਜਪੂਤ ਰਜਵਾੜੇ ਲੋਕ। ਮਾਰ ਕਹਿੰਦੇ ਇਹਨਾਂ ਦੇ ਨਾਲ ਮੈਂ ਇਹਨਾਂ ਸੂਰਬੀਰ ਯੋਧਿਆਂ ਨੂੰ ਲੜਾਊਂਗਾ। ਜਿਹੜੇ ਕਹਿੰਦੇ ਸਨ ਕਾਮ ਹਮਾਰਾ ਤੋਲਣ ਤਕੜੀ, ਨੰਗੀ ਛੁਰੀ ਕਬੂ ਨਹੀਂ ਪਕੜੀ, ਚਿੜੀ ਉੜੇ ਤੋਂ ਹਮ ਡਰ ਜਾਏ, ਤਲਵਾਰ ਲੈ ਕੇ ਕੈਸੇ ਯੁੱਧ में ਜਾਏ। ਭਾਵ ਚਿੜੀ ਤੋਂ ਵੀ ਅਸੀਂ ਡਰ ਜਾਂਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ ਤੇ 1.25 ਲੱਖ ਵਾਲੀ ਜਿਹੜੀ ਗੱਲ ਸੀ, ਮੇਰੇ ਦਸ਼ਮੇਸ਼ ਪਿਤਾ ਨੇ ਚਮਕੌਰ ਦੀ ਗੜੀ ਦੇ ਵਿੱਚ 10 ਲੱਖ ਵੈਰੀਆਂ ਦੇ ਸਾਹਮਣੇ ਉਹਨਾਂ 40 ਦੀ ਜਿਹੜੀ ਬਾਤ ਸੀ ਸਤਿਗੁਰਾਂ ਨੇ ਉਹਦਾ ਪ੍ਰੈਕਟੀਕਲ ਕਰਕੇ ਦੱਸਿਆ। ਜਿਹੜੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੱਲ ਕੀਤੀ ਗਈ ਸੀ ਤੇ ਮੇਰੇ ਬਾਜਾਂ ਵਾਲੇ ਦਸ਼ਮੇਸ਼ ਪਿਤਾ ਨੇ ਉਹ ਚਮਕੌਰ ਦੀ ਗੜੀ ਦੇ ਵਿੱਚ ਪੂਰੀਆਂ ਕੀਤੀਆਂ। ਜਿੱਥੇ ਮੇਰੇ ਸਤਿਗੁਰਾਂ ਨੇ ਆਖਿਆ ਗੁਰ ਸ਼ਨਹਿ ਕੇ ਚਹਿਲ ਨਰ ਕੇ ਦਹਿਲ ਕਬਰ ਆਇਦ ਬਰੋ ਬੇਖਬਰ। ਕਹਿੰਦੇ ਇੱਕ ਬੰਨੇ 10 ਲੱਖ ਨੇ ਤੇ ਇੱਕ ਬੰਨੇ 40 ਨੇ। ਮੁਕਾਬਲਾ ਕਹਿੰਦੇ ਕਿਸੇ ਹਿਸਾਬ ਨਾਲ ਨਹੀਂ ਬਣਦਾ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਫਤਿਹ ਪ੍ਰਾਪਤ ਕੀਤੀ। ਤੋ ਸਤਿਗੁਰੂ ਜੀ ਮਿਹਰਾਮਤ ਕਰਨ, ਬਖਸ਼ਿਸ਼ ਕਰਨ, ਕਿਉਂਕਿ ਸਮਾਂ ਮੈਨੂੰ ਜਿੰਨਾ ਮਿਲਿਆ ਉਹਦੇ ਵਿੱਚ ਮੈਂ ਬੇਨਤੀ ਕਰ ਰਿਹਾ। ਇਹ ਤੋਂ ਪਹਿਲਾਂ ਕਿ ਸੈਕਟਰੀ ਸਾਹਿਬ ਮੇਰਾ ਝੱਗਾ ਖਿੱਚਣਾ ਕੋ ਸਤਨਾ, ਸੋ ਇਹਨਾਂ ਸਾਰਿਆਂ ਦਾ ਧੰਨਵਾਦ ਹੈ ਸੈਕਟਰੀ ਸਾਹਿਬ ਦਾ ਕਿ ਇਹਨਾਂ ਨੇ ਮੈਨੂੰ ਸਮਾਂ ਦਿੱਤਾ ਹੈ ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਵੀ ਅੱਜ ਮੇਨ ਦੀਵਾਨ ਹੈ ਕਿ ਤੁਸੀਂ, ਮੈਂ ਤੇ ਕਿਹਾ ਸੀ ਵੀ ਚਲੋ ਬੁਲਾਰੇ ਆਏ ਨੇ, ਰਾਗੀ ਢਾਡੀ ਵਿਚਾਰੇ ਚਲੋ ਇਹ ਆਪਣੀ ਹਾਜ਼ਰੀ ਭਰਨ। ਕਹਿੰਦੇ ਨਹੀਂ ਤੁਸੀਂ ਵੀ ਹਾਜ਼ਰੀ ਭਰੋ। ਸਤਿਗੁਰੂ ਜੀ ਮਿਹਰਾਮਤ ਕਰਨ, ਤੁਹਾਡੇ ਦਰਸ਼ਨ ਕੀਤੇ ਨੇ। ਪਾਤਸ਼ਾਹ ਜੀ ਸਭ ਦੀ ਹਾਜ਼ਰੀ ਪ੍ਰਵਾਨ ਕਰਨ, ਭੁੱਲ ਚੁੱਕ ਦੀ क्षमा ਗੱਜ ਵੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਭਾਈ ਗੁਰਸੇਵਕ ਸਿੰਘ ਹੋਣਾ ਦੇ ਕਿ ਜਿਹੜੇ ਕਿ ਅੰਤਕ ਸੇਵਾ ਕਰਦੇ ਆ ਗੁਰੂ ਘਰ ਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਵਿੱਚ ਜਿਹੜੇ ਵਜ਼ੀਰ ਆ ਗੁਰੂ ਘਰ ਦੇ, ਇਹ ਇਹੋ ਜਿਹੇ ਚਾਹੀਦੇ ਆ ਕਿ ਜਿਹੜੇ ਰਾਤ ਦੇ ਨੇ ਕਰਕੇ ਸੇਵਾ ਕਰਨ ਤੇ ਗੁਰੂ ਘਰ ਦੇ ਰੌਣਕਾਂ ਨੂੰ ਸਦਾ ਵਧਾਉਂਦੇ ਰਹਿਣ। ਮੈਂ ਹੁਣ ਬੇਨਤੀ ਕਰੂੰਗਾ ਕਿ ਆਪਣੇ ਪਾਸ ਬੁਲਾਰੇ ਪਹੁੰਚੇ ਆ ਤੇ ਸਿਟੀ ਅਫੀਸ਼ੀਅਲ ਵੀ ਪਹੁੰਚੇ ਆ। ਆਪਾਂ ਸਾਰਿਆਂ ਨੂੰ ਥੋੜਾ ਟਾਈਮ ਦੇ ਕੇ ਤੇ ਉਹ ਆਪਣੇ ਵਿਚਾਰ ਸਾਥੀ ਦੇ ਰੱਖਣਗੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਵੀਰ ਜਸਵੰਤ ਸਿੰਘ ਹੋਤੀ ਹੁਣੀ, ਪ੍ਰਧਾਨ AGPC, ਉਹ ਆਣ ਕੇ ਸੰਗਤ ਦੇ ਰੂਬਰੂ ਹੋਣ ਤੇ ਆਪਣੇ ਵਿਚਾਰ ਕੌਮ ਲਈ ਰੱਖਣਗੇ। ਤੇ ਉਹਨਾਂ ਤੋਂ ਬਾਅਦ ਡਾਕਟਰ ਪ੍ਰਿਤਪਾਲ ਸਿੰਘ ਤੇ ਡਾਕਟਰ ਅਮਰਜੀਤ ਸਿੰਘ, ਇਹ ਸਾਰੇ ਤਿਆਰ ਹਨ। ਲਾਗੇ ਲਾਗੇ ਇੱਥੇ ਆ ਜਾਓ ਤਾਂ ਕਿ ਆਪਾਂ ਥੋੜਾ ਸਮਾਂ ਲੈ ਕੇ ਸੰਗਤਾਂ ਨੂੰ ਸੰਬੋਧਨ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੁੱਚੀਆਂ ਸੰਗਤਾਂ ਨੂੰ ਖਾਲਸੇ ਦੇ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਜੀ ਨੇ ਬੜੇ ਵਿਸਥਾਰ ਦੇ ਨਾਲ ਅੱਜ ਦੇ ਦਿਹਾੜੇ ਬਾਰੇ ਚਾਨਣਾ ਪਾਇਆ ਹੈ। ਅਰਦਾਸ ਕਰੀਏ ਕਿ ਸਿੱਖ ਕੌਮ ਜਿਹੜੀ ਬੜਾ ਥੋੜਾ ਸਮਾਂ ਹੋਇਆ ਹੈ ਕਿ ਰਾਜ ਭਾਗ ਦੀ ਮਾਲਕ ਸੀ, ਔਰ ਅੱਜ ਅਸੀਂ ਉਸ ਰਾਜ ਭਾਗ ਨੂੰ ਮੰਨਣ ਲਈ ਕੋਸ਼ਿਸ਼ਾਂ ਕਰ ਰਹੇ ਹਾਂ। ਸੈਕਟਰੀ ਸਾਹਿਬ ਉਹਨਾਂ ਨੇ ਕੰਨ ਦੇ ਵਿੱਚ ਗੱਲ ਕਹੀ ਕਿ ਕੋਈ ਪੰਥ ਨੂੰ ਨਵੀਂ ਸੇਧ ਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ
ਬਾਣੀ ਪੜ੍ਹੀਏ, ਬਾਣੀ ਵਿਚਾਰੀਏ ਤੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਜਿਹੜਾ ਸਾਡਾ ਜੀਵਨ ਹੈ, ਸਾਡਾ ਕਰਤਾਰ ਹੈ, ਉਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਆਧਾਰ ਬਣ ਸਕੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹੇ ਦਿਹਾੜਿਆਂ ਦੇ ਉੱਤੇ ਗੁਰੂ ਘਰ ਦੇ ਪ੍ਰਬੰਧਕਾਂ ਲਈ ਵੀ ਬੜਾ ਔਖਾ ਹੁੰਦਾ ਹੈ ਕਿ ਹਰ ਇੱਕ ਗੁਰੂ ਘਰ ਤੋਂ ਜਥੇਬੰਦੀਆਂ ਤੋਂ ਬੁਲਾਰੇ ਪਹੁੰਚੇ ਹੋਏ ਨੇ। ਸਾਡੀ ਸੰਗਤ ਦੇ ਵਿੱਚ ਜੇ ਅਸੀਂ ਪੰਥ ਦੀ ਗੱਲ ਕਰਦੇ ਹਾਂ ਤੇ ਪਿਛਲੇ ਤਕਰੀਬਨ 35-40 ਸਾਲ ਤੋਂ ਜੋ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੈ, ਡਾਕਟਰ ਮਨਜੀਤ ਸਿੰਘ ਜੀ ਬੈਠੇ ਨੇ, ਜਿਹੜੇ ਹਰ ਪੰਥ ਦੀ ਰਗ ਨੂੰ ਦੁੱਖ ਸੁੱਖ ਦੇ ਵੇਲੇ ਆਪ ਜੀ ਦੇ ਨਾਲ ਸਾਂਝ ਪਾਉਂਦੇ ਨੇ। ਇਹੀ ਸਾਡੀ ਸਿਆਣਪ ਹੈ ਕਿ ਗੁਰੂ ਘਰ ਦੇ ਪ੍ਰਬੰਧਕ ਮਾਣ ਤਾਣ ਦਿੰਦੇ ਨੇ। ਉਸ ਮਾਣ ਤਾਣ ਦੇ ਵਿੱਚ ਰਹਿੰਦਿਆਂ ਹੋਇਆਂ ਆਪਾਂ ਜਿਹੜੇ ਬਾਹਰੋਂ ਪੰਥਕ ਬੁਲਾਰੇ ਆਏ ਹੋਏ ਨੇ ਉਹਨਾਂ ਦੇ ਵਿਚਾਰ ਸਰਪਣ ਕਰੀਏ ਤੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਸਿੱਖ ਨੂੰ ਪਿਆਰ ਕਰਨ ਲੱਗ ਜਾਏ, ਸਿੱਖ ਦੀਆਂ ਲੱਤਾਂ ਨਾ ਖਿੱਚੇ। ਜਿਸ ਮੰਜ਼ਿਲ ਵੱਲ ਅਸੀਂ ਵਧਣਾ ਹੈ, ਗੁਰੂ ਸਾਹਿਬ ਉਸ ਮੰਜ਼ਿਲ ਵੱਲ ਸਾਨੂੰ ਵਧਾਉਣ। ਕਿਸੇ ਵੀ ਪੁਰ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਤੋਂ ਬਾਅਦ ਬੇਨਤੀ ਕਰੂੰਗਾ ਤੇ ਸਰੋਪਈ ਦਾਤ ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਪ੍ਰਿਤਪਾਲ ਸਿੰਘ ਹੋਣਾ ਨੂੰ, ਉਹ ਕੁਝ ਆਪਣੇ ਸ਼ਬਦ ਰੱਖਣਗੇ। ਉਹਨਾਂ ਤੋਂ ਬਾਅਦ ਡਾਕਟਰ ਅਮਰਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸ਼ੁਭ ਅਵਸਰ ਤੇ ਸਮੁੱਚੇ ਖਾਲਸਾ ਪੰਥ ਨੂੰ, ਆਪ ਸਭ ਸੰਗਤ ਨੂੰ ਇਸ ਵਿਸ਼ੇਸ਼ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ ਹੋਵੇ। ਧੰਨਵਾਦ ਹੈ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਅਤੇ ਇੱਥੋਂ ਦੀਆਂ ਸੰਗਤਾਂ ਦਾ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਗਦਰੀ ਬਾਬਿਆਂ ਦੇ ਇਸ ਨਿਸ਼ਾਨੇ ਨੂੰ ਅੱਗੇ ਲੈ ਕੇ ਚੱਲ ਰਹੇ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਪੰਥ ਇਸ ਰੋਸ਼ਨੀ ਦੇ ਵਿੱਚ ਆਪਣੇ ਰਾਜ ਭਾਗ ਦੀ ਪ੍ਰਾਪਤੀ ਕਰ ਸਕੇ। ਇੱਥੋਂ ਦੀ ਸੰਗਤ ਦਾ, ਪ੍ਰਬੰਧਕਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਮੈਂ ਬਹੁਤਾ ਡਿਟੇਲ 'ਚ ਨਾ ਜਾਂਦਾ ਹੋਇਆ ਇਹੀ ਬੇਨਤੀ ਕਰਾਂਗਾ ਕਿ ਵੱਖ-ਵੱਖ ਜਥੇਬੰਦੀਆਂ ਸਭ ਸਤਿਕਾਰਯੋਗ ਨੇ, ਆਪਣੇ ਆਪਣੇ ਤੌਰ ਤੇ ਸਾਰੇ ਕਾਰਜ ਕਰ ਰਹੇ ਨੇ ਅਤੇ ਸਾਨੂੰ ਜੇ ਅਸੀਂ ਇਕੱਠੇ ਨਹੀਂ ਹੋ ਸਕਦੇ ਤੇ ਘੱਟ ਤੋਂ ਘੱਟ ਜਿਹੜਾ ਕਾਮਨ ਮਿਨੀਮਮ ਪ੍ਰੋਗਰਾਮ ਹੈ ਉਸ ਦੇ ਤਹਿਤ ਕਿ ਖਾਲਸਾ ਪੰਥ ਨੇ ਰਾਜ ਦੀ ਪ੍ਰਾਪਤੀ ਕਿਵੇਂ ਕਰਨੀ ਹੈ, ਇਸ ਤੇ ਇਕੱਠੇ ਹੋ ਕੇ ਅਸੀਂ ਪਹਿਰਾ ਦੇ ਸਕੀਏ। ਵੱਖ-ਵੱਖ ਜਥੇਬੰਦੀਆਂ ਕਾਫੀ ਦੇਰ ਤੋਂ ਕੰਮ ਕਰ ਰਹੀਆਂ ਨੇ, ਸਭ ਸਤਿਕਾਰ ਦੀਆਂ ਪਾਤਰ ਨੇ। ਕੁਝ ਨਵੇਂ ਚਿਹਰੇ, ਕੁਝ ਨਵੀਆਂ ਜਥੇਬੰਦੀਆਂ ਵੀ ਹੋਂਦ ਵਿੱਚ ਆ ਰਹੀਆਂ ਨੇ, ਉਹ ਵੀ ਸਤਿਕਾਰ ਦੀਆਂ ਪਾਤਰ ਨੇ। ਪਰ ਮੇਰੀ ਇਹੀ ਬੇਨਤੀ ਹੈ ਕਿ ਹਰ ਜਥੇਬੰਦੀ, ਹਰ ਵਿਅਕਤੀ ਆਪਣਾ ਜੋ ਏਜੰਡਾ ਹੈ ਉਸਨੇ ਮੂਵ ਕਿੱਦਾਂ ਕਰਨਾ, ਉਹਦਾ ਰੋਡ ਮੈਪ ਕੀ ਆ, ਉਹ ਜ਼ਰੂਰ ਕਲੀਅਰ ਕਰੇ। ਸਾਡਾ ਪਿਛਲੇ ਲੰਬੇ ਸਮੇਂ ਤੋਂ ਤਾਂ ਨਹੀਂ, ਕਾਂਗਰਸ ਦੇ ਵਿੱਚ ਇੱਕ ਸਾਡਾ ਛੋਟਾ ਜਿਹਾ ਯਤਨ ਹੈ ਪਿਛਲੇ 12-13 ਸਾਲ ਤੋਂ, ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ, ਜਿਸ ਦੇ ਵਿੱਚ ਕੋਈ 50 ਦੇ ਕਰੀਬ ਮੈਂਬਰ ਨੇ। ਸਾਡਾ ਹਮੇਸ਼ਾ ਯਤਨ ਰਿਹਾ ਕਿ ਸਿੱਖ ਪੰਥ ਨੂੰ ਪੇਸ਼ ਕਿਤੇ ਵੀ ਜੋ ਮਸਲੇ ਨੇ ਉਹਨਾਂ ਨੂੰ ਅਸੀਂ ਇੱਥੋਂ ਦੀ ਕਾਂਗਰਸ ਵਿੱਚ ਉਠਾ ਕੇ ਅੱਗੇ ਲਿਆ ਸਕੀਏ। ਇਸ ਦਾ ਮੀਲ ਪੱਥਰ ਅਸੀਂ ਪਿਛਲੇ ਸਮੇਂ ਵਿੱਚ 40 ਸਾਲਾਂ ਤੇ ਜੋ ਦਰਬਾਰ ਸਾਹਿਬ ਦਾ ਸਾਕਾ ਉਸ ਨੂੰ ਯਾਦ ਕੀਤਾ ਅਤੇ ਪਿਛਲੇ ਸਾਲ ਹੀ ਇੱਥੋਂ ਦੀ ਕਾਂਗਰਸ ਦੇ ਵਿੱਚ ਨਸਲਕੁਸ਼ੀ ਤੇ ਜੋ ਮਤਾ ਹੈ ਉਹ ਪੇਸ਼ ਕਰਵਾਇਆ ਗਿਆ ਸੀ। 4 ਸਟੇਟਾਂ ਦੇ ਵਿੱਚ ਆਲਰੇਡੀ ਮਤੇ ਪੇਸ਼ ਹੋ ਚੁੱਕੇ ਨੇ ਔਰ ਨਵਾਂ ਜੋ ਭਾਰ ਇਸ ਵੇਲੇ ਹਿੰਦੁਸਤਾਨ ਦੀ ਸਰਕਾਰ ਵੱਲੋਂ ਸਿੱਖਾਂ 'ਤੇ ਪਾਇਆ ਹੋਇਆ ਹੈ
ਟਰਾਂਸਨੈਸ਼ਨਲ ਰਿਪਰੈਸ਼ਨ ਇੱਕ ਨਵੀਂ ਪਿਰਤ ਹੈ, ਨਵੀਂ ਹੋਂਦ ਹੈ। ਚਾਲੇ ਬੜੀ ਦੇਰ ਤੋਂ ਰਿਹਾ ਸੀ, ਪਰ ਜਿਸ ਤਰ੍ਹਾਂ ਸਾਡੇ ਵੀਰ ਪਾਕਿਸਤਾਨ ਦੇ ਵਿੱਚ, ਇੰਗਲੈਂਡ ਦੇ ਵਿੱਚ ਅਤੇ ਕੈਨੇਡਾ ਦੇ ਵਿੱਚ ਜਿਨ੍ਹਾਂ ਦੀ ਸ਼ਹੀਦੀ ਹੋਈ ਹੈ, ਇਸ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਦਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਥੱਲੇ ਬੜਾ ਵੱਡਾ ਹੱਥ ਹੈ। ਔਰ ਅਸੀਂ ਧੰਨਵਾਦੀ ਹਾਂ ਫਾਈਵ ਆਈਜ਼ ਕੰਟਰੀ ਦੇ, ਜਿਨ੍ਹਾਂ ਨੇ ਇਸ ਇਸ਼ੂ ਨੂੰ ਸਾਹਮਣੇ ਲਿਆ ਕੇ ਜਿਹੜਾ ਹਿੰਦੁਸਤਾਨ ਦੀ ਸਰਕਾਰ ਨੂੰ ਨੰਗਿਆ ਕੀਤਾ ਹੈ। ਮੌਜੂਦਾ ਸਮੇਂ ਦੇ ਵਿੱਚ ਸਾਡੀ ਬਹੁਤ ਹੀ ਹੋਣਹਾਰ ਬੱਚੀ ਬੀਬੀ ਜਸਮੀਤ ਕੌਰ ਬੈਂਸ, ਜਿਹੜੇ ਕਿ ਕੈਲੀਫੋਰਨੀਆ ਅਸੈਂਬਲੀ ਦੇ ਮੈਂਬਰ ਨੇ, ਉਹਨਾਂ ਨੇ ਜਿੱਥੇ ਪਿਛਲੇ ਸਮੇਂ ਵਿੱਚ ਸਿੱਖ ਨਸਲਕੁਸ਼ੀ ਦਾ ਮਤਾ ਪਾਸ ਕਰਵਾਇਆ, ਹੁਣ ਉਹ ਅਸੈਂਬਲੀ ਦੇ ਵਿੱਚ ਹੀ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਪਰ ਕੰਮ ਕਰ ਰਹੇ ਨੇ। ਔਰ ਕੱਲ੍ਹ ਦੇ ਰੋਜ਼ ਦੁਬਾਰਾ 2 ਹੀਅਰਿੰਗਸ ਹੋ ਚੁੱਕੀਆਂ ਨੇ। ਕੱਲ੍ਹ ਦੇ ਰੋਜ਼ ਫਿਰ ਦੁਬਾਰਾ ਹੀਅਰਿੰਗ ਸੈਕਰਾਮੈਂਟੋ ਦੀ ਧਰਤੀ 'ਤੇ ਹੋਵੇਗੀ। ਜਿੰਨੀਆਂ ਵੀ ਸੰਗਤਾਂ ਉੱਥੇ ਜਾ ਸਕਣ, ਆਪ ਅਸੀਂ ਧੰਨਵਾਦੀ ਹੋਵਾਂਗੇ। ਔਰ ਇਸੇ ਹੀ ਸਿਲਸਿਲੇ ਵਿੱਚ ਮੈਂ ਆਪਣੀ ਗੱਲ ਖਤਮ ਕਰਦਾ ਹੋਇਆ ਇਹ ਬੇਨਤੀ ਕਰਦਾ ਕਿ ਪਿਛਲੇ ਦਿਨਾਂ ਵਿੱਚ ਤੁਸੀਂ ਅਖਬਾਰਾਂ 'ਚ ਦੇਖਿਆ ਹੋਵੇਗਾ, ਕੋਈ ਗੈਂਗਸਟਰ ਕਿਤਿਓਂ ਫੜਿਆ ਜਾ ਰਿਹਾ, ਕੋਈ ਕਿਤਿਓਂ ਫੜਿਆ ਜਾ ਰਿਹਾ, ਔਰ ਉਹਨਾਂ ਦਾ ਸੰਬੰਧ ਖਾਲਸਾ ਪੰਥ ਨਾਲ ਜੋੜ ਕੇ, ਖਾਲਿਸਤਾਨ ਦੇ ਨਾਲ ਜੋੜ ਕੇ ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਖੁੱਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਅਸੀਂ ਇਸ ਨੂੰ ਮੁੱਢੋਂ ਨਕਾਰਦੇ ਹੋਏ ਕੰਡੈਮ ਕਰਦੇ ਹਾਂ। ਸਾਡਾ ਕਿਸੇ ਵੀ ਅਜਿਹੀ ਸੰਸਥਾ ਦੇ ਨਾਲ ਜਾਂ ਜਥੇਬੰਦੀ ਦੇ ਨਾਲ ਜਿਹੜੀ ਕਿ ਸਾਰੇ ਸਿਸਟਮ ਨੂੰ ਖਰਾਬ ਕਰਨਾ ਚਾਹੁੰਦੀ ਆ, ਅਸੀਂ ਇੱਥੋਂ ਦੀਆਂ ਸਰਕਾਰਾਂ ਨੂੰ ਵੀ ਜਾਂ ਕਿਸੇ ਵੀ ਸਰਕਾਰ ਨੂੰ ਜਿਨ੍ਹਾਂ ਦਾ ਉਹਨਾਂ ਨਾਲ ਸੰਬੰਧ ਹੋਵੇ, ਅਸੀਂ ਬੇਨਤੀ ਵੀ ਕਰਦੇ ਹਾਂ ਤੇ ਖਾਸ ਤੌਰ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਇਹਨਾਂ ਹੱਥ ਕੰਡਿਆਂ ਤੋਂ ਬਾਜ਼ ਆਓ। ਇਸ ਵੇਲੇ ਖਾਲਸਾ ਪੰਥ ਜਾਗਰੂਕ ਹੋ ਚੁੱਕਿਆ ਔਰ ਅਸੀਂ ਇਸ ਨੂੰ ਵੀ ਕਰੜੇ ਹੱਥੀਂ ਲਵਾਂਗੇ। ਔਰ ਆਪ ਸਭ ਨੂੰ ਬੇਨਤੀ ਹੈ ਕਿ ਜਿਸ ਮੁਲਕ ਵਿੱਚ ਵੀ ਅਸੀਂ ਰਹਿੰਦੇ ਹਾਂ, ਉੱਥੋਂ ਦੇ ਕਾਨੂੰਨ ਦੀ ਪਾਲਣਾ ਕਰਦੇ ਹੋਏ ਉਸ ਦੇ ਹਿਸਾਬ ਨਾਲ ਚੱਲਿਆ ਜਾਵੇ। ਬਹੁਤਾ ਕੁਝ ਨਾ ਕਹਿੰਦੇ ਹੋਏ ਇਹਨਾਂ ਅਸੀਂ ਸ਼ਬਦਾਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦੀ ਹਾਂ ਡਾਕਟਰ ਪ੍ਰਿਤਪਾਲ ਸਿੰਘ ਹੋਣਾ ਦੇ, ਜਿਹੜੇ ਕਿ ਲੰਮੇ ਸਮੇਂ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਲੜਾਈ ਲਈ ਜੂਝ ਰਹੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਸਰੋਪੇ ਜੀ ਦਾ ਵਾਹਿਗੁਰੂ ਬੋਲੇ ਸੋ ਨਿਹਾਲ। ਤੇ ਆਪਣੇ ਅਗਲੇ ਬੁਲਾਰੇ ਭਾਈ ਸਲਿੰਦਰ ਸਿੰਘ ਜੀ ਸਤਲੁਜ ਟੀਵੀ ਚਲਾਉਂਦੇ ਆ, ਤੇ ਇਹ ਹੁਣ ਆਪਣੇ ਵਿਚਾਰ ਰੱਖਣਗੇ। ਬਸ ਮੈਂ ਸ਼ੁਰੂ ਕਰ ਦਿੰਦਾ, ਹਾਂਜੀ, ਆਪਾਂ ਕਾਰਵਾਈ ਹਾਂਜੀ। ਸ਼ੁਰੂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕਰਤਾਰ ਸਿੰਘ ਸਰਾਭਾ, ਬਾਬਾ ਜਵਾਲਾ ਸਿੰਘ ਠੱਠੀਆਂ, ਬਾਬਾ ਸੋਹਣ ਸਿੰਘ ਪਕੜਾ ਅਤੇ ਸਾਡੇ ਦੇਸ਼ ਪੰਜਾਬ ਦੀ ਆਜ਼ਾਦੀ ਲਈ ਲੜਨ ਵਾਲੇ, ਸ਼ਹਾਦਤਾਂ ਹਾਸਲ ਕਰਨ ਵਾਲੇ ਗਦਰੀ ਬਾਬਿਆਂ ਦੀ ਇਸ ਇਤਿਹਾਸਕ ਧਰਤੀ ਤੋਂ ਅਸੀਂ ਸਮੂਹ ਸਿੱਖ, ਸਮੂਹ ਖਾਲਿਸਤਾਨੀ, ਤੁਸੀਂ ਜਿੱਥੇ ਕਿਤੇ ਵੀ ਦੁਨੀਆ ਦੇ ਵਿੱਚ ਸਾਨੂੰ ਇਸ ਵੇਲੇ ਦੇਖ ਰਹੇ ਹੋ, ਉਹਨਾਂ ਮੁਲਕਾਂ ਦੇ ਵਿੱਚ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਹੁਣ ਅਰਦਾਸ ਜਿਹੜੀ ਖਾਲਿਸਤਾਨ ਦੇ ਸੰਘਰਸ਼ ਦੀ ਕਾਮਯਾਬੀ ਦੇ ਲਈ ਕਰਨੀ ਹੈ, ਸਭ ਤੋਂ ਪਹਿਲਾਂ ਅਰਦਾਸ ਕੀਤੀ ਜਾਏਗੀ। ਉਸ ਤੋਂ ਬਾਅਦ ਅਸੀਂ ਕੁਝ ਸਮਾਂ ਲਵਾਂਗੇ, ਉਸ ਤੋਂ ਬਾਅਦ ਅੱਜ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਹੋਵੇਗੀ। ਸੋ ਆਓ ਸਾਰੇ ਅਰਦਾਸ ਦੇ ਵਿੱਚ ਸ਼ਾਮਲ ਹੋਈਏ। ਅਰਦਾਸ ਜੀਓ ਪਿੰਡ ਸਭ ਤੇਰੀ ਰਾਸ, ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਹੋਏ ਨਾ ਜਾਣੇ ਤੇ ਊਚਾ ਭਗਵੰਤ, सगल समगरी तुमरे सूत्र तारी, तुम ते होए सो आज्ञाकारी, तुमरी गत मित तुम ही जानी, नानक दास सदा कुर्बानी।
ਹਰੀ ਸਤ ਨਿਤ ਤੁਮ ਹੀ ਜਾਣੀ ਨਾਨਕ ਦਾਸ ਸਦਾ ਕੋ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਭਗਤੀ ਜੀ ਸਹਾਇ ਵਾਰ ਸ੍ਰੀ ਗੁਰੂ ਭਗਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਮਰ ਕਾ ਗੁਰੂ ਨਾਨਕ ਦੇਵ ਤਿਹਾਰੇ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ ਅਰਜੁਨ ਹਰ ਗੋਬਿੰਦ ਨੂੰ ਸਮਰਾਉ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਜਿਥੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਆਏ ਘਰ ਨਉ ਨਿਤ ਆਵੈ ਧਾਇ ਸੋ ਛਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਛਾਈ ਹੋਇ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੋਂ ਸਭ ਜਾਦਿਆਂ ਤਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇ ਜਲਾਈ ਤੇ ਗਵਾਹੀ ਦੇਖ ਕੇ ਅੰਡਿਤ ਕੀਤਾ ਤਿਨਾਂ ਪਿਆਰਿਆਂ ਸੱਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜਿਆਰਿਆਂ ਨਾਲ ਜਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤੇਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਅਮਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਚ ਕੀ ਜੀਤ ਸ੍ਰੀ ਸਾਹਿਬ ਦੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਤ ਦਾਨ ਵਿਵੇਕ ਦਾਨ ਸਾਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਚੁੱਕੋ ਜੋ ਗਿਆ ਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ हे ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਦਿਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਇਹ ਨਿਮਾਣਿਆਂ ਦੇ ਮਾਣ ਨਤਾਣਿਆਂ ਦੇ ਤਾਣ ਨੇਓਟਿਆਂ ਦੀ ਓਟਨੇ ਆਸਰਿਆਂ ਦਾ ਆਸਰਾ ਕਰਨ ਕਾਰਨ ਪਤਿਤ ਪਾਵਨ ਕਿਰਪਾ ਨਿਦਾਨ ਅਕਾਲ ਪੁਰਖ ਵਾਹਿਗੁਰੂ ਜੀਓ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਧੰਨ ਕਲਗੀਧਰ ਸਾਹਿਬੇ ਕਮਾਲ ਪੰਥ ਵਾਲੀ ਅੰਮ੍ਰਿਤ ਦੇ ਦਾਤੇ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਗਦਰੀ ਬਾਬਿਆਂ ਦੇ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਸਟਾਕਟਨ ਵਿਖੇ
ਆਪ ਜੀ ਦੀ ਛਤਰ ਛਾਇਆ ਹੇਠ ਸਮੂਹ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਤਰਸ ਹੈ। ਸੱਚੇ ਪਾਤਸ਼ਾਹ ਆਪ ਜੀ ਦਾ ਪਾਵਨ ਪਵਿੱਤਰ ਵਾਕ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਪਾਤਸ਼ਾਹ ਜੀਓ ਮੇਰ ਕਰੋ, ਤਰਸ ਕਰੋ, ਦਇਆ ਕਰੋ, ਆਪਣੇ ਖਾਲਸਾ ਪੰਥ ਦੀ ਬੌੜੀ ਕਰੋ। ਸੱਚੇ ਪਾਤਸ਼ਾਹ ਪੰਥ ਵਿੱਚ ਏਕਤਾ ਇਤਫਾਕ ਦੀ ਦਾਤ ਬਖਸ਼ੋ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਸਮੁੱਚੇ ਹੀ ਖਾਲਸਾ ਪੰਥ ਨੂੰ ਆਪਣਾ ਰਾਜ ਭਾਗ, ਆਪਣਾ ਘਰ ਖਾਲਸਤਾਨ ਦੀ ਪ੍ਰਾਪਤੀ ਕਰਵਾਓ। ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀ ਅਰਦਾਸ ਆਪ ਜੀ ਨੇ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨੀ। ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਸੱਚੇ ਪਾਤਸ਼ਾਹ ਆਪ ਜੀ ਦੇ ਪਿਆਰੇ ਤੇ ਨਿਆਰੇ ਖਾਲਸਾ ਪੰਥ ਦੇ ਸਾਧਨਾ ਦਿਵਸ ਨੂੰ ਅਤੇ ਵਿਸਾਖੀ ਪੁਰਬ ਨੂੰ ਸਮਰਪਿਤ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ 26ਵੇਂ ਨਗਰ ਕੀਰਤਨ ਨੂੰ ਸਮਰਪਿਤ ਪਾਤਸ਼ਾਹ ਜੀ ਗੁਰਮਤਿ ਸਮਾਗਮ ਹੋ ਰਹੇ ਨੇ। ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ, ਸਾਡੇ ਦੀਵਾਨ ਵਿੱਚ ਪਾਵਨ ਗੁਰਬਾਣੀ ਦਾ ਸ਼ਬਦ ਕੀਰਤਨ ਹੋਇਆ ਹੈ। ਮੇਰ ਕਰਨੀ, ਦਇਆ ਕਰਨੀ, ਪਵਿੱਤਰ ਬਾਣੀ ਦੇ ਜਾਪ ਕਰਦੇ ਆਂ, ਕਥਾ ਵਿਚਾਰ ਕਰਦੇ ਆਂ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ। ਸੱਚੇ ਪਾਤਸ਼ਾਹ ਰਹਿਮਤਾਂ ਵਰਤਾਓ, ਸਮੁੱਚੇ ਖਾਲਸਾ ਪੰਥ ਦੇ ਸਿਰ ਤੇ ਮੇਰ ਭਰਿਆ ਹੱਥ ਰੱਖੋ। ਦੋ ਕਾਲੰ ਪ੍ਰਣਾਸੀ ਦਇਆਨੰਦ ਸਰੂਪੇ, ਸਦਾ ਅੰਗ ਸੰਗੇ ਅਗੰਗ ਗੁਰੂ ਵਾਲਿਆ ਰਹਿਮਤਾਂ ਵਰਤਾ ਕੇ ਖਾਲਸਾ ਪੰਥ ਦੇ ਸਦਾ ਹੀ ਅੰਗ ਸੰਗ ਰਹਿਣਾ, ਚੜ੍ਹਦੀ ਕਲਾ ਵਿੱਚ ਰੱਖਣਾ। ਸਹੀ ਪਿਆਰੇ ਮੇਲ ਜਿਨ੍ਹਾਂ ਮੈਂ ਆਪ ਜੀ ਦਾ ਨਾਮ ਚਿਤਿਆ ਆਵੇ, ਨਾਨਕ ਨਾਮ ਚੜ੍ਹਦੀ ਕਲਾ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਦੀ, ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾ ਕੀ ਦੇਹ। ਸਭ ਕੋ ਮਿਲਵੋ ਚਾਹੈ, ਖੋਜ ਸਬਦ ਮੈਂ ਲੇ, ਰਾਜ ਕਰੇਗਾ ਹੋਏ ਸਾਹਮਣੇ, ਬਚੇ ਸ਼ਰਨ ਜੋ ਹੋਏ, ਵਾਰ ਹੋਏ ਸਾਹਮਣੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਕੀ ਪਾਲ ਕਰੈ ਨਿਤ, ਸੰਤਿ ਬਾਰ ਗਣੀ ਮਨਗਾਰ। ਜਲ ਮੈਂ ਗੋਪਨ ਦੇ ਕਟੈ ਪਰਦੇ ਕਨਹਾਰ। ਸਤਨਾਮ ਵਾਹਿਗੁਰੂ ਜੀ, ਧੰਨ ਵਾਹਿਗੁਰੂ ਸਾਹਿਬ ਜੀ। ਕਹੋ ਕਲ ਗੁਰ ਸੇਵੀਐ, ਹੈ ਨਿਸ ਸਹਿਜ ਸੁਭਾਈ।
दर्शन परसय गुरु कै जन्म मरण दुख जाय सतनाम श्री वाहिगुरु जी जय श्री महला पंजवा श्लोका नाल ओंकार सतगुर प्रसाद श्लोक आदि पूर्ण मत पूर्ण अंत पूर्ण परमेश्वर है सिमरंत संत सर्वत्र रमणं नानक अगनासन विश्वर आद पूर्ण मध्य पूर्ण अंत पूर्ण परमेश्वर है सिमरंत संत सर्वत्र रमणं नानक अगनासन जगदीश्वर देखना सुन सुनावणो मन में दृढ़िय साच पूर रहो सर्वत्र में नानक हर रंग राज पौड़ी हर एक निरंजन गाइय सब अंतर सोई कर्ण कारण समर्थ प्रभु जो करे सोई जिनमें ताप्यो था खुदा तिस बिन नहीं कोई खंड ब्रह्मंड पाताल दीप रव्या सब रोई जिस आप बुझाए सो बुझसी निर्मल जन सोई खंड ब्रह्मंड पाताल दीप रव्या सब लोई जिस आप बुझाए सो बुझसी निर्मल जन सोई ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਅਸੀਂ ਵੱਡੇ ਭਾਗਾਂ ਵਾਲੇ ਆ। ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਦੇਣ ਨਹੀਂ ਦੇ ਸਕਦੇ ਕਿ ਅਸੀਂ ਸਿੱਖਾਂ ਦੇ ਘਰ ਜਨਮ ਲਿਆ ਤੇ ਇਸ ਪਵਿੱਤਰ ਧਰਤੀ ਦੇ ਉੱਤੇ ਅਸੀਂ ਵਿਸਾਖੀ ਦੇ ਇਸ ਪਵਿੱਤਰ ਅਤੇ ਜਾਹੋ ਜਹਾਲ ਵਾਲੇ ਦਿਹਾੜੇ ਦੇ ਮੌਕੇ ਤੇ ਇਕੱਤਰ ਹੋਏ ਆ। ਤੇ ਮੈਂ ਹੁਣ ਤੁਹਾਨੂੰ ਬਿਲਕੁਲ ਸੰਖੇਪ ਦੇ ਵਿੱਚ ਮਿਸਟਰ ਟ੍ਰੈਂਟ ਫਰੈਂਕਸ ਬਾਰੇ ਜਾਣਕਾਰੀ ਦਿਆਂਗਾ। ਮਿਸਟਰ ਟ੍ਰੈਂਟ ਫਰੈਂਕਸ ਨੇ ਹਮੇਸ਼ਾ ਹੀ ਮਨੁੱਖੀ ਅਧਿਕਾਰਾਂ ਦੇ ਲਈ ਅਮਰੀਕਨ ਐਡਮਿਨਿਸਟ੍ਰੇਸ਼ਨ ਅਤੇ ਵੱਖ-ਵੱਖ ਜਿਹੜੇ ਪ੍ਰੈਜ਼ੀਡੈਂਟਸ ਹੋਏ ਨੇ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਆਵਾਜ਼ ਬੁਲੰਦ ਕੀਤੀ। ਬੁਸ਼ ਐਡਮਿਨਿਸਟ੍ਰੇਸ਼ਨ ਦੇ ਸਮੇਂ ਜਦੋਂ ਇਰਾਕ ਦੇ ਵਿੱਚ ਸਦਾਮ ਹੁਸੈਨ ਨੂੰ ਫੜਿਆ ਗਿਆ ਸੀ ਤਾਂ ਉਸ ਵੇਲੇ ਜਿਹੜੇ ਪ੍ਰਬੰਧ ਸਨ ਜਾਂ ਜਿਹੜੀ ਕਾਰਵਾਈ ਸੀ ਉਸ ਨੂੰ ਆਬਜ਼ਰਵ ਕੀਤਾ ਸੀ, ਉਸ ਦੀ ਦੇਖ ਰੇਖ ਕੀਤੀ ਸੀ ਜਨਾਬ ਟ੍ਰੈਂਟ ਫਰੈਂਕਸ ਨੇ। ਤੇ ਇਸ ਦੇ ਨਾਲ ਹੀ ਵੱਖ-ਵੱਖ ਮੌਕਿਆਂ ਦੇ ਉੱਤੇ ਇਹਨਾਂ ਨੇ ਭਾਰਤ ਦੇ ਵਿੱਚ ਘੱਟ ਗਿਣਤੀਆਂ ਦਲਿਤਾਂ ਦੇ ਉੱਤੇ ਹੁੰਦੇ ਜ਼ੁਲਮਾਂ ਬਾਰੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੂੰ ਮੋਢਾ ਫੜ ਕੇ ਹਲੂਣਿਆ ਸੀ ਅਤੇ ਉਹਨਾਂ ਨੂੰ ਕਿਹਾ ਸੀ ਕਿ ਘੱਟ ਗਿਣਤੀਆਂ ਤੇ ਦਲਿਤਾਂ ਤੇ ਜ਼ੁਲਮ ਬੰਦ ਹੋਣੇ ਚਾਹੀਦੇ ਨੇ। ਉਸ ਵੇਲੇ ਮਿਸਟਰ ਟ੍ਰੈਂਟ ਫਰੈਂਕਸ ਰਿਲੀਜੀਅਸ ਫਰੀडम ਕਾਕਸ ਦੇ ਚੇਅਰਮੈਨ ਸਨ। ਉਸ ਅਹੁਦੇ ਦੇ ਉੱਤੇ ਰਹਿੰਦਿਆਂ ਹੋਇਆ ਇਹਨਾਂ ਨੇ ਸਿੱਖਾਂ ਅਤੇ ਹੋਰ ਜਿਹੜੀਆਂ ਘੱਟ ਗਿਣਤੀਆਂ ਨੇ ਭਾਰਤ ਦੇ ਵਿੱਚ ਉਹਨਾਂ ਦੇ ਲਈ ਆਵਾਜ਼ ਬੁਲੰਦ ਕੀਤੀ ਅਤੇ ਇਹ ਹੁਣ ਤੱਕ ਲਗਾਤਾਰ ਸਿੱਖਾਂ ਦੇ ਧਰਮ ਦੇ ਬਾਬਤ ਇੰਡੀਅਨ ਸਟੇਟ ਵੱਲੋਂ ਜੋ ਇੰਟਰਫੇਰੈਂਸ ਕੀਤੀ ਜਾ ਰਹੀ ਆ ਉਸ ਦੇ ਬਾਰੇ ਲਗਾਤਾਰ ਬੋਲਦੇ ਆਏ ਨੇ। ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਆ ਉਸ ਦੇ ਵਿੱਚ ਇੰਡੀਅਨ ਸਟੇਟ ਵੱਲੋਂ ਲਗਾਤਾਰ ਦਖਲਅੰਦਾਜ਼ੀ ਕੀਤੀ ਜਾ ਰਹੀ ਆ, RSS ਵੱਲੋਂ ਦਖਲਅੰਦਾਜ਼ੀ ਕੀਤੀ ਜਾ ਰਹੀ ਆ, ਉਸ ਦੇ ਬਾਰੇ ਲਗਾਤਾਰ ਇਹਨਾਂ ਨੇ ਇੰਡੀਅਨ ਸਟੇਟ ਨੂੰ ਪੱਤਰ ਲਿਖੇ ਨੇ ਅਤੇ ਉਹਨਾਂ ਤੇ ਆਪਣਾ ਬਣਦਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਐਰੀਜ਼ੋਨਾ ਤੋਂ ਲਗਾਤਾਰ ਇਹਨਾਂ ਨੇ ਕਾਂਗਰਸਮੈਨ ਦੇ ਤੌਰ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਅਤੇ ਵੱਖ-ਵੱਖ ਮੌਕਿਆਂ ਦੇ ਉੱਤੇ ਮਨੁੱਖੀ ਅਧਿਕਾਰਾਂ ਲਈ ਆਪਣੀ ਆਵਾਜ਼ ਬੁਲੰਦ ਕੀਤੀ। ਹੁਣ ਪਿਛਲੇ ਸਮੇਂ ਤੋਂ ਇਹ ਖਾਲਿਸਤਾਨ ਕਾਕਸ ਫਾਊਂਡੇਸ਼ਨ ਦੇ ਬੋਰਡ ਆਫ ਡਾਇਰੈਕਟਰਸ ਨੇ ਤੇ ਅੱਜ ਇਹ ਸਾਡੇ ਦਰਮਿਆਨ ਨੇ। ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਦੇ ਮੌਕੇ ਹੁਣ ਜਨਾਬ ਟ੍ਰੈਂਟ ਫਰੈਂਕਸ ਤੁਹਾਨੂੰ ਸੰਬੋਧਨ ਕਰਨਗੇ। ਆਈ ਰਿਕੁਐਸਟ ਮਿਸਟਰ ਟ੍ਰੈਂਟ ਫਰੈਂਕਸ ਟੂ ਕਮ ਹੇਅਰ ਔਨ ਦ ਡਾਇਸ ਐਂਡ ਪਲੀਜ਼। ਸਤਿ ਸ੍ਰੀ ਅਕਾਲ।
Well, it is such a precious honor for me to be with all of you this very historic morning. I will always remain indebted to the Sikh community of the Stockton Gurdwara Sahib for this very gracious formal invitation. As a board member of the Khalistan Caucus Foundation, I feel deeply honored to work alongside passionate American Sikh activists and Mr. Parminder Singh Chandra. Many of you know that I am Christian, so it is especially meaningful to me to join all of you on this day that Christians celebrate the Easter morning resurrection of Jesus Christ. And the Sikh people of the world celebrate Vaisakhi, the historic day that marks the creation of the Khalsa by Guru Gobind Singh Ji. May I congratulate all of you from my heart on this celebrated and deeply meaningful occasion. I know you gather in Ardas before Waheguru to seek blessings for the freedom of Khalistan. So this makes today not just a celebration, but a deeply significant and historic day for all of us, indeed, for the whole world. The Sikh people have always had a welcoming heart to Christians and Jews, as well as people of all faiths throughout the world. Before there ever was an America, the Sikh people had already embraced and proclaimed the principles that formed this nation. There is only one God, only one caste, and we are all created equal. Throughout my political journey, I have worked relentlessly to defend those principles and the right of religious freedom for ethnic minorities in India and all over the world. And that journey allowed me to learn about the Sikh community's sacrifices and the resilience and your unwavering commitment to human justice. For decades, you have valiantly struggled for your freedom. You have faced outrageous injustice, endured insidious atrocities. You've survived genocide, and your most sacred places have been desecrated. Even the holiest shrine in Sikhism, Sri Darbar Sahib, and your Akal Takht in Amritsar, these were mercilessly attacked by the tanks and artillery of the Indian Army, which ultimately resulted in the brutal killing of thousands. Even in America and Canada and the UK and other countries across the world, you have been targeted by treacherous, covert, and deceitful tactics of every kind. You've been falsely and maliciously labeled as terrorists, radicals, and religious fanatics. Yet Sikhs are the ones who have been brutalized and treated as second-class citizens, subjugated to transnational repression, and had your religious freedom trampled on and underfoot. You have relentlessly struggled for your rights since 1947. And yet, through all of this hellish oppression, you have never allowed your spirits to be crushed. Instead, you have become stronger and more resolved than ever before. And you are here today because you have overcome these tragedies, and you continue to stand peacefully and faithfully for the cause of religious freedom and human justice. And the world has finally taken notice. The world is finally starting to see the truth. And today, for the Sikh people, there is a brighter future than ever before emerging across the globe. So, ladies and gentlemen, now is the time for the Sikh people to bring together all of your voices, great and small, and form a unified council to courageously represent your religious, political, social, and your economic aspirations and dreams, and to shape your own destiny on the global stage. And as the next step forward, Sikhs across the world will come together in Phoenix this June
for Khalistan Summit 2025. ਬੋਲੇ ਸੋਨਹਾਈ So let me again thank you for this wonderful opportunity to be with you all. And let me say here finally that I stand before you on this historic morning to tell you that there is a chair of destiny waiting at the table of nations for the sovereign nation of Khalistan. And for the noble voice of the Sikh people will be heard. Now, I don't say that as a casual observer. I say that as someone who is personally honored to stand with you in this place, in this moment, with a prayer in my own heart that we will someday stand together like this again in this very place. And on that day, we will all together thank God Almighty that the nation of Khalistan has come upon the earth. ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ Khalistan ਜਿੰਦਾਬਾਦ Khalistan ਜਿੰਦਾਬਾਦ God bless you all. ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਖਾਸ ਤੌਰ ਤੇ ਮਿਸਟਰ ਟ੍ਰੈਂਟ ਫਰੈਂਕਸ ਦਾ। ਤੇ ਹੁਣ ਜੂਨ 21 ਅਤੇ 22 ਨੂੰ ਫੀਨਿਕਸ ਖਾਲਿਸਤਾਨ ਸਮਿਟ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਪਾਰਟੀਆਂ ਦੇ ਜਿਹੜੇ ਮੁਖੀ ਨੇ ਉਹ ਆਪਣੀਆਂ ਆਪਣੀਆਂ ਮਿਸਲਾਂ ਦੇ ਮੁਖੀਆਂ ਦੇ ਤੌਰ ਦੇ ਉੱਤੇ ਖਾਲਿਸਤਾਨ ਸਮਿਟ 2025 ਦੇ ਵਿੱਚ ਹਿੱਸਾ ਲੈਣਗੇ 21 ਅਤੇ 22 ਜੂਨ 2025 ਨੂੰ ਫੀਨਿਕਸ ਐਰੀਜ਼ੋਨਾ ਵਿਖੇ। ਜਿੰਦਾਬਾਦ ਜਿੰਦਾਬਾਦ ਮੈਂ 2 ਮਿੰਟ ਲਵਾਂਗਾ ਤੁਹਾਡੇ ਸਿਰਫ। ਜੋ ਜਨਾਬ ਟ੍ਰੈਂਟ ਫਰੈਂਕਸ ਇੰਗਲਿਸ਼ ਦੇ ਵਿੱਚ ਬੋਲ ਕੇ ਗਏ ਨੇ ਮੈਂ ਪੰਜਾਬੀ ਕਰਕੇ ਉਹਦੀ ਤੁਹਾਨੂੰ ਦੱਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਲਈ ਅੱਜ ਇੱਥੇ ਤੁਹਾਡੇ ਦਰਮਿਆਨ ਮੌਜੂਦ ਹੋਣਾ ਸੱਚਮੁੱਚ ਬਹੁਤ ਮਾਣ ਵਾਲੀ ਗੱਲ ਹੈ। ਸਟਾਕਟਨ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ ਖਾਸ ਤੌਰ ਤੇ ਸੱਦਾ ਭੇਜ ਕੇ ਮੈਨੂੰ ਇੱਥੇ ਬੁਲਾਉਣ ਲਈ ਮੈਂ ਸਿੱਖਾਂ ਦਾ ਹਮੇਸ਼ਾ ਰਿਣੀ ਰਹਾਂਗਾ। ਇਹ ਮੇਰੇ ਲਈ ਇੱਕ ਵੱਡਾ ਸਨਮਾਨ ਹੈ ਕਿ ਮੈਂ ਖਾਲਿਸਤਾਨ ਕਾਕਸ ਫਾਊਂਡੇਸ਼ਨ ਦੇ ਬੋਰਡ ਮੈਂਬਰ ਦੇ ਤੌਰ ਤੇ ਜੁਝਾਰੂ ਅਮਰੀਕਨ ਸਿੱਖਾਂ ਅਤੇ ਭਾਈ ਪਰਮਿੰਦਰ ਸਿੰਘ ਛੰਦਣਾ ਦੇ ਨਾਲ ਕੰਮ ਕਰ ਰਿਹਾ ਹਾਂ। ਤੁਹਾਡੇ ਚੋਂ ਬਹੁਤਿਆਂ ਨੂੰ ਇਹ ਪਤਾ ਹੋਵੇਗਾ ਕਿ ਮੈਂ ਧਾਰਮਿਕ ਤੌਰ ਤੇ ਈਸਾਈ ਹਾਂ ਅਤੇ ਮੇਰੇ ਲਈ ਅੱਜ ਦੇ ਸਾਡੇ ਸਭ ਤੋਂ ਵੱਡੇ ਤਿਉਹਾਰ ਈਸਟਰ, ਇਹ ਦਿਨ ਯਿਸੂ ਦੀ ਸਲੀਬ ਉੱਤੇ ਚੜ੍ਹਾਏ ਜਾਣ ਤੋਂ 3 ਦਿਨ ਬਾਅਦ ਉਸ ਦੇ ਮੁੜ ਜੀਉ ਉੱਠਣ ਨੂੰ ਦਰਸਾਉਂਦਾ ਹੈ। ਈਸਾਈ ਗਿਰਜਾ ਘਰਾਂ ਲਈ ਈਸਟਰ ਵਰਤ ਅਤੇ ਪਛਤਾਤਾਪ ਦੇ ਲੈਂਟਨ ਸੀਜ਼ਨ ਦਾ ਖੁਸ਼ੀ ਭਰਿਆ ਅੰਤ ਹੈ। ਇਸ ਪਵਿੱਤਰ ਮੌਕੇ ਤੇ ਤੁਹਾਡੇ ਦਰਮਿਆਨ ਹੋਣਾ ਮੇਰੇ ਲਈ ਬਹੁਤ ਵੱਡੀ ਅਤੇ ਅਰਥ ਭਰਪੂਰ ਗੱਲ ਹੈ। ਇਹ ਹੋਰ ਵੀ ਮਹੱਤਵਪੂਰਨ ਹੋ ਜਾਂਦਾ ਹੈ ਖਾਸ ਕਰਕੇ ਜਦੋਂ ਸਾਰੇ ਸੰਸਾਰ ਭਰ ਦੇ ਸਿੱਖ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸਾ ਪ੍ਰਗਟ ਕਰਨ ਦੇ ਪਵਿੱਤਰ ਦਿਹਾੜੇ ਤੇ ਵਿਸਾਖੀ ਨੂੰ ਮਨਾ ਰਹੇ ਨੇ। ਸਿੱਖਾਂ ਲਈ ਇਸ ਮਕਸਦ ਭਰਪੂਰ ਅਤੇ ਵੱਡੇ ਇਤਿਹਾਸਕ ਦਿਹਾੜੇ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਮੈਨੂੰ ਪਤਾ ਹੈ ਤੁਸੀਂ ਆਪਣੇ ਵਤਨ ਖਾਲਿਸਤਾਨ ਦੀ ਆਜ਼ਾਦੀ ਲਈ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਅਰਦਾਸ ਬੇਨਤੀ ਕਰਨ ਵਾਸਤੇ ਇਕੱਠੇ ਹੋਏ ਹੋ। ਇਸ ਨਾਲ ਅੱਜ ਦਾ ਇਹ ਦਿਨ ਸਿਰਫ ਵਿਸਾਖੀ ਮਨਾਉਣ ਦਾ ਇੱਕ ਦਿਹਾੜਾ ਨਾ ਹੋ ਕੇ ਸਾਡੇ ਸਾਰਿਆਂ ਲਈ ਹੀ ਨਹੀਂ ਬਲਕਿ ਪੂਰੀ ਦੁਨੀਆ ਲਈ ਇਤਿਹਾਸਕ ਤੌਰ ਤੇ ਇੱਕ ਬਹੁਤ ਹੀ ਡੂੰਘੇ ਅਰਥਾਂ ਵਾਲਾ ਦਿਨ ਬਣ ਜਾਂਦਾ ਹੈ। ਸਿੱਖ ਲੋਕਾਂ ਦਾ ਦਿਲ ਹਮੇਸ਼ਾ ਈਸਾਈਆਂ ਅਤੇ ਯਹੂਦੀਆਂ ਦੇ ਨਾਲ-ਨਾਲ ਦੁਨੀਆ ਭਰ ਦੇ ਸਾਰੇ ਧਰਮਾਂ ਦੇ ਲੋਕਾਂ ਪ੍ਰਤੀ ਜਿੰਦਾਬਾਦ ਜਿੰਦਾਬਾਦ ਖਾਲਿਸਤਾਨ ਖਾਲਿਸਤਾਨ ਪੈਰਾਂ ਦੇਾਂਗੇ ਠੋਕੇ ਜਿਵੇਂ ਸੁੱਤੀ ਕੌਮ ਜਗਾਈ ਸਿੱਖ ਲੋਕਾਂ ਦਾ ਦਿਲ ਹਮੇਸ਼ਾ ਈਸਾਈਆਂ ਤੇ ਯਹੂਦੀਆਂ ਦੇ ਨਾਲ-ਨਾਲ ਦੁਨੀਆ ਭਰ ਦੇ ਸਾਰੇ ਧਰਮਾਂ ਦੇ ਲੋਕਾਂ ਪ੍ਰਤੀ ਪਿਆਰ ਸਤਿਕਾਰ ਕਰਨ ਵਾਲਾ ਰਿਹਾ ਹੈ ਅਤੇ ਅਮਰੀਕਾ ਦੇ ਹੋਣ ਤੋਂ ਵੀ ਬਹੁਤ ਪਹਿਲਾਂ
ਸਿੱਖਾਂ ਨੇ ਉਹਨਾਂ ਸਿਧਾਂਤਾਂ ਨੂੰ ਅਪਣਾਇਆ ਹੋਇਆ ਸੀ ਜਿਹੜੇ ਅੱਜ ਅਮਰੀਕਾ ਨੂੰ ਇੱਕ ਮਹਾਨ ਮੁਲਕ ਬਣਾਉਂਦੇ ਨੇ। ਅਜਿਹੇ ਸਿਧਾਂਤਾਂ ਵਿੱਚ ਕਿਹਾ ਗਿਆ ਹੈ ਕਿ ਰੱਬ ਇੱਕ ਹੈ, ਸਿਰਫ ਇੱਕ ਮਾਨਸ ਜਾਤ ਹੈ ਅਤੇ ਰੱਬ ਨੇ ਸਾਨੂੰ ਸਾਰਿਆਂ ਨੂੰ ਬਰਾਬਰ ਬਣਾਇਆ ਹੈ। ਆਪਣੇ ਸਮੁੱਚੇ ਸਿਆਸੀ ਜੀਵਨ ਦੌਰਾਨ ਮੈਂ ਭਾਰਤ ਅਤੇ ਦੁਨੀਆ ਭਰ ਵਿੱਚ ਨਸਲੀ ਘੱਟ ਗਿਣਤੀ ਕੌਮਾਂ ਅਤੇ ਗਰੁੱਪਾਂ ਲਈ ਉਹਨਾਂ ਦੇ ਸਿਧਾਂਤਾਂ ਅਤੇ ਧਾਰਮਿਕ ਆਜ਼ਾਦੀ ਨੂੰ ਨਿਭਾਉਣ ਦੇ ਰੱਬੀ ਅਧਿਕਾਰਾਂ ਦੀ ਰੱਖਿਆ ਲਈ ਅਣਥੱਕ ਮਿਹਨਤ ਕੀਤੀ ਹੈ। ਮੇਰੀ ਭਾਰਤ ਯਾਤਰਾ ਦੌਰਾਨ ਮੈਨੂੰ ਸਿੱਖ ਭਾਈਚਾਰੇ ਦੀਆਂ ਕੁਰਬਾਨੀਆਂ, ਨਿੱਘੇ ਅਤੇ ਨਰਮ ਸੁਭਾਅ ਅਤੇ ਉਹਨਾਂ ਦੀ ਮਨੁੱਖੀ ਹੱਕਾਂ ਲਈ ਅਟੁੱਟ ਵਚਨਬੱਧਤਾ ਬਾਰੇ ਜਾਣਨ ਦਾ ਮੌਕਾ ਮਿਲਿਆ। ਤੁਸੀਂ ਕਈ ਦਹਾਕਿਆਂ ਤੋਂ ਆਪਣੀ ਆਜ਼ਾਦੀ ਲਈ ਬਹਾਦਰੀ ਨਾਲ ਸੰਘਰਸ਼ ਕਰ ਰਹੇ ਹੋ। ਤੁਹਾਡੇ ਨਾਲ ਘੋਰ ਜ਼ੁਲਮ ਹੋਇਆ ਹੈ ਅਤੇ ਨਾਇਨਸਾਫੀ ਕੀਤੀ ਗਈ ਹੈ। ਤੁਸੀਂ ਧੋਖੇਬਾਜ਼ੀਆਂ ਨੂੰ ਸਹਿਣ ਕੀਤਾ ਹੈ ਅਤੇ ਨਸਲਕੁਸ਼ੀ ਦੇ ਹਮਲਿਆਂ ਵਿੱਚੋਂ ਲੰਘੇ ਹੋ। ਤੁਹਾਡੇ ਸਭ ਤੋਂ ਪਵਿੱਤਰ ਸਥਾਨਾਂ ਦੀ ਬੇਅਦਬੀ ਕੀਤੀ ਗਈ। ਸਭ ਤੋਂ ਪਵਿੱਤਰ ਅਸਥਾਨ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਤੁਹਾਡੇ ਅਕਾਲ ਤਖਤ ਤੇ ਵੀ ਭਾਰਤੀ ਫੌਜ ਦੇ ਟੈਂਕਾਂ ਅਤੇ ਤੋਪਖਾਨੇ ਨੇ ਬੇਰਹਿਮੀ ਨਾਲ ਹਮਲਾ ਕੀਤਾ। ਇਸ ਦੇ ਨਤੀਜੇ ਵਜੋਂ ਬੇਰਹਿਮੀ ਨਾਲ ਹਜ਼ਾਰਾਂ ਸਿੱਖ ਮਾਰ ਦਿੱਤੇ ਗਏ। ਸਿਰਫ ਪੰਜਾਬ ਵਿੱਚ ਹੀ ਨਹੀਂ ਸਗੋਂ ਟ੍ਰਾਂਸਨੈਸ਼ਨਲ ਰਿਪਰੈਸ਼ਨ ਰਾਹੀਂ ਅਮਰੀਕਾ, ਕੈਨੇਡਾ, ਯੂਕੇ ਅਤੇ ਹੋਰਨਾਂ ਦੇਸ਼ਾਂ ਵਿੱਚ ਵੀ ਤੁਹਾਨੂੰ ਧੋਖੇਬਾਜ਼ ਗੁਪਤ ਚਾਲਾਂ ਰਾਹੀਂ ਨਿਸ਼ਾਨਾ ਬਣਾਇਆ ਗਿਆ। ਤੁਸੀਂ ਅੱਜ ਇੱਥੇ ਆਪਣੀ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਇਹਨਾਂ ਦੁਖਾਂਤਾਂ ਦਾ ਸਬਰ ਨਾਲ ਟਾਕਰਾ ਕੀਤਾ ਹੈ ਅਤੇ ਤੁਸੀਂ ਧਾਰਮਿਕ ਆਜ਼ਾਦੀ ਅਤੇ ਮਨੁੱਖੀ ਇਨਸਾਫ ਦੇ ਪਵਿੱਤਰ ਕਾਜ ਲਈ ਵਫਾਦਾਰੀ ਅਤੇ ਅਮਨ ਨਾਲ ਡਟ ਕੇ ਖੜੇ ਹੋ। ਤੁਸੀਂ 1947 ਤੋਂ ਆਪਣੇ ਹੱਕਾਂ ਲਈ ਨਿਰੰਤਰ ਸੰਘਰਸ਼ ਕਰ ਰਹੇ ਹੋ ਅਤੇ ਨਰਕ ਭਰੇ ਜ਼ੁਲਮ ਦੇ ਬਾਵਜੂਦ ਤੁਸੀਂ ਆਤਮਿਕ ਤੌਰ ਤੇ ਡਰੇ ਅਤੇ ਝੁਕੇ ਨਹੀਂ। ਇਸ ਦੀ ਬਜਾਏ ਤੁਸੀਂ ਪਹਿਲਾਂ ਨਾਲੋਂ ਕਿਤੇ ਵੱਧ ਮਜ਼ਬੂਤ ਅਤੇ ਦ੍ਰਿੜ ਇਰਾਦੇ ਨਾਲ ਅੱਗੇ ਆਏ ਹੋ। ਦੁਨੀਆ ਨੇ ਤੁਹਾਡੇ ਇਸ ਰੁਖ ਵੱਲ ਧਿਆਨ ਵੀ ਦਿੱਤਾ ਹੈ ਅਤੇ ਅੱਜ ਦੁਨੀਆ ਭਰ ਦੇ ਸਿੱਖਾਂ ਲਈ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸੁਨਹਿਰੀ ਭਵਿੱਖ ਉੱਭਰ ਕੇ ਸਾਹਮਣੇ ਦਿਖਾਈ ਦੇ ਰਿਹਾ ਹੈ। ਇਸ ਲਈ ਭੈਣੋ ਅਤੇ ਭਰਾਵੋ, ਹੁਣ ਸਮਾਂ ਆ ਗਿਆ ਹੈ ਕਿ ਸਿੱਖ ਲੋਕ ਆਪਣੀ ਪੁਰਬੁਲੰਦ ਅਤੇ ਬੌਧਿਕ ਪਹੁੰਚ ਵਾਲੀ ਆਵਾਜ਼ ਨੂੰ ਇੱਕ ਸੁਰ ਵਿੱਚ ਹੋਰ ਉੱਚੀ ਕਰਨ ਅਤੇ ਇੱਕ ਅਜਿਹਾ ਪਲੇਟਫਾਰਮ ਬਣਾਉਣ ਜੋ ਆਪਣੀ ਕਿਸਮਤ ਨੂੰ ਘੜਨ ਲਈ ਆਪਣੀ ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਇੱਛਾ ਅਤੇ ਸੁਪਨਿਆਂ ਨੂੰ ਦਲੇਰੀ ਨਾਲ ਦੁਨੀਆ ਦੇ ਸਾਹਮਣੇ ਪੇਸ਼ ਕਰਨ। ਇਸ ਦੇ ਅਗਲੇ ਕਦਮ ਵਜੋਂ ਸੰਘਰਸ਼ ਕਰ ਰਹੀਆਂ ਸਿੱਖ ਧਿਰਾਂ ਇਸ ਜੂਨ ਵਿੱਚ ਖਾਲਿਸਤਾਨ ਸੰਮੇਲਨ 2025 ਲਈ ਫੀਨਿਕਸ ਵਿੱਚ ਇਕੱਠੀਆਂ ਹੋਣਗੀਆਂ। ਅੱਜ ਦੀ ਇਸ ਪਵਿੱਤਰ ਸਵੇਰ ਮੈਂ ਤੁਹਾਡੇ ਸਾਰਿਆਂ ਦੇ ਦਰਮਿਆਨ ਤੁਹਾਨੂੰ ਇਹ ਦੱਸਣ ਵਿੱਚ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਹੋਰਨਾਂ ਮੁਲਕਾਂ ਦੇ ਸਮੂਹ 'ਚ ਸੋਵਰਨ ਸਟੇਟ ਖਾਲਿਸਤਾਨ ਦੀ ਖਾਲੀ ਕੁਰਸੀ ਸਿੱਖਾਂ ਦੀ ਆਜ਼ਾਦੀ ਨੂੰ ਉਡੀਕ ਰਹੀ ਹੈ। ਸੋ ਇਹ ਸਭ ਕੁਝ ਇੱਕ ਆਮ ਦਰਸ਼ਕ ਵਜੋਂ ਮੈਂ ਨਹੀਂ ਕਹਿ ਰਿਹਾ, ਬਲਕਿ ਇੱਕ ਅਜਿਹੇ ਵਿਅਕਤੀ ਵਜੋਂ ਦੱਸ ਰਿਹਾ ਹਾਂ ਜੋ ਇਸ ਇਤਿਹਾਸਕ ਦਿਹਾੜੇ ਮੌਕੇ ਤੁਹਾਡੇ ਨਾਲ ਖੜੇ ਹੋਣ ਦਾ ਨਿੱਜੀ ਤੌਰ ਤੇ ਮਾਣ ਮਹਿਸੂਸ ਕਰਦਾ ਹੈ। ਮੈਂ ਰੱਬ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਅਸੀਂ ਇਸ ਪਵਿੱਤਰ ਜਗ੍ਹਾ ਤੇ ਫੇਰ ਇਕੱਠੇ ਹੋਵਾਂਗੇ ਅਤੇ ਸਰਬ ਸ਼ਕਤੀਮਾਨ ਰੱਬ ਦਾ ਧੰਨਵਾਦ ਕਰਾਂਗੇ ਕਿ ਸਿੱਖਾਂ ਦੇ ਸੋਵਰਨ ਖਾਲਿਸਤਾਨ ਨੂੰ ਦੁਨੀਆ ਦੇ ਨਕਸ਼ੇ ਤੇ ਲਿਆਉਣ ਦਾ ਸੁਪਨਾ ਸਾਕਾਰ ਹੋ ਗਿਆ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਨਾਬ ਟ੍ਰੈਂਟ ਫਰੈਂਕਸ ਦਾ ਜੋ ਭਾਸ਼ਣ ਸੀ ਉਸ ਦਾ ਪੰਜਾਬੀ ਅਨੁਵਾਦ ਸੀ ਤੇ ਮੈਂ ਹੁਣ ਪ੍ਰਬੰਧਕਾਂ ਚੋਂ ਬੇਨਤੀ ਕਰਦਾ ਹਾਂ ਸਰਦਾਰ ਤੇਜਪਾਲ ਸਿੰਘ ਜੀ ਸਟੇਜ ਸੰਭਾਲਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਲਿਸਤਾਨ ਜ਼ੋਰ ਕੇ ਨਾਰੇ ਲਾਉਣੇ ਤਾਂ ਕਿ ਪਤਾ ਲੱਗ ਜੇ ਕਿ ਸਾਡੇ ਦਿਲਾਂ ਦੇ ਵਿੱਚ ਆਜ਼ਾਦੀ ਦੀ ਇੱਕ ਇੱਛਾ, ਆਜ਼ਾਦੀ ਦਾ ਇੱਕ ਸੁਪਨਾ ਉਹ ਹੈ ਅੰਦਰ ਕਰਵਟ ਲੈ ਰਿਹਾ। ਖਾਲਿਸਤਾਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਭਾਈ ਸਾਹਿਬ ਸੁਰਿੰਦਰ ਸਿੰਘ ਹੋਣਾ ਜੀ ਦਾ। ਹੁਣ ਮੈਂ ਬੇਨਤੀ ਕਰਦਾ ਹਾਂ ਡਾਕਟਰ ਅਮਰਜੀਤ ਸਿੰਘ ਜੀ 2 ਮਿੰਟਾਂ ਵਾਸਤੇ ਉਹਨਾਂ ਦੇ ਵਿਚਾਰ ਸਾਂਝੇ ਕਰਨ ਜੀ। ਫਿਰ ਉਸ ਤੋਂ ਉਪਰੰਤ ਸਾਡੇ ਕੋਲ ਅਮਰੀਕਨ ਡਿਗਨਿਟਰੀਜ਼ ਵੀ ਪਹੁੰਚੇ ਆ ਤੇ ਫਿਰ ਉਹਨਾਂ ਤੋਂ ਬਾਅਦ ਉਹਨਾਂ ਨੂੰ ਮੌਕਾ ਦਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। युद्ध जिते इन्हीं के प्रसाद सोदान करे, अब ओग टरे इन्हीं के प्रसाद, इन्हीं की कृपा फुन धाम भरे, इन्हीं के प्रसाद सो विद्यालयी, इन्हीं की कृपा सब शत्रु मरे,
इन्हीं की कृपा के सजे हम हैं, नहीं मोसे गरीब करोड़ परे। वाहिगुरू जी का खालसा, वाहिगुरू जी की फतेह। इतिहासक मुकाम जिथों गदरी बाबियां ने आज़ादी का सुनेहा दिता सी, अज दा ये भरवां इकट्ठ ते फिजा दे विच खालिस्तान जिंदाबाद, बाहर खूबसूरत मौसम, सेवा दे विच तत्पर सिख संगतां, चार चुफेरे उत्साह ते उमाद, इस गल दी इंडिकेशन है कि बहार दा मौसम शुरू है ते खालिस्तान दी स्ट्रगल जेड़ा राज भाग 1849 दे विच अंग्रेज़ां ने धोखे दे नाल सिखां तो खोया, उस दी वापसी जे पहली आवाज़ आज़ादी दी भाई महाराज सिंह ने उस धरती तो दिती सी। अनफॉर्चुनेटली लगभग 98 साल का साडा स्ट्रगल ब्रिटिश पीरीयड का वो इंडियन नैशनलिज्म के खाते च पिया ते ये सतगुरु ने मान 20वीं सदी के महान सिख संत जरनैल सिंह जी खालसा पिंडां वालियां नूं दिता है कि उन्होंने एक बार फिर सीधे सीधे खालसा राज के उत्ते कौमी कर खालिस्तान की गल दरबार साहब ते हमला होने की सूरत विच इस दी नींह रखी जाएगी। इस फरमान दे नाल इस फाउंडेशन नूं रखिया ते 40 वरियां बाद इन्हां 4 दहाकियां अड-अड जेनोसाइड, ड्रग वॉरफेयर, माइग्रेशन ते अज जिवें गैंगस्टर्स के हवाले नाल पंजाब दे विच भी और बाहर भी जिहड़ा पसारा अमित शाह, अजीत डोवल की गंदी सियासत ने फैलाया हुआ है। ये खुशी की गल है कि अमेरिकन लॉ मेकरस, ओपीनियन मेकरस, डिसीजन मेकरस हुण इस गल नूं समझ गए ने कि भारत डेमोक्रेसी के लबादे थले एक रोग स्टेट है। 35 मिलियन सिख नेशन जेड़ा बाई बर्थ ही नेशन है। साडा जन्म 1699 ईस्वी की विसाखी नूं उस अनंतपुर साहब की धरती ते पिता गुरु गोबिंद सिंह साहब, माता साहिब कौर वासी आनंदपुर दे ते मुढ़ले तौर ते खालसा सॉवरन है। प्राचीन पंथ प्रकाश जो डिफाइन करता है खालसे नूं ते उहदे शब्द ने खालसा बादशाह जां बागी। ते जदों असीं अमरीकन इंडिपेंडेंस तो पहला हैनरी पैट्रिक दा वर्जीनिया दे एक चर्च दे इकट्ठ विच कीता एड्रैस देखते हैं कि गिव मी लिबर्टी और गिव मी डेथ, पर उस तो बहुत पहला खालसे का रिजॉल्व प्राचीन पंथ प्रकाश असीं देखते हैं, राज करे हैं एक है लड़ मरे हैं, कि जां असीं राज करांगे सॉवरन होवांगे साडा मुल्क होएगा, जां इस दे लई लड़दे हुए मर जाएंगे। गुलामी शब्द, दिलगीरी शब्द, टैंदी कला शब्द ये सिख डिक्शनरी दे नहीं ने। और अज इस मुकाम ते जिथे के 4 चुफेरे खालिस्तान जिंदाबाद दियां गूंजां ने, 5 बुलंद नारे खालिस्तान दे लई, ताकि भारतीय हुकूमत उन्हां दे टौंट बटौंट, उन्हां दियां एम्बैसियां, हाई कमीशन, कौंसलेट ते उन्हां दे वड्डे एजेंटां दा दायराकार जिहड़ा दुनिया भर च है, उन्हां नूं ये मैसेज मिले कि इसे धरती तो गदरी बाबियां ने भारत की आज़ादी का संकल्प लिया सी और इसे धरती तो गुरु का खालसा अज खालिस्तान जिंदाबाद दे नाल दरियाए जमुना तो वाघा तक इंडिपेंडेंट सॉवरन नेशन खालिस्तान लिबरेट करवाने दे लई वचनबद्ध है। अकाल तख्त तो आई आवाज खालिस्तान खालिस्तान, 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 अकाल तख्त तो आई आवाज खालिस्तान खालिस्तान। किसी भी भूल चुक लई माफी। वाहिगुरू जी का खालसा, वाहिगुरू जी की फतेह। बहुत धन्नवादी हाँ डॉक्टर अमरजीत सिंह हुण जी का। हुण मैं बेनती करता हाँ कि हुण असी मौका देना है कि ਜਿਹੜੇ इंग्लिश डिग्निटरीज, अमेरिकन डिग्निटरीज पहुंचे आ कि उन्होंने भी हुण उन्हां दे विचार साझे करने आ जी। So now we'll take some time to introduce the dignitaries who have come to Stockton Gurdwara Sahib to join us for the Vaisakhi Nagar Kirtan. And first and foremost, I would like to introduce
the congressman for our district, Congressman Josh Harder, to share his thoughts and then also present something that he had brought for us. Congressman Josh Harder. Wonderful. Sat Sri Akal and happy Paisak. It is so wonderful to be here. I'm Congressman Josh Harder, and I want to welcome folks coming from across California, across the nation, and all across the world right here to Stockton to celebrate our 26th Nagar Kirtan. The fact is, the Sikh community here in San Joaquin County built Stockton into the city it is today. Whether it was the Sikh farmers growing our food, the Sikh truck drivers making sure we were one of the transportation hubs of the world, or the doctors, nurses, and healthcare workers that make sure that our community stays healthy. I know this because I have lived the values of the Sikh community in my own personal family life. My father-in-law immigrated from Punjab, from Amritsar, just many decades ago. And my wife and I are trying to raise our 2 daughters, including my second daughter, Karina Gitanjali Harder, with the same values of the Sikh faith, and that we've learned by experience and connecting with all of you. I really want to thank all of the volunteers who made today's event possible. The fact is, this is not an easy event to put together, to see so many people coming together in the values of community. And so the fact is that the folks that have put their own time on the line, have sacrificed so much to make this possible, are absolutely heroes in Stockton today. I also want to tell you that I'm one of the leaders of the American Sikh Caucus in the United States Congress. In that role, I'm working on trying to make sure that we're fighting for a remembrance of the tragic Sikh genocide many years ago, and also fighting right now to make sure that there are real, legitimate immigration pathways at a time when I hear concerns from many folks that if you have an opportunity to get a legal visa, you should have one. We need a consulate in Punjab, and we need to make sure that we are making this process simpler for so many people that want family members to come back and forth and be able to contribute to the vibrant, beautiful, wonderful area that we have here in Stockton. Finally, I have a certificate of congressional recognition on behalf of the United States House of Representatives and the U.S. Congress for the historic Stockton Gurdwara Sahib on honor of the 26th annual Nagar Kirtan. Thank you so much, and if any of you have any issues with immigration, Medicare, Social Security, please let me know, harder.house.gov. Thank you so much, and have a great event. Thank you. Yeah, thank you. Thank you to Congressman Josh Harder, who's always advocating for the Sikh community and Central Valley at large in the halls of DC. Next up, I'd like to introduce someone from the office of the State Senator, Jerry McNerney's office, who unfortunately was not able to make it, but we have Bajleen Khalsa, who will be sharing words from the State Senator's office. Bajleen Kaur. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਮੇਰਾ ਨਾਮ ਬਜਲੀਨ ਕੌਰ ਖਾਲਸਾ ਹੈ ਅਤੇ ਮੈਂ ਸਟੇਟ ਸੈਨੇਟਰ ਜੈਰੀ ਮੈਕਨਰਨੀ ਦੇ ਆਫਿਸ ਵਿੱਚ ਐਗਜ਼ੀਕਿਊਟਿਵ ਅਸਿਸਟੈਂਟ ਦੀ ਜੌਬ ਕਰਦੀ ਹਾਂ। ਸਟੇਟ ਸੈਨੇਟਰ ਜੈਰੀ ਮੈਕਨਰਨੀ ਸਿੱਖ ਭਾਈਚਾਰੇ ਦੇ ਲੰਬੇ ਸਮੇਂ ਤੋਂ ਸਮਰਥਕ ਹੈ। ਸਟੇਟ ਸੈਨੇਟਰ ਮੈਕਨਰਨੀ ਦੇ ਨਾਲ ਕੰਮ ਕਰਦੀ ਹੋਏ ਮੈਂ ਆਪਣੀ ਅੱਖੀਂ ਦੇਖਿਆ ਕਿ ਸਟੇਟ ਸੈਨੇਟਰ ਮੈਕਨਰਨੀ ਸਿੱਖ ਭਾਈਚਾਰੇ ਨੂੰ ਬਹੁਤ ਸਪੋਰਟ ਕਰਦੇ ਹਨ। ਉਹ ਸਿਰਫ ਤਾਕਤ ਅਤੇ ਹੌਸਲੇ ਦੀ ਕਦਰ ਨਹੀਂ ਕਰਦੇ, ਪਰ ਉਹਨਾਂ ਨੇ ਹਮੇਸ਼ਾ ਇਹ ਵੀ ਯਕੀਨੀ ਬਣਾਇਆ ਕਿ ਸਾਡੀ ਆਵਾਜ਼ ਵੀ ਸੁਣੀ ਜਾਵੇ। ਕਾਂਗਰਸ ਵਿੱਚ ਆਪਣੇ ਸਮੇਂ ਦੌਰਾਨ ਸਟੇਟ ਸੈਨੇਟਰ ਮੈਕਨਰਨੀ ਨੇ ਅਮਰੀਕਨ ਸਿੱਖ ਕਾਕਸ ਸ਼ੁਰੂ ਕਰਨ ਵਿੱਚ ਮਦਦ ਕੀਤੀ। ਇਹ ਇੱਕ ਵਧੀਆ ਕਦਮ ਸੀ ਜਿਸ ਨਾਲ ਵਿੱਚ ਅਮਰੀਕਨ ਸਰਕਾਰ 'ਚ ਆਪਣੀ ਆਵਾਜ਼ ਦਿੱਤੀ। ਸਟੇਟ ਸੈਨੇਟਰ ਮੈਕਨਰਨੀ ਸ਼ੁਰੂ ਤੋਂ ਇਹ ਸਮਝ ਲਿਆ ਸੀ ਕਿ ਸਾਡੀ ਕੌਮ ਲਈ ਆਪਣੀ ਜਗ੍ਹਾ ਬਣਾਉਣ ਲਈ ਸਾਰੇ ਸਾਧਨ ਬਹੁਤ ਜ਼ਰੂਰੀ ਹਨ ਜਿਨ੍ਹਾਂ ਨਾਲ ਅਸੀਂ ਆਪਣੀਆਂ ਆਵਾਜ਼ਾਂ ਬੁਲੰਦ ਕਰ ਸਕੀਏ, ਪਰ ਉਹਨਾਂ ਦੀ ਸਹਾਇਤਾ ਇੱਥੇ ਨਹੀਂ ਰੁਕੀ। ਸੈਨੇਟਰ ਮੈਕਨਰਨੀ ਸਦਾ ਤੋਂ ਸਾਡੇ ਲਈ ਇੱਕ ਸੱਚੇ ਸਾਥੀ ਰਹੇ ਹਨ। ਉਹਨਾਂ ਨੇ ਡਿਸਕ੍ਰਿਮੀਨੇਸ਼ਨ ਤੇ ਹੇਟ ਕ੍ਰਾਈਮ ਦੇ ਵਿਰੋਧ ਵਿੱਚ ਆਵਾਜ਼ ਉਠਾਈ ਤੇ ਇੱਜ਼ਤ ਤੇ ਇਨਸਾਫ ਨੂੰ ਸਪੋਰਟ ਕੀਤਾ। ਅੱਜ ਉਹ ਆਪ ਨਹੀਂ ਪਹੁੰਚ ਸਕੇ ਤੇ ਮੇਰੇ ਲਈ ਇੱਕ ਵੱਡੀ ਇੱਜ਼ਤ ਦੀ ਗੱਲ ਹੈ ਕਿ ਮੈਂ ਸਟੇਟ ਸੈਨੇਟਰ ਜੈਰੀ ਮੈਕਨਰਨੀ ਦੇ ਆਫਿਸ ਵਿੱਚ ਕੰਮ ਕਰਦੀ ਹਾਂ ਅਤੇ ਮੈਂ ਤੁਹਾਨੂੰ ਇੱਕ ਯਾਦ ਦਿਵਾਉਣਾ ਚਾਹੁੰਦੀ ਹਾਂ ਕਿ ਸਾਡਾ ਦਫ਼ਤਰ ਹਮੇਸ਼ਾ ਤੁਹਾਡੇ ਲਈ ਖੁੱਲ੍ਹਾ ਹੈ। ਅਸੀਂ ਇੱਕ ਓਪਨ ਡੋਰ ਪਾਲਿਸੀ ਰੱਖਦੇ ਹਾਂ ਜਿੱਥੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਤੁਹਾਡੀ ਮਦਦ ਕਰਨ ਲਈ ਅਤੇ ਕੈਲੀਫੋਰਨੀਆ ਸਟੇਟ ਦੀਆਂ ਵੱਖ-ਵੱਖ ਏਜੰਸੀਜ਼ ਨਾਲ ਅਸੀਂ ਮਦਦ ਫ੍ਰੀ ਵਿੱਚ ਕਰਦੇ ਹਾਂ।
ਚਾਹੇ ਤੁਹਾਨੂੰ DMV, EDD ਜਾਂ ਹੋਰ ਕੈਲੀਫੋਰਨੀਆ ਸਟੇਟ ਏਜੰਸੀਜ਼ ਮਦਦ ਚਾਹੀਦੀ ਹੋਵੇ ਤਾਂ ਸਾਨੂੰ ਤੁਸੀਂ ਕੰਟੈਕਟ ਕਰਦੇ ਸਕਦੇ ਹੋ। ਫਿਰ ਤੋਂ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਬੀਬੀ ਪ੍ਰਜੀਨ ਕੌਰ ਖਾਲਸਾ ਜੀ ਦੇ ਹੋਣ ਦਾ, and also for the State Senator's office, who is also presenting a resolution to the Stockton Gurdwara Sahib. Sat Sri Akal. Next up, I'd like to invite the District Attorney of San Joaquin County, Mr. Ron Freitas, to share a few words on what they're doing in the office and what they are doing to protect the livelihoods of the Sikh community here in San Joaquin County. Wahoo Ji Khalsa, Wahoo Ji Kataran. Good morning. It's a great honor to be here today, to be once again with my friends. I would like to thank my special friends that invited me here today, Mr. Dave Atwal, Mr. Mike Boparai, great friends of the District Attorney's Office, and the District Attorney's Office is your friend. We are very, very committed to the public safety, and we have great partners that help us do that. You're going to be hearing from my Board of Supervisors, who are a great support to us, Mayor Fugazi and the Stockton City Council, who also share in our concerns to make sure that each and every one of you are safe, and with Chief McFadden in the Stockton Police Department, and Sheriff Withrow, Chief of Probation, Steve Jackson. We all wish the Sikh community nothing but prosperity, happiness, and safety. I'd like to touch on a couple programs in the District Attorney's Office that we emphasize for your safety. We have our One Pill Kills campaign, which is reminding everyone that you never take a pill, especially the children, unless it's given to you by a doctor, a nurse, a pharmacist, or your parent. And this is to prevent the poisoning that we see in our community right now with fentanyl. Also, we have a partnership with the Stockton Chamber of Commerce and now with Prop 36, that Stockton takes action against retail theft. The District Attorney's Office is open for business, and we want to protect your businesses. We have your back, making sure that you can be prosperous and that you can sell and buy in safety. Last but not least, as the District Attorney's Office, we do not tolerate discrimination in any way, shape, or form. And we're working very hard to educate, early intervention, and enforcement of all hate crimes and discrimination. So we have our See Something, Say Something campaign. If you have problems, please let us know. Please let law enforcement know. Let the District Attorney's Office know so that we can go forward. It is my great honor to be here today with each and every one of you. We want to applaud your accomplishments of the past. We are very excited to be partners with you here today, and we're very excited of seeing what we are going to accomplish next. Happy Easter. Thank you. Thank you. Sat Sri Akal. Thank you to DA Freitas for sharing what they're doing in the DA's office to support the community here in the San Joaquin County and also the Sikh community. Up next, I'd like to call Captain Swirls to come share a few words on behalf of the Stockton Police Department. Captain Swirls. Good morning, I'm Captain Tim Swells with the Stockton Police Department. First off, I'd like to thank all of you for inviting us to celebrate this meaningful and sacred time together. We recognize and honor the Sikh community's deep roots in Stockton, dating back over 100 years. We are here not just as the police department, but as neighbors and partners ready to listen, learn, and support. Community safety is a shared responsibility, and when we work together, we build together safe and better neighborhoods. The Stockton Police Department is committed to being fair and impartial, and we choose to serve and protect this community every day. Thank you again for inviting us to share this treasured tradition, and we look forward to our continued relationship. Thank you very much. Thank you. Thank you to Captain Swales for sharing a few words on behalf of the Stockton Police Department. Up next, we are joined by our State Assemblywoman, Rhodesia Ransom, who represents our district, including the Stockton Gurdwara Sahib. So I would like
to invite State Assemblywoman Rhodesia Ransom to the stage to share a few words about the work her office is doing to support the Sikh community and people in her district in general. Assemblywoman Rhodesia Ransom. Good morning. Sashi Akal, everyone. My name is Rhodesia Ransom, and I have the pleasure of serving as our Assemblywoman for the district. I want to thank you so much for welcoming me to share this day with you, not just today, but always. Today, the celebration is a powerful reminder of the strength, spirit, and unity of the Sikh community and all of the contributions you have made, not only here in our community, but throughout our state. Vaisakhi marks the birth of the Khalsa and the values of service, justice, and equality that continues to inspire this community and generations to come. But today, for me, this is very personal because your community has shown up for me time and time again with open arms, with encouragement, with trust, and that's what we need in our community. From my early days as a local leader to now serving in the State Assembly, your support has always meant the world to me. And as your Assembly member, it means so much to stand here in Stockton and to continue to support everything that you all do for our community. And the rich city heritage that the Sikh community brings to Stockton with the very first Gurdwara we're standing in here right now, that was first Gurdwara in the United States. So this is a moment and a place of pride, not only for the Sikh community, but also for the city of Stockton. And I'm proud to stand with you and to fight with you and to celebrate with you. So happy Vaisakhi to you and to your loved ones, and may this new year bring peace, prosperity, and continued strength. Again, thank you so much for always welcoming me and for having me today. Thank you. Thank you. Thank you to State Assemblywoman Rhodesia Ransom, who's always been a strong advocate for the Sikh community. Up next, we want to invite our county supervisors, board of supervisors. We have 3 supervisors who are joining us today, but first and foremost, I'd like to introduce the chair of the Board of County Supervisors, Mr. Paul Canepa, to share a few words. Thank you very much. This year marks 175 years of San Joaquin County, and it's an honor just to be here to see everybody come from so far to be in Stockton, California. The heritage and the diversity that we share in this is absolutely amazing, and you can see it just from the people that are here. And I try to learn as much as I can. That's why I wore my blue and my orange tie, because it's important that we share your guys' culture. There's a lot of ignorance in our world, and I don't think that people understand that we're all Americans together. We all took different paths to get here, and some of us have all been in here for a very long time, and I appreciate you. So my family has been here, born and raised, and so I appreciate all the folks that come from far to celebrate in Stockton and keep the San Joaquin County in your hearts and prayers. So thank you very much. Sat Sri Akal. Thank you to Chair Paul Canepa for sharing a few words. Up next, I'd like to invite Vice Chair of the County Board of Supervisors, Sunny Taliwal. ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਸੱਜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਖਾਲਸੇ ਦਾ ਜਨਮ ਦਿਹਾੜਾ ਮਨਾ ਰਹੀ ਹੈ। ਆਪ ਸਭ ਨੂੰ ਵਿਸਾਖੀ ਦੀਆਂ ਤੇ ਖਾਲਸੇ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਤਿਗੁਰ ਸੱਚੇ ਪਾਤਸ਼ਾਹ ਸਭ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਕੌਮ ਨੂੰ ਚੜ੍ਹਦੀ ਕਲਾ, ਏਕਤਾ ਤੇ ਇਤਫਾਕ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you to Vice Chair Sunny Taliwal. Up next, I'd like to invite the supervisor for our district, for the district of Stockton Gurdwara Sahib, Mr. Mario Gardia, to share a few words on the work that they're doing and the history and just everything that they're doing to advocate on behalf of the Sikh community. Mr. Mario Gardia. I'm honored here to represent you as San Joaquin supervisor in this district. Just last year, I was working as a firefighter just on the other side of the railroad tracks, and I've served this community for many, many years. So I appreciate what the celebration and what it takes as a team
And I look behind at your elected officials that are going to work hard to make this community better. So thank you for having me here. Thank you to Supervisor Margadier for sharing his few words about the work that they're doing. Up next, I'd like to invite the mayor of Stockton, Christina Fugazi, who's been a longtime friend of the Sikh community and a longtime friend of just an advocate for everyone here in Stockton. So it's my great pleasure to invite Mayor Christina Fugazi to share a few words with the Sangha. Good morning. I want to thank this community for always having an open door for anyone. Equality is important, and it's not always shown. But here at the Gurdwara, you have an open door policy that helps those that are less unfortunate than we are. I have had people in this city tell me that they've come here for a meal, that they've come here for help, because this is about service. This is about community. And this is what Sikhism does every single day. Your work is appreciated. You are leading the effort to improve our city, and it is appreciated every single day. So if there is ever anything that you need, please do not hesitate to reach out, because we are all brothers and sisters under one God. And together, we can do anything that we want in our community. Thank you. I just want to thank Mayor Christina Fugazi, and also with them came Vice Mayor Jason Lee and Council Member Mario Enriquez, who just shared that everything that Christina Fugazi said, that they stand with Christina Fugazi. The City Council right now is strongly fighting for a better and safer Stockton, so we really appreciate them coming out. Thank you to Vice Mayor Fugazi, to Mayor Fugazi, Vice Mayor Jason Lee, and Councilmember Mario Enriquez for coming out and showing support to the Sikh community. Up next, I'd like to invite Mr. Harmanpreet Sohal, who is representing Chief Steve Jackson, and he would like to share a few words about the County Probation Officer. ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ, ਸਿੱਖ ਕੌਮ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਡਾ ਜਿਹੜਾ ਚੀਫ ਪ੍ਰੋਬੇਸ਼ਨ ਆਫਿਸਰ ਹੈ ਸਟੀਵ ਜੈਕਸਨ, ਕਿਸੇ ਕਾਰਨ ਇਸ ਇਵੈਂਟ ਤੇ ਨਾ ਕਾਰਨ ਸਕੇ, ਉਹਨਾਂ ਨੇ ਮੈਨੂੰ ਭੇਜਿਆ ਆ, ਤੇ ਸਾਰੀ ਕੌਮ ਨੂੰ ਇੱਕ ਵਾਰ ਫੇਰ ਮੈਂ ਤੁਹਾਨੂੰ ਵਧਾਈਆਂ ਦਿੰਦਾ ਆ, ਤੇ ਇੱਦਾਂ ਹੀ ਚੜ੍ਹਦੀ ਕਲਾ ਆਪਣੀ ਕੌਮ ਨੂੰ ਬਖਸ਼ੇ, ਤੇ ਮਹਾਰਾਜ ਆਪਣੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you to Harmanpreet Sohal, who's coming here on behalf of Chief Probation Officer Steve Jackson. Up next, I'd like to invite the Vice Mayor, who would I'd like to share a few words, Mr. Jason Lee. Thank you. Well, I wasn't feeling that well, so I wasn't going to speak, but I did want to say that I'm happy to be back here. When I was running for office, I came here and I was very clear that the rich culture that I've learned about this institution and the community that serves this movement is a real integral part of my district and the city that I serve. I'm proud to be here today. This is the only thing that I'm doing, and I wouldn't miss it for the world, but I want to thank everybody who's been a part of my journey and for welcoming me into the Sikh temple. And I understand now more than ever how much we need to show up, because we see how much you show up for our community. We appreciate you. Thank you. Thank you to Vice Mayor Jason Lee, who is the district member or council member for our district as well. Up next, I'd like to ask Council Member Mario Enriquez to share a few words. Again, he's also part of this new city council who came, and I'd just like to ask him to share a few words. The city had also brought a resolution to share with Stockton Gurdwara Sahib. So now I'd like to ask Councilmember Mario Enriquez to share a few words. Well, good morning. Thank you all for having me. As a new city council member, it is a pleasure to be here, and this is my first time here, so thank you all for your hospitality. As a child of immigrants, I know this is very personal to me. I know to build community, to come to this country with dreams and hopes,
means a lot, not just for yourselves, but for your families and the future generations that come here. I'm proud to say that my mom is here, who immigrated here from Mexico, and we all have a similar journey and story of what it means to be here and to dream of possibilities. And as a new council member, it is an honor to be here, and whatever I can do to be of support and help, please let me know. And again, thank you all for being here. And we also want to be able to provide, on behalf of Mayor Fugazi, Vice Mayor Lee, and my council colleagues, a certificate of recognition to honor Stockton Gurdwara in honor of the 26th annual parade. We welcome the Sikh community for your rich culture and history here in Stockton. Thank you so much. Thank you. Thank you. Sat Sri Akal. Thank you to Mr. Mario Enriquez for sharing the work that they're doing on the City Council. Up next, I'd like to invite the County Supervisor from Stanislaus County, Mr. Manny Gadawal, to share a few words. Jugo Jugatal Sahib Sri Guru Granth Sahib Ji de ਚਰਨਾਂ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਪਾਂ ਸਾਰੇ ਹਰੇਕ ਸਾਲ ਦੇਖਦੇ ਹਾਂ ਕਿ ਹੋਰ ਵੀ ਸੰਗਤ ਇਸ ਜੋ ਪ੍ਰੋਗਰਾਮ ਲਿਖੇ ਜਾਂਦੇ ਹਨ ਪਹੁੰਚਦੀ ਹੈ। ਸੋ ਇਹ ਜੋ ਖਾਲਸੇ ਦੀ ਫੁਲਵਾੜੀ ਹੈ ਦਿਨੋਂ ਦਿਨ ਵੱਧ ਰਹੀ ਹੈ ਤੇ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਵੱਧ ਰਹੀ ਹੈ। ਦਾਸ ਸਟੈਨਿਸਲਾਸ ਕਾਉਂਟੀ ਜੋ ਨਜ਼ਦੀਕ ਨਾਲ ਦੀ ਕਾਉਂਟੀ ਹੈ ਮੋਡੈਸਟੋ ਏਰੀਆ ਦੀ, ਉੱਥੇ ਦਾ ਸੁਪਰਵਾਈਜ਼ਰ ਹਾਂ। ਸੋ ਕਦੇ ਵੀ ਕੋਈ ਵੀ ਦਾਸ ਦੇ ਲਾਇਕ ਸੇਵਾ ਹੋਵੇ ਹਮੇਸ਼ਾ ਯਾਦ ਰੱਖਣਾ। ਇੰਨਾ ਹੀ ਕਹਿੰਦਾ ਹੋਇਆ ਖਿਮਤ ਦਾ ਜਾ ਚੁੱਕਿਆ ਜੀ। ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਮੈਨੀ ਗਰਵਾਲ ਹੋਣਾ ਦਾ। ਹੁਣ ਮੈਂ ਬੇਨਤੀ ਕਰਦਾ ਹਾਂ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਸੰਧੂ ਜੋ ਕਿ ਲੰਮੀ ਦੇਰ ਵਾਸਤੇ ਅਮਰੀਕਨ ਸਟੇਟ ਕਾਉਂਸਲ ਵਾਸਤੇ ਵੀ ਕੰਮ ਕਰ ਰਹੇ ਤੇ ਹੁਣ ਕਾਂਗਰਸਮੈਨ ਦੇ ਆਫਿਸ ਵੀ ਕੰਮ ਕਰਦੇ ਹਾਂ। ਤੇ ਹੁਣ ਬੇਨਤੀ ਕਰਦਾ ਹਾਂ ਕਿ ਹਰਪ੍ਰੀਤ ਸੰਧੂ ਹੁਣ ਜੀ 2 ਮਿੰਟਾਂ ਵਾਸਤੇ ਉਹਨਾਂ ਦੇ ਵਿਚਾਰ ਸਾਂਝੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਜੀ ਨਵਾਜੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਨੂੰ ਦੱਸਿਆ ਗਿਆ ਕਾਂਗਰਸਮੈਨ ਜੌਨ ਗਰਮੈਂਡੀ ਜਿਹੜੇ ਕਿ ਇਸ ਵੇਲੇ 8th ਕੰਗਰੈਸ਼ਨਲ ਡਿਸਟ੍ਰਿਕਟ ਦੇ ਕਾਂਗਰਸਮੈਨ ਨੇ ਤੇ ਜਦੋਂ ਦਾ ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ ਬਣਿਆ ਸੀ ਉਦੋਂ ਦੇ ਫਾਊਂਡਿੰਗ ਮੈਂਬਰ ਨੇ ਤੇ ਉਸ ਕੰਗਰੈਸ਼ਨਲ ਕਾਕਸ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ। ਕੰਗਰੈਸ਼ਨਲ ਕਾਕਸ ਦੇ ਥਰੂ ਕਾਂਗਰਸਮੈਨ ਨੇ ਸਦਾ ਹੀ ਸਿੱਖਾਂ ਦੀ ਆਵਾਜ਼ ਉਠਾਈ ਹੈ, ਚਾਹੇ ਉਹ ਸਕੂਲ ਬੁਲਿੰਗ ਹੋਵੇ, ਆਰਮ ਸਰਵਿਸਿਜ਼ ਹੋਣ ਐਂਡ ਲੇਟਲੀ ਜੋ ਕੁਛ ਰਿਪਰੈਸ਼ਨ ਚੱਲ ਰਹੀ ਹੈ ਸਿੱਖਾਂ ਦੇ ਜਿਹੜੇ ਕਿ ਟਾਰਗੇਟ ਬਣਾਏ ਜਾ ਰਹੇ ਨੇ ਥਾਂ ਥਾਵਾਂ 'ਤੇ। ਇਸ ਗਵਰਨਮੈਂਟ 'ਚ ਉਹਨਾਂ ਦਾ ਹਰ ਟਾਈਮ ਆਵਾਜ਼ ਉਠਾਈ ਜਾਊਗੀ ਕਿ ਜੋ ਸਾਡੇ ਸਿੱਖ ਅਮਰੀਕਨ ਸਿਟੀਜ਼ਨ ਦੇ ਖਿਲਾਫ ਜੋ ਕੁਛ ਹੋ ਰਿਹਾ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਸ ਦੇਸ਼ ਵਿੱਚ। ਪਰ ਉਸ ਤੋਂ ਇਲਾਵਾ ਆਪ ਸਾਰਿਆਂ ਨੂੰ ਕਾਂਗਰਸਮੈਨ ਵੱਲੋਂ ਸਾਜਨਾ ਸਿੱਖ ਪੰਥ ਦੇ ਵਿਸਾਖੀ ਦੇ ਲੱਖ ਲੱਖ ਵਧਾਈ ਹੋਵੇ। ਪਰ ਆਪ ਨੂੰ ਇਹ ਬੇਨਤੀ ਕਰਾਂਗੇ ਆਪਣੇ ਜਿਸ ਤਰ੍ਹਾਂ ਤੁਸੀਂ ਦੇਖਿਆ ਕਈ ਨੁਮਾਇੰਦੇ ਆਏ ਨੇ ਤੇ ਬੜੀ ਖੁਸ਼ੀ ਹੁੰਦੀ ਕਿ ਅੱਜ ਆਪਣੇ ਕਾਉਂਸਲ ਮੈਂਬਰਸ ਨੇ ਸੁਪਰਵਾਈਜ਼ਰ ਵੀ ਨੇ ਪਰ ਹੋਪਫੁਲੀ ਜਿਹੜਾ ਇੱਕ ਇਸ ਮੈਂਬਰ ਦਾ ਇੱਕ ਟਾਈਮ ਇੱਕ ਸੈਕਟਰੀ ਸੀ ਦਲੀਪ ਸਿੰਘ ਸਾਨ ਉਹ ਜਿਹੜੇ ਕਿ ਪਹਿਲੇ ਅਮਰੀਕਨ ਸਿੱਖ ਕਾਂਗਰਸਮੈਨ ਬਣੇ ਸੀ 1950s 'ਚ। ਅਸੀਂ ਆਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਆਪਣਾ ਵੀ ਕੋਈ ਸਿੱਖ ਉਸ ਪੋਜੀਸ਼ਨ ਤੇ ਜਾ ਕੇ ਆਪਣੇ ਹਾਊਸ ਆਫ ਕਾਂਗਰਸ ਵਿੱਚ ਰਿਪਰੈਜ਼ੈਂਟ ਕਰਨ। ਸੋ ਸਤਿ ਸ੍ਰੀ ਅਕਾਲ। ਸੋ ਇਹ ਕਹਿਣ ਦਾ ਮਤਲਬ ਹੈ ਕਿ ਇਹ ਨਹੀਂ ਕਿ ਕੋਈ ਵੀ ਹੋਵੇ ਜਾਂ ਆਪਣੇ ਕੋਈ ਲੇਡੀਜ਼ ਔਰ ਬੰਦੇ ਜਾਂ ਔਰਤਾਂ 'ਚੋਂ ਜ਼ਰੂਰ ਇਹ ਚੀਜ਼ ਨੂੰ ਵਧਾਇਆ ਜਾਵੇ। ਅੱਜ ਆਪਾਂ ਅਸੈਂਬਲੀ ਮੈਂਬਰ ਤੱਕ ਪਹੁੰਚ ਗਏ ਇੱਥੇ ਸਟੇਟ ਦੇ ਜਿਹੜੇ ਕਿ ਆਪਣੇ ਇਸ਼ੂਜ਼ ਲੈ ਰਹੇ ਨੇ ਪਰ ਜੋ ਮਰਜ਼ੀ ਹੋਵੇ ਕਾਂਗਰਸ 'ਚ ਉਹ ਤੁਹਾਡਾ ਆਵਾਜ਼ ਉਹ ਉਠਾ ਸਕਦੇ ਜਿਹੜੇ ਕਿ ਜਿਨ੍ਹਾਂ ਨੂੰ ਪਤਾ ਹੋਵੇ ਕਿ ਕੀ ਆਪਣੀ ਦਰਦ ਹੈ ਤੇ ਕੀ ਆਪਣੀ ਖਾਸ਼ ਹੈ। ਸੋ ਆਪ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਆਪਾਂ ਮਿਲਾਂਗੇ ਵਾਸ਼ਿੰਗਟਨ DC 'ਚ ਤੇ ਆਪਣੀ ਰਿਪਰੈਜ਼ੈਂਟੇਸ਼ਨ ਉੱਥੇ ਹੋਵੇਗੀ। ਇਸ ਦੇ ਨਾਲ ਆਪ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਐਨ ਕਮੇਟੀ ਨੂੰ ਜਿਹੜੇ ਕਿ ਇਸ ਗੁਰੂ ਘਰ ਦੇ ਇੰਨੇ ਲੰਬੇ ਟਾਈਮ ਤੋਂ ਇਹ ਨਗਰ ਕੀਰਤਨ ਚਲਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀਆਂ ਭਾਈ ਹਰਪ੍ਰੀਤ ਸਿੰਘ ਸੰਧੂ ਹੋਣਾ ਦੇ। ਬੋਲੇ ਸੋ ਨਿਹਾਲ। ਜਿੰਨੇ ਵੀ ਆਪਣੇ ਸਿੱਖ ਲੀਡਰ ਆ ਇਹਨਾਂ ਦੀਆਂ ਘਾਲਣਾ ਜੋ ਵੀ ਖਾਲਿਸਤਾਨ ਪ੍ਰਤੀ ਆ ਸਿੱਖ ਕੌਮ ਪ੍ਰਤੀ ਆ ਉਹ ਸਲਾਹੁਣ ਯੋਗ ਆ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਲੰਮੇ ਸਮੇਂ ਤੋਂ ਸਿੱਖ ਕੌਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਤੁਰੇ ਆ। ਹੁਣ ਮੈਂ ਬੇਨਤੀ ਕਰੂੰਗਾ ਭਾਈ ਸਤਿੰਦਰ ਸਿੰਘ ਮੱਲੀ ਹੋਣਾ ਨੂੰ, ਉਹ ਆਪਣੇ ਵਿਚਾਰ ਸੰਗਤਾਂ ਬਾਰੇ ਰੱਖਣਗੇ। ਸਾਰੀਆਂ ਇਹ ਕੌਂਸਲ ਮੈਂਬਰ ਆ ਸਿਟੀ ਆਫ ਮਾਰਟੀਨੇਜ਼, ਤੇ ਉਹਦੇ ਨਾਲ ਨਾਲ ਆਪਾਂ ਹੁਣ ਨਗਰ ਕੀਰਤਨ ਦੀ ਵੀ ਤਿਆਰੀ ਕਰ ਰਹੇ ਆ ਤੇ ਛੇਤੀ ਹੀ ਪੰਜ ਪਿਆਰੇ ਆ ਰਹੇ ਆ ਤੇ ਆਪਾਂ ਜਲਦੀ ਹੀ ਨਗਰ ਕੀਰਤਨ ਦੇ ਲਈ ਤਿਆਰੀਆਂ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀਰ ਜੀ ਨੇ ਦੱਸਿਆ ਹੈਗਾ, ਮੈਂ ਸਿਟੀ ਆਫ ਮਾਰਟੀਨਸ ਵੱਲੋਂ, ਸਾਡੇ ਸਿਟੀ ਕਾਉਂਸਲ ਵੱਲੋਂ, ਸਾਡੇ ਮੇਅਰ ਵੱਲੋਂ ਸਮੂਹ ਸਾਰੀ ਸਾਧ ਸੰਗਤ ਜੀ ਨੂੰ ਖਾਲਸਾ ਦਿਨ ਦੇ ਵਾਸਤੇ, ਸੱਜਣਾ ਦੇ ਵਾਸਤੇ, ਵਿਸਾਖੀ ਵਾਲਾ ਦਿਨ ਲੱਖ ਲੱਖ ਵਧਾਈ ਹੋਵੇ। ਤੇ ਮੈਂ ਥੋੜਾ ਜਿਹਾ 2 ਮਿੰਟ ਅੰਗਰੇਜ਼ੀ 'ਚ ਵੀ ਬੋਲਣਾ ਚਾਹੁੰਦਾ, ਜਿਹੜੇ ਸਾਡੇ ਨੌਜਵਾਨ ਜਿਹੜੇ ਇੱਥੇ ਹੈਗੇ ਬੈਠੇ ਨੇ। I want to just take this opportunity to convey a special message to the Sikh youth here. Today, our Panth, our community is facing some very, very serious challenges. And it is really up to your generation now to step forward, to carry that torch. We walk on the shoulders of those who came before us, who sacrificed their blood, sweat, and tears, both here in Punjab and in arenas around the world. There is a movement out there to silence our voices. And it is critical in this time more than ever to exercise your democratic rights that are afforded to all of us, to speak out against injustice now more than ever. It is incumbent upon all of us to get involved in our communities. I have been telling our youth, Seva is not limited to the confines of the walls of the Gurdwara. Seva begins at home. Seva begins in your community. Get out and carry that torch. Wear your dastars high. So I want to just convey that message to our youth. I want to thank Gurdwara Prabandhak Committee for this opportunity, and let's have a great Vaisakhi here in Stockton. Waheguru Ji Ka Khalsa, Waheguru Ji Ki Fateh. ਸਤਿ ਸ੍ਰੀ ਅਕਾਲ। ਬਹੁਤ ਧੰਨਵਾਦੀ ਹਾਂ ਭਾਈ ਸਤਿੰਦਰ ਸਿੰਘ ਮੱਲੀ ਹੋਣਾ ਦਾ, ਜਿਨ੍ਹਾਂ ਉਹਨਾਂ ਦੇ ਵਿਚਾਰ ਸਾਂਝੇ ਕੀਤੇ ਆ। ਹੁਣ ਮੈਂ ਬੇਨਤੀ ਕਰਦਾ ਹਾਂ ਕਿ ਸਿਟੀ ਆਫ ਮੈਂਟੀਕਾ ਦੇ ਮੇਅਰ ਗੇਰੀ ਸਿੰਘ ਵੀ ਪਹੁੰਚ ਚੁੱਕੇ ਜੀ, ਤੇ ਸਤਿ ਸ੍ਰੀ ਅਕਾਲ। ਬੇਨਤੀ ਕਰਦਾ ਕਿ ਹੁਣ ਗੇਰੀ ਸਿੰਘ 2 ਮਿੰਟਾਂ 'ਚ ਉਹਨਾਂ ਦੇ ਆਪਣੇ ਵਿਚਾਰ ਸਾਂਝੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਆਪਣੇ ਵੱਲੋਂ, ਮੇਰੇ ਵੱਲੋਂ, ਸ਼ਹਿਰ ਮੰਟਿਕਾ ਵੱਲੋਂ ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ। ਬਹੁਤ ਖੁਸ਼ੀ ਆ, ਬਹੁਤ ਵਧੀਆ ਇੰਤਜ਼ਾਮ ਕੀਤਾ ਸਾਰਿਆਂ ਨੇ, ਪ੍ਰਬੰਧਕ ਕਮੇਟੀ ਦਾ ਸਾਰਿਆਂ ਦਾ ਸ਼ੁਕਰਗੁਜ਼ਾਰ ਆ। ਉਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਸਾਰੇ ਬੁਲਾਰਿਆਂ ਦੇ। ਮੈਂ ਹੁਣ ਬੇਨਤੀ ਕਰੂੰਗਾ ਤਰਸੀਮ ਸਿੰਘ ਟਲੇਰੀ ਹੋਣਾ ਨੂੰ, ਉਹ ਆਪਣੇ ਵਿਚਾਰ ਸੰਗਤ ਨਾਲ ਰੱਖਣਗੇ। ਖਾਲਸਾ ਸਰਬੰਸ ਦੀ ਇਸ ਦਿਹਾੜੇ ਤੇ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਬੁਲਾਰਿਆਂ ਕੋ ਆਪਾਂ ਅੱਜ ਨਵਾਂ ਪ੍ਰੋਗਰਾਮ ਜੋ ਲਿਖਿਆ ਗਿਆ ਉਹ ਵੀ ਸੁਣਿਆ, ਔਰ ਮੈਂ ਰਾਤੀ ਜੋ ਜ਼ਿਕਰ ਕੀਤਾ ਸੀ ਖਾਲਿਸਤਾਨ ਸਾਡੇ ਸਰਾਣੇ ਥੱਲੇ ਆ, ਉਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਸੋ ਮੈਂ ਅਕਸਰ ਹਰ ਥਾਂ ਬੇਨਤੀ ਕਰਦਾ ਨਾ, ਕੋਸ਼ਿਸ਼ ਕਰਦਾ ਜਿੰਨਾ ਕਿ ਮੈਨੂੰ ਬੋਲਣਾ ਆਉਂਦਾ, ਜੋ ਸਤਿਗੁਰ ਬੁਲਾਉਂਦੇ ਆ। ਇੱਕੋ ਬੇਨਤੀ ਹੈ ਵੀ ਪੰਜਾਬ ਵਿੱਚੋਂ ਆਪਣੀਆਂ ਜ਼ਮੀਨਾਂ ਨਹੀਂ ਵੇਚਣੀਆਂ। ਜਿੱਥੇ ਅਸੀਂ ਖਾਲਸਤਾਨ ਬਣਾਉਣਾ ਨਾ, ਉੱਥੋਂ ਆਪਣੀ ਜਾਇਦਾਦ ਨਹੀਂ ਵੇਚਣੀ। ਚਾਹੇ ਕਿਸੇ ਸਤਿ ਸ੍ਰੀ ਅਕਾਲ, ਚਾਹੇ ਸਾਡੇ ਕੋਲ 1 ਮਰਲਾ ਆ, ਚਾਹੇ ਸਾਡੇ ਕੋਲ 1000 ਕਿੱਲਾ ਵਾ, ਅਸੀਂ ਉਹ ਆਪਣਾ ਜਿਹੜਾ ਭੌਂ ਆ ਸਾਡੀ, ਅਸੀਂ ਛੱਡਣੀ ਨਹੀਂ। ਉਹ ਖਾਲੀ ਇੱਕ ਦਿਨ ਉੱਥੇ ਹੀ ਜਾ ਕੇ ਆਪਣਾ ਸੇਵਾ ਕਰਨਾ,
जे साडी उत्थे मलकीयत होਊगी, खालिस्तान बनूगा, असी उस जमीन सर जमीन ते जाके अपने झंडे दोबारा कड्ढने आ। ये अपनी जद्दोजहद आ। जिस तरह राती डॉक्टर साहब उन्होंने भी भाई सुरिंदर सिंह उन्होंने भी दस्सिया कि खालिस्तान की तरीक बहुत लागे आ चुकी आ। सतगुर रहमत कर सानू इस तरह ही इकत्तरता बख्श करके समुची कौम एक प्लेटफार्म पर इकट्ठी होकर असीं जल्दी तो जल्दी अपना घर खालिस्तान बनाने के नज़दीक पहुँच चुके हैं। सतगुर रहमत करे इस तरह ही असीं बुलंदियां नूं छूहदे रहीए। किसी भी भुल चुक लिखेमा दास अपने वालों, श्रोमणी अकाली दल अंमृतसर वालों, सरदार सिमरती सिंह मान वालों समुचियां ही संगतां नूं लख लख वधाई पेश करदा। किसी भी भुल चुक लिखेमा। वाहिगुरू जी का खालसा, वाहिगुरू जी की फतेह। सत श्री अकाल। धन्नवादियां। सत श्री अकाल। धन्नवादियां भाई तरसेम सिंह टलेरी होना दे जिन्हों ने कि संगतां नूं संबोधित किया। मैं बेनती करूँगा संतोख सिंह अंडियाना वो कुछ शब्द अपने कहणगे ते जिन्ना चिर अपने पंज प्यारे नहीं आउंदे उन्ना चिर आपां ढाडी वार नाल साझ पावांगे। जे तो प्रेम खिलन का चाओ, सिर धरतली गली में आओ, इत मार्ग पैर तरीजे, सिर दीजे कान कीजे। साहिब श्री गुरु ग्रंथ साहिब जी हजूर दे विच गजरी बाबियां दे इतिहासक स्थान से दूर नेड़े तो खालसा सजन दे मनाउण दे संबंध विच पहुंचियां समूह संगतां नूं गुरु फतेह प्रवान होवे जी। वाहिगुरू जी का खालसा, वाहिगुरू जी की फतेह। अज इस मीडिया के राही पूरी दुनिया दे विच जिथे भी साडे सिंह बैठे ने इस प्रोग्राम नूं देख रहे हैं, उन्होंने गदरी बाबियां दे दिते हुए उपदेश नूं आपां याद कर रहे हैं। जिवें उन्होंने सिख कौम वास्ते हंबले मारे उन्होंने पिछे संगत चल रही है तो घर में हर जगह से बैठे हुए हर गुर सिख वीर भैन भरा नूं दास फतेह करदा, दास बेनती करदा भी आओ सारे ही 20वीं सदी के महान सिख संत जरनैल सिंह खालसा भिंडरां वाले दे बचनां नूं याद करिए ते उन्हां उत्ते अपने अपना अपनी हैसियत मुताबिक योगदान पाउण दा पल्ला करिए। संत आम कहते सन कि घर घर जाके दस दिओ सिख कौम गुलाम है, आज़ादी साडा हक है। तो उस आज़ादी के संघर्ष वास्ते साडे लखां सिंघां ने शहादतां दित्तियां ने ते साडा भी अज फर्ज बनदा है उन्हां शहीद सिंघां नूं याद करिए। दसवें पातशाह की दित्ती हुई दात प्राप्त करके सिख राज की प्राप्ति वास्ते अपना योगदान पाइए। इन्ने क वचन प्रवान करने जी, इन्ने हुई गलतियों की माफ़ी बख्शनी। अखीर बच्च संत जरनैल सिंह के आखिरी बच्चों को याद करिए जो उन्होंने अकाल तख्त साहिब दे विच बोले सन, खालिस्तान जिंदाबाद, खालिस्तान जिंदाबाद, खालिस्तान जिंदाबाद, खालिस्तान जिंदाबाद, खालिस्तान जिंदाबाद। बोले सो निहाल। वाहिगुरू जी का खालसा, वाहिगुरू जी की फतेह। धन्नवादियां। बोले सो निहाल। सत श्री अकाल। धन्नवादियां सारे बुलारियां दे साडियां भुलां दी माफी बख्शणी। सारियां संगतां दा बहुत बहुत धन्नवाद जिहड़े कि हम आके नगर कीर्तियां दा रौनकां वधा रहे हैं। जो भी कदम कदम चल के आए आ साडे सिर मत्थे आ ते असीं सारियां दा बहुत धन्नवाद करदे हां। हुण असीं पंज प्यारिਆਂ ਨੂੰ ਉਡੀਕਦੇ ਹਾਂ जब तक भाई सुलखन सिंह दा कबीचर जथा वारां दे नाल सांझ पाउणगे ते सारियां संगतां दा बहुत धन्नवाद है। आपां नगर कीर्तन लई तत्पर होए आ ते उहदे लई हुण आपां समां जिन्ना कहा अपने कबीचर सिंह जिहड़े आ ये जथा पिछले 2 हफ्तियां तो गुरु घर में सेवा करते आ। बहुत चढ़दी कला नाल प्रोग्राम कीते आ। सारिया संगतां नूं बेनती आ पहिलां तो सरपण करिए। वाहिगुरू जी का खालसा, वाहिगुरू जी की फतेह। वाहिगुरू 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 वाहिगुरू। जेड़े हक हकीकत नूं जाणदे ना ओ मुर्शिद ते ना मुरीद हुंदे।
ਸਾਈ ਸੀਸ ਦੀ ਜੇਕਰ ਨਾ ਦਈਏ ਸੌਦੇ ਅਣਖ ਦੇ ਨਹੀਂ ਖਰੀਦ ਹੁੰਦੇ ਤੇਗ ਜਬਰ ਦੀ ਜਿੰਨਾ ਨੂੰ ਝੜਕਦੀ ਏ ਢਹਿੰਦੇ ਦਿਲਾਂ ਦੀ ਉਹ ਉਮੀਦ ਹੁੰਦੇ ਕਤਲ ਗਾਹਾਂ ਵੀ ਪੂਜੀਆਂ ਜਾਣ ਸਬਰੀ ਜਿੱਥੇ ਮਾਂ ਦੇ ਲਾਲ ਸ਼ਹੀਦ ਹੁੰਦੇ ਜਿੱਥੇ ਮਾਂ ਦੇ ਲਾਲ ਸ਼ਹੀਦ ਹੁੰਦੇ ਇਤਿਹਾਸ ਖਾਲਸੇ ਦਾ ਨਾ ਕੋਈ ਗੱਲਬਾਤ ਕਰੀ ਕਹਾਣੀ ਸਿੱਖੀ ਨੇ ਜਨਮ ਲਿਆ ਤਿੱਖੀ ਤਾਰ ਖੰਡੇਰੀ ਥਾਣੀ ਉਹ ਹਮਾਰੇ ਖਾਲਸੇ ਦਾ ਕਈ ਚਮਕੌਰ ਵਰਗੀਆਂ ਗਲੀਆਂ ਸਿੱਖਾਂ ਨੇ ਸਿੱਖਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ ਇਤਿਹਾਸ ਖਾਲਸੇ ਦਾ ਨਾ ਕੋਈ ਗੱਲਬਾਤ ਕਰੀ ਕਹਾਣੀ ਸਿੱਖੀ ਨੇ ਜਨਮ ਲਿਆ ਤਿੱਖੀ ਤਾਰ ਖੰਡੇ ਦੀ ਥਾਣੀ ਉਹ ਹਮਾਰੇ ਖਾਲਸੇ ਦਾ ਕਈ ਚਮਕੌਰ ਵਰਗੀਆਂ ਗਲੀਆਂ ਸਿੱਖਾਂ ਨੇ ਸਿੱਖਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ ਪੁੱਛੋ ਤਤੀਆਂ ਤਵੀਆਂ ਤੋਂ ਪੁੱਛੋ ਤਤੀਆਂ ਤਵੀਆਂ ਤੋਂ ਦੱਸਣ ਦੀ ਉਮਰ ਦੀਆਂ ਦੇਗਾ ਸਿਰ ਵੱਢ ਜਲਾਦਾਂ ਨੇ ਕਿੰਨੀਆਂ ਖੁੱਡੀਆਂ ਕਰਲੀਆਂ ਦੇਗਾ ਖੋੜ ਮਿਟ ਕੇ ਹਸਤੀ ਤੋਂ ਮੰਨੀਆਂ ਨਾ ਦੁਸ਼ਮਣ ਦੀਆਂ ਤਲੀਆਂ ਸਿੱਖਾਂ ਨੇ ਸਿੱਖ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ ਮਦੀਨਾ ਸਜੀਰਾ
जाएंगे। गुरु का पंथ मुड़िया, खालसा साधना दिवस मनाया जा रहा है, नगर कीर्तन निकल लगे ने। आओ पंज प्यारिਆਂ ਦਾ सत्कार करने ਲਈ ਆਪਾਂ जयकारे लगाउण लगे हैं। बोले सो निहाल, सत श्री अकाल। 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 वाहेगुरु जी का खालसा, वाहेगुरु जी की फतेह। सैकटरी साहब जी का हुक्म है कि तुसी अपना प्रोग्राम जारी रखना है। सरबत संगत पंथ के वड्डे वड्डे बुलारियां नूं सुन चुकी है। सारियां ने अपने अपने विचार दिते ने। मैं पिछले दिनों में बेनती की सी कि अपने हैदराबाद में जंगल पुटिया जा रहा सी। उथे एक हाथी उस JCP नूं आण पंथ खालसा कोई कोई मंगदा। बेनती करूंगा अपने के ज्यादा लेक्चर देने का टाइम नहीं। पंथ की एक महान हस्ती सिंह जी गांव के अकाल तख्त साहब के जथेदार, उन्होंने समय की सरकार ने फड़। ठीक है, पांच प्यारे साहिबान आ चुके ने। पांच प्यारिਆਂ ਦਾ अरदास होगी, नगर कीर्तन फिर हाजिर होवांगे। वाहेगुरु जी का खालसा, वाहेगुरु जी की फतेह। ओंकार वाहिगुरु की फतेह। श्री भगवती जी सहाय। वार श्री भगवती जी की पातशाही दसवीं प्रथम भगवती सिमकै गुरु नानक लीन त्याय। निरंगल गुर ते अमृत गोबिंद नाम सिमराऊं श्री हरदाय। श्री हरि कृष्ण त्याहिया जिस डिठै सब दुख जाय। तेग बहादुर सिमरिया घर नौन दे आवे ताय। सब थाई हुई सहाय। दसवें पातशाह श्री गुरु गोबिंद सिंह साहिब जी सब थाई हुई सहाय। दसां पातशाहियां दी जोत श्री गुरु ग्रंथ साहिब जी दे पाठ दीदार दा ध्यान करके बोलो जी। पंजा प्यारियां चौं साहिबजादियां 40 मुक्तियां हठियां जपियां तपियां जिन्हां नाम जपिया वंड छकिया। देख जलाई तेग वाही देख के अंडड़ कीता तिना प्यारियां सत्यारियां दी कमाई दा ध्यान करके खालसा जी बोलो जी। जिन्हां सिंगां सिंगड़ियां ने धर्म हेत से दिते बंद बंद कटाए। खोपरियां लोहाइयां चरखड़ियां ते चढ़ियारियां चराए गए। गुरुद्वारियां दी सेवा लई कुर्बानियां कीतियां धर्म नहीं हारिया। सिੱਖੀ ਕੇਸਾ ਸਵਸਾ ਨਾਲ ਨਿਭਾਈ। ਸਿਰਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। प्रथमे सरबत खालसा जी की अरदास है जी। सरबत खालसा जी को वाहिगुरु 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 चित्ते आवे चित्ते आवन का सदका सब सुख होवे। जा जा खालसा जी साहिबता दा रचया रिया देव तेरी फतेह बिरद की पै पंथ की जीत।
श्री साहिब जी सहाय खालसा जी के बोल बाले बोलो जी सिखा नूं सिੱਖੀ दान केस दान रह दान विवेक दान विसा दान भरोसा दान दाना सिरदान नामदान श्री अमृतसर साहिब जी इशनान चौंकियां झंडे बंगे जुगो जुग अटल धर्म का जयकार बोलो जी सिखा दा मानीवा मत उची मत पदा रखा आप वाहिगुरु अकाल पुरख अपने पंथ दे सदा सहाई दातार जियो श्री ननकाना साहिब ते होर गुरुद्वारियां गुर धामां दे जिन्हां तो पंथ नूं विछोड़िया गया खुले दर्शन दीदार सेवा संभाल दा दान खालसा जी नूं बख्शोए निवाणियां दे वार निताणियां दे तान न्योटियां दी ओट गुरु गरीब निवार धन धन साहिब श्री गुरु ग्रंथ साहिब महाराज जी पातशाह जीओ आप जी दी मेहर बख्शे कृपा दयालता सदका वह प्रगट्यो मरदे गमड़ा वरियाम अकेला वाह वाह गोबिंद सिंह आपे गुरचेला दे मावक अनुसार सतगुरु जीओ सालाना महान गुरमत समागम गदरी बाबियां दे पावन इतिहासक स्थान गुरुद्वारा साहिब स्टोकन विखे सतगुरु जीओ 26वें महान नगर कीर्तन दे खुशी दे विच ते पातशाह जीओ आप जी दे पावन खालसा साजना प्रगट दिवस वैसाखी दे दिहाड़े दे संबंध विच आप जी ने कृपा बख्शे कीती सतगुरु जीओ आप जी ने मेहर कीती पातशाह जीओ आप जी बख्शिश करो पंजां प्यारियां दी अगवाई दी हेठ सतगुरु जीओ आप जी अपने पावन स्वरूप सतगुरु जीओ पालकी साहिब दे विच विराजमान हो के संगतां नूं दर्शन दिदारे अते सतगुरु जीओ महान नगर कीर्तन दी अरबता बख्शिश करनी पातशाह जीओ जिन्हां संगतां ने कई रोजा गुरमत समागमां दे विच गुरु के लंगर दरबारां विच सेवावां पिटावां कीतियां पातशाह जीओ समुचियां संगतां दियां हर प्रकार दियां सेवावां पिटावां प्रवान करनियां पातशाह जीओ खालसे नूं कौमी घर दी सतगुरु जीओ बख्शिश करनी खालसा राज खालिस्तान दी पातशाह जीओ समुचियां संगतां दे विच आपसी प्रेम प्यार मिलवर्तन दी सोझी इतफाक बख्शिश करना आप जी कृपा करो पातशाह जीओ पावन इलाही श्री मुख वाक बख्शिश करके पातशाह जीओ सिख संगतां नूं निहाल करो पावन दरबार विच त्यावल कड़ा प्रसाद दी रीत सके हाजिर है दर प्रवान न होवे प्रवान प्रसाद संगत विच वरते जो सके आप जी दा नाम जपे सही प्यारे मेल जिना मेरा तेरा नाम जिते आवे नानक नाम चढ़ती कला ते पानी सुरत दा वाहिगुरु जी का खालसा वाहिगुरु जी की फतेह दोहरा गया अकाल की सचखंड को हुक्म है गुरु ग्रंथ जी मान्यो जो प्रभु को निर्मोच है यार करेगा खालसा
ਚਕਰ ਤੇ ਹਜ਼ਾਰ ਬਰਨ ਦਾਤ ਅਰ ਬਾਤ ਨਹਿਨ ਜੇ रूप रंग अर रेख भेद को कह न सकत के अचल मूरत अनुभव प्रकाश हम तूर हृदय कोट इंद्र इंद्रान साहि साहान गणिजय तिर भवन महीप सुर नार्य सुर नेत नेत मन तृण कहत सर्व नाम कथे कहन कर्म नाम धन जियो ते जग में मुख ते हर चित में शुद्ध विचारे देह अनित न नित रहे दस नाव चढ़े पल सर तारै धीरज धाम बनाए सो दीपक जो दियार जन है की बड़नी मनो हाथ ले कातरता उतवार बहार परियु दिशा न कहाओ खेत जो मांडो सूर प्रगटियो खालसा परमात्म की मौज सुखहु टल गुर से परसय गुरु का जन्म मरण जाए सतनाम साहिब जी जय सरी महल्ला पंजवा वार सरुका नाद एक ओंकार सतगुर प्रसादे सरुका मद पूरन अंत पूर्ण परमेश्वर है संत सर्वत्र रमणं नानक अगनासन जगदीशो आद पूर्ण मद पूर्ण अंत पूर्ण परमेश्वर है सिमरंत संत सर्वत्र रमणं नानक अगनासन जगदीश्वर एकत पूर्ण सर्वत्र हर एक निरंजन गाइय सब अंतर सोई कारण फिर मैं छाप छापदा इस दिन नहीं कोई पर रव्या सब लोई जान सोई ब्रह्मांड पाताल दीपा जिसे आप बजाए सो बुद्धि निर्मल जन सोई वाहिगुरु जी का खालसा वाहिगुरु जी सतनाम वाहिगुरु सतनाम वाहिगुरु सतनाम वाहिगुरु सतनाम
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ। ਇਹ ਆਪਣਾ 26ਵਾਂ ਨਗਰ ਕੀਰਤਨ ਆ। ਇਸ ਸਾਰੇ ਕਰ ਦੋ ਬੰਦ ਲਾਈਵ। ਬੇਟੀ ਜਾ ਕੇ ਉਹ ਨਗਰ ਕੀਰਤਨ ਪਿੱਛੇ ਜਾ ਕੇ ਉਹ ਵੀ ਰੌਣਕਾਂ ਵਧਾਓ ਤੇ ਆਪਣੇ ਇੱਥੇ ਮਾਲ ਦੇ ਵਿੱਚ ਇੱਕ ਮੈਂ ਭਾਈ कार खड़ी रखा सो चाबी झंडा लगा चल रहा नहीं रुको मैं देख फड़ी इनू मैं देखा ਹੁਣ ਮੇਰੇ ਨਾਲ ਸੁਖਵਿੰਦਰ ਸਿੰਘ ਜਿਹੜੇ ਕਿ 6 ਜਸਟਿਸ ਦੇ ਜਿਹੜੇ ਸੇਵਾਦਾਰ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੇ ਵਿਚਾਰ ਸੁਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਤੇ ਆਪ ਦੇ ਨਾਲ ਜੁੜੇ ਹੋਏ ਸਮੂਹ ਸਰੋਤਿਆਂ ਨੂੰ ਜਿਹੜੇ ਦੇਸਾਂ ਵਿਦੇਸਾਂ ਤੋਂ
ਤਕਰੀਬਨ ਅੱਜ ਖਾਲਸਾ ਦੀ ਸਾਜਨਾ ਦਿਵਸ ਨੂੰ ਮਨਾ ਰਹੇ ਨੇ, ਉਹਨਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਤੇ ਇਹ ਆ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਸਮੂਹ ਜਗਤ ਨੂੰ ਤੇ ਆਪ ਸਭ ਨੂੰ ਲੱਖ ਲੱਖ ਵਧਾਈਆਂ ਕਿ ਅੱਜ ਖਾਲਸੇ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ ਗੁਰਦੁਆਰਾ ਸਾਹਿਬ ਸਟਾਕਟਨ ਗਦਰੀ ਬਾਬਿਆਂ ਦੀ ਧਰਤੀ ਦੇ ਉੱਤੇ, ਤੇ ਜਿਹਦੇ ਵਿੱਚ ਕਿ ਅੱਜ ਜਾਹੋ ਜਲਾਲ ਜਿਵੇਂ ਤੁਸੀਂ ਸਾਰੇ ਪਾਸੇ ਦੇਖਿਆ ਕਿ ਹਰ ਪਾਸੇ ਖਾਲਸੇ ਰਾਜ ਦਾ ਨਿਸ਼ਾਨ ਖਾਲਿਸਤਾਨ ਜਿਹੜਾ ਵਾ ਉਹ ਝੂਲਦਾ ਹੋਇਆ। ਇੱਥੇ ਅਸੀਂ ਖਾਲਿਸਤਾਨ ਬਣਾਤਾ। ਪਿਛਲੇ ਗੁਰਦੁਆਰੇ 'ਚ ਤੁਸੀਂ ਦੇਖਿਆ ਕਿ ਇੱਥੇ ਜਿਹੜਾ ਤਕਰੀਬਨ 60 ਫੁੱਟ ਉੱਚਾ ਜਿਹੜਾ ਵਾ ਖਾਲਿਸਤਾਨ ਦਾ ਨਿਸ਼ਾਨ ਜਾਂ ਰਾਜਨੀਤਿਕ ਦਾ ਚਿੰਨ੍ਹ ਜਿਹੜਾ ਵਾ ਉਹ ਲਾ ਦਿੱਤਾ। ਅੱਜ ਅਸੀਂ ਸਮੂਹ ਸੰਗਤ ਨੂੰ, ਸਮੂਹ ਜਗਤ ਨੂੰ, ਤੇ ਜਿਹੜੇ ਸਾਡੇ ਇੱਥੇ ਬੜੇ ਚੜ੍ਹਦੀ ਕਲਾ ਵਾਲੇ ਮਹਿਮਾਨ ਵੀ ਆ ਰਹੇ ਨੇ ਉਹਨਾਂ ਨੂੰ ਵੀ ਸਾਰੇ ਜਿਹੜੇ ਜੀਆਂ ਵੀ ਆਖਣਾ, ਤੇ ਨਾਲ ਨਾਲ ਆਪਾਂ ਸਾਰਿਆਂ ਨੂੰ ਆਪ ਜੀ ਨੂੰ ਵੀ ਬੇਨਤੀ ਕਰਨੀ ਆ ਕਿ ਆਓ ਅੱਜ ਦੇ ਦਿਨ ਜਿਹੜਾ ਅੱਜ ਦਾ ਦਿਨ ਆ, ਅੱਜ ਸਾਡਾ ਜਨਮ ਦਿਨ ਆ ਖਾਲਸੇ ਦਾ, ਅੱਜ ਦੇ ਦਿਨ ਤੋਂ ਇੱਕ ਪ੍ਰਣ ਕਰੀਏ ਕਿ ਜੋ ਸਤਿਗੁਰੂ ਪਾਤਸ਼ਾਹ ਨੇ ਸਾਡੇ ਪਿਤਾ ਪਰਮ ਪਿਤਾ ਗੁਰੂ ਗੋਬਿੰਦ ਸਿੰਘ ਨੇ ਜੋ ਸਾਨੂੰ ਆਪਣਾ ਪੁੱਤ ਬਣਾਇਆ ਸੀ, 4 ਵਾਰ ਕੇ ਆਪਣੇ ਪੁੱਤ ਸਾਨੂੰ ਬਣਾ ਕੇ ਜੋ ਸੰਦੇਸ਼ ਦਿੱਤਾ ਸੀ, ਅੱਜ ਉਹਨੂੰ ਪੂਰਾ ਕਰਨ ਵਾਸਤੇ ਫਿਰ ਐਜ਼ ਕਰੀਏ, ਆਪਣੇ ਮਨ 'ਚ ਵਸਾਈਏ ਤੇ ਆਪਣੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਵੀ ਪਰਪੱਕ ਕਰੀਏ ਕਿ ਸਾਡਾ ਨਿਸ਼ਾਨਾ ਜਿਹੜਾ ਆਪਣੇ ਘਰ ਦਾ ਆ, ਖਾਲਸੇ ਰਾਜ ਦਾ ਆ, ਉਹਨੂੰ ਪੂਰਾ ਕਰਨ ਵਾਸਤੇ ਮਨ ਤਨ ਧਨ ਦੇ ਨਾਲ ਇਕੱਠੇ ਹੋ ਕੇ ਸਮੂਹ ਜਥੇਬੰਦੀਆਂ, ਸਮੂਹ ਸੰਪਰਦਾਵਾਂ, ਸਮੂਹ ਗੁਰਦੁਆਰਾ ਸਾਹਿਬ ਕਮੇਟੀਆਂ, ਸਮੂਹ ਸੰਗਤ ਰਲ ਮਿਲ ਕਰਕੇ ਇਸ ਕਾਰਜ ਨੂੰ ਪੂਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵੀਅਰਸ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਫਲੋਟ ਹੈ ਉਹ ਤਿਆਰ ਹੋ ਰਿਹਾ, ਔਰ ਅੰਦਰ ਜਿਹੜਾ ਹੈ ਗੁਰੂ ਘਰ ਦੇ ਅੰਦਰ ਜਿਹੜੇ ਸ਼ਬਦ ਕੀਰਤਨ ਦਾ ਜਿਹੜੇ ਪ੍ਰਵਾਹ ਉਹ ਚੱਲ ਰਹੇ ਨੇ, ਔਰ ਥੋੜੇ ਹੀ ਪਲਾਂ ਦੇ ਵਿੱਚ ਜਿਹੜਾ ਹੈ ਨਗਰ ਕੀਰਤਨ ਦਾ ਆਗਾਜ਼ ਹੋਣ ਜਾ ਰਿਹਾ ਹੈ। ਮੇਰੇ ਨਾਲ ਸਿਕਿਉਰਿਟੀ ਗਾਰਡ ਜਿਹੜੇ ਖੜੇ ਨੇ ਇੱਥੇ ਜ਼ਿਆਦਾਤਰ ਕਾਫੀ ਵੱਡੇ ਖਰਚੇ ਤੇ ਜਿਹੜਾ ਸਿਕਿਉਰਿਟੀ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਔਰ ਭਾਈ ਸਾਹਿਬ ਮੇਰੇ ਨਾਲ ਮੌਜੂਦ ਨੇ ਜਿਹੜੇ ਕਿ ਆਪਣੇ ਸਿੱਖੀ ਸਰੂਪ ਦੇ ਵਿੱਚ ਨੇ। ਸੋ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਤੁਸੀਂ ਸਿਕਿਉਰਿਟੀ ਦਾ ਬਹੁਤ ਹੀ ਵਧੀਆ ਤਰੀਕੇ ਨਾਲ, ਸਾਡੀ ਕੰਪਨੀ ਅਮਰੀਕਨ ਹਾਈ ਸਿਕਿਉਰਿਟੀ ਕੰਪਨੀ ਹੈ ਕਿ ਬਹੁਤ ਵਧੀਆ ਢੰਗ ਨਾਲ ਸੇਵਾ ਨਿਭਾ ਰਹੇ ਆ ਜੀ। ਕਾਫੀ ਤਾਦਾਦ ਵਿੱਚ ਸਾਡੇ ਸਿਕਿਉਰਿਟੀ ਗਾਰਡ ਕੰਮ ਕਰ ਰਹੇ ਆ ਜੀ, ਬਹੁਤ ਵਧੀਆ ਢੰਗ ਨਾਲ ਕਰ ਰਹੇ ਆ, ਬਹੁਤ ਵਧੀਆ ਇੰਤਜ਼ਾਮ ਕਰ ਲਿਆ, ਅਰੇਂਜਮੈਂਟ ਬਹੁਤ ਵਧੀਆ ਜੀ, ਤੇ ਸਾਰੇ ਬਹੁਤ ਸਲਾਉਂਦੇ ਆ ਜੀ, ਬਹੁਤ ਵਧੀਆ ਸਿਕਿਉਰਿਟੀ ਦਾ ਕੰਮ ਆ ਜੀ। ਬਾਕੀ ਸੰਗਤ ਵੀ ਬਹੁਤ ਆਈ ਜਾਂਦੀ ਆ ਤੇ ਕੋਆਪਰੇਟ ਕਰ ਰਹੇ ਨੇ ਸਾਰੇ ਜਣੇ? ਹਾਂਜੀ, ਸਾਰੇ ਕੋਆਪਰੇਟ ਕਰ ਰਹੇ ਆ ਜੀ, ਕੋਈ ਔਖਾ ਨਹੀਂ ਹੋ ਰਿਹਾ? ਨਹੀਂ ਜੀ, ਕੋਈ ਨਹੀਂ, ਸਾਰੇ ਕੋਆਪਰੇਟ ਕਰ ਰਹੇ ਆ, ਕੋਈ ਕਿਸੇ ਨਾਲ ਕੋਈ ਹੈ ਨਹੀਂ, ਕੋਈ ਵੈਰ ਵਿਰੋਧ ਵਾਲੀ ਕੋਈ ਗੱਲਬਾਤ ਨਹੀਂ ਹੈ। ਹਾਂਜੀ, ਸਾਰੇ ਬਹੁਤ ਵਧੀਆ। ਥੈਂਕ ਯੂ ਸੋ ਮਚ। ਲੈ ਕੇ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪ੍ਰਚਾਰਕ ਆ ਇਹ ਕੌਮ ਦਾ ਹੀਰਾ ਆ, ਇਹ ਸਦਾ ਹੀ ਕੌਮ ਨੂੰ ਕਿੱਧਰ ਨੂੰ ਚੜ੍ਹਦੀ ਕਲਾ, ਗੁਰੂ ਸਾਹਿਬ ਨੇ ਆਪਾਂ ਨੂੰ ਇੱਕੋ ਹੀ ਆ ਕਿ ਚੜ੍ਹਦੀ ਕਲਾ ਵਿੱਚ ਰਹੋ। ਜਿਹੜੀ ਚੜ੍ਹਦੀ ਕਲਾ 'ਚ ਰਹਿਣਾ, ਜਿਹੜੇ ਜਥੇ ਵੀ ਗੁਰੂ ਦੀ ਗੱਲ ਕਰਦੇ ਆ, ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਸੰਗਤਾਂ ਉਹਨਾਂ ਨੂੰ ਲਾਈਕ ਕਰਦੀਆਂ, ਉਹਨਾਂ ਨੂੰ ਪਸੰਦ ਕਰਦੀਆਂ। ਇਹਨਾਂ ਨੂੰ ਖਾਸ ਕਰਕੇ ਹਰ ਵੇਲੇ ਇਹ ਬੇਨਤੀ ਕਰਦੇ ਸੀ ਕਿ ਚੜ੍ਹਦੀ ਕਲਾ ਦੀਆਂ 12 ਪੁਰਾਣਾ ਇਤਿਹਾਸ ਤਾਂ ਬਹੁਤ ਵਧੀਆ ਆ, ਪਰ ਜਿਹੜਾ ਨਵਾਂ ਇਤਿਹਾਸ ਆ ਉਹ ਸੁਣਾਓ ਤਾਂ ਕਿ ਸਾਡੀ ਜਿਹੜੀ ਯੰਗ ਜਨਰੇਸ਼ਨ ਆ ਉਹਨਾਂ ਨੂੰ ਪਤਾ ਲੱਗ ਜਾਏ ਕਿ ਇਹ ਸਾਡਾ ਇਤਿਹਾਸ ਕੀ ਆ। ਕਿਉਂਕਿ ਜਦੋਂ ਨਵੇਂ ਇੱਥੇ ਦੇ ਬੱਚੇ ਜੰਮੇ ਦੇਖਦੇ ਆ, ਤਸਵੀਰਾਂ ਦੇਖਦੇ ਆ, ਗੋਰਿਆਂ ਦਾ ਇੱਕੋ ਜੀਸਸ ਜਿਹੜਾ ਆ ਉਹ ਸੂਲੀ 'ਤੇ ਚਾੜਿਆ ਸੀ, ਆਪਣੇ ਤਾਂ ਜੀਸਸ ਰੋਜ਼ ਸੂਲੀਆਂ 'ਤੇ ਚੜ੍ਹਦੇ ਆ। ਤੁਹਾਡਾ ਤਾਂ ਬਹੁਤ ਵੱਡਾ ਵਿਰਸਾ ਆ, ਅਤੇ ਤੁਹਾਡੇ ਨਾਲੋਂ ਦੁਨੀਆ ਦੇ ਵਿੱਚ ਤੁਹਾਨੂੰ ਯਾਦ ਕਰਦੀ ਦੁਨੀਆ ਵੀ ਕੀ ਕੌਮ ਕਿਹੜੀ ਆ। ਅਸੀਂ ਵੈਨਕੂਵਰ, ਪ੍ਰਿੰਸ ਜੋਰਜ ਸਾਰੇ ਘੁੰਮੇ, ਉੱਧਰ ਗਏ ਆਪਣੇ ਵਿਕਟੋਰੀਆ, ਤੁਹਾਡੀਆਂ ਫੋਟੋਆਂ ਉੱਥੇ ਲੱਗੀਆਂ ਆ ਸਿੱਖਾਂ ਦੀਆਂ ਜਿਨ੍ਹਾਂ ਨੇ ਕਿ ਲੜਾਈ ਵਿੱਚ ਆਪਣੀਆਂ ਜਾਨਾਂ ਵਾਰੀਆਂ, ਅਤੇ ਸਪੈਸ਼ਲ ਉਹਨਾਂ ਦੀਆਂ ਫੋਟੋ ਲਾ ਕੇ ਅਤੇ ਨਾਲ ਲਿਖ ਕੇ ਰੱਖਿਆ ਆ ਕਿ ਇਹਨਾਂ ਸਿੰਘਾਂ ਨੇ ਇੱਥੇ ਇਸ ਕੌਮ ਦੀ ਸਾਡੀ ਇੱਥੇ ਮਦਦ ਕੀਤੀ ਆ। ਇਹ ਹੈਗਾ ਦੁਨੀਆ ਤੁਹਾਨੂੰ ਜਾਣਦੀ ਆ। ਬਾਕੀ ਇਹਦੇ ਵਿੱਚ ਚਾਹੇ ਕੁਛ ਵੀ ਹੋਵੇ, ਕਿਸੇ ਦਿਨ ਨੂੰ ਤੁਹਾਡਾ ਦੁਨੀਆ 'ਤੇ ਰਾਜ ਹੋਊਗਾ। ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਇਹ ਸਾਰੀ ਦੁਨੀਆ 'ਤੇ ਰਾਜ ਕਰਨਗੇ। ਇੱਕੋ ਧਰਮ ਆ ਜਿਹੜਾ ਸਰਬੱਤ ਦੇ ਭਲੇ ਦਾ ਧਰਮ ਆ, ਬਾਕੀ ਸਾਰੇ ਆਪਣੇ ਆਪਣੇ ਛੋਟੇ ਦਾਇਰੇ 'ਚ ਆ।
ਮੈਂ ਬੇਨਤੀ ਕਰੂੰਗਾ ਭਾਈ ਸੁਲੱਖਣ ਸਿੰਘ ਰਿਆੜ, ਇਹਨਾਂ ਦਾ ਜਥਾ ਬਹੁਤ ਸਾਡੇ ਨਾਲ ਸਹਿਯੋਗ ਕੀਤਾ, ਕਿਉਂਕਿ ਜਥਿਆਂ ਨਾਲ ਪਿਆਰ ਹੋ ਜਾਂਦਾ। ਜਿਹੜੇ ਵੀ ਜਥੇ ਕੌਮ ਦੀ ਗੱਲ ਕਰਦੇ ਆ ਅਤੇ ਕੌਮ ਦੀ ਨਾਬਜ਼ ਦੇਖ ਕੇ ਉਹਦੇ ਨਾਲ ਹਾਣੀ ਹੋ ਕੇ ਤੁਰਦੇ ਆ, ਉਹਨਾਂ ਦਾ ਮਾਣ ਹਮੇਸ਼ਾ ਬਣਦਾ ਹੀ ਆ। ਅਤੇ ਮੈਂ ਬੇਨਤੀ ਕਰੂੰਗਾ ਭਾਈ ਬਲਕਾਰ ਸਿੰਘ ਦਾ ਕਵੀਸ਼ਰ ਜਥਾ ਚੋਲਾ ਸਾਹਿਬ ਦਾ, ਜਿਹੜੇ ਕਿ ਸ਼ਹੀਦ ਪਰਿਵਾਰਾਂ ਦੇ ਸ਼ਹੀਦ ਪਿਤਾ ਦੇ ਪੁੱਤਰ ਆ, ਉਹ ਆਪਣੇ ਨਾਲ 1 ਵਜੇ ਤੱਕ 1 ਘੰਟਾ ਉਹ ਕਵੀਸ਼ਰ ਵਾਰਾਂ ਨਾਲ ਹਾਜ਼ਰੀ ਭਰਨਗੇ। ਕੱਲ੍ਹ ਅਸੀਂ ਇਹਨਾਂ ਨੂੰ ਟਾਈਮ ਨਹੀਂ ਦੇ ਸਕੇ, ਅੱਜ ਇਹਨਾਂ ਦਾ ਆਪਣਾ ਟਾਈਮ ਆ। ਮੈਂ ਬੇਨਤੀ ਕਰੂੰਗਾ ਕਿ ਨਵੀਆਂ ਵਾਰਾਂ ਜਿਹੜੀਆਂ ਕਿ 84 ਦੇ ਸਿੰਘਾਂ ਦੀਆਂ, ਉਹ ਕੌਮ ਨੂੰ ਨਵਾਂ ਸੁਨੇਹਾ ਦਿੰਦੀਆਂ, ਹੁਣ ਇਹ ਉਹਨਾਂ ਦੇ ਨਾਲ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਗੁਰੂ ਨਾਨਕ ਦੇ ਨੈਣਾ ਦੇ ਨੂਰ ਸਿੱਖਾ ਸਦਾ ਲਈਏ ਦੁਨੀਆ ਆਬਾਦ ਤੇਰੀ, ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਇਓ, ਫਿਰ ਵੀ ਰਹੀ ਹੈ ਰੂਹ ਆਜ਼ਾਦ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਆਖਦਾ ਏ, ਸੂਰਜ ਝੱਲ ਨਹੀਂ ਸਕਦਾ ਤਾਬ ਤੇਰੀ, ਜੋਰਾਵਰ ਤੇ ਫਤਿਹ ਦੇ ਸੀਸ ਉੱਤੇ ਰੱਖੀ ਦੁਲਿਆ ਗਈ ਬੁਨਿਆਦ ਤੇਰੀ। जननी जने तो सूरमा जैसे गुरु गोबिंदा, शेरा वर्गे सतरू साम सकण ना जिंदा, पर जे तके मेहर नाल एवें बिंददी बिंदा, जुगां जुगां दी साहिबी बख्श देवे बख्शिंदा। कलगी धर दशमेश पिता दा जगते सानी नहीं, दुनिया विच कोई ऐसी कर सकिया कुर्बानी नहीं। वो बिच शहीदां लिखियां ने कई पुस्तां जेस दियां, कौन करूगा रीसा कलगी धर दशमेश दियां। ओ कलगी धर दशमेश पिता दा जगते सानी नहीं, दुनिया विच कोई ऐसी कर सकिया कुर्बानी नहीं। ओ बिच शहीदां लिखियां ने कई पुस्तां घेर दियां, कौन करूगा रीसा कलगी धर दशमेश दियां। छोटी उम्रे बापू जो हथी कुर्बान करे, लोकां दे जो दुखड़े हस के अपने शीस धरे। किन्नियां उच्चियां सोचां सन उस बाल बरेस दियां, कौन करूगा रीसा कलगी धर दशमेश दियां। पाल खंडे भी दे के ऐसा सिंह सजा दिता, पाल खंडे भी दे के, पाल खंडे भी दे के ऐसा सिंह सजा दिता, दबले कुचले लोकां नूं सरदार बना दिता। जात पात जंजीरां दित्तियां कट हमेश दियां, कौन करूगा रीसा कलगी धर दशमेश दियां। ओ गल हीरां दी माला सी, सुनहरी टक्कर सी, पादशाहां दा पादशाह फकरां दा फकर
ਅੰਦਰ ਸੀ। ਨੰਦ ਲਾਲ ਕੇ ਸਿਫਤਾਂ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਰਗੀ ਧਰ ਦਸ਼ਮੇਸ਼ ਦੀਆਂ। ਓਏ ਆਪਣੇ ਆਪ ਨੂੰ ਵੱਡੇ ਜੋ ਖੱਬੀ ਖਾਂ ਕਹਿੰਦੇ ਸੀ, 16 ਸਤਿਗੁਰ ਦਾ ਨਾਵਾਂ ਡੋਬ ਕਾਲ ਦੇ ਪੈਂਦੇ ਸੀ। ਜਿਨ੍ਹਾਂ ਨੂੰ ਕਹਿੰਦੇ ਨੇ ਜੜਾ ਕਲੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਰਗੀ ਧਰ ਦਸ਼ਮੇਸ਼ ਦੀਆਂ। ਭਾਰਤ ਮਾਂ ਦੇ ਗਲ ਦੀਆਂ ਦੇਸ ਜੰਜੀਰਾਂ ਕੱਟਤੀਆਂ, ਭਾਰਤ ਮਾਂ ਦੇ ਗਲ ਦੀਆਂ ਦੇਸ ਜੰਜੀਰਾਂ ਕੱਟਤੀਆਂ। ਮੁਗਲ ਰਾਜ ਦੀਆਂ ਲੱਗੀਆਂ ਜੜਾਂ ਪਤਾਲੋਂ ਪੱਟਤੀਆਂ। ਉਹ ਨੀਂਦਾਂ ਉੱਡ ਗਈਆਂ ਪਾਪੀ ਰੰਗੇ ਜਾਨ ਰੇਸ਼ ਦੀਆਂ। ਕੌਣ ਤੁਹਾਡੇ ਨਾਲ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਦੇ ਉੱਤੇ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਸਟਾਕਟਨ ਚੱਲ ਕੇ ਆਏ TV 84 ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਆਪ ਜੀ ਦਾ ਬਹੁਤ ਧੰਨਵਾਦ ਹੈ। ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਵਿਊਅਰਸ ਨੂੰ, ਜਿਸ ਤਰ੍ਹਾਂ ਕਿ ਆਪਾਂ ਆਪਣੇ ਖਾਲਸੇ ਦਾ ਦਿਨ ਮਨਾ ਰਹੇ ਹਾਂ? ਅੱਛਾ ਜੀ, ਵਿਊਅਰਸ ਨੂੰ ਸੁਨੇਹਾ ਇੱਦਾਂ ਹੈ ਵੀ ਪਹਿਲਾਂ ਤਾਂ ਤੁਸੀਂ ਆਲਰੇਡੀ ਵਧੀਆ TV ਨਾਲ ਜੁੜੇ ਹੋਏ ਹੋ ਤੇ ਬਹੁਤ ਚੜ੍ਹਦੀ ਕਲਾ ਆ, ਭਾਗਾਂ ਵਾਲੇ ਹੋ ਵੀ ਤੁਸੀਂ ਸੱਚ ਸੁਣਦੇ ਹੋ ਇੱਥੇ ਬਹਿ ਕੇ। ਤੇ ਦੂਜੀ ਗੱਲ ਸਾਰੀ ਟੀਮ ਦਾ ਬਹੁਤ ਧੰਨਵਾਦ ਆ। ਤੇ ਤੀਜੀ ਗੱਲ ਹੀ ਖਾਲਸਾ ਸਾਜਨਾ ਦਿਵਸ ਤੇ ਸਾਨੂੰ ਇੱਥੋਂ ਸਿੱਖ ਕੇ ਜਾਣਾ ਚਾਹੀਦਾ ਵੀ ਸਿੱਖਾਂ ਦੇ ਘਰ ਤੋਂ ਬਿਨਾਂ, ਖਾਲਸਤਾਨ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੈ। ਹਾਂਜੀ, ਓਨਲੀ ਐਂਡ ਓਨਲੀ ਹੱਲ ਆ ਖਾਲਿਸਤਾਨ, ਉਹ ਤੋਂ ਬਿਨਾਂ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਹੋਰ ਕੋਈ ਲੀਕ ਇੱਥੇ ਜਿੱਦਾਂ ਬਾਬੇ ਸਾਡੇ ਖੰਡੇ ਵਾਲੇ ਬਾਬੇ ਨੇ ਲੀਕ ਖਿੱਚੀ ਸੀ, ਉਹਦਾ ਲੀਕ ਖਿੱਚ ਕੇ ਇੱਕ ਪਾਸੇ ਹੋਣਾ ਪੈਣਾ ਆ, ਫੇਰ ਹੀ ਗੱਲ ਬਣਨੀ ਆ। ਤੇ ਹੋਪਫੁਲੀ ਮਹਾਰਾਜ ਸਾਹਿਬ ਸਾਡੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਣਗੇ ਤੇ ਸਾਡਾ ਘਰ ਬਖਸ਼ਣਗੇ ਜਲਦੀ। ਹਾਂਜੀ, ਥੈਂਕ ਯੂ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵਿਊਅਰਸ, ਖਾਲਸਾ ਸਾਜਨਾ ਦਿਵਸ ਨੂੰ ਜਿਹੜਾ ਸਮਰਪਿਤ ਨਗਰ ਕੀਰਤਨ ਸਟਾਕਟਨ ਦੀ ਧਰਤੀ ਤੇ ਗਦਰੀ ਬਾਬਿਆਂ ਦੇ ਇਤਿਹਾਸਕ ਗੁਰੂ ਘਰ ਦੇ ਆਪਾਂ ਇੱਥੇ ਖੜੇ ਆ। ਸੋ ਨਗਰ ਕੀਰਤਨ ਦਾ ਜਿਸ ਤਰ੍ਹਾਂ ਕਿ ਥੋੜੇ ਪਲਾਂ ਵਿੱਚ ਆਗਾਜ਼ ਵੀ ਹੋਣ ਜਾ ਰਿਹਾ। ਸੋ ਮੇਨਾ ਸਿੰਘ ਸਾਹਿਬ ਜੀ ਜਿਹੜੇ ਨੇ ਸੱਜੇ ਹੋਏ ਨੇ, ਜਿਸ ਤਰ੍ਹਾਂ ਕਿ ਮੌਜੂਦ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਧੰਨਵਾਦ, ਆਪ ਜੀ ਦੇ ਦਿਨੋਂ ਚੱਲ ਕੇ ਆਏ ਆ ਤੇ ਤੁਹਾਨੂੰ ਇਸ ਗਦਰੀ ਬਾਬੇ ਧਰਤੀ ਤੇ ਜੀ ਆਇਆਂ ਜੀ ਆਖਦੇ ਆ। ਤੇ ਬਾਕੀ ਸਾਰੇ ਸੰਗਤਾਂ ਨੂੰ ਬੇਨਤੀ ਕਰਦੇ ਹੁਮ ਹਮਾ ਕੇ ਪਹੁੰਚੋ ਤੇ ਖਾਲਸਾ ਜੀ ਦਾ ਜਨਮ ਦਿਹਾੜਾ ਵਾ, ਪ੍ਰਗਟ ਦਿਹਾੜਾ ਵਾ, ਤੇ ਸਾਰਿਆਂ ਨੂੰ ਹੁਮ ਹਮਾ ਕੇ ਪਹੁੰਚਣਾ ਚਾਹੀਦਾ ਜੀ। ਹਾਂਜੀ, ਕੀ ਕਹਿਣਾ ਚਾਹੋਗੇ? ਅਸੀਂ ਇਹੋ ਬੇਨਤੀ ਕਰਦੇ ਸਾਰੀ ਸੰਗਤਾਂ ਨੂੰ ਹੁਮ ਹੋ ਕੇ ਪਹੁੰਚੇ ਇੱਥੇ ਤੇ ਆਪਣਾ ਲਾਹਾ ਲੈਣ ਗੁਰੂ ਘਰ ਦਾ। ਥੈਂਕ ਯੂ ਸੋ ਮਚ। ਹਾਂਜੀ, ਕੀ ਕਹਿਣਾ ਚਾਹੋਗੇ? ਵੈ ਪ੍ਰਗਟਿਓ ਮਰਦ ਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤਨ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਸਾਹਿਬੇ ਕਮਾਲ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਨੂੰ ਪੰਜਾਂ ਸਿੱਖਾਂ ਦੇ ਸਿਰ ਲੈ ਕੇ ਦੁਬਾਰਾ ਸਰਜੀਤ ਕਰਕੇ ਇਹ ਮਹਾਨ ਜੋ ਬਖਸ਼ਿਸ਼ ਕੀਤੀ ਆ, ਖਾਲਸਾ ਪੰਥ ਦਾ ਸਾਜਨਾ ਦਿਵਸ ਕੀਤਾ ਆ, ਜਿੱਥੇ ਤੱਕ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਪਾਵਨ ਪਵਿੱਤਰ ਦਿਹਾੜਾ ਖਾਲਸਾ ਜੀ ਦਾ ਸਾਜਨਾ ਦਿਵਸ ਮਨਾਇਆ ਜਾ ਰਿਹਾ। ਉੱਥੇ ਦੇਸ਼ਾਂ ਵਿਦੇਸ਼ਾਂ ਤੇ ਗਦਰੀ ਬਾਬਿਆਂ ਦੀ ਪਵਿੱਤਰ ਧਰਤੀ ਤੇ ਵੀ ਮਹਾਨ ਨਗਰ ਕੀਰਤਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸੱਜ ਰਿਹਾ, ਠਾਠਾ ਮਾਰਦਾ ਇਕੱਠ ਆ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਪ੍ਰਥਮ ਰਹਿਤ ਜੇ ਜਾਨ ਖੰਡੇ ਕੀ ਪੌਲ ਛਕੇ। ਸਾਰੇ ਆਪਾਂ ਸਿੰਘ ਸਿੰਘਣੀਆਂ ਖਾਲਸੇ ਪੰਥ ਸਜੀਏ। ਜੋ ਸਾਡੇ ਮਹਾਨ ਯੋਧੇ ਨੇ ਕੁਰਬਾਨੀਆਂ ਕੀਤੀਆਂ, ਜਾਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲੈ ਜਾਵਣ ਤਸਵੀਰ ਬਦਲਦੀ ਕੌਮਾਂ ਦੀ। ਉਹਨਾਂ ਦਾ ਜੋ ਸੁਪਨਾ ਸੀ ਕੌਮੀ ਘਰ ਖਾਲਿਸਤਾਨ ਵਾਸਤੇ, ਜੋ ਸੰਘਰਸ਼ ਚੱਲ ਰਿਹਾ ਆ, ਇਸ ਸਥਾਨ ਤੇ ਖਾਲਿਸਤਾਨ ਦਾ ਝੰਡਾ ਵੀ ਝੂਲ ਰਿਹਾ ਆ। ਤੇ ਆਓ ਆਪਾਂ ਇਕੱਠੇ ਹੋ ਕੇ ਸਾਡੇ ਜ਼ਿਲ੍ਹਾ ਵਿੱਚ ਜੋ ਸਿੰਘ ਸਿੰਘਣੀਆਂ ਤੰਗੀਆਂ ਭੁਗਤ ਰਹੇ ਆ, ਤਿੰਨਾਂ ਦੀਆਂ ਬੰਦ ਖਲਾਸੀਆਂ ਕਰੀਏ, ਇੱਕ ਮੁੱਠ ਹੋਈਏ, ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਪ੍ਰਕਾਰ ਦੇ ਲੰਗਰ ਜਿਹੜੇ ਨੇ ਉਹ ਵਰਤ ਰਹੇ ਨੇ। ਮੈਨੂੰ ਲੱਗਦਾ ਵੀ ਸੰਗਤ ਤੇ ਵੀ ਅਸਰ ਹੋਇਆ ਹੈ, ਕਿਉਂਕਿ ਫਤਿਹ ਦਾ ਜਵਾਬ ਜਿਹੜਾ ਗਰਜਵੀਂ ਆਵਾਜ਼ ਵਿੱਚ ਨਹੀਂ ਆਇਆ। ਮਨਾਇਆ ਜਾ ਰਿਹਾ ਹੋਵੇ ਖਾਲਸੇ ਦਾ ਪ੍ਰਗਟ ਦਿਵਸ, ਖਾਲਸਾ ਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਪਰਮਾਤਮਾ ਦੀ ਮੌਜ ਦੇ ਅੰਦਰ ਖਾਲਸਾ ਪ੍ਰਗਟ ਹੋਇਆ ਹੋਵੇ ਤੇ ਫਤਿਹ ਦਾ ਜਵਾਬ ਜਿਹੜਾ ਗਰਜਵੀਂ ਆਵਾਜ਼ ਵਿੱਚ ਨਾ ਆਵੇ। ਇੱਕ ਵਾਰੀ ਫਿਰ ਕਿਰਪਾ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸਤ ਤੋਂ ਪਹਿਲਾਂ ਸਿੱਖ ਕੌਮ ਦੀ ਮੈਨਾਜ ਹਸਤੀ, ਜਿਨ੍ਹਾਂ ਨੇ ਲੰਮਾ ਸਮਾਂ ਕਵੀਸ਼ਰੀ ਦੇ ਬਾਬਾ ਬੋੜ
ਗਿਆਨੀ ਜੋਗਾ ਸਿੰਘ ਦੀ ਜੋਗੀ, ਜਿਨ੍ਹਾਂ ਵਰਗਾ ਕਵੀਸ਼ਰ ਦੁਨੀਆ ਦੇ ਕਿਤੇ ਸਦੀਆਂ ਬੀਤ ਜਾਂਦੀਆਂ ਤੇ ਫਿਰ ਪੈਦਾ ਹੁੰਦੇ ਨੇ ਗਿਆਨੀ ਜੋਗਾ ਸਿੰਘ ਵਰਗੇ, ਜਿਨ੍ਹਾਂ ਦੀ ਮਹਾਨ ਦੇਣ ਬੇਅੰਤ ਜਿਹੜੀਆਂ ਇਤਿਹਾਸ ਦੀਆਂ ਰਚਨਾਵਾਂ ਉਹਨਾਂ ਨੇ ਖਾਲਸੇ ਪੰਥ ਦੀ ਝੋਲੀ ਦੇ ਅੰਦਰ ਪਾਈਆਂ, ਬੇਅੰਤ ਕੈਸਟਾਂ ਜਿਹੜੀਆਂ, ਔਰ ਇੱਕ ਪੁੱਤ ਜਿਹੜਾ ਹੈ ਸੰਘਰਸ਼ ਦੇ ਅੰਦਰ ਸ਼ਹੀਦ ਵੀ ਕਰਾਇਆ ਭਾਈ ਜੋਗਾ ਸਿੰਘ ਜੋਗੀ ਨੇ। ਇਹ ਮੈਂ ਤਾਂ ਦੱਸ ਰਿਹਾ, ਬਹੁਤਿਆਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਗਿਆਨੀ ਜੋਗਾ ਸਿੰਘ ਜੋਗੀ ਦਾ ਸੁਪੁੱਤਰ ਵੀ ਇਸ ਲਹਿਰ ਦੇ ਅੰਦਰ ਸ਼ਹੀਦ ਹੋਇਆ ਹੈ। ਉਹਨਾਂ ਦੇ ਨਾਲ ਰਹਿ ਕੇ ਸੇਵਾ ਕਰਨ ਵਾਲੇ ਮੇਰੇ ਬਹੁਤ ਹੀ ਸਤਿਕਾਰਯੋਗ ਗਿਆਨੀ ਸੁਲੱਖਣ ਸਿੰਘ ਜੀ ਰਿਆੜ 2 ਵੀਕਾਂ ਤੋਂ ਰੱਬੀ ਬਾਣੀ ਇਲਾਹੀ ਬਾਣੀ ਦੇ ਨਾਲ ਗੁਰ ਇਤਿਹਾਸ ਦੇ ਨਾਲ ਆਪ ਜੀ ਨਾਲ ਸਾਂਝ ਪਾਉਂਦੇ ਰਹੇ ਨੇ। ਉਹ ਆਪ ਜੀ ਨੂੰ ਨਿਹਾਲ ਕਰਕੇ ਗਏ ਨੇ ਇਤਿਹਾਸ ਦੁਆਰਾ। ਮੈਂ ਗੁਰੂ ਦਾਤੇ ਦੇ ਅੱਗੇ ਅਰਦਾਸ ਕਰਾਂਗਾ, ਐਸੇ ਕੌਮ ਦੇ ਜਿਹੜੇ ਬੁਲਾਰੇ ਨੇ, ਗਰੀਬ ਨਵਾਜ ਗੁਰਦੇਵ ਪਾਤਸ਼ਾਹ, ਉਹਨਾਂ ਨੂੰ ਦੇਹ ਰੋਗਤਾ, ਤੰਦਰੁਸਤੀ ਤੇ ਚੜ੍ਹਦੀ ਕਲਾ ਜਿਹੜੀ ਹੈ ਗਰੀਬ ਨਵਾਜ ਗੁਰਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਸਾਡੇ ਮਾਤਾ ਜੀ ਢਿੱਲੇ ਹੋਏ ਸੀ, ਗਿਆਨੀ ਜੀ ਹੋਣਾ ਦੇ ਧਰਮ ਸੁਪਤਨੀ, ਸੋ ਮੈਂ ਗਿਆਨੀ ਦਲਬੀਰ ਸਿੰਘ ਤੇ ਮਾਤਾ ਜੀ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਜਿਹੜੀ ਹੈ ਸਮੁੱਚੇ ਪੰਥ ਤੋਂ ਕਰਾਉਣੀ ਚਾਹੁੰਦਾ। ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦਾਨੀਆਂ ਦੇ ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ, ਵੈਸੇ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪ੍ਰਤਤ ਸਿਆਣਿਆ ਕੱਢ ਛੱਡਿਆ ਉਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਇਹ ਗੁਰੂ ਘਰ ਅਮਰੀਕਾ ਦੀ ਧਰਤੀ ਤੇ ਜਿਉਂਦੀ ਜਾਗਦੀ ਮਿਸਾਲ ਹੈ ਕੁਰਬਾਨੀਆਂ ਦੀ। ਲੋਕ ਵਿਦੇਸ਼ਾਂ ਦੇ ਅੰਦਰ ਆਉਂਦੇ ਨੇ ਆਪਣੀ ਜ਼ਿੰਦਗੀ ਨੂੰ ਸੁਖਾਲਿਆ ਕਰਨ ਵਾਸਤੇ, 4 ਦਮੜੇ ਜਿਹੜੇ ਨੇ ਇਕੱਠੇ ਕਰਨ ਵਾਸਤੇ, ਪਰ ਇਥੋਂ ਗਦੜੀ ਬਾਬੇ ਕੌਮ ਦੀ ਪੱਗ ਜਿਹੜੀ ਹੈ ਕੌਮ ਦੇ ਸਿਰ ਤੇ ਰੱਖਣ ਵਾਸਤੇ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਬਾਬਾ ਵਿਸਾਖਾ ਸਿੰਘ ਜੀ ਦਲੇਰ ਸਾਹਿਬ ਵਾਲੇ ਮਹਾਪੁਰਸ਼ ਅਤੇ ਹੋਰ ਬੇਅੰਤ ਮਹਾਪੁਰਸ਼ ਜਿਹੜੇ ਨੇ ਵਿਦੇਸ਼ ਦੀ ਧਰਤੀ ਤੋਂ ਗਏ। ਅੱਜ ਉਹਨਾਂ ਦੀ ਯਾਦ ਅੰਦਰ ਇਹ ਗੁਰੂ ਘਰ ਹੈ। ਗਰੀਬ ਨਵਾਜ ਗੁਰਦੇਵ ਪਾਤਸ਼ਾਹ ਦੀ ਬਖਸ਼ ਦੁਆਰਾ ਜਿਹੜਾ ਹੈ ਸਿੱਖ ਸੰਗਤਾਂ ਹਾਜ਼ਰੀਆਂ ਭਰੀਆਂ। ਸੈਕਟਰੀ ਸਾਹਿਬ ਉਹਨਾਂ ਵੱਲੋਂ ਹੁਕਮ ਹੋਇਆ ਸੀ ਮੌਜੂਦਾ ਸੰਘਰਸ਼ ਦੇ ਵਿੱਚੋਂ ਜਿਹੜਾ ਹੈ ਉਹ ਤੁਹਾਡੇ ਨਾਲ ਕੁਝ ਨਾ ਕੁਝ ਕਿਹਾ ਜਾਵੇ। ਸਾਹਿਬੇ ਕਮਾਲ ਗਰੀਬ ਨਵਾਜ ਗੁਰਦੇਵ ਪਾਤਸ਼ਾਹੀ ਨੇ ਖਾਲਸਾ ਤਿਆਰ ਕੀਤਾ। ਜਿਵੇਂ ਬੱਚਾ ਗੇਂਦ ਨੂੰ ਧਰਤੀ ਤੇ ਮਾਰੇ, ਜਿੰਨੀ ਜ਼ੋਰ ਦੇ ਨਾਲ ਉਹਨੂੰ ਧਰਤੀ ਤੇ ਮਾਰਿਆ ਜਾਵਾ ਓਨੀ ਉੱਚੀ ਜਿਹੜੀ ਹੈ ਗੇਂਦ ਜਾਂਦੀ ਹੈ। ਸਿੱਖ ਕੌਮ ਐਡੀ ਬਹਾਦਰ ਕੌਮ ਹੈ। ਇੱਥੇ ਦੁਨੀਆ ਦੇ ਅੰਦਰ ਇੱਕ ਜਸੂ ਦੀ ਗੱਲ ਨਹੀਂ, ਮੇਰੀ ਕੌਮ ਦੇ ਅੰਦਰ 35 ਤੋਂ 37 ਹਜ਼ਾਰ ਖਾਲਸਾ ਇੱਕ ਦਿਨ ਦੇ ਅੰਦਰ ਸ਼ਹੀਦ ਹੁੰਦਾ ਹੈ ਕੋਪੜ ਹੀਰੇ ਦੇ ਮੈਦਾਨ ਅੰਦਰ। ਅਫਸੋਸ ਜਿਹੜਾ ਪ੍ਰਚਾਰ ਸਾਡੇ ਆਗੂਆਂ ਨੂੰ ਕਰਨਾ ਚਾਹੀਦਾ ਸੀ ਉਹ ਸਾਡੇ ਕੋਲ ਹੋਇਆ ਨਹੀਂ। ਅਸੀਂ ਸਾਰੇ ਹੀ ਇਹਦੇ ਗੁਨਾਹਗਾਰ ਹਾਂ। ਨਹੀਂ ਤੇ ਐਡੀ ਬਹਾਦਰ ਕੌਮ, ਜੁਝਾਰੂਆਂ ਦੀ ਕੌਮ, ਜਿਹਨੂੰ ਸ਼ਹਾਦਤਾਂ ਦੀ ਦਾਤ ਹੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਵੇ, ਤੇ ਉਸ ਕੌਮ ਦੇ ਅੱਜ ਵਿਦੇਸ਼ਾਂ ਦੇ ਅੰਦਰ ਝੰਡੇ ਝੂਲਦੇ ਨੇ। ਕਿਸੇ ਅਦੀਬ ਨੇ ਬੜਾ ਸੁੰਦਰ ਲਿਖਿਆ, ਉਹ ਕਹਿੰਦਾ ਚਰਬੀ ਬਲੇ ਜਦ ਕੌਮੀ ਪ੍ਰਵਾਨੀਆਂ ਦੀ ਜ਼ਲਵੇਦਾਰ ਹੈ ਰੋਸ਼ਨੀ ਤਾਂ ਬਣਦੀ। ਇਹ ਗਿਆਨੀ ਨਿਰਮਲ ਸਿੰਘ ਉਹਨਾਂ ਦਾ ਲਿਖਿਆ ਹੋਇਆ ਸ਼ੇਰ ਹੈ। ਯੂਪੀ ਦੀ ਧਰਤੀ ਤੇ ਪਿਤਾ ਜੀ ਗਏ ਸੀ, ਉਸ ਜਗ੍ਹਾ ਤੇ ਇਹ ਸ਼ੇਰ ਜਿਹੜਾ ਉਹਨਾਂ ਨੇ ਲਿਖਿਆ ਸੀ, ਚਰਬੀ ਬਲੇ ਜਦ ਕੌਮੀ ਪ੍ਰਵਾਨੀਆਂ ਦੀ ਜ਼ਲਵੇਦਾਰ ਹੈ ਰੋਸ਼ਨੀ ਤਾਂ ਬਣਦੀ। ਜਿਉਂ-ਜਿਉਂ ਸੰਘੀਏ ਰੁੱਖ ਕੁਰਬਾਨੀਆਂ ਦੇ, ਤਿਉਂ-ਤਿਉਂ ਉਹਨਾਂ ਦੀ ਸੰਘਣੀ ਛਾਂ ਬਣਦੀ। ਆਪਾਂ ਸਾਰੇ ਪੰਜਾਬ ਦੇ ਨਾਲ ਸੰਬੰਧ ਰੱਖਣ ਵਾਲੇ ਆ। ਘਰ ਦੇ ਅੰਦਰ ਕੋਈ ਧਰੇਕ ਲਾਈ ਹੋਵੇ, ਬਜ਼ੁਰਗ ਕਹਿੰਦੇ ਇਹਨੂੰ ਛਾਂਗ ਦਿਓ, ਇਹਦੀ ਛਾਂ ਜਿਹੜੀ ਇਹ ਹੋਰ ਸੰਘਣੀ ਹੋਵੇਗੀ। ਕੁਰਬਾਨੀਆਂ ਦੇਣ ਵਾਲੇ ਯੋਧੇ ਜੁਝਾਰੂ ਜਿਹੜੇ ਨੇ ਉਹ ਸੀਸ ਦੀ ਪਰਵਾਹ ਨਹੀਂ ਕਰਦੇ, ਉਹਨਾਂ ਦੀ ਰਸਨਾ ਤੇ ਬੋਲ ਹੋਇਆ ਕਰਦੇ ਨੇ। ਗਰੀਬ ਨਵਾਜ ਗੁਰਦੇਵ ਪਾਤਸ਼ਾਹ ਦੇ ਸਾਚ ਕਹੂੰ ਸੁਣ ਲਿਓ, ਸਭੇ ਜਨ ਪ੍ਰੇਮ ਕੀਓ ਤੇ ਨਹੀਂ ਪ੍ਰਾਪਾਇਓ। ਪਰਮਾਤਮਾ ਨੂੰ ਪਾਉਣ ਵਾਸਤੇ, ਸ਼ਹਾਦਤਾਂ ਨੂੰ ਪਾਉਣ ਵਾਸਤੇ ਸੀ ਤਲੀ ਤੇ ਧਰ ਕੇ ਬਾਬਾ ਦੀਪ ਸਿੰਘ ਜੀ ਦੇ ਵਾਂਗ ਰਣ ਮੈਦਾਨ ਅੰਦਰ ਆਉਂਦੇ ਨੇ। ਇਤਿਹਾਸ ਕਹਿੰਦਾ ਹੈ ਚਰਬੀ ਬਲੇ ਜਦ ਕੌਮੀ ਪ੍ਰਵਾਨੀਆਂ ਦੀ ਜ਼ਲਵੇਦਾਰ ਹੈ ਰੋਸ਼ਨੀ ਤਾਂ ਬਣਦੀ। ਜਿਉਂ-ਜਿਉਂ ਸੰਘੀਏ ਰੁੱਖ ਕੁਰਬਾਨੀਆਂ ਦੇ, ਤਿਉਂ-ਤਿਉਂ ਉਹਨਾਂ ਦੀ ਸੰਘਣੀ ਛਾਂ ਬਣਦੀ। ਸਾਈ ਸੀਸ ਦੀ ਜੇਕਰ ਨਾ ਲਾਈਏ ਕਦੇ ਨਹੀਂ ਸ਼ਹੀਦਾਂ ਵਿੱਚ ਥਾਂ ਬਣਦੀ। ਉਸ ਮਾਂ ਵਰਗੀ ਕਿਹੜੀ ਮਾਂ ਨਿਰਮਲ, ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ, ਉਹ ਜਨਨੀ ਧਨ ਹੋ ਜਾਂਦੀ ਹੈ। ਭਗਤ ਤੁਲਸੀਦਾਸ ਜੀ ਲਿਖਦੇ ਨੇ, ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕਹਿ ਸੂਰ। ਕਹਿੰਦੇ ਦੁਨੀਆ ਦੇ ਅੰਦਰ ਮਾਂ, ਜੇ ਤੂੰ ਪੁੱਤਰ ਨੂੰ ਪੈਦਾ ਕਰਨਾ ਹੈ ਉਹ ਭਗਤ ਹੋਣਾ ਚਾਹੀਦਾ ਹੈ। ਜੇ ਤੂੰ ਪੁੱਤਰ ਨੂੰ ਪੈਦਾ ਕਰਨਾ ਹੈ ਉਹ ਸੂਰਮਾ ਹੋਣਾ ਚਾਹੀਦਾ, ਬਾਬਾ ਜਰਨੈਲ ਸਿੰਘ ਜੀ ਵਰਗਾ। ਉਹ ਸੂਰਮਾ ਹੋਣਾ ਚਾਹੀਦਾ, ਗਦਰੀ ਬਾਬਿਆਂ ਦੇ ਵਰਗਾ। ਜੇ ਭਗਤ ਵੀ ਨਹੀਂ,
ਦਾਨੀ ਵੀ ਨਹੀਂ, ਇਹ ਕਹਿੰਦੇ ਆਪਣੇ ਮੱਥੇ ਦਾ ਨੂਰ ਕਿਉਂ ਬਰਬਾਦ ਕਰਦੀ, ਇਹੋ ਜਿਹੇ ਪੁੱਤਰ ਨੂੰ ਜਨਮ ਦੇਣ ਦਾ ਫਾਇਦਾ ਹੀ ਕੋਈ ਨਹੀਂ, ਜਿਹੜਾ ਕੌਮ ਵਾਸਤੇ ਕੰਮ ਨਾ ਆਵੇ, ਜਿਹੜਾ ਧਰਮ ਵਾਸਤੇ ਕੰਮ ਨਾ ਆਵੇ, ਜਿਹੜਾ ਸਿੱਖੀ ਵਾਸਤੇ ਕੰਮ ਨਾ ਆਵੇ। 20ਵੀਂ ਸਦੀ ਦੇ ਉਮਰਦ ਬਹਾਦਰ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਕਾਲ ਤਖਤ ਸਾਹਿਬ ਤੇ ਸੁਭਾਏਮਾਨ ਨੇ। ਇੱਕ ਮੈਂ ਬੇਨਤੀ ਤੁਹਾਡੇ ਨਾਲ ਕਰ ਦੇਵਾਂ, ਕਈ ਵਾਰ ਅਸੀਂ ਚਾਪਲੂਸੀ ਦੇ ਅੰਦਰ ਇੰਨਾ ਜ਼ਿਆਦਾ ਪੈ ਜਾਂਦੇ ਆ ਨਾ, ਇੰਡੀਆ ਦੇ ਅੰਦਰ ਤੇ ਬਹੁਤੀ ਬਿਮਾਰੀ, ਇੱਥੇ ਥੋੜੀ ਜਿਹੀ ਕਿਰਪਾ। ਉੱਥੋਂ ਦੇ ਪ੍ਰਬੰਧਕ ਜਿਹੜੇ ਨੇ ਫਿਰ ਵੇਖਦੇ ਨਹੀਂ ਵੀ ਕਿਹਨੂੰ ਸੱਦਣਾ ਹੈ। ਕੋਈ ਕੌਮ ਦਾ ਪਾਪੀ ਬੰਦਾ ਆ ਜਾਵੇ ਤੇ ਉਹਨੂੰ ਵੀ ਗੁਰੂ ਦੀ ਹਜ਼ੂਰੀ ਦੇ ਅੰਦਰ ਸਰੋਪਾ ਦੇਣ ਲੱਗੇ, ਗਰੇਜ ਨਹੀਂ ਕਰਦੇ ਕਮਲਨਾਥ ਵਰਗਿਆਂ ਨੂੰ ਜਿਨ੍ਹਾਂ ਨੇ ਕੌਮ ਦਾ ਕਾਨ ਕੀਤਾ ਹੈ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਸਪੀਚ ਕਰ ਰਹੇ ਸੀ, ਉਹਨਾਂ ਤੋਂ ਪਹਿਲਾਂ ਜਿਹੜੀ ਹੈ ਉਹ ਬੀਬੀ ਇੰਦਰਾ ਆਈ ਤੇ ਪ੍ਰਬੰਧਕ ਸੀ ਚਾਪਲੂਸ। ਉਹਨਾਂ ਨੇ ਆਖਿਆ ਜੀ ਬੜੀ ਵੱਡੀ ਕਿਰਪਾ ਹੋਈ ਹੈ, ਬੜੀ ਵੱਡੀ ਦੇਣ ਹੈ, ਅੱਜ ਪ੍ਰਧਾਨ ਮੰਤਰੀ ਸਾਡੇ ਕੋਲ ਆਈ ਹੈ। ਫਿਰ ਆ ਗਿਆ ਮਰਦ ਦਾ ਸਮਾਂ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਤੇ ਮਾਦੀ ਰਾਹੀਂ ਤੁਸੀਂ ਇਹ ਨਜ਼ਾਰਾ ਜਿਹੜਾ ਦੇਖ ਰਹੇ ਹੋ। ਸੋ ਮੌਸਮ ਬਹੁਤ ਵਧੀਆ ਹੈ। ਸੋ ਠਾਠਾ ਮਾਰ ਦਾ ਘਾਟ ਤੁਸੀਂ ਦੇਖਿਆ, ਕੇਸਰੀ ਦਸਤਾਰਾਂ, ਕੇਸਰੀ ਦੁਪੱਟੇ, ਕੇਸਰੀ ਝੰਡਿਆਂ ਦੇ ਨਾਲ ਖਾਲਿਸਤਾਨ ਦੀ ਜਿਹੜੀ ਗੱਲ ਵੀ ਹੋ ਰਹੀ ਹੈ ਔਰ ਸਿਮਰਨ ਵੀ ਹੋ ਰਹੇ ਨੇ, ਪ੍ਰਵਾਹ ਵੀ ਚੱਲ ਰਹੇ ਨੇ। ਸੋ ਗੱਲਬਾਤ ਕਰਾਂਗੇ, ਸਾਰੇ ਕਾਫੀ ਸੰਗਤ ਹੈ, ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੈ। ਸੋ ਗੱਲਬਾਤ ਕਰਨ ਜਾ ਰਹੇ ਹਾਂ। ਸੋ ਸੰਗਤਾਂ ਦੇ ਨਾਲ ਆਪਾਂ ਰੂਬਰੂ ਵੀ ਹੋਵਾਂ, ਪੰਥਕ ਜਥੇਬੰਦੀਆਂ ਦੇ ਵਿਚਾਰ ਆਪਾਂ ਸੁਣਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਵੀਅਰਸ ਸਾਨੂੰ ਦੇਖ ਰਹੇ ਨੇ ਔਰ ਕੀ ਸੁਨੇਹਾ ਦੇਣਾ ਚਾਹੋਗੇ TV 84 ਦੇ ਮਾਧਿਅਮ ਰਾਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV 84 ਦੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ। ਤੇ ਅਸੀਂ ਇਹ ਫਲੋਟ ਜੋ ਸ਼ਹੀਦ ਸਿੰਘ ਕਬੱਡੀ ਖੇਡਦੇ ਰਹੇ ਉਹਨਾਂ ਦੇ ਪਲੇਅਰਾਂ ਦੀ ਯਾਦ ਵਿੱਚ ਤਿਆਰ ਕੀਤਾ। ਤੇ ਅਸੀਂ ਸਾਰੀ ਸਾਧ ਸੰਗਤ ਜੀ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵਿਸਾਖੀ ਦੀ ਜਿਹੜੇ ਸ਼ੁਭ ਦਿਹਾੜੇ ਹੁੰਦੇ ਉਹਨਾਂ ਦੀਆਂ ਜਿੰਨੇ ਵੀ ਨਗਰ ਕੀਰਤਨ ਨਿਕਲਦੇ ਉਹਨਾਂ ਵਿੱਚ ਸ਼ਾਮਲ ਹੋਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਹਾਂਜੀ ਫਤਿਹ ਬੁਲਾ ਦਿਓ, ਕੀ ਕਹਿਣਾ ਚਾਹੋਗੇ, ਕਿੱਦਾਂ ਮਹਿਸੂਸ ਕਰ ਰਹੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ। ਹਾਂਜੀ, ਸੋ ਕੀ ਕਹਿਣਾ ਚਾਹੋਗੇ, ਕੀ ਵਿਚਾਰ ਦੇਣਾ ਚਾਹੋਗੇ? ਜਿਸ ਤਰ੍ਹਾਂ ਕਿ ਆਪਾਂ ਆਪਣੇ ਪੰਜਾਬ ਵਿੱਚ ਹੀ ਆਪਣੇ ਗੁਰੂਆਂ ਦੇ ਦਿਹਾੜੇ ਮਨਾਉਂਦੇ ਹੈ ਨਾ, ਖਾਲਸਾ ਸਾਜਨਾ ਪੰਥ ਦੇ ਜਿੱਦਾਂ ਦਿਹਾੜੇ ਮਨਾਏ ਜਾ ਰਹੇ ਨੇ, ਇੱਥੇ ਤੇ ਉੱਥੇ ਦਾ ਕੀ ਡਿਫਰੈਂਸ, ਕਿੱਦਾਂ ਮਹਿਸੂਸ ਕਰ ਰਹੇ ਹੋ? ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਤੇ ਪਿਆਰ ਹੈ ਜੀ। ਤੇ ਵਿਸਾਖੀ ਉਦਾਂ ਹੀ ਹੈ ਜਿਵੇਂ ਪੰਜਾਬ ਦੇ ਮਨਾਈ ਜਾਂਦੀ ਹੈ। ਸਾਨੂੰ ਬੜੀ ਖੁਸ਼ੀ ਹੁੰਦੀ ਕਿ ਅਸੀਂ ਇੱਥੇ ਆਜ਼ਾਦੀ ਨਾਲ ਆਪਣਾ ਬੋਲ ਸਕਦੇ ਹਾਂ। ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਣੇ ਗੁਰੂਆਂ ਨਾਲ ਜੁੜੇ ਹੋਏ ਹਾਂ, ਇੱਥੇ ਆ ਕੇ ਵੀ ਆਪਣੇ ਗੁਰਸਿੱਖਾਂ ਨੂੰ ਵੇਖਦੇ ਹਾਂ। ਠੀਕ ਹੈ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਦੇਖ ਕੇ ਜੀ, ਪੂਰਾ ਪੰਜਾਬ ਵਰਗਾ ਮਾਹੌਲ ਹੈ ਜੀ, ਸੰਗਤਾਂ ਦੇ ਦਰਸ਼ਨ ਹੁੰਦੇ ਆ ਜੀ। ਸੋ ਭਾਈ ਸੰਤੋਖ ਸਿੰਘ ਜੀ ਮੇਰੇ ਨਾਲ ਮੌਜੂਦ ਨੇ। ਹਾਂਜੀ, ਤੁਹਾਡੇ ਵਿਚਾਰ ਰਾਤੀ ਸੁਣੇ ਸੀ, ਬੜੇ ਵਧੀਆ ਤੁਸੀਂ ਹੁਲਾਰਾ ਦਿੱਤਾ ਆਪਣੇ ਨੌਜਵਾਨੀ ਨੂੰ ਕਿ ਆਪਾਂ ਸਾਰੇ ਆਪਣਾ ਪੰਜਾਬ ਛੱਡ ਕੇ ਇੱਥੇ ਆ ਰਹੇ ਹਨ। ਜਿੱਦਾਂ ਕਿ ਗਦਰੀ ਬਾਬੇ ਵੀ ਆਏ ਸੀ ਕਮਾਈ ਕਰਨ ਵਾਸਤੇ, ਆਪਣਾ ਦੇਸ਼ ਉਹਨਾਂ ਨੇ ਆਜ਼ਾਦ ਕਰਵਾਇਆ ਹੈ ਨਾ, ਤੇ ਸਾਨੂੰ ਵੀ ਆਪਣੇ ਪੰਜਾਬ ਬਾਰੇ ਸੋਚਣਾ ਚਾਹੀਦਾ ਹੈ। ਹਾਂਜੀ ਭਾਈ ਸਾਹਿਬ, ਸਾਡੇ ਵਿਊਅਰਸ ਤੁਹਾਨੂੰ ਦੇਖ ਰਹੇ, ਤੁਸੀਂ ਸਾਈਡ ਤੇ ਹੋ ਜਾਓ। ਸੋ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟਾਕਟਨ ਨਗਰ ਕੀਰਤਨ ਉੱਤੇ ਜੋ ਵਿਸਾਖੀ ਦੇ ਸਬੰਧ ਵਿੱਚ ਨਗਰ ਕੀਰਤਨ ਸਜਿਆ ਹੋਇਆ, ਸਾਰੀ ਸੰਗਤ ਦੀ ਲੱਖ ਲੱਖ ਵਧਾਈ। ਬਾਕੀ ਜੀ ਪੰਜਾਬ ਦੀ ਗੱਲ ਇਸ ਤਰ੍ਹਾਂ ਵਾ ਵੀ ਉਹ ਧਰਤੀ ਆ ਜਿਹਦੇ ਨਾਲ ਸਾਡੀਆਂ ਜੜ੍ਹਾਂ ਲੱਗੀਆਂ ਨੇ, ਸਾਡੀ ਜਨਮ ਧਰਤੀ ਆ ਉੱਥੋਂ ਦੀ, ਸਾਡੀ ਕੌਮ, ਸਾਡੇ ਸ਼ਹੀਦ ਸਥਾਨ ਸਾਰੇ ਉਸ ਧਰਤੀ ਦੇ ਉੱਤੇ ਨੇ, ਅਸੀਂ ਰਾਜ ਭਾਗ ਮਾਣਿਆ ਉਸ ਧਰਤੀ ਦੇ ਉੱਤੇ। ਸੋ ਪੰਜਾਬ ਦੇ ਵਿੱਚੋਂ ਨੌਜਵਾਨ ਜਿਹੜੇ ਆਉਂਦੇ ਨੇ, ਠੀਕ ਆ, ਉੱਥੇ ਕੁਛ ਇਸ ਕਿਸਮ ਦੀਆਂ ਕਠਿਨਾਈਆਂ ਨੇ ਜਿਹੜੀਆਂ ਬਣਾ ਕੇ ਪੇਸ਼ ਕੀਤੀਆਂ ਹੋਈਆਂ ਨੇ ਸਿੱਖ ਕੌਮ ਦੇ ਦਰਪੇਸ਼, ਪੰਜਾਬੀ ਕਮਿਊਨਿਟੀ ਦੇ ਪ੍ਰਵੇਸ਼, ਜਿਸ ਕਰਕੇ ਨੌਜਵਾਨਾਂ ਨੂੰ ਮਜਬੂਰਨ ਬੇਰੁਜ਼ਗਾਰੀ ਕਰਕੇ ਬਾਹਰ ਆਉਣਾ ਪੈਂਦਾ ਵਾ। ਚਲੋ ਵੱਖਰੀ ਗੱਲ ਆ, ਕਈ ਵਾਰੀ ਪ੍ਰਵਾਸ ਕਰਨਾ ਪੈਂਦਾ ਹਾਲਾਤਾਂ ਦੇ ਅਧੀਨ, ਬਟ ਫਿਰ ਵੀ ਸਾਡੇ ਮਨ ਦੇ ਵਿੱਚ ਇਹ ਇੱਕ ਜਿਹੜਾ ਜਨੂਨ ਆ, ਇੱਕ ਜ਼ਲਜ਼ਲਾ ਹਮੇਸ਼ਾ ਰਹਿਣਾ ਚਾਹੀਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕੌਮ ਦੇ ਵਿੱਚ ਜਨਮ ਲੈਣਾ ਇੱਕ ਬਹੁਤ ਜ਼ਿਆਦਾ ਵੱਡੀ ਗੱਲ ਆ। ਅਸੀਂ ਦੁਨੀਆ ਦੇ ਉੱਤੇ ਬੜਾ ਸਿਰ ਉੱਚਾ ਕਰਕੇ ਬੜੇ ਮਾਣ ਨਾਲ ਇਹ ਗੱਲ ਕਹਿੰਦੇ ਆ ਵੀ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕੌਮ ਦੇ ਵਿੱਚ ਜਨਮ ਲਿਆ। ਇਟ ਸੈਲਫ ਹੀ ਐਡੀ ਵੱਡੀ ਗੱਲ ਆ, ਇਹਦਾ ਕੋਈ ਮੁੱਲ ਨਹੀਂ ਹੈਗਾ। ਬੜੇ ਵੱਡੇ ਭਾਗਾਂ ਨਾਲ ਅਸੀਂ ਉਸ ਗੁਰੂ ਪਾਤਸ਼ਾਹ ਜੀ ਦੇ ਕੌਮ ਦਾ ਹਿੱਸਾ ਬਣੇ ਆ। ਸੋ ਉਸ ਕੌਮ ਦੀ ਜਿਹੜੀ ਮਾਂ ਧਰਤੀ, ਮਾਂ ਜਨਮ ਧਰਤੀ ਆ, ਉਹਦੇ ਨਾਲੋਂ ਜਿਹੜਾ ਨਖੇੜਾ ਵਾ, ਇਹ ਸਿੱਖ ਵਾਸਤੇ ਸਾਰਿਆਂ ਨਾਲੋਂ ਵੱਡਾ ਦਰਦ ਆ, ਸਾਡਾ ਵੱਡਾ ਦੁੱਖ ਆ। ਤੇ ਉਸ ਧਰਤੀ ਨਾਲ ਵਾਪਸ ਜਾ ਕੇ ਜੁੜਨਾ ਹੀ
ਸਿੱਖ ਲਈ ਸਾਰਿਆਂ ਨਾਲੋਂ ਵੱਡਾ ਸਕੂਨ ਆ। ਪਰ ਉਸ ਧਰਤੀ ਦੇ ਉੱਤੇ ਸਿੱਖ ਕੌਮ ਦੀ ਚੜ੍ਹਦੀ ਕਲਾ, ਸਿੱਖ ਕੌਮ ਨੂੰ ਹਰ ਇੱਕ ਪੱਖੋਂ, ਆਰਥਿਕ ਪੱਖੋਂ ਵੀ, ਧਾਰਮਿਕ ਪੱਖੋਂ ਵੀ, ਕਲਚਰ ਪੱਖੋਂ ਵੀ ਵੱਧਦੀ ਫੁੱਲਦੀ ਦੇਖਣ ਲਈ ਸਿੱਖ ਕੌਮ ਆ ਜਿਹੜੀ ਵੱਡੀ ਰਾਜ ਦੀ ਲੜਾਈ ਲੜ ਰਹੀ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਰਾਜ ਭਾਗ ਦੀ ਪ੍ਰਾਪਤੀ ਤੋਂ ਬਾਅਦ ਵੀ, ਪ੍ਰਾਪਤੀ ਹੋਣ ਤੱਕ ਵੀ ਮਹਾਰਾਜ ਸੱਚੇ ਪਾਤਸ਼ਾਹ ਉਸ ਧਰਤੀ ਦੇ ਜਨਮਿਆਂ ਨੂੰ ਉਸ ਧਰਤੀ ਨਾਲ ਜੋੜ ਕੇ ਰੱਖਣ, ਉਸ ਧਰਤੀ ਦੀ ਅਣਖ ਆਬਰੂ ਦੇ ਬਰਖੁਰਦਾਰ ਵਾਰਸ ਬਣਾ ਕੇ ਰੱਖਣ ਤੇ ਉਹਦੇ ਲਈ ਲੜਨ ਦਾ ਜਜ਼ਬਾ ਸਾਡੇ ਮਨਾਂ 'ਚ ਪੈਦਾ ਕਰਦੇ ਰੱਖਣ। ਥੈਂਕ ਯੂ ਸੋ ਮਚ। ਸੋ ਭਾਈ ਸਾਹਿਬ ਮੇਰੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋਗੇ? ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵੀਸ਼ਰ ਸੁਲੱਖਣ ਸਿੰਘ ਰਿਆੜ ਖਾਲਸਾ ਸਾਜਨਾ ਦਿਵਸ ਦੀਆਂ ਸਾਰੇ ਸਿੱਖ ਜਗਤ ਨੂੰ, ਸਾਰੀ ਦੁਨੀਆ ਨੂੰ ਵਧਾਈਆਂ ਦਿੰਦਾ ਹਾਂ, ਕਿਉਂਕਿ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਪੰਥ ਖਾਲਸਾ ਸਾਜ ਕੇ ਪੰਥ ਖਾਲਸੇ ਨੂੰ, ਸਿੰਘ ਨੂੰ ਹੁਕਮ ਕੀਤਾ ਕਿ ਤੂੰ ਜ਼ਬਰ ਦੇ ਖਿਲਾਫ ਲੜਨਾ ਹੈ, ਤੂੰ ਮਜ਼ਲੂਮਾਂ ਦੀ ਰਾਖੀ ਕਰਨੀ ਹੈ। ਸੂਰਾ ਸੋ ਪਹਿਚਾਨੀ ਹੈ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਾਬੂ ਨਾ ਛਾੜੇ ਖੇਤ। ਅੱਜ ਅਮਰੀਕਾ ਦੀ ਧਰਤੀ ਤੇ ਗਦਰੀ ਬਾਬਿਆਂ ਦੇ ਗੁਰਦੁਆਰੇ ਤੋਂ ਸਟਾਕਟਨ ਗੁਰੂ ਘਰ ਵਿਖੇ ਨਗਰ ਕੀਰਤਨ ਸੱਜੇ ਨੇ। ਬਹੁਤ ਭਾਰੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਇੱਥੇ ਮਾਈ ਭਾਈ ਪਹੁੰਚੇ ਨੇ ਹਾਜ਼ਰੀ ਭਰਨ ਵਾਸਤੇ। ਇੱਥੇ ਗੁਰੂ ਕੇ ਲੰਗਰ ਚੱਲ ਰਹੇ ਨੇ, ਕੋਈ ਜਾਤ ਪਾਤ ਦਾ ਵਿਤਕਰਾ ਨਹੀਂ। ਜਿਹੜੀ ਕੌਮ ਦਾ ਮਰਜ਼ੀ ਆਵੇ ਤੇ ਜਲ ਪਾਣੀ ਛਕੇ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਇੱਕ ਨਾਰਾ ਦਿੰਦੇ ਨੇ, ਮਾਨਸ ਕੀ ਜਾਤ ਸਭ ਹੈ ਏਕ ਹੈ ਪਹਿਚਾਨਬੋ। ਗੁਰੂ ਘਰ ਦਾ ਇਹ ਸੁਨੇਹਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਅਪਦੇਸ਼ ਚੌਂ ਵਰਨਾ ਕੋ ਸਾਂਝਾ, ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਇੱਥੇ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ। ਇਹਦੇ ਨਾਲ ਹੀ ਪੰਥ ਖਾਲਸਾ ਅਰਦਾਸ ਕਰਦਾ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਲਾਗ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ। ਸਾਰੇ ਸਿੱਖ ਜਗਤ ਨੂੰ, ਦੁਨੀਆ ਨੂੰ ਇਸ ਨਗਰ ਕੀਰਤਨ ਦੀਆਂ ਵਧਾਈਆਂ ਪੇਸ਼ ਕਰਦਾ ਹਾਂ ਔਰ ਅਰਦਾਸ ਕਰਦਾ ਹਾਂ ਪਾਤਸ਼ਾਹ ਇਹ ਸਦਾ ਹੀ ਇਸੇ ਤਰ੍ਹਾਂ ਸਰਬ ਸਾਂਝੇ ਲੰਗਰ ਸਜਾਉਂਦੇ ਰਹਿਣ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਰਹਿਣ ਔਰ ਸਾਰੀ ਦੁਨੀਆ ਦੇ ਲੋਕ ਰਲ ਮਿਲ ਕੇ ਸ਼ਾਂਤੀ ਨਾਲ ਵਸਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ। ਹਾਂਜੀ ਭਾਈ ਸਾਹਿਬ ਕੀ ਕਹਿਣਾ ਚਾਹੁੰਦੇ? ਭਾਈ ਹਰਦੀਪ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਵਿਚਾਰ ਸੁਣਦੇ ਆ। ਹਾਂਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਵਿਸਾਖੀ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ। ਇਹ ਬਹੁਤ ਵੱਡਾ ਜਾਹੋ ਜਲਾਲ ਨਾਲ ਜੋ ਜੋੜ ਮੇਲਾ ਬਣਿਆ ਪਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੈ ਕਿ ਵਿਦੇਸ਼ਾਂ ਦੀ ਧਰਤੀ ਤੇ ਆਣ ਕੇ ਸਾਡੇ ਸਿੱਖਾਂ ਨੇ ਗੁਰਦੁਆਰਾ ਸਾਹਿਬ ਸਟਾਕਟਨ ਗਦਰੀ ਬਾਬਿਆਂ ਦੀ ਧਰਤੀ ਉੱਤੇ ਆਣ ਕੇ ਬਹੁਤ ਇੱਕ ਵੱਡਾ ਵਿਸ਼ਾਲ ਇੱਕ ਜੋੜ ਮੇਲਾ ਬਣਾਇਆ ਹੋਇਆ। ਤੇ ਸਤਿਗੁਰੂ ਸੱਚੇ ਪਾਤਸ਼ਾਹ 10ਵੇਂ ਪਾਤਸ਼ਾਹ ਮਹਾਰਾਜ ਜੀ ਨੇ ਜੋ ਮਰਿਆਦਾ ਤੋਰੀ ਸੀ ਅੰਮ੍ਰਿਤ ਦੀ, ਸੋ ਉਸ ਤਰੀਕੇ ਨਾਲ ਵਿਸਾਖੀ ਦਾ ਜੋ ਇਹ ਜੋੜ ਮੇਲਾ ਉਸ ਨੂੰ ਮਨਾਉਂਦੇ ਨੇ। ਅੱਜ ਅੰਦਰ ਸਪੀਚਾਂ ਸੁਣ ਕੇ ਜੋ ਇੱਥੋਂ ਦੇ ਬਾਸ਼ਿੰਦੇ ਨੇ ਉਹਨਾਂ ਨੇ ਵੀ ਬੜੀਆਂ ਵਧੀਆ ਸਪੀਚਾਂ ਕੀਤੀਆਂ। ਉਹ ਸੁਣ ਕੇ ਸਾਨੂੰ ਇੱਕ ਯਕੀਨ ਬੱਝਾ ਕਿ ਸਾਡੀ ਆਪਣੀ ਧਰਤੀ, ਪੰਜਾਬ ਦੀ ਧਰਤੀ, ਜੋ ਖਾਲਿਸਤਾਨ ਦੀ ਅਸੀਂ ਮੰਗ ਕਰਦੇ ਹਾਂ, ਸਾਨੂੰ ਇੱਕ ਦਿਨ ਬਹੁਤ ਛੇਤੀ, ਬਹੁਤ ਜਲਦੀ ਅਸੀਂ ਖਾਲਸਾਨ ਦੀ ਪ੍ਰਾਪਤੀ ਕਰ ਲਵਾਂਗੇ। ਤੇ ਇਸ ਗੱਲ ਦੀ ਉਮੀਦ ਕਰਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਸਾਨੂੰ ਸਾਡੀ ਧਰਤੀ, ਪੰਜਾਬ ਦੀ ਧਰਤੀ ਜੋ ਹਿੰਦੂਆਂ ਨੇ ਸਾਡੇ ਕੋਲੋਂ ਧੱਕੇ ਨਾਲ ਖੋਈ ਹੋਈ ਹੈ, ਉਹ ਸਾਨੂੰ ਵਾਪਸ ਮਿਲ ਸਕੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਇੱਕ ਅਰਦਾਸ ਕਰਦੇ ਹਾਂ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਨ ਦਾ ਜਾਚਕ ਹਾਂ। ਖਾਲਿਸਤਾਨ ਦੇ ਨਾਅਰੇ ਲਾਉਣਾ ਹਾਂ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। व्यूअर्स बड़े ही विचार अच्छे दिते ने भाई साहब ने। सो संतोख सिंह जी मेरे नाल मौजूद ने। हाँ जी, तुसी भी बोलोगे? हाँ जी, अंडियाना तो स्पैशल आए ने। सो की कहना चाहोगे साडे व्यूअर तुहानू देख रहे हो कैमरे वाले? हाँ जी, सब तो पहला जी दुनिया भर में बैठी हुई सिख संगत नूं ते खास तौर पर अज स्टार्टिंग की धरती से गदरी बाबियां की यादगार से पहुंचे सारी संगत नूं गुरु फतेह प्रवान होए जी। वाहिगुरू जी का खालसा, वाहिगुरू जी की फतेह। ते दूसरे नंबर ते TV 84 की समूह टीम नूं ਧੰਨਵਾਦ ਕਰਦੇ ਹਾਂ ਜਿਹੜੇ ਸਿੱਖਾਂ ਦੇ ਹਰ ਇੱਕ ਮਸਲੇ ਨੂੰ ਹਰ ਘਰ ਪਹੁੰਚਾਉਂਦੇ ਨੇ। ਤੇ ਮਹਾਰਾਜ ਕਿਰਪਾ ਕਰੇ ਜਿਹੜੀ ਸਿੱਖਾਂ ਨੂੰ ਆਪਣੇ ਰਾਜ ਪਾਕ ਖਾਲਸਾ ਦੀ ਪ੍ਰਾਪਤੀ ਵਾਸਤੇ ਹਰ ਸਿੱਖ ਦਾ ਫਰਜ਼ ਬਣਦਾ ਉਹ ਆਪਣਾ ਯੋਗਦਾਨ ਪਾਵੇ। ਤੇ ਅੱਜ ਆਓ ਰਲ ਮਿਲ ਕੇ ਜਿੱਥੇ ਵੀ ਮੇਰੇ ਵੀਰ ਬੈਠੇ ਨੇ TV ਦੇ ਰਾਹੀਂ ਇਹ ਪ੍ਰੋਗਰਾਮ ਦੇਖ ਰਹੇ ਨੇ, ਹਰ ਇੱਕ ਦਾ ਫਰਜ਼ ਬਣਦਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਵਾਂ ਦੇ ਕਿਹਾ ਬਚਨਾਂ ਨੂੰ ਯਾਦ ਕਰੀਏ ਤੇ ਉਹ ਜਿਹੜੇ ਖਾਲਸਾ ਦੀ ਨੀਂਹ ਰੱਖੀ ਜਾ ਚੁੱਕੀ ਆ
ਉਸ ਖਾਲਿਸਤਾਨ ਦੀ ਇਮਾਰਤ ਨੂੰ ਖਾਲਿਸਤਾਨ ਆਪਣਾ ਰਾਜ ਬਣਾਉਣ ਵਾਸਤੇ ਆਪਣੀ ਯੋਗਦਾਨ ਪਾਈ ਹੈ ਜੀ। ਇੰਨੇ ਭਜਨਾਂ ਨਾਲ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਿਸਤਾਨ ਜਿੰਦਾਬਾਦ। ਬੋਲੋਗੇ ਤੇਰੀ ਥੋੜਾ ਜਿਹਾ ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਮਹਿਸੂਸ ਕਰ ਰਹੇ ਹੋ? ਆਪਣੇ ਆਪਾਂ ਗੁਰੂਆਂ ਦੇ ਦਿਹਾੜੇ ਮਨਾ ਰਹੇ ਆ, ਆਪਣੇ ਖਾਲਸੇ ਦਾ। ਹਾਂਜੀ, ਬਾ ਆਪਣਾ ਦਿਨ ਮਨਾਉਂਦਾ ਆ ਮਹਾਰਾਜ ਦਾ। ਹਾਂਜੀ, ਬਾਕੀ ਠੀਕ ਆ, ਬਾਕੀ ਜੋ ਕਰਦਾ ਉਹ ਵੀ ਠੀਕ ਆ। ਗੁਰੂ ਗ੍ਰੰਥ ਸਾਹਿਬ ਨੂੰ ਸ਼ਰਧਾ ਮਾਰਿਆ ਉਹ ਅੱਜ ਕਿਨੇ ਕਿਨੇ ਬੇਇੱਜ਼ਤੀਆਂ ਹੋਈਆਂ, ਕਿਨੇ ਸਾਡੇ ਵੀਰਾਂ ਦਾ ਜਨੋਸਾਈਡ ਕੀਤਾ, ਕਿਨੇ ਸਾਡੇ ਵੀਰਾਂ ਨੂੰ ਅੱਜ ਵੀ ਜੇਲ੍ਹਾਂ ਵਿੱਚ ਬੰਦ ਰੱਖ ਰਹੇ ਨੇ, ਜਿਵੇਂ ਸਾਡੇ ਬੀਬੀਆਂ ਭੈਣਾਂ ਦੀ ਪੂਰੇ ਦੁਨੀਆ ਦੇ ਤਰੀਕੇ ਇੰਡੀਆ ਦੇ ਵਿੱਚ ਬੇਇੱਜ਼ਤੀ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਬੇਇੱਜ਼ਤੀ ਕਰ ਰਹੇ ਨੇ। ਉਹਨਾਂ ਸਾਰਿਆਂ ਨੂੰ ਜਿਹਨਾਂ ਦਾ ਮਰਨੇ ਤੇ ਤਾਰ ਵੱਜਦੀ ਆ, ਅੱਜ ਉਹਨਾਂ ਦੇ ਚਰਨਾਂ ਬੇਨਤੀ ਕਰਨਾ ਹੈ ਔਰ ਬੇਨਤੀ ਲਗਾਤਾਰ ਕਰੀ ਜਾਣੀ ਹੈ। ਜੀ ਵੀ ਤਾਂ ਫਤਿਹ ਬੁਲਾਓ, ਬੋਲੋ। ਸਾਡੇ ਸਵਾਸ ਚੱਲਦੇ ਨੇ, ਸਤਿਗੁਰੂ ਕਿਰਪਾ ਕਰੇ ਕਿ ਅਸੀਂ ਸੋ ਵੀਅਰਸ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ ਸਟਾਕਟਨ ਦੀ ਧਰਤੀ ਤੇ, ਗਦਰੇ ਬਾਬਿਆਂ ਦੀ ਧਰਤੀ ਦੇ ਉੱਤੇ। ਸੋ ਸਾਡੇ ਨਾਲ ਕਪਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰੇ। ਬੜੇ ਪਿਆਰੇ ਲੱਗ ਰਹੇ ਹੋ ਤੁਸੀਂ। ਸੋ ਮੈਂ ਚਾਹਾਂਗੀ ਸਾਡੇ ਵੀਅਰ ਤੁਹਾਨੂੰ ਦੇਖ ਰਹੇ ਨੇ, ਇੱਧਰ ਆ ਜਾਓ ਕਿਉਂਕਿ ਫੋਕਸ ਨਹੀਂ ਹੋ ਰਿਹਾ ਕੈਮਰੇ ਦਾ। ਹਾਂਜੀ, ਕੀ ਕਹਿਣਾ ਚਾਹੋਗੇ? ਕਿੱਦਾਂ ਮਹਿਸੂਸ ਕਰ ਰਹੇ ਹੋ? ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ। ਹਾਂਜੀ ਭੈਣ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ, ਸੋ ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ? ਭੈਣ ਜੀ, ਕੋਈ ਸ਼ਾਪਿੰਗ ਕੀਤੀ? ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਫੀਲ ਕਰ ਰਹੇ ਹਾਂ, ਬਹੁਤ ਵਧੀਆ। ਤੁਸੀਂ ਸਟਾਕਟਨ ਤੋਂ ਕਿੱਥੇ ਆ? ਹਾਂਜੀ, ਅਸੀਂ ਮੋਡੈਸਟੋ ਤੋਂ। ਹਾਂਜੀ, ਸੋ ਕਿੱਦਾਂ ਲੱਗ ਰਿਹਾ ਤੁਹਾਨੂੰ? ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਲਾਈਕ ਸਾਰੀ ਆਪਣੀ ਕਮਿਊਨਿਟੀ ਇਕੱਠੀ ਹੋਈ ਆ ਐਂਡ ਆਪਾਂ ਬਹੁਤ ਵਧੀਆ ਸੈਲੀਬ੍ਰੇਟ, ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਹੈ ਬਾਬਾ ਜੀ ਉਹਨਾਂ ਨੇ। ਹਾਂਜੀ, ਥੈਂਕ ਯੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਤੁਹਾਨੂੰ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੋਬੀ ਸਿੰਘ, ਟ੍ਰਾਂਸਜੈਂਡਰ ਆਪਰੇਸ਼ਨ ਦਾ ਵਿਕਟਮ ਆ ਜੀ। ਤੇ ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਪੰਥ ਖਾਲਸਾ ਵਿੱਚ ਸਗਜੂਗਾ। ਜਿਵੇਂ ਤੁਸੀਂ ਅੱਜ ਸੁਣਿਆ ਹੀ ਆ, ਟ੍ਰੈਂਟ ਫੈਂਕ ਇੱਕ ਗੋਰਾ ਅਫੀਸ਼ਲ ਕਹਿ ਕੇ ਗਿਆ ਸਾਨੂੰ ਕਿ ਅਸੀਂ ਖਾਲਿਸਤਾਨ ਦੀ ਨੀਂਹ ਵਾਸਤੇ ਜਦੋਂ ਜਦ ਤੁਰੇ ਆ, ਤੇ ਉਹਨਾਂ ਨੇ ਇੱਕ ਗੱਲ ਦਾ ਪ੍ਰਣ ਕੀਤਾ ਆ ਕਿ ਮੈਂ ਮਰਦੇ ਦਮ ਤੱਕ ਖਾਲਿਸਤਾਨ ਦੇ ਗੋਜੂਗਾ। ਇਹੋ ਜਿਹੇ ਕਾਂਗਰਸਮੈਨ ਸਾਡੇ ਨਾਲ ਖੜ ਗਏ ਨੇ, ਸਾਨੂੰ ਹੋਰ ਕੀ ਚਾਹੀਦਾ ਜੀ। ਮੇਨ ਗੱਲ ਇਹ ਹੈ ਕਿ ਅਸੀਂ ਇਕੱਤਰ ਹੋ ਕੇ ਪੰਥ ਦੀ ਵਿਜ਼ਨ ਬਣਾ ਕੇ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਕਰਕੇ ਖਾਲਿਸਤਾਨ ਦੇ ਬੁਲੰਦੀਆਂ ਵੱਲ ਛੂਈਏ। ਜੂਨ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਸਾਰੇ ਪੰਥਕ ਜਥੇਬੰਦੀਆਂ ਨੂੰ ਸੱਦਾ ਆ ਕਿ ਅਸੀਂ ਪਹਿਲਾਂ ਤਾਂ ਫਰੀडम ਮਾਰਚ ਰੈਲੀ ਕਰਾ ਕੇ ਜਿਹੜੀ ਸੈਨ ਫਰਾਂਸਿਸਕੋ ਹੋਣੀ ਹੈ, ਜਿੱਥੇ ਤੁਸੀਂ ਵੀ ਕਵਰੇਜ ਕਰਨੀ ਆ, ਜਿੱਥੇ ਸਤਲੁਜ ਟੀਵੀ ਨੇ ਵੀ ਕਵਰੇਜ ਕਰਨੀ ਆ, ਇਹਦੇ ਰਾਹੀਂ ਅਸੀਂ ਹੋਰ ਵੀ ਮੀਡੀਆ ਨੂੰ ਕਹਿਣਾ ਚਾਹੁੰਦੇ ਕਿ ਉੱਥੇ ਆਓ ਤੇ ਪੰਥ ਦਾ ਦਰਦ ਸੁਣੋ ਤੇ ਅਸੀਂ ਇੱਥੋਂ ਗਾਹਾਂ ਲੈ ਕੇ ਤੁਰੀਏ। ਇਹ ਤੋਂ ਕੋਈ ਸੇਧ ਮਿਲੇ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਸਾਖੀ ਦੇ ਪੁਰਬ ਤੇ ਸਾਰਿਆਂ ਨੂੰ ਵਧਾਈਆਂ ਹੋਣ ਜੀ। ਹਾਂਜੀ, ਤੇ ਅਸੀਂ ਇੱਥੇ ਅੱਗੇ ਹੋ ਕੇ ਆਏ ਆ ਜੀ ਪੰਜਾਬ ਤੋਂ। ਆਜ਼ਾਦੀ ਬਿਲਕੁਲ ਨਹੀਂ ਹੈ ਬੋਲਣ ਦੀ ਉੱਥੇ ਸਾਨੂੰ। ਇੱਥੇ ਆ ਕੇ ਸਾਨੂੰ ਇਹ ਮਾਣ ਮਹਿਸੂਸ ਹੁੰਦਾ ਕਿ ਅਸੀਂ ਆਪਣੀ ਆਜ਼ਾਦੀ ਹੋ ਕੇ, ਆਜ਼ਾਦ ਦੇ ਨਾਲ ਜਿਹੜੀ ਗੱਲ ਹੈ ਬੜੀ ਕਿ ਆਜ਼ਾਦ ਹੋ ਕੇ ਗੱਲ ਕਰ ਸਕਦੇ ਹਾਂ, ਖੁੱਲ੍ਹੇ ਦਿਲ ਨਾਲ ਗੱਲ ਕਰ ਸਕਦੇ ਹਾਂ। ਤੇ ਖਾਲਿਸਤਾਨ ਦੀ ਜਿਹੜੀ ਵੀ ਗੱਲ ਅਸੀਂ ਉੱਥੇ ਨਹੀਂ ਕਰ ਸਕਦੇ, ਅਸੀਂ ਇੱਥੇ ਕਰ ਸਕਦੇ ਹਾਂ। ਅਸੀਂ ਆਪਣਾ ਹੱਕ ਜਿਹੜਾ ਲੈ ਕੇ ਰਵਾਂਗੇ ਤੇ ਕੌਮ ਦੇ ਲਈ ਜਿੰਨੀ ਵੀ ਕੁਰਬਾਨੀ ਸਾਡੇ ਤੋਂ ਹੋ ਸਕਦੀ ਹੈ ਅਸੀਂ ਜ਼ਰੂਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਫਤਿਹ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਵਾਹ ਪ੍ਰਗਟਿਓ ਮਰਦ ਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਖੰਡੇ ਦੀ ਪੌਲ ਦੇ ਕੇ ਐਸਾ ਮੀਲ ਪੱਥਰ ਸਾਬਤ ਕਰ ਦਿੱਤਾ। ਅੱਜ ਖਾਲਸਾ ਪੰਥ ਜਾਹੋ ਜਲਾਦ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਨਗਰ ਕੀਰਤਨ ਕੱਢ ਰਹੇ ਹਨ। ਅੱਜ ਸਟਾਕਟਨ ਗਦਰੀ ਬਾਬਿਆਂ ਦੇ ਸਥਾਨ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ।
ਤੇ ਸੰਗਤਾਂ ਦਾ ਹੜ੍ਹ ਵੇਖ ਕੇ ਤੁਸੀਂ ਆਪ ਹੀ ਸਮਝ ਜਾਓਗੇ। ਜਿੰਨੇ ਦੇਸ਼ਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਨਿਕਲ ਰਹੇ ਹਨ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਆ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸਾਖੀ ਦੇ ਨਗਰ ਕੀਰਤਨ ਤੇ ਪਹੁੰਚੇ ਆ ਤੇ ਸਾਨੂੰ ਬਹੁਤ ਆਨੰਦ ਆ ਰਿਹਾ ਹੈਗਾ। ਸਾਡੇ ਬੱਚੇ ਵੀ ਬਹੁਤ ਕੁਝ ਸਿੱਖ ਰਹੇ ਆ ਨਗਰ ਕੀਰਤਨ ਨੂੰ ਦੇਖ ਕੇ। ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ, ਮਾਣ ਮਹਿਸੂਸ ਹੋ ਰਿਹਾ ਸਾਨੂੰ ਪੰਜਾਬੀ ਹੋਣ। ਹਾਂਜੀ ਭੈਣ ਜੀ। ਮੈਂ ਸਾਰੀਆਂ ਸੰਗਤਾਂ ਨੂੰ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੀਆਂ ਹਾਂ। ਇੱਥੇ ਸੰਗਤਾਂ ਸਾਰੀਆਂ ਹੁਮਾ ਕੇ ਪਹੁੰਚ ਰਹੀਆਂ ਹਨ ਅਤੇ ਬਹੁਤ ਗੱਤਕੇ ਦੇ ਜ਼ੋਰ ਹੋਰ ਚੀਜ਼ਾਂ ਦਿਖਾਈਆਂ ਜਾ ਰਹੀਆਂ ਹਨ, ਜਿੱਥੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਤੇ ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਪੜ੍ਹ ਲਿਆ, ਮੈਨੂੰ ਪੜ੍ਹ ਲਿਆ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਕਿੱਦਾਂ ਮਹਿਸੂਸ ਕਰ ਰਹੇ ਹੋ? ਮੌਸਮ ਬੜਾ ਵਧੀਆ, ਸੂਟ ਵੀ ਬੜਾ ਵਧੀਆ ਪਾਇਆ ਹੋਇਆ। ਹਾਂਜੀ ਹਾਂ, ਮੌਸਮ ਵੀ ਬਹੁਤ ਵਧੀਆ। ਤੁਸੀਂ ਲੱਕੀ ਹੋ, ਅੱਜ ਹੀ ਇਦਾਂ ਦਾ ਮੌਸਮ ਹੋਇਆ। ਪਰ ਬੜਾ ਮਾਣ ਮਹਿਸੂਸ ਕਰਦੇ ਹਾਂ ਜਦੋਂ ਸਾਡੀ ਕੌਮ ਇਸ ਤਰ੍ਹਾਂ ਇਕੱਠੀ ਹੁੰਦੀ ਹੈਗੀ ਆ। ਪਰ ਜਿਹੜੀਆਂ ਅੱਜ ਦਾ ਜਿਹੜੀਆਂ ਸਾਡੇ ਅਰਾਊਂਡ ਜੋ ਵੀ ਕੁਝ ਹੈਪਨ ਹੋ ਰਿਹਾ ਹੈਗਾ, ਮੈਨੂੰ ਲੱਗਦਾ ਸਾਡੀ ਕੌਮ ਨੂੰ ਆਪਣੇ they should be thinking out of their box now. This is the time when we should be prepared for every single thing within our community, and most jada hega vulnerable thing ke outside of the community, how American government and how our people are struggling with these days. We have to start thinking about those things. Yeah. Vaheguru ji ka khalsa, Vaheguru ji ki fateh. ਇਹ ਫਲੋਟ ਤਿਆਰ ਕੀਤਾ, ਰਾਤੀ ਵੀ ਯੋਗਦਾਨ ਪਾਇਆ, ਸਵੇਰੇ ਵੀ ਉਹਨਾਂ ਦਾ ਮਾਣ ਸਨਮਾਨ ਆਪਾਂ ਸਮਾਜ ਵੀ ਕਰਾਂਗੇ। ਆਓ ਬੇਟੀ ਮਨਦੀਪ ਕੌਰ, ਉਹਨਾਂ ਕੋਲ ਵਿਚਾਰ ਸਰਵਣ ਕਰੀਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਸਤਰੀ ਵਿੰਗ ਦੇ ਪ੍ਰਧਾਨ ਹਨ ਬੀਬੀ ਮਨਦੀਪ ਕੌਰ, ਉਹ ਸਾਡੀ ਬੇਟੀ ਕੋ ਆਪਾਂ ਵਿਚਾਰ ਸਰਵਣ ਕਰਦੇ ਹਨ। ਹਾਂਜੀ ਹਾਂਜੀ। ਸੋ ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਠਾਠਾ ਮਾਰਦਾ ਇਕੱਠ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਟਾਕਟਨ ਦੀ ਧਰਤੀ ਤੇ ਬਾਬੇ ਗਦਰੀ ਬਾਬਿਆਂ ਦੀ ਇਤਿਹਾਸਕ ਸਥਾਨ ਜਿਹੜਾ ਗੁਰਦੁਆਰਾ ਦੇ ਵਿੱਚ ਖਾਲਸਾ ਸਾਜਨਾ ਦਿਵਸ ਜਿਹੜਾ ਹੈ ਬੜੀ ਸ਼ਰਧਾ ਪੂਰਵਕ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਹੇਠ। ਸੋ ਕੀ ਕਹਿਣਾ ਚਾਹੋਗੇ, ਕਿੱਦਾਂ ਕੀ ਵਿਚਾਰਾਂ ਪੇਸ਼ ਕਰਨੀ ਚਾਹੋ? ਸਭ ਤੋਂ ਪਹਿਲਾਂ ਦਾਸ ਵੱਲੋਂ ਸਮੂਹ ਸਿੱਖ ਜਗਤ ਨੂੰ ਖਾਲਸਾ ਸਾਜਨਾ ਦਿਵਸ ਤੇ ਲੱਖ ਲੱਖ ਵਧਾਈ। ਸੋ ਸਾਰੇ ਹੀ ਸਮੂਹ ਸਿੱਖ ਜਗਤ ਨੂੰ ਬਹੁਤ ਵੱਡੀ ਵਧਾਈ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜੋ ਸਿੱਖਾਂ ਦਾ ਘਰ ਹੈ ਉਹ ਬਣ ਜਾ ਰਿਹਾ ਹੈ। ਖਾਲਿਸਤਾਨ ਜਿੱਥੇ ਸਾਰੇ ਹੀ ਸਿੱਖ, ਸਾਰੀਆਂ ਜਾਤਾਂ, ਸਾਰੀਆਂ ਮਰਿਆਦਾਵਾਂ, ਸਭ ਦਾ ਸਤਿਕਾਰ ਸਾਡੇ ਘਰ ਵਿੱਚ ਹੋਵੇਗਾ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਖਾਲਿਸਤਾਨ ਦਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਸਿੱਖ ਸੰਗਤਾਂ ਵਿੱਚ ਪੂਰਾ ਉਤਸ਼ਾਹ ਹੈ। ਸੋ ਬੜੀਆਂ ਪਿਆਰ ਤੇ ਸ਼ਰਧਾ ਨਾਲ ਜਿਹੜੀਆਂ ਨਤਮਸਤਕ ਹੋਣ ਵਾਸਤੇ ਆਈਆਂ ਨੇ ਨਗਰ ਕੀਰਤਨ ਦੇ ਵਿੱਚ। ਸੋ ਨਗਰ ਕੀਰਤਨ ਦੀ ਰੌਣਕ ਨੂੰ ਵਧਾਉਣ ਵਾਸਤੇ ਸੰਗਤਾਂ ਪਹੁੰਚੀਆਂ ਨੇ। ਤਾਂ ਭਾਈ ਸਾਹਿਬ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਹਾਂਜੀ ਭਾਈ ਸਾਹਿਬ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਕਿੱਦਾਂ ਮਹਿਸੂਸ ਕਰੇ, ਕੀ ਕਹਿਣਾ ਚਾਹੋਗੇ ਆਪਣੀ ਸਿੱਖ ਕੌਮ? ਅੱਜ ਦਾ ਜੋ ਦਿਨ ਹੈ ਵਿਸਾਖੀ ਦਾ, ਇਹ ਉਸ ਦਿਨ ਨੂੰ ਸਮਰਪਿਤ ਔਰ ਗਦਰੀ ਬਾਬਿਆਂ ਦੇ ਇਸ ਸਥਾਨ ਤੇ ਪਹੁੰਚ ਕੇ ਬਹੁਤ ਖੁਸ਼ੀ ਮਿਲਦੀ ਹੈ। ਹਰ ਸਾਲ ਦੀ ਤਰ੍ਹਾਂ ਆਪਣੇ ਕੀਮਤੀ ਰੁਝੇਵੇਂ ਛੱਡ ਕੇ, ਆਪਣੇ ਕੰਮਕਾਰ ਛੱਡ ਕੇ ਅਸੀਂ ਇੱਥੇ ਪਹੁੰਚਦੇ ਹਾਂ। ਸੋ ਬਹੁਤ ਖੁਸ਼ੀ ਹੁੰਦੀ ਹੈ ਜੀ ਇੱਥੇ ਪਹੁੰਚ ਕੇ। ਕੀ ਕਹਿਣਾ ਚਾਹੋਗੇ? ਫਤਿਹ ਬੁਲਾ ਸਕਦੇ ਹਾਂ ਜੀ। ਹਾਂਜੀ, ਫਤਿਹ ਬੁਲਾਓ ਜੀ, ਸਾਡੇ ਵੀਰ ਤੁਹਾਨੂੰ ਦੇਖ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਗੁਰੂ ਘਰ ਸਟਾਕਟਨ ਆਇਆ ਤੇ ਇੱਥੇ ਬੜੀ ਮਾਣ ਮਰਜ਼ਾਦਾ ਨਾਲ ਲੋਕ ਆਉਂਦੇ, ਮੱਥਾ ਟੇਕਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ। ਹਾਂਜੀ, ਆਓ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਆਈ ਹੋਈ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸਟਾਕਟਨ ਗੁਰੂ ਘਰ ਵੱਲੋਂ ਹਰੇਕ ਸਾਲ
ਜਿਵੇਂ ਤੁਸੀਂ ਜਾਣਦੇ ਹੋ ਨਗਰ ਕੀਰਤਨ ਕੱਢਿਆ ਜਾਂਦਾ, ਬੜੇ ਹੁਮ ਹਮਾ ਕੇ ਅੱਜ ਵੀ ਕੱਢਿਆ ਜਾ ਰਿਹਾ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਕੱਠਾ ਹੋਇਆ। ਬਹੁਤ ਜ਼ਿਆਦਾ ਸੰਗਤ ਅੱਜ ਪਹੁੰਚੀ ਹੈ। ਪਰਮਾਤਮਾ ਦਾ ਸ਼ੁਕਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਮਹਿਸੂਸ ਕਰ ਰਹੇ ਹੋ? ਬਹੁਤ ਵਧੀਆ ਜੀ, ਬਹੁਤ ਅੱਛਾ ਲੱਗਿਆ। ਨਗਰ ਕੀਰਤਨ ਦੇ ਸੰਬੰਧ ਵਿੱਚ ਬਹੁਤ ਸੰਗਤਾਂ ਬਹੁਤ ਹੁਮ ਹੁਮਾ ਕੇ ਆਈਆਂ ਨੇ, ਬਹੁਤ ਵਧੀਆ ਲੱਗਿਆ। ਥੈਂਕ ਯੂ। ਹਾਂਜੀ, ਆਓ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਇੱਧਰ ਆ ਜਾਓ, ਇੱਧਰ ਆ ਜਾਓ। ਸਾਰੀ ਸੰਗਤ ਨੂੰ ਖਾਲਸਾ ਸਾਜਣਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅੱਜ ਇੱਥੇ ਬਹੁਤ ਚੰਗਾ ਲੱਗ ਰਿਹਾ। ਸਾਰੀਆਂ ਸੰਗਤਾਂ ਖਾਲਿਸਤਾਨ ਨੂੰ ਲੈ ਕੇ ਇਕੱਠੀਆਂ ਨੇ, ਖਾਲਿਸਤਾਨ ਦੇ ਝੰਡੇ ਲਹਿਰਾ ਰਹੇ ਨੇ। ਬਹੁਤ ਸੰਘਰਸ਼ ਚੱਲ ਰਿਹਾ ਜੀ। ਅਸੀਂ ਆਪ ਦੇ ਜਦੋਂ ਤੱਕ ਆਪਣੇ ਪੂਰਾ ਜ਼ੋਰ ਲਾਵਾਂਗੇ, ਮਰਨ ਤੋਂ ਪਹਿਲਾਂ ਤੱਕ ਜੀ ਅਸੀਂ ਇਹ ਸੰਘਰਸ਼ ਲੱਗੇ ਰਵਾਂਗੇ ਤੇ ਖਾਲਿਸਤਾਨ ਲੈ ਕੇ ਰਵਾਂਗੇ ਜੀ। ਖਾਲਿਸਤਾਨ ਜਿੰਦਾਬਾਦ ਜੀ। ਹਾਂਜੀ, ਤੁਸੀਂ ਤੇ ਹਾਂਜੀ ਮੇਰਾ ਹੋ ਗਿਆ ਜੀ। ਹਾਂਜੀ, ਆਓ ਜੀ। ਓਏ ਉਰੇ ਆ। ਵਾਹਿਗੁਰੂ ਜੀ ਕਾ ਖਾਲਸਾ, ਜੋ ਦੇਖਦਾ ਮੈਂ ਜੀ ਕੀ ਹਾਲ। ਹਾਂਜੀ, ਆਇਓ ਇੱਧਰ ਆਇਓ। इधर ही से आ जाओ। ठीक है ना। ਸੋ ਵਿਊਅਰਸ, ਨਗਰ ਕੀਰਤਨ ਦੇ ਵਿੱਚ ਜਿਸ ਤਰ੍ਹਾਂ ਛੋਟੇ ਬੱਚੇ ਵੀ ਆਏ ਨੇ ਔਰ ਬਜ਼ੁਰਗ ਵੀ ਨੇ, ਜਵਾਨ ਵੀ ਨੇ। ਸੋ ਬੜਾ ਵਧੀਆ ਲੱਗ ਰਿਹਾ। ਬੀਬੀਆਂ ਭੈਣਾਂ ਵੀ ਨੇ ਸਾਰੇ, ਹਨਾ। ਆਪਾਂ ਆਪਣੇ ਗੁਰੂ ਦਾ ਦਿਹਾੜਾ ਜਿਹੜਾ ਮਨਾ ਰਹੇ ਹਾਂ, ਹਨਾ, ਆਪਣੇ ਖਾਲਸੇ ਦਾ। ਸੋ ਕਿੱਦਾਂ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਜੋ ਆਪਣਾ ਸਾਜਨਾ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ 84 ਦਾ TV 84 ਦਾ ਸਾਰੀ ਟੀਮ ਨੂੰ, ਭੈਣ ਸਾਡੀ ਇੰਟਰਵਿਊ ਲੈ ਰਹੇ ਨੀਲਮ ਭੈਣ, ਤੇ ਸਾਰੇ ਮੈਂ ਦੇਖਦਾ ਹੁੰਨਾ ਤੇ ਸਤਿਗੁਰਾਂ ਦਾ ਕੋਟ ਕੋਟ ਸ਼ੁਕਰਾਨਾ, ਬਹੁਤ ਬਹੁਤ ਵਧਾਈਆਂ ਸਾਰੀ ਟੀਮ ਨੂੰ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਆ ਵੀ ਗੁਰੂ ਵਾਲੇ ਬਣੋ, ਸਿੰਘ ਸਜੋ, ਨਾਮ ਜਪੋ, ਸਤਿਗੁਰਾਂ ਦੇ ਰਸਤੇ ਤੇ ਤੁਰ ਕੇ ਆਪਾਂ ਦੇਸ਼ ਕੌਮ ਦੀ ਸੇਵਾ ਕਰੀਏ। ਜਿਸ ਤਰ੍ਹਾਂ ਇਹ ਟੀਮ, ਸਾਡੇ ਡਾਕਟਰ ਸਾਹਿਬ ਜਿਸ ਤਰ੍ਹਾਂ ਇਹ ਰੋਲ ਨਿਭਾ ਰਹੇ ਆ, ਮਹਾਰਾਜ ਸਾਨੂੰ ਵੀ ਬਲ ਬਖਸ਼ੇ। ਜਿਹੜੀ ਮਹਾਰਾਜ ਨੇ ਸਾਤੋਂ ਸੇਵਾ ਲੈਣੀ, ਅਸੀਂ ਵੀ ਤਿਆਰ ਪਰ ਤਿਆਰ ਹੋ ਕੇ ਕੌਮ ਵਾਸਤੇ ਜੂਝ ਮਰੀਏ। ਆਪਾਂ ਕੌਮ ਵਾਸਤੇ ਜਿਹਦਾ ਕੁਛ ਸਾਡੇ ਸਾਤੋਂ ਵੀ ਜੋ ਸਤਿਗੁਰ ਭਾਉਂਦਾ ਸਤਿਗੁਰਾਂ ਨੂੰ, ਸਾਡੂ ਸਤਿਗੁਰ ਸੇਵਾ ਲੈਣ। ਸੋ ਇਸ ਮੌਕੇ ਤੇ ਇਹੀ ਕਹਿਣਾ ਚਾਹੁੰਦਾ ਆ, ਨਸ਼ਿਆਂ ਦਾ ਤਿਆਗ ਕਰਕੇ ਗੁਰਮਤਿ ਦੇ ਧਾਰਨੀ ਹੋਵੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਸੋ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਗਲਤੀਆਂ ਦੀ ਮਾਫੀ। ਮੇਰੇ ਵੀਰ ਇੰਦਰਜੀਤ ਸਿੰਘ ਧਾਮੀ ਸਾਹਿਬ ਇਹ ਵੀ ਫਤਿਹ ਸਾਂਝ ਕਰਨੇ, ਮੇਰੇ ਵੱਲੋਂ ਫਤਿਹ ਸਾਂਝ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਨੀਲਮ ਭੈਣ ਜੀ, ਤੁਹਾਡਾ ਤੇ TV 84 ਸਾਰੀ ਟੀਮ ਦਾ ਬਹੁਤ ਧੰਨਵਾਦ। ਮੈਂ ਡਾਕਟਰ ਸਾਹਿਬ ਦਾ ਸ਼ੋਅ ਰੈਗੂਲਰਲੀ ਸੁਣਦਾ ਹੁੰਦਾ ਤੇ ਮੈਂ ਜਦੋਂ ਤੁਸੀਂ ਅਪੀਲ ਕਰਦੇ, ਮੈਨੂੰ ਮਨ ਨੂੰ ਕਈ ਵਾਰ ਹੁੰਦਾ ਵੀ ਆ ਕਿ ਸਾਡੀ ਕੌਮ 'ਚ ਇਦਾਂ ਕਦੀ ਹੋਣੀ ਨਹੀਂ ਚਾਹੀਦੀ ਕਿ ਸਾਨੂੰ ਕਿਸੇ ਮੀਡੀਅਮ ਚਲਾਉਣ ਲਈ ਕਹਿਣਾ ਪੈ ਰਿਹਾ ਮੁੜ ਮੁੜ ਕੇ। ਜਦ ਕਿ ਦੂਜੀ ਗੱਲ, ਜਿੰਨੀ ਸੇਵਾ ਤੁਸੀਂ ਕੌਮ ਦੀ ਕਰ ਰਹੇ ਆ ਤੇ ਇੱਕ ਨਿਰਪੱਖ ਤੇ ਇੱਕ ਨਿਰਧੜ ਤਰੀਕੇ ਨਾਲ ਤੁਸੀਂ ਕੌਮ ਦੀ ਗੱਲ ਕਰਦੇ ਆ, ਡਾਕਟਰ ਸਾਹਿਬ ਕਰਦੇ ਆ ਕਿ ਸਾਨੂੰ ਜਗਾਉਂਦੇ ਆ, ਕਿਹੜੀ ਗੱਲਾਂ ਕਿੱਦਾਂ ਐਨਾਲਿਸਿਸ ਕਰਕੇ ਦੱਸਦੇ ਆ। ਤੇ ਸਤਿਗੁਰ ਕਿਰਪਾ ਕਰਨ, ਮੈਂ ਤਾਂ ਇਹ ਬੇਨਤੀ ਕਰੂੰ ਆਪਣੀ ਸਾਰੀ ਕੌਮ ਨੂੰ, ਸਿੱਖ ਕੌਮ ਨੂੰ, ਕਿ ਬਈ ਆਪਣੇ ਜਿਹੜੇ ਮੀਡੀਆ ਆ, ਚਾਹੇ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਆ, ਸੋਸ਼ਲ ਮੀਡੀਆ ਦੇ, ਚਾਹੇ TV 84 ਵਰਗੇ ਆ, ਜਿਹੜੀ ਕੌਮ ਦੀ ਗੱਲ ਕਰਦੇ ਆ, ਉਹਨਾਂ ਲਈ ਬੇਝਿਜਕ ਹੋ ਕੇ ਬਿਨਾਂ ਸੋਚੇ ਸਮਝੇ ਵੱਧ ਤੋਂ ਵੱਧ ਹੈਲਪ ਮਦਦ ਕਰਿਆ ਕਰੋ। ਦਸਵੰਧੀ ਪਾਇਆ ਭੇਟਾ ਕਰਨ ਦਾ ਇਸ ਟਾਈਮ ਸਾਨੂੰ ਕੌਮ ਨੂੰ ਘਰ ਬਣਾਉਣ ਦੀ ਲੋੜ ਆ ਖਾਲਿਸਤਾਨ ਦੀ, ਤੇ ਸਾਨੂੰ ਸਭ ਤੋਂ ਵੱਧ ਇੱਦਾਂ ਦੀ ਮੀਡੀਆ ਦੀ ਸਪੋਰਟ ਕਰਨੀ ਚਾਹੀਦੀ ਆ। ਇਹ ਬੇਨਤੀ ਕਰੂੰਗਾ। ਬਾਕੀ ਸਤਿਗੁਰ ਦੀ ਕਿਰਪਾ ਨਾਲ ਜਿਹੜੀ ਵਿਸਾਖੀ ਦਾ ਦਿਹਾੜਾ ਤੁਸੀਂ ਆਏ ਆ, ਜੀ ਆਇਆਂ ਨੂੰ, ਸਾਰੀ ਕੌਮ ਨੂੰ ਬਹੁਤ ਮੁਬਾਰਕ, ਵਿਸਾਖੀ ਦੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨਵਾਦ ਜੀ। ਸਾਡੀਆਂ ਭੈਣਾਂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਵਿਚਾਰ ਸੁਣਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? I think I just want to say that ਜਿਹੜੇ ਨਗਰ ਕੀਰਤਨ ਹੁੰਦੇ ਆ, they're really important for the idea of building ਸੰਗਤ and for the idea of building community। ਜਿਹੜੀ ਆਪਣੀ ਆਜ਼ਾਦੀ ਹੁੰਦੀ ਆ ਜਾਂ or fighting for our rights even within America, the only way we can do them if ਜੇ ਆਪਣੀ ਸੰਗਤ strong ਹੁੰਦੀ ਆ, if our community is well built. The ability to come here and to see how much sangat is out here, see how many heads there are. I mean, if it's kind of a man in yourself, there's so many people here, there's so many people that care. I mean, there's so many people that look so different, you know, people always judge from the bana instead of what actually is inside.
So I think it's just it's really inspiring to be able to be in spaces like this and to be able to continue organizing and standing with our community and our Sangat. Thank you so much. And ਮੈਂ ਵੀ ਇਹਦੇ ਨਾਲ ਸਹਿਮਤ ਹੈਗੀ ਹਾਂ ਕਿ ਬਹੁਤ ਇੰਪੋਰਟੈਂਟ ਹੈਗਾ ਕਿ ਅਸੀਂ ਸਾਰੇ ਜੁੜੇ ਹੋਏ ਹਾਂ ਅਤੇ ਅਸੀਂ ਸਾਰੇ ਇੱਥੇ ਪਹੁੰਚੇ ਹੋਏ ਹਾਂ ਸੰਗਤ ਲਈ, ਸੰਗਤ ਨਾਲ ਜੁੜਨ ਲਈ, ਅਤੇ ਅਸੀਂ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਵਧੀਆ ਕਰਦੇ ਪਏ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈ, ਆਪਣੇ ਨੌਜਵਾਨ ਵੀ ਜਿਹੜੇ ਆਪਣੇ ਵਿਚਾਰ ਦੇ ਰਹੇ ਨੇ। ਸੋ ਕਿੱਦਾਂ ਮਹਿਸੂਸ ਕਰ ਰਹੇ ਹੋ, ਕੀ ਵਿਚਾਰ ਦੇਣੇ ਚਾਹੋਗੇ ਆਪਣੀ ਜੰਗ ਸਭ ਤੋਂ ਪਹਿਲਾਂ ਤਾਂ ਭੈਣ ਜੀ ਵਿਸਾਖੀ ਦੇ ਇਸ ਦਿਹਾੜੇ ਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਨ ਨੂੰ ਖੁਸ਼ੀ ਮਿਲਦੀ ਹੈ ਜੀ ਜਦੋਂ ਇੰਨਾ ਇਕੱਠ ਦੇਖਦੇ ਹਾਂ, ਸਿੱਖ ਸੰਗਤ ਆਉਂਦੀ ਆ ਦੂਰੋਂ ਦੂਰੋਂ ਚੱਲ ਕੇ, ਆਪਣਾ ਯੂਥ ਵੀ ਪਹੁੰਚਿਆ ਜੀ, ਆਪਣੇ ਬਜ਼ੁਰਗ ਮਾਵਾਂ ਭੈਣਾਂ ਸਾਰੇ ਪਹੁੰਚੇ ਨੇ। ਬਹੁਤ ਵਧੀਆ ਲੱਗ ਰਿਹਾ ਤੇ ਖਾਲਸਾ ਦਿਵਸ ਦਾ ਚਾਹੀਦਾ ਵੀ ਹੈ ਕਿਉਂਕਿ ਖਾਲਸਾ ਦਿਵਸ ਦਾ ਜਨਮ ਦਿਹਾੜਾ ਹੈ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜਿਹੜਾ ਖਾਲਸਾ ਹੈ ਆਪਣਾ। ਸੋ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਸਾਰੀ ਸੰਗਤ ਨੂੰ ਦੇਖ ਕੇ ਜੀ ਪਹਿਲਾਂ ਆਪਣੇ ਜਾਣੀ ਕਿ ਪਰਿਵਾਰ ਦੀ ਤਰ੍ਹਾਂ ਇੱਕ ਮਾਹੌਲ ਬਣ ਜਾਂਦਾ ਜੀ ਇਹ। ਬਾਕੀ ਗਦਰੀ ਬਾਬਿਆਂ ਦੀ ਧਰਤੀ ਹੈ, ਸਟਾਕਟਨ ਆ, ਸਭ ਤੋਂ ਪਹਿਲਾਂ ਇਹ ਅਮਰੀਕਾ ਦਾ ਗੁਰਦੁਆਰਾ ਜੋ 1912 ਦੇ ਵਿੱਚ ਇਹ ਬਣਿਆ ਹੋਇਆ ਇੱਥੇ, ਸਭ ਤੋਂ ਪੁਰਾਣਾ ਇਹ ਗੁਰੂ ਘਰ ਅਮਰੀਕਾ ਦਾ ਹੈਗਾ ਜੀ। ਅਤੇ ਗਦਰੀ ਬਾਬਿਆਂ ਦਾ ਧਰਤੀ ਹੈ ਅਤੇ ਇੱਥੇ ਆਪਾਂ ਆਪਣੀ ਸਿਹਤ ਲੈ ਕੇ ਜਾਵਾਂਗੇ ਕੋਈ ਨਾ ਵਧੀਆ ਹੈ ਨਾ। ਅਤੇ ਬਹੁਤ ਵਧੀਆ ਲੱਗਿਆ ਤੁਹਾਡਾ ਸਾਰਾ ਪੱਤਰਕਾਰ ਮੀਡੀਆ ਦਾ ਸਾਡਾ ਬਹੁਤ ਬਹੁਤ ਧੰਨਵਾਦ ਸਾਡੀਆਂ ਜੋ ਇਸ ਵਿਸ਼ਾਲ ਨਗਰ ਕੀਰਤਨ ਨੂੰ ਸਭ ਪ੍ਰੋਗਰਾਮ ਨੂੰ ਬਹੁਤ ਕਵਰ ਕਰ ਰਹੇ ਹੋ ਤੁਸੀਂ। ਥੈਂਕ ਯੂ। ਸੋ ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਨੌਜਵਾਨ ਵੀ ਮੌਜੂਦ ਨੇ, ਸੋ ਆਪਣੇ ਵਿਚਾਰ ਦੇਣਾ ਚਾਹੁੰਦੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ? ਹਾਂਜੀ, ਤੁਸੀਂ ਇੰਡੀਆ ਤੋਂ ਪੰਜਾਬ ਤੋਂ ਨਵੇਂ ਆਏ ਹੋ, ਸੋ ਕਿੱਦਾਂ ਮਹਿਸੂਸ ਕਰ ਰਹੇ ਹੋ ਉੱਥੇ ਤੇ ਇੱਥੇ, ਕਿੱਦਾਂ ਕੀ ਡਿਫਰੈਂਸ ਮਹਿਸੂਸ ਕਰ ਰਹੇ ਹੋ? ਡਿਫਰੈਂਸ ਤਾਂ ਇੱਥੇ ਜੀ ਆਪਣਾ ਹੈਗਾ, ਆਪਾਂ ਨੂੰ ਖੁੱਲ੍ਹ ਪੂਰੀ ਆਜ਼ਾਦੀ ਹੈ। ਹਾਂਜੀ, ਪੂਰੀ ਆਜ਼ਾਦੀ ਕਹਿੰਦੇ ਸਾਨੂੰ ਇੱਥੇ ਮਿਲੀ ਹੈ ਨਾ, ਅਤੇ ਉੱਥੇ ਪੰਜਾਬ ਵਿੱਚ ਸਾਡੇ 'ਤੇ ਕਈ ਰਿਸਟ੍ਰਿਕਸ਼ਨਸ ਨੇ। ਤੁਸੀਂ ਇਹ ਨਹੀਂ ਕਹਿ ਸਕਦੇ, ਇਹ ਨਹੀਂ ਬੋਲ ਸਕਦੇ, ਖਾਲਸਾ ਨਹੀਂ ਬੋਲ ਸਕਦੇ ਹੈ ਨਾ, ਆਪਣੀ ਕੋਈ ਵੀ ਗੱਲ ਨਹੀਂ ਕਹਿ ਸਕਦੇ। ਸੋ ਇਹ 'ਤੇ ਡਿਫਰੈਂਸ ਹੈਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਖਾਲਿਸਤਾਨ ਬਣਨਾ ਚਾਹੀਦਾ ਵਾ ਕਿਉਂਕਿ ਦੇਖੋ ਆਪਣਾ ਸਾਰੇ ਹੁਣ ਆਪਣਾ ਘਰ ਪਰਿਵਾਰ ਛੱਡ ਕੇ ਆਉਂਦੇ ਇੰਡੀਆ, ਪੰਜਾਬ ਵਿੱਚ ਸਰਕਾਰਾਂ ਆਪਣਾ ਧੱਕਾ ਕਰਦੀਆਂ ਆਉਂਦੇ ਆ ਅਤੇ ਆਹੀ ਹੁਣ ਆਪਣਾ ਦੇਖੋ ਆਪਣੇ ਫੈਮਲੀਆਂ ਨੂੰ ਛੱਡ ਕੇ ਆਉਂਦੇ। ਇਹੀ ਆਪਣਾ ਖਾਲਿਸਤਾਨ ਬਣਿਆ ਹੋਵੇ ਅਤੇ ਸਾਰੇ ਆਪਣਾ ਇੱਕ ਪਰਿਵਾਰ ਆਪਣਾ ਮਿਲ ਜੁਲ ਕੇ ਰਹਿੰਦਾ, ਆਪਣਾ ਵਧੀਆ ਤਰੀਕੇ ਆਪਣੇ ਪੰਜਾਬੀਆਂ ਦੇ ਕੰਮਕਾਰ ਕਰਦੇ ਆ, ਕਿਸਾਨਾਂ ਨੂੰ ਉਹਨਾਂ ਦੇ ਫਸਲਾਂ ਦੇ ਵਧੀਆ ਆਪਣੇ ਰੇਟ ਮਿਲਦੇ ਆ। ਹਾਂਜੀ, ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਰਕਾਰ ਨਹੀਂ ਕਹਿੰਦੇ ਕਹਿੰਦੇ ਉਹਦੇ ਕੰਮ ਉਹਨਾਂ ਸੇ ਤੇਰਾ ਨਹੀਂ ਹੋ ਜਾਂਦਾ ਹੋਰੀ ਨਹੀਂ ਜਾਉਂਦੀ
ਚਿੰਦਿਆ ਫਲ ਪਾਵਨਾ ਹਉਮੈ ਵਿੱਚ ਉਚਾਏ। ਸੋ ਜਿਸ ਤਰ੍ਹਾਂ ਕਿ ਨਗਰ ਕੀਰਤਨ ਦੇ ਨਾਲ ਨਾਲ ਜਿਸ ਤਰ੍ਹਾਂ ਕਿ ਸਫਾਈ ਦਾ ਵੀ ਧਿਆਨ ਰੱਖਿਆ ਜਾਂਦਾ ਸਿੱਖ ਸੰਗਤਾਂ ਵਾਸਤੇ। ਸੋ ਸੇਵਾਦਾਰ ਮੇਰੇ ਨਾਲ ਮੌਜੂਦ ਨੇ, ਕਹਿੰਦੇ ਨੇ ਆਪਾਂ ਤੁਸੀਂ ਦੱਸੋ ਕਿਹੜੀ ਕਿਹੜੀ ਤੁਸੀਂ ਸੇਵਾ ਕਰ ਰਹੇ ਹੋ? ਵੈਸੇ ਸਾਰੀ ਸੇਵਾ ਜੋੜੇ ਘਰ ਤੋਂ ਲੈ ਕੇ ਹਨਾ ਲੰਗਰਾਂ ਤੱਕ ਸਾਰੀ ਸੇਵਾ ਸਫਲ ਹੁੰਦੀ ਹੈ, ਪਰ ਤੁਸੀਂ ਕਿਹੜੀ ਸੇਵਾ ਕਰ ਰਹੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਹਰ ਸਾਲ ਦੀ ਆਪਣਾ ਤਰ੍ਹਾਂ ਸੇਵਾ ਹੁੰਦੀ ਹੈ, ਪਾਣੀ ਦੀ ਸੇਵਾ, ਫੁੱਲਾਂ ਦੀ ਸੇਵਾ ਤੇ ਝਾੜੂ ਦੀ ਸੇਵਾ। ਸੋ ਧਿਆਨ ਰੱਖਿਆ ਜਾਂਦਾ ਕਿਉਂਕਿ ਹੁਣ ਜਿੱਦਾਂ ਗਰਮੀ ਵੀ ਬੜੀ ਆ ਤੇ ਉਸ ਕਰਕੇ ਫਿਰ ਟੈਂਕ ਦੇ ਪਾਣੀ ਭਰ ਕੇ ਤੇ ਸੰਗਤਾਂ ਦਾ ਧਿਆਨ ਰੱਖਿਆ ਜਾਂਦਾ ਤੇ ਸੇਵਾ ਸਾਰੀਆਂ ਮਹੱਤਵ ਆ। ਤੇ ਵਿਸਾਖੀ ਦੇ ਦਿਹਾੜੇ ਤੇ ਸੋ ਬੜਾ ਸ਼ੁਕਰਾਨਾ ਕਰੀਦਾ ਮਾਲਕ ਦਾ ਕਿ ਸਾਨੂੰ ਸੇਵਾ ਬਖਸ਼ੀ ਹਰ ਸਾਲ ਦੀ ਤਰ੍ਹਾਂ। ਹਾਂਜੀ ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੋਗੇ? ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵਿਸਾਖੀ ਦੇ ਦਿਹਾੜੇ ਤੇ ਸਟਾਕਟਨ ਦੀ ਧਰਤੀ ਤੇ ਨਗਰ ਕੀਰਤਨ ਜਿਹੜਾ ਕਿ ਨਿਕਲਣ ਜਾ ਰਿਹਾ ਆ। ਸੋ ਸਾਡੀ ਹਰ ਸਾਲ ਦੀ ਤਰ੍ਹਾਂ ਨਿਰਭਉ ਸੇਵਾ ਸੁਸਾਇਟੀ ਵੱਲੋਂ ਸੋ ਇੱਥੇ ਪਾਣੀ ਦੀ ਤੇ ਫੁੱਲਾਂ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਸੋ ਸਾਰੇ ਵੀਰ ਇੱਥੇ ਸਾਡੇ ਨਾਲ ਸੇਵਾ ਕਰ ਰਹੇ ਆ। ਸੋ ਨਾਈਸ, ਥੈਂਕ ਯੂ ਸੋ ਮਚ। ਥੈਂਕ ਯੂ। ਹਾਂਜੀ ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗ ਰਿਹਾ ਹੈ ਅੱਜ ਸਟਾਕਟਨ ਵਿੱਚ ਸਾਰੀ ਸਿੱਖ ਸੰਗਤ ਆਲ ਅਰਾਊਂਡ ਕੈਲੀਫੋਰਨੀਆ US ਤੋਂ ਸਾਰੀ ਆਈ ਹੋਈ ਦੂਰ ਦੂਰ ਦੀ ਸੰਗਤ ਇੱਥੇ ਹੁਮਾ ਕੇ ਪਹੁੰਚੀ ਹੋਈ ਹੈ। ਬਹੁਤ ਵਧੀਆ ਲੱਗ ਰਿਹਾ ਹੈ। ਵਿਸਾਖੀ ਦਾ ਇੰਨਾ ਇਕੱਠ ਹੋ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਹੁਤ ਕਿਰਪਾ ਹੋਈ, ਅਟੁੱਟ ਕਿਰਪਾ ਵਰਤ ਰਹੀ ਹੈ। ਇੰਨਾ ਸੰਗਤ ਦਾ ਹੁਮਾ ਕੇ ਪਹੁੰਚੀ ਹੋਈ ਹੈ। ਬਹੁਤ ਵਧੀਆ ਲੱਗ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵਿਊਅਰਸ, ਗੱਲਬਾਤ ਕਰਨ ਜਾ ਰਹੇ ਹਾਂ। ਭਾਈ ਸਾਹਿਬ ਮੇਰੇ ਨਾਲ ਮੌਜੂਦ ਨੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਸਿੱਖ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅੱਜ ਜੀ ਇੱਥੇ ਗਦਰੀ ਬਾਬਿਆਂ ਦੀ ਪਾਵਨ ਧਰਤੀ ਦੇ ਉੱਤੇ 26ਵਾਂ ਨਗਰ ਕੀਰਤਨ ਹੈ ਔਰ ਮੈਨੂੰ ਯਾਦ ਹੈ ਜਦੋਂ ਇੱਥੇ ਪਹਿਲਾ ਨਗਰ ਕੀਰਤਨ ਸ਼ੁਰੂ ਹੋਇਆ ਸੀਗਾ ਤੇ ਅੱਜ 26ਵਾਂ ਹੈ ਔਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆ। ਕੇਸਰੀ ਰੰਗ ਦੇ ਵਿੱਚ ਸਾਰਾ ਸਟਾਕਟਨ ਇਸ ਵੇਲੇ ਰੰਗਿਆ ਪਿਆ ਆ ਔਰ ਖਾਲਸੇ ਦੇ ਜਨਮ ਦਿਨ ਦੇ ਉੱਤੇ ਇਹ ਜੋ ਇਕੱਠ ਆ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਆ ਔਰ ਕੌਮ ਦੀ ਆਜ਼ਾਦੀ ਦੀ ਗੱਲ ਚੌਹੀਂ ਪਾਸੀ ਹੋ ਰਹੀ ਹੈ। ਤੇ ਸੋ ਅਸੀਂ ਤੁਹਾਨੂੰ ਇੱਥੇ ਆਉਣ ਲਈ ਜੀ ਆਇਆਂ ਕਹਿੰਦੇ ਆ। ਤੁਹਾਡੀ ਕਵਰੇਜ ਦਾ ਥੈਂਕ ਯੂ ਔਰ ਸਮੂਹ ਖਾਲਸਾ ਪੰਥ ਨੂੰ ਖਾਲਸੇ ਦੇ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਉਹਨਾਂ ਕੋਲ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ 26ਵਾਂ ਨਗਰ ਕੀਰਤਨ ਹੈ ਜੀ। ਇਹ ਗਦਰੀ ਬਾਬਿਆਂ ਦੇ ਧਾਰਮਿਕ ਸਥਾਨ ਤੇ ਜਿੱਥੇ ਗਦਰੀ ਬਾਬਿਆਂ ਦੀਆਂ ਕੁਰਬਾਨੀਆਂ ਦੀ ਸਦਕਾ ਸਾਨੂੰ ਇਹ ਗੁਰੂ ਘਰ ਹੋਇਆ ਤੇ ਖਾਲਸੇ ਦੀ ਬੜੀ ਚੜ੍ਹਦੀ ਕਲਾ ਇੱਥੇ ਆ। ਖਾਲਿਸਤਾਨ ਦੇ ਨਾਅਰੇ ਲੱਗਦੇ ਆ ਤੇ ਹਰ ਵੇਲੇ ਖਾਲਿਸਤਾਨ ਹੀ ਹੋਈ ਪਈ ਆ। ਵਾਹਿਗੁਰੂ ਦੀ ਬੜੀ ਅਪਾਰ ਕਿਰਪਾ ਆ ਤੇ ਬਾਕੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਅਸੀਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਤੁਹਾਨੂੰ ਵੀ ਬਹੁਤ ਬਹੁਤ ਵਧਾਈ ਜੀ ਕਿ ਖਾਲਸੇ ਦੇ ਖਾਲਸਾ ਦਿਵਸ ਦੀ। ਹਾਂਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਸੋ ਵਿਊਅਰਸ, ਮੇਰੇ ਨਾਲ ਨੌਜਵਾਨ ਮੌਜੂਦ ਨੇ। ਕਹਿੰਦੇ ਨੇ ਆਪਾਂ ਇੰਡੀਆ ਤੋਂ ਹੁਣੇ ਪੰਜਾਬ ਤੋਂ ਹੁਣੇ ਆਏ ਆ। ਸੋ ਕਹਿੰਦੇ ਮਾਹੌਲ ਇਹਨਾਂ ਕੋਲ ਪੁੱਛ ਲੈਣਾ ਕਿੱਦਾਂ ਦਾ ਉੱਥੇ ਦਾ ਤੇ ਇੱਥੇ ਦਾ ਕਿੱਦਾਂ ਦਾ। ਹਾਂਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ। ਗੁਰੂ ਘਰ ਦੇ ਵਿੱਚ ਤੇ ਮਾਹੌਲ ਜਿੱਦਾਂ ਪੰਜਾਬ 'ਚ ਹੀ ਉੱਦਾਂ ਦਾ ਹੀ ਆ, ਪਰ ਜੇ ਹੱਕਾਂ ਦੀ ਗੱਲ ਕਰਦੇ ਆ ਤੇ ਇੱਥੇ ਆਪਾਂ ਨੂੰ ਬੋਲਣ ਦੀ ਆਜ਼ਾਦੀ ਹੈਗੀ ਆ। ਮਤਲਬ ਪੰਜਾਬ ਦੇ ਵਿੱਚ ਜੇ ਆਪਾਂ ਬੋਲਦੇ ਆ ਤੇ ਜਾਂ ਤੇ ਉੱਥੇ ਝੂਠੇ ਕੇਸ ਪਾ ਕੇ ਅੰਦਰ ਮਤਲਬ ਕਰ ਦਿੱਤਾ ਜਾਂਦਾ ਨੌਜਵਾਨਾਂ ਨੂੰ,
ਜਾਂ ਫਿਰ ਨਸ਼ਿਆਂ ਦੇ ਕੇਸ ਪਾ ਕੇ ਇਹਦੇ ਅੰਦਰ ਕਰ ਦਿੱਤਾ ਜਾਂਦਾ। ਜਿੱਦਾਂ ਕਿ ਆਪਾਂ ਵੇਖਦੇ ਹਾਂ ਕਿ ਭਾਈ ਅਮਰਪਾਲ ਸਿੰਘ ਹੁਣੀ ਜਿੱਦਾਂ ਦੁਬਈ ਤੋਂ ਗਏ ਸੀ, ਉਹ ਵੀ ਜਾਣੀ ਕਿ ਪੰਜਾਬ ਦੀ ਆਜ਼ਾਦੀ ਵਾਸਤੇ ਗੱਲ ਕਰਦੇ ਪਏ ਸੀ, ਤੇ ਉਹਨਾਂ ਨੂੰ ਮਤਲਬ ਅੰਦਰ ਮਤਲਬ ਕਰ ਦਿੱਤਾ ਹੈਗਾ। ਤੇ ਹੁਣ NSA ਜਿਹੜੀ ਉਹਨਾਂ ਦੀ ਮਤਲਬ ਖਤਮ ਹੋ ਗਈ ਆ, ਉਹ ਫਿਰ 1 ਸਾਲ ਦੀ ਫਿਰ ਵਧਾ ਦਿੱਤੀ ਹੈਗੀ ਆ। ਮਤਲਬ ਜੇ ਗੱਲ ਕਰੀਏ ਤੇ ਉੱਥੇ ਹੱਕ ਤੇ ਵੈਸੇ ਕੋਈ ਬੋਲਣ ਦਾ ਵੀ ਹੱਕ ਨਹੀਂ ਲੋਕਾਂ ਨੂੰ ਹੈਗਾ ਵੀ, ਕਿਉਂਕਿ ਜੇ ਆਪਾਂ ਮਤਲਬ ਕਹਿੰਦੇ ਆ ਵੀ ਲੋਕਤੰਤਰ, ਉੱਥੇ ਲੋਕਤੰਤਰ ਦਾ ਮਤਲਬ ਤਾਂ ਇਹੋ ਹੀ ਆ ਵੀ ਲੋਕਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਦਿੱਤੇ ਜਾਣ। ਬਿਲਕੁਲ ਮਤਲਬ ਉਹਨਾਂ ਨੂੰ ਬੋਲਣ ਦਾ ਮੌਕਾ ਤੇ ਦਿੱਤਾ ਜਾਵੇ ਨਾ। ਜਦੋਂ ਬੋਲਦੇ ਨੇ ਤਾਂ ਨਾਲ ਹੀ ਬਿਲਕੁਲ ਉੱਥੇ ਉਹੀ ਝੂਠੇ ਕੇਸ ਪਾ ਕੇ ਹੁਣ ਨੌਜਵਾਨ ਕਹਿੰਦੇ ਪੰਜਾਬ ਤੇ ਇੱਧਰ ਆ ਰਹੇ, ਇਸੇ ਕਰਕੇ ਆ ਰਹੇ ਆ ਕਿਉਂਕਿ ਉੱਥੇ ਬੋਲਣ ਦੀ ਆਜ਼ਾਦੀ ਹੈ ਨਹੀਂ ਗੀ। ਹਾਂਜੀ, ਥੈਂਕ ਯੂ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਓਕੇ ਜੀ ਭੈਣ ਜੀ, ਆਪਣੇ ਬੱਚੇ ਆ ਗਏ ਆ। ਹਾਂਜੀ, ਛੋਟੀਆਂ ਬੱਚੀਆਂ ਬੜੀਆਂ ਪਿਆਰੀਆਂ। ਹਾਂਜੀ ਹਾਂਜੀ, ਇੱਧਰ ਮੂੰਹ ਕਰੋ। ਓਕੇ, ਪਾਠ ਆਂਦਾ ਤੁਹਾਨੂੰ? ਮੂਲ ਮੰਤਰ ਦਾ ਪਾਠ ਆਂਦਾ? ਏਕ ਓਂਕਾਰ? ਹਾਂਜੀ ਚਲੋ। ਵਾਹਿਗੁਰੂ ਸਿਰ ਢੱਕ ਕੇ ਨਾ। ਛੋਟੀਆਂ ਬੱਚੀਆਂ ਨੇ, ਇਹਨਾਂ ਤੋਂ ਪੁੱਛਦੇ ਆ ਨਾ ਮੂਲ ਮੰਤਰ ਦਾ ਪਾਠ ਨਾ। ਹਾਂਜੀ ਬੋਲੋ, ਸਾਰੇ ਬੋਲਣਾ, ਠੀਕ ਹੈ? ਏਕ ਓਂਕਾਰ ਸਤਨਾਮ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਸਾਧ ਜਪ ਆਦਿ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੈਰੀ ਗੁੱਡ ਥੈਂਕ ਯੂ ਓਕੇ। ਹਾਂਜੀ ਆ ਜਾਓ, ਵੈਰੀ ਗੁੱਡ। ਪਹਿਲੇ ਪਰਸਨ ਨੇ ਜਿਹੜੇ ਕਹਿੰਦੇ ਸਾਡੀ ਇੰਟਰਵਿਊ ਲਓ। ਇਹਨਾਂ ਨੇ ਬੜੀ ਸੇਵਾ ਕਰ ਰਹੇ ਨੇ ਨਾ, ਸੰਗਤਾਂ ਨੂੰ ਲਿਆ ਰਹੇ ਨੇ ਬੱਗੀਆਂ ਦੇ ਉੱਤੇ, ਬੜੀ ਵਧੀਆ ਸੇਵਾ ਕਰ ਰਹੇ ਨੇ। ਕੈਮਰਾ ਜੇ ਰੀਚ ਕਰ ਰਿਹਾ ਤੇ ਫਿਰ ਤੇ ਮੈਂ ਇਹਨਾਂ ਨੂੰ ਨਹੀਂ ਦੁਬਾਰਾ, ਠੀਕ ਹੈ? ਹਾਂਜੀ ਬੋਲੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਕਿ ਅੱਜ ਸਟਾਕਟਨ ਗੁਰੂ ਘਰ ਗਦਰੀ ਬਾਬਿਆਂ ਦੇ ਅੱਜ ਨਗਰ ਕੀਰਤਨ ਹੈ ਜੀ। ਵਿਸਾਖੀ ਦਾ ਦਿਹਾੜਾ ਹੈ, ਸੰਗਤ ਹਮਰਾ ਕੇ ਪਹੁੰਚ ਰਹੀ ਹੈ ਇੱਥੇ। ਬਹੁਤ ਸੰਗਤ ਦਾ ਇਕੱਠ ਆ ਜੀ, ਵੈਦਰ ਬਹੁਤ ਵਧੀਆ ਤੇ ਵੈਦਰ ਦਾ ਵੀ ਬਹੁਤ ਆਨੰਦ ਲੈ ਰਹੀ ਸੰਗਤ। ਜੋ ਕਿ ਅੱਜ ਸੰਗਤ ਬਹੁਤ ਜ਼ਿਆਦਾ ਅੱਗੇ ਨਾਲੋਂ ਮੈਂ ਕਹਿੰਦਾ ਦੁਗਣੀ ਤਿਗਣੀ ਸੰਗਤ ਆਈ ਆ। ਇਸ ਤਰ੍ਹਾਂ ਹੀ ਤੇ ਦੂਰੂ ਢੇਡਿਆਂ ਤੋਂ, ਯੂਬਾ ਸਿਟੀ ਤੋਂ, ਕੀ ਦੂਰੂ ਇੱਥੇ ਕੈਨੇਡਾ ਤੋਂ ਸੰਗਤ ਪਹੁੰਚ ਗਈ ਆ ਜੀ। ਅੱਜ ਬਹੁਤ ਜ਼ਿਆਦਾ ਸੰਗਤ ਆਈ ਅੱਜ ਤੇ ਚਲੋ ਮਹਾਰਾਜ ਦੀਆਂ ਖੁਸ਼ੀਆਂ ਲੈਣ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਤੇ ਸੁਖ ਸਵੇ ਆਪਣੇ ਘਰਾਂ 'ਚ ਪਹੁੰਚਣ ਤੇ ਜਿਹੜੇ ਘਰ ਬੈਠੇ TV 84 ਚੈਨਲ ਵੇਖਦੇ ਪਏ ਆ ਤਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਅਗਲੇ ਸਾਲ ਆਪਣਾ ਮੇਲੇ ਦਾ ਆਨੰਦ ਮਾਣੋ ਤੇ ਆਓ ਤੇ ਮੇਲੇ ਦੀ ਰੌਣਕ ਵਧਾਓ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਔਰ ਭੈਣ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਕਹਿ ਰਹੇ ਨੇ ਕਿ ਸਾਰੇ ਸੀਨੀਅਰ ਲੀਡਰ ਆਏ ਨੇ। ਆ ਜਾਓ ਸੀਨੀਅਰ ਲੀਡਰ ਜੀ, ਆਪਣੇ ਵਿਚਾਰ ਦਵੋ ਜੀ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਸਟਾਕਟਨ ਦੀ ਧਰਤੀ ਤੇ ਗਦਰੀ ਵਾਲੇ ਬਾਬੇ ਜਿਨ੍ਹਾਂ ਨੇ ਗਦਰ ਮਚਾਇਆ 1947 ਦੇ ਵਿੱਚ ਤੇ ਭਾਰਤ ਨੂੰ ਆਜ਼ਾਦੀ ਲੈ ਕੇ ਦਿੱਤੀ। ਅੱਜ ਉੱਥੇ ਯੋਧਿਆਂ ਦਾ ਇਕੱਠ, ਸੰਗਤ ਦਾ ਇਕੱਠ ਸਟਾਕਟਨ ਦੀ ਧਰਤੀ ਤੇ ਦਿਖਾਲ ਰਿਹਾ ਕਿ ਅਸੀਂ ਆਪਣੇ ਵਤਨ ਨੂੰ, ਆਪਣੇ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ ਹਜੇ ਵੀ ਵਚਨਬੱਧ ਹਾਂ। ਗੁਰੂ ਸਾਹਿਬ ਚੜ੍ਹਦੀਆਂ ਕਲਾਂ ਬਖਸ਼ੇ। ਇਸ ਵਿਸਾਖੀ ਦੇ ਮੌਕੇ ਤੇ ਸਾਰੀਆਂ ਸੰਗਤਾਂ ਨੂੰ, ਖਾਸ ਕਰਕੇ TV 84 ਜੋ ਇੰਨੀ ਬਹੁਤ ਅਹਿਮ ਭੂਮਿਕਾ ਨਿਭਾ ਰਿਹਾ, ਡਾਕਟਰ ਅਮਰਜੀਤ ਸਿੰਘ ਹੁਣੀ, ਉਹਨਾਂ ਦੀ ਬਕਾਇਦਾ ਟੀਮ ਹਰ ਜਗ੍ਹਾ ਤੇ ਪਹੁੰਚੇ ਹੁੰਦੇ ਆ। ਸੋ ਗੁਰੂ ਸਾਹਿਬ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਆਓ ਆਪਾਂ ਸਾਰੇ ਐਦ ਲਈਏ ਇਹਨਾਂ ਦਿਨਾਂ ਦੇ ਵਿੱਚ। ਆਪਾਂ ਇਹ ਪੱਕਾ ਕਰੀਏ ਕਿ ਜੋ ਵੀ ਸਾਡੇ ਕੰਮ ਪੈਂਡਿੰਗ ਨੇ, ਭਾਵੇਂ ਉਹ ਪੰਜਾਬੀ ਪੜ੍ਹਾਉਣ ਦਾ ਬੱਚਿਆਂ ਨੂੰ, ਭਾਵੇਂ ਉਹ ਸਮਾਜਿਕ ਲੈਵਲ ਦੇ ਉੱਤੇ ਆਪਣੀ ਕਮਿਊਨਿਟੀ ਨੂੰ ਉੱਪਰ ਚੱਕਣ ਦੇ ਲਈ, ਇਹ ਸਾਰੇ ਹੀ ਕੀ ਕਹਿੰਦੇ ਹੁੰਦੇ ਆ ਫਨਲ ਹੋ ਕੇ, ਜਿਵੇਂ ਆਪਾਂ ਇੱਕ ਢਾਂਚੇ ਦੇ ਵਿੱਚ ਪਰੋ ਕੇ ਵਰਲਡ ਸਿੱਖ ਪਾਰਲੀਮੈਂਟ ਬਣਾਈ ਹੋਈ ਆ, ਉਸੇ ਢੰਗ ਦੇ ਨਾਲ ਆਪਾਂ ਪਾਰਲੀਮੈਂਟਰੀ ਸਿਸਟਮ ਨੂੰ ਸੋਚੀਏ ਕਿ ਖਾਲਸਾ ਜਿਹੜਾ ਇੱਕ ਖੁਦ ਦੇ ਵਿੱਚ ਇੱਕ ਪਾਰਲੀਮੈਂਟ ਆ। ਸੋ ਇਹ ਸਾਰੀ ਪਾਰਲੀਮੈਂਟ ਦਾ ਜਿਹੜਾ ਇੱਕ ਮਕਸਦ ਆ ਕਿ ਆਪਣੇ ਖਾਲਿਸਤਾਨ ਦੀ ਪ੍ਰਾਪਤੀ, ਆਪਣੇ ਮੁਲਕ ਦੀ ਪ੍ਰਾਪਤੀ, ਆਪਣੀ ਕਮਿਊਨਿਟੀ ਨੂੰ ਉੱਚਾ ਉੱਠ ਕੇ, ਸੋ ਇਸ ਪਾਰਲੀਮੈਂਟ ਦਾ ਪਾਰਟ ਬਣੀਏ।
ਆਪਾਂ ਸਾਰੇ ਜਣੇ ਆਪਣੇ ਕੌਮ ਦਾ ਪਾਰਟ ਬਣੀਏ, ਆਪਣੇ ਆਪਣੇ ਆਪਾਂ ਫਰਜ਼ ਪਛਾਣੀਏ। ਸੋ ਭਾਈ ਸੰਤੋਖ ਸਿੰਘ ਹੁਣੀ ਇੱਥੇ ਖੜੇ ਨੇ, ਸੋ ਬਹੁਤ ਸੇਵਾ ਨਿਭਾਉਂਦੇ ਨੇ, ਪਾਰਲੀਮੈਂਟ ਦੇ ਮੈਂਬਰ ਵੀ ਨੇ। ਸੋ ਇਹਨਾਂ ਨੇ ਜਿਹੜੀ ਇੱਕ ਨਿਸ਼ਕਾਮ ਸੇਵਾ ਇੰਨੇ ਸਾਲਾਂ ਤੋਂ ਕਰਦੇ ਆਉਂਦੇ ਨੇ। ਸੋ ਸਾਰੀ ਟੀਮ, ਭੈਣ ਜੀ ਨੂੰ ਤੁਸੀਂ ਹਮੇਸ਼ਾ ਦੇਖਦੇ ਰਹਿੰਦੇ ਹੋ, ਭੈਣ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਭੈਣ ਜੀ ਗੁਰੂ ਸਾਹਿਬ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਇਹਨਾਂ ਕਹਿੰਦਾ ਹੋਇਆ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ, ਕੀ ਕਹਿਣਾ ਚਾਹੋਗੇ? ਮੈਂ ਤਾਂ ਕੁਝ ਨਹੀਂ ਕਹਿਣਾ, ਵਧੀਆ ਜੀ। ਇੱਥੇ ਆਏ ਆ 2 ਸਾਲ ਹੋ ਗਏ ਮੈਨੂੰ ਆਇਆ ਨੂੰ, ਇੱਥੇ ਵਧੀਆ ਲੱਗਾ ਆ ਕੇ। ਤੇ ਆਪਣੀ ਜਿਹੜੀ ਸਿੱਖ ਸੰਗਤ ਆ ਸਾਰੀਆਂ ਦੀ ਹਮ ਆ ਕੇ ਸੇਵਾ ਵੀ ਕਰਦੇ ਆ, ਲੰਗਰ ਲਾਉਂਦੇ ਆ, ਸਭ ਕੁਝ ਕਰਦੇ ਆ ਜਿੱਦਾਂ ਇੱਥੇ ਆਪਾਂ ਕਰਦੇ ਆ। ਇੱਥੇ ਮੈਨੂੰ ਚਾਹੀਦਾ ਕਿ ਆਪਾਂ ਨੂੰ ਉੱਦਾਂ ਵੀ ਏਕਾ ਕਰਨਾ ਚਾਹੀਦਾ ਆ, ਪਰ ਆਪਣੇ ਅਲੱਗ-ਅਲੱਗ ਧੜੇ ਬਣੇ ਹੋ ਆ ਪੰਜਾਬ 'ਚ ਵੀ, ਇੱਥੇ ਵੀ। ਹਾਂਜੀ, ਜਿੱਦਾਂ ਹੁਣ ਸਾਰੀਆਂ ਪਾਰਟੀਆਂ ਵੀ ਆ, ਹੁਣ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਹੈਗੀ ਆ, ਹੋਰ ਆਪਣੀਆਂ ਪਾਰਟੀਆਂ ਸਾਰੀਆਂ, ਸਾਰੇ ਸਿੱਖ ਲੀਡਰ ਜਿੰਨੇ ਸਾਰੇ ਅਲੱਗ-ਅਲੱਗ ਧੜੇ ਆਪਣੇ ਅਲੱਗ-ਅਲੱਗ ਤੁਰਦੇ, ਏਕਾ ਕਰਕੇ ਨਹੀਂ ਤੁਰਦੇ। ਹੁਣ ਜਿੱਦਾਂ ਏਕਾ ਕਰਕੇ ਨਹੀਂ ਤੁਰਦੇ, ਆਪਣੀ ਵੋਟ ਵੀ ਆ, ਪੰਜਾਬ ਵੀ ਆ, ਵੰਡ ਹੋ ਜਾਂਦੀ ਆ। ਹੁਣ ਜਿੱਥੇ ਆਪਣੇ 2 ਬੰਦੇ ਖੜੇ ਹੈਗੇ, ਆਪਣੇ ਪੰਥ ਦੇ ਬੰਦੇ ਆ, ਪਰ ਵੰਡ ਹੋ ਜਾਂਦੇ ਆ। ਇੱਦਾਂ ਨਹੀਂ ਹੈਗਾ ਕਿ ਨਾ ਕਿ ਵੋਟ ਇੱਕ ਥਾਂ ਪੈਂਦੀ ਆ, ਦੂਜੇ ਬੰਦੇ ਨੂੰ ਫਾਇਦਾ ਹੁੰਦਾ ਆ। ਆਪਾਂ ਮੇਲਿਆਂ 'ਚ ਇਕੱਠੇ ਹੋ ਕੇ ਰਹਿੰਦੇ ਆ, ਸੇਵਾ ਕਰਦੇ ਆ, ਬਸ ਇਹੀ ਕਰਦੇ ਆ। ਪਰ ਆਪਾਂ ਇਹ ਨਹੀਂ ਕਰਦੇ ਕਿ ਆਪਾਂ ਇਕੱਠੇ ਹੋ ਕੇ ਪੰਜਾਬ ਸੋਚੀਏ, ਉਧਰ ਵੋਟ ਬੈਂਕ ਦਾ ਵੀ ਸੋਚੀਏ ਨਾ। ਗੱਲ ਤੇ ਆਪਣੀ ਤੌਰ ਤੇ ਸਾਰੇ ਕਰਨ ਡੇ ਨੇ ਪੰਜਾਬ ਬਾਰੇ, ਪਰ ਇਹ ਹੈ ਕਿ ਵੱਖਰੇ ਵੱਖਰੇ ਧੜੇ ਨੇ, ਪਰ ਗੱਲ ਤੇ ਆਪਣਾ ਮੁੱਦਾ ਤਾਂ ਇੱਕੋ ਹੀ ਹੈ। ਮੁੱਦਾ ਇੱਕੋ ਹੀ ਹੈ, ਇਸੇ ਗੱਲ ਦਾ ਆ ਕਿ ਮੁੱਦਾ ਇੱਕ ਆਪਾਂ ਇਕੱਠੇ ਕਾਹਦੇ ਨਹੀਂ ਤੁਰ ਸਕਦੇ। ਇਸੇ ਗੱਲ ਦਾ ਰੌਲਾ ਆ ਨਾ, ਇਹ ਸਾਰੇ ਅਲੱਗ-ਅਲੱਗ ਤੁਰਦੇ ਆ। ਆਪਾਂ ਇਕੱਠੇ ਵੀ ਤੁਰ ਸਕਦੇ ਨਾ, ਉਹਨੇ ਆਪਣੀ ਜਿੰਨਾ ਆਪਣਾ ਸਿੱਖ ਵੋਟ ਬੈਂਕ ਤਾਂ ਉਨਾ ਹੀ ਆਪਣਾ ਪੰਜਾਬ 'ਚ ਸਟਰੈਂਥ ਵਧੇਗੀ, ਉਨੀ ਸਟਰੈਂਥ ਵਧੂਗੀ ਸਾਡੀ, ਹੈ ਨਾ। ਤੇ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਇਕੱਠੇ ਤੁਰਨਾ ਚਾਹੀਦਾ ਨਾ। ਇੱਕ ਵਾਰੀ ਆਪਾਂ ਜੇ ਪੰਜਾਬ ਦਾ ਹੀ ਸੋਚਦੇ ਆ, ਹੈ ਨਾ, ਕਰਨਾ ਚਾਹੁੰਦੇ ਕੋਈ, ਇਕੱਠੇ ਹੋ ਕੇ ਤੁਰਨਾ ਚਾਹੀਦਾ। ਇੱਦਾਂ ਅਲੱਗ-ਅਲੱਗ ਤੁਰੇ ਰਹੋ, ਉਹਨਾਂ ਦਾ ਸਾਨੂੰ ਵੰਡਣਾ ਹੀ ਆ। ਉਹ ਤਾਂ ਚਾਹੁੰਦੇ ਅਸੀਂ ਅਲੱਗ ਤੁਰੀਏ, ਹੈ ਨਾ। ਉਹ ਤਾਂ ਚਾਹੁੰਦੇ ਕਿ ਅਸੀਂ ਖਿੱਲਰ ਕੇ ਰਹੀਏ, ਕਿ ਹਾਂ ਅਸੀਂ ਏਕਾ ਨਾ ਹੋਈਏ, ਕਦੇ ਅਸੀਂ ਆਪਣਾ ਹੀ ਸਸਤਾ ਕੇ ਕੁਝ ਕਰ ਨਾ ਸਕੀਏ। ਅਸੀਂ ਇਹ ਚਾਹੁੰਦੇ ਹਾਂ ਅਸੀਂ ਏਕਾ ਕਰੀਏ, ਆਪਣਾ ਬਣੀਏ ਨਾ, ਆਪਣੇ ਬਾਰੇ ਸੋਚੀਏ, ਕੁਝ ਪੰਜਾਬ ਬਾਰੇ ਸੋਚੀਏ ਨਾ, ਤਾਂ ਹੀ ਕੁਝ ਮਿਲੂਗਾ। ਹਾਂ, ਤਾਂ ਹੀ ਆਪਾਂ ਜੇ ਹੁਣ ਧਰਨੇ ਲਾਉਂਦੇ ਆ, ਧਰਨੇ ਲਾ ਕੇ ਤਾਂ ਨਹੀਂ ਆਪਣੇ ਕੋਈ ਗੱਲਾਂ ਬਣਨੀਆਂ। ਜੇ ਇਹਦਾ ਲੜਨਾ ਆ ਤਾਂ ਟੇਬਲ ਤੇ ਵੀ ਤਗੜਾ ਹੋਣਾ ਪੈਣਾ, ਜੰਗ 'ਚ ਵੀ ਤਗੜਾ ਹੋਣਾ ਪੈਣਾ। ਟੇਬਲ ਤੇ ਵੀ ਸਾਨੂੰ ਮਾਤ ਦੇ ਦੇਣੇ ਨਾ, ਟੇਬਲ ਤੇ ਵੀ ਤਾਂ ਇਕੱਠੇ ਹੁੰਦੇ ਆ। ਮਾਤ ਤਾਂ ਹੀ ਦਿੰਦੇ ਆ ਜੇ ਸਾਡੇ 'ਚ ਏਕਾ ਨਹੀਂ ਹੈਗਾ। ਜੇ ਸਾਡੇ 'ਚ ਏਕਾ ਹੋਵੇ, ਸਾਨੂੰ ਟੇਬਲ ਤੇ ਕਿੱਦਾਂ ਮਾਤ ਦੇ, ਜੇ ਇੱਕ ਦੂਜੇ ਦੀ ਗੱਲ ਸੁਣ ਜੋਗੇ ਹੋਈਏ। ਜੇ ਹੁਣ ਇੱਥੇ ਮੈਂ ਕੋਈ ਬਿਆਨ ਦਿੰਦਾ ਕੋਈ ਪਾਰਟੀ ਦਾ, ਦੂਜੀ ਪਾਰਟੀ ਨੂੰ ਜੁੱਬਦਾ, ਉਹਦੇ ਖਿਲਾਫ ਬਿਆਨ ਦਿੰਦਾ। ਇਹ ਗੱਲ ਤਾਂ ਹੁੰਦੀ ਹੈ ਨਾ, ਇੱਕ ਦੂਜੇ ਦੇ ਬਿਆਨਬਾਜ਼ੀ ਕਰਦੇ ਆ। ਜੇ ਹੁਣ ਸਹਿਣ ਸ਼ਕਤੀ ਵੀ ਰੱਖੀ ਇੱਕ ਦੂਜੇ ਦੇ, ਹੈ ਨਾ, ਇਕੱਠੇ ਹੋ ਕੇ ਤੁਰੀਏ ਤਾਂ ਹੀ ਗੱਲ ਬਣਦੀ ਹੈ, ਨਹੀਂ ਤਾਂ ਆਪਣਾ ਇੱਦਾਂ ਸਾਹਮਣਾ ਨਹੀਂ ਚੱਲ ਸਕਦਾ ਨਾ। ਵਧੀਆ ਵਧੀਆ ਮੈਸੇਜ, ਥੋੜਾ ਏਕਤਾ ਹੋਣਾ ਚਾਹੀਦਾ, ਸਾਡੇ ਵਿੱਚ ਏਕਤਾ ਵਾਲੀ ਗੱਲ ਹੋਣੀ ਚਾਹੀਦੀ ਹੈ। ਥੈਂਕ ਯੂ ਸੋ ਮਚ। ਹਾਂਜੀ, ਥੈਂਕ ਯੂ। ਹਾਂ, ਵਾਹਿਗੁਰੂ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ ਜੀ। ਬਾਕੀ ਦੇਖੋ, ਸਿੰਘ ਗੱਲ ਕਰ ਰਿਹਾ ਸੀ ਵੀ ਲੜਨ ਦੀ ਜਾਂ ਨਾ, ਸਿੰਘਾਂ ਨੂੰ ਤੁਰਨਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਮੂਲ ਆਪਣਾ ਸਿੱਖੀ ਦਾ ਘਰੋਂ ਆ ਜੀ। ਹਾਂਜੀ, ਠੀਕ ਹੈ ਜੀ। ਖਾਲਸਾ ਮੇਰਾ ਰੂਪ ਹੈ ਖਾਸ ਮੈਂ ਕਰੋ ਨਵਾਜ਼। ਜੇ ਆਪਾਂ ਆਪ ਹੀ ਨਹੀਂ ਖਾਲਸੇ, ਠੀਕ ਹੈ ਜੀ, ਜੇ ਆਪਾਂ ਆਪ ਹੀ ਨਹੀਂ ਖਾਲਸੇ, ਨਿਤਨੇਮੀ ਨਹੀਂ ਆਪਾਂ। ਜੇ ਹੁਣ ਜਪਜੀ ਸਾਹਿਬ ਦਾ ਪਾਠ ਹੀ ਪੁੱਛ ਲਈਏ, ਕਿਸੇ ਜ਼ਬਾਨੀ ਕੰਠ ਨਹੀਂ ਵਾਹਿਗੁਰੂ। ਆਪਣੇ ਜਿਹੜੇ ਗੱਦੀ ਬਾਬੇ ਸੀ, ਉਹਨਾਂ ਦਾ ਨੇਮ ਕਿੰਨਾ ਸੀ, ਉਹਨਾਂ ਦਾ ਨਿਤਨੇਮ ਕਿੰਨਾ ਸੀ? ਨਿਤਨੇਮ ਤੁਹਾਡਾ ਕੋਈ ਰਹਿਤ ਤੁਹਾਡੀ ਸਹਿਤ ਨਹੀਂ ਆ, ਕੇਸ ਆਪਣਾ ਦਾੜਾ, ਇਹ ਮੁੱਖ ਹੋਣਾ। ਪਹਿਲਾਂ ਬਾਹਰੋਂ ਸ਼ੁਰੂ ਕਰੋ, ਅੰਦਰੋਂ ਸਭ ਕੁਝ। ਹੁਣ ਸਿੰਘ ਕਹਿ ਰਹੇ ਨੇ ਕਿ ਅੰਦਰ ਸਾਡੇ ਅੰਦਰ ਹੋਣੀ ਚਾਹੀਦੀ, ਬਾਹਰ ਦਾ ਕੋਈ ਚੱਕਰ ਨਹੀਂ। ਜੇ ਤੇ ਇਹ ਗੱਲ ਹੁੰਦੀ, ਗੁਰੂ ਸਾਹਿਬ ਪਹਿਲਾਂ ਕਹਿ ਰਹੇ ਭਾਈ ਕੋਈ ਚੱਕਰ ਨਹੀਂ, ਜਦੋਂ ਮਾਜੀ ਤੁਰੇ ਫਿਰੋ, ਠੀਕ ਆ ਵਾਹਿਗੁਰੂ। ਪਹਿਲਾਂ ਸਿੰਘ ਸੱਜੇ, ਪਹਿਲਾਂ ਸਿੰਘ ਸੱਜੋ ਵੀ ਆਪਣੇ ਗੁਰੂ ਵਾਲੇ ਬਣੋ, ਫਿਰ ਸਾਰੀ ਗੇਮ ਸਮਝ ਲੱਗ ਜਾਣੀ ਆ। ਜਦੋਂ ਖਾਲਸੇ ਬਣ ਗਏ, ਸਾਰੇ ਖਾਲਸ ਹੋ ਗਏ, ਖਾਲਿਸਤਾਨ ਤੇ ਕੋਈ ਵੱਡੀ ਗੱਲ ਹੀ ਨਹੀਂ ਜੀ। ਸੋ ਬਾਕੀ ਇੰਨੀਆਂ ਕੁ ਬੇਨਤੀਆਂ ਵਾਹਿਗੁਰੂ, ਬਾਕੀ ਸਾਰਿਆਂ ਦੀ ਆਪਣੀ ਜੀ ਮਾਤਾ ਜੀ, ਠੀਕ ਹੈ ਜੀ। ਤੇ ਬਾਕੀ ਗੁਰਬਾਣੀ ਵਿਚਾਰੋ, ਸਭ ਕੁਝ ਉੱਚ ਲਿਖਿਆ, ਸਭ ਕੁਝ ਪੜ੍ਹੋ, ਠੀਕ ਹੈ ਜੀ। ਸਭ ਕੁਝ ਸੌਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੀਆਂ ਸਾਰੀਆਂ ਸਿੱਖ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਲੱਖ ਲੱਖ ਵਧਾਈਆਂ। ਹਾਂਜੀ ਹਾਂਜੀ, ਤੁਸੀਂ? ਹਾਂਜੀ, ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਤੇ ਮੈਂ ਸੈਕਰਾਮੈਂਟੋ ਕੈਲੀਫੋਰਨੀਆ ਤੋਂ ਆਇਆ ਜੀ। ਤੇ ਮੇਰੇ ਵੱਲੋਂ ਪੂਰੀ ਸਿੱਖ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ, ਸਭ ਦਾ ਜੀ ਆਇਆਂ ਦਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਉਤਸ਼ਾਹ ਸੇਧ ਸੰਗਤਾਂ ਵਿਸਾਖੀ ਦਾ ਦਿਹਾੜਾ ਮਨਾ ਰਹੀਆਂ ਜੀ। ਮਹਾਰਾਜ ਚੜ੍ਹਦੀ ਕਲਾ ਕਰੇ। ਆ ਸਾਡੇ ਵੀਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਸਾਖੀ ਦਾ ਦਿਨ ਚੱਲ ਰਿਹਾ ਹੈ ਸਟਾਕਟਨ ਕੈਲੀਫੋਰਨੀਆ, ਸੋ ਸਾਰੀਆਂ ਸੰਗਤਾਂ ਉਹ ਮੰਗਵਾ ਕੇ ਪਹੁੰਚੀਆਂ ਹੈ। ਸਾਰੀਆਂ ਸੰਗਤਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਹਾਂਜੀ ਆਓ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਅੱਜ ਸਟਾਕਟਨ ਖਾਲਸਾ ਸਾਜਨਾ ਦਿਵਸ ਸਟਾਕਟਨ ਵਿਖੇ ਮਨਾਇਆ ਜਾ ਰਿਹਾ ਹੈਗਾ ਅਤੇ ਇਹਨਾਂ ਦਾ TV 84 ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਰ ਸਾਲ ਇੱਥੇ ਸੇਵਾ ਨਿਭਾਉਂਦੇ ਆ ਅਤੇ ਬਹੁਤ ਚੰਗਾ ਕੰਮ ਕਰ ਰਹੇ ਆ। ਇਹਨਾਂ ਦਾ ਬਹੁਤ ਚੰਗਾ ਉਪਰਾਲਾ ਹੈਗਾ, ਹਰ ਸਾਲ ਇੱਦਾਂ ਹੀ ਸੇਵਾ ਨਿਭਾਉਂਦੇ ਰਹਿਣ ਅਤੇ ਸਾਰਿਆਂ ਨੂੰ ਸਾਰੇ ਸੰਗਤ ਨੂੰ ਅਗੇਨ ਲੱਖ ਲੱਖ ਵਧਾਈਆਂ ਹੋਣ ਜੀ ਨਗਰ ਕੀਰਤਨ ਦੀਆਂ। ਓਕੇ ਜੀ। ਹਾਂਜੀ ਹਾਂਜੀ ਨੋ ਪ੍ਰੋਬਲਮ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਕੋਈ ਸਵਾਲ ਤਾਂ ਨਹੀਂ ਪੁੱਛਣਾ? ਜੋ ਮਰਜ਼ੀ ਤੁਹਾਡੇ ਦਿਲ 'ਚ ਆਉਂਦਾ ਬੋਲੋ। ਸਾਡੀਆਂ ਨਾ ਸਿੱਖ ਸੰਗਤਾਂ ਤੁਹਾਨੂੰ ਦੇਖ ਰਹੀਆਂ ਨੇ, ਜੋ ਤੁਹਾਡੇ ਦਿਲ 'ਚ ਹੈਗਾ ਕੋਈ ਸੁਨੇਹਾ ਸਿੱਖ ਕੌਮ ਦੇ ਨਾਂ। ਸਿੱਖ ਕੌਮ ਦੇ ਇਹੀ ਸੁਨੇਹਾ ਕਿ ਸਾਰਿਆਂ ਨੂੰ ਆਪਣੇ ਗੁਰੂ ਦੇ ਨਾਲ ਜੁੜਨਾ ਚਾਹੀਦਾ ਤੇ ਆਪਣਾ ਬਾਣੀ ਦਾ ਪਾਠ ਪੜ੍ਹਨਾ ਚਾਹੀਦਾ, ਨਿਤਨੇਮ ਕਰਨਾ ਚਾਹੀਦਾ ਤੇ ਨਸ਼ਿਆਂ ਨੂੰ ਤਿਆਗਣਾ ਚਾਹੀਦਾ ਤੇ ਆਪਣਾ ਜਿਹੜਾ ਵਿਰਸਾ ਆ ਉਹਨੂੰ ਕਦੀ ਭੁੱਲਣਾ ਨਹੀਂ ਚਾਹੀਦਾ ਤੇ ਆਪਣੇ ਦਾਦੇ ਪੜਦਾਦਿਆਂ ਨੂੰ ਆਪਣੇ ਮਾਪਿਓ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਸਾਰਿਆਂ ਨੂੰ ਦਸਤਾਰਾਂ ਸਜਾਉਣੀਆਂ ਚਾਹੀਦੀਆਂ। ਹਾਂਜੀ, ਕੋਈ ਹੋਰ ਸਵਾਲ? ਥੈਂਕ ਯੂ ਸੋ ਮਚ। ਓਕੇ। ਹਾਂਜੀ ਭੈਣ ਜੀ, ਬੱਲੇ ਬੜੇ ਸੋਹਣੇ ਲੱਗਦੇ ਪਏ ਹੈ। ਥੈਂਕ ਯੂ ਜੀ। ਹਾਂਜੀ, ਕਿੱਦਾਂ ਮਹਿਸੂਸ ਕਰ ਰਹੇ ਹੋ? ਕੀ ਕਹਿਣਾ ਬਹੁਤ ਚਾਹੋਗੇ? ਵਧੀਆ ਜੀ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ। ਖਾਲਸਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਮੂਹ ਸੰਗਤਾਂ ਨੂੰ। ਤੇ 84 ਵਾਲੇ TV ਚੈਨਲ ਵਾਲੇ ਬਹੁਤ ਸਾਲਾਂ ਤੋਂ ਸੇਵਾ ਨਿਭਾ ਰਹੇ ਆ। ਥੈਂਕ ਯੂ, ਧੰਨਵਾਦ ਬਹੁਤ ਬਹੁਤ। ਹਾਂਜੀ ਭੈਣ ਜੀ, ਤੁਸੀਂ ਬੋਲੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸੰਗਤ ਨੂੰ ਵਿਸਾਖੀਆਂ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ। ਆਜੋ। ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਭਾਈ ਸਾਹਿਬ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਕੌਮ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਨੂੰ ਮਨਮੁਖ ਤੋਂ ਗੁਰਮੁਖ ਬਣਾਵੇ, ਬਾਣੀ ਬਾਣੇ ਦੇ ਧਾਰਨੀ ਬਣਾਈਏ ਤੇ ਜਿਹੜਾ ਆਪਾਂ ਖਾਲਿਸਤਾਨ ਦਾ ਸੰਘਰਸ਼ ਵੱਢਿਆ ਉਹਦੇ ਵਿੱਚ ਸਾਨੂੰ ਫਤਿਹ ਮਿਲੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਆਓ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹੀ ਕਹਿਣਾ ਚਾਹਾਂਗੇ ਵੀ ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। You wanna say something? No? ਫਤਿਹ ਬੁਲਾ ਦਿਓ ਪੁੱਤ। Okay, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Okay ਜੀ।
ਹਾਂਜੀ ਆਓ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਫ਼ਤਰ ਦੀ ਅੱਜ ਸਟਾਕਟਨ ਗੁਰੂ ਘਰ ਤੋਂ ਜਿਹੜਾ ਨਗਰ ਕੀਰਤਨ ਨਿਕਲਿਆ ਆ, ਇਸ ਤੇ ਖਾਲਸਾ ਜੀ ਨੂੰ ਪੂਰੇ ਸਮੂਹ ਦੇ ਜਗਤ ਦੇ ਵਿੱਚ ਜਿੱਥੇ ਜਿੱਥੇ ਖਾਲਸਾ ਜੀ ਵਸਦਾ ਸਾਰਿਆਂ ਨੂੰ ਖਾਲਸੇ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਹੋਵੇ ਖਾਲਸੇ ਦੀ, ਤੇ ਖਾਲਸੇ ਨੂੰ ਆਪਣਾ ਘਰ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਜੀ। ਗੱਲਾਂ ਘੱਟ ਕਰੋ, ਕੰਮ ਕਰਨਾ ਹੈ, ਕਿਹੜੀ ਗੱਲ ਕਰੋ। ਬੈਠੇ ਬੈਠੇ ਉਹਦੇ ਮੇਰਾ ਠੀਕ ਹੈ ਨਾਲ ਲਿਆ ਜੇ ਚਾਹੀਦਾ ਕਰਿਆ ਸੀ ਨਾ ਕੋਈ ਬਖਤਾਵਰ ਦੇ ਰੋਜ਼ ਕਹਿ ਜਾਂਦਾ ਮੈਂ ਬੋਲਣਾ ਇਹ ਸਿਰ ਨਹੀਂ ਮੰਗ ਰਿਹਾ ਸਿਰ ਗੱਲ ਕਰਦੇ ਹਾਂ ਖਾਲਸਾ ਦੀ ਗੱਲ ਕਰਦੀ ਕਰ ਮੈਂ ਗੱਲ ਤਾਂ ਕਰੋ ਹਾਂ ਕਰ ਖਾਲਸਾ ਦੀ ਗੱਲ ਇੱਕ ਮਿੰਟ ਗੁਰੂ ਘਰ ਦੀ ਗੱਲ ਕਰਨੀ ਸਿੱਖ ਪੰਥ ਦੀ ਗੱਲ ਕਰਨੀ ਸਿੱਖ ਪੰਥ ਦੀ ਗੱਲ
ਸੋ ਵਿਊਅਰਸ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਦੀ ਆਪਾਂ ਸੇਵਾਵਾਂ ਵੀ ਲੈ ਰਹੇ ਹਾਂ। ਉਹਨਾਂ ਦੇ ਪਿੱਕੇ ਦੇ ਉੱਪਰ ਆਪਣੇ ਕੈਮਰੇ ਫਿੱਟ ਕੀਤੇ ਗਏ ਨੇ। ਇਹਨਾਂ ਦੇ ਵਿਚਾਰ ਸੁਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਆਪਾਂ ਵਿਸਾਖੀ ਦਾ ਦਿਹਾੜਾ ਖਾਲਸਾ ਸਾਜਨਾ ਦਿਵਸ ਮਨਾ ਰਹੇ ਹਾਂ? ਆਪਾਂ ਸਾਰਿਆਂ ਦਾ ਜੀ ਧੰਨਵਾਦ ਕਰਦੇ ਸਾਧ ਸੰਗਤ ਆਉਣ ਦਾ, ਤੇ ਹਰ ਸਾਲ ਵੱਧ ਰਹੀ ਹੈਗੀ ਆ। ਸੋ ਸਾਰਿਆਂ ਦਾ ਇੱਦਾਂ ਸੁੱਖ ਸੀਲੀ ਰੱਖੇ, ਤੇ ਆਪਾਂ ਸਾਰਿਆਂ ਦਾ ਧੰਨਵਾਦ, ਤੁਹਾਡਾ ਵੀ ਧੰਨਵਾਦ ਕਰਦੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਥੈਂਕ ਯੂ। ਫਤਿਹ ਬੁਲਾ ਕੇ ਆ ਜਾਓ, ਇੱਥੇ ਆ ਜਾਓ ਬਾਪੂ ਜੀ, ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜੀ ਪਿੰਡ ਜ਼ਿਲ੍ਹਾ ਜਲੰਧਰ ਆ, ਪਿੰਡ ਮੰਡਿਆਲਾ ਨਗਰ ਆ ਜੀ। ਇੱਥੇ ਮਟੀਕੇ ਰਹਿੰਦੇ ਆ ਜੀ। ਬਹੁਤ ਬਹੁਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਵਿਸਾਖੀ ਦੇ ਗੁਰਪੁਰਬ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ ਵਿਸਾਖੀ ਵਾਲੇ ਦਿਨ ਆਪਣੇ ਪੰਥ ਖਾਲਸਾ ਸਾਜ ਕੇ ਤੇ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਕੀਤਾ। ਤੇ ਮੈਂ ਇਹੋ ਹੀ ਆਖੂੰਗਾ ਜੀ, ਜਿੰਨੇ ਵੀ ਭਾਈ ਗੁਰਸਿੱਖ ਆ ਜਿਹੜਾ ਰਹਿੰਦਾ ਉਹ ਅੰਮ੍ਰਿਤ ਛਕੇ, ਜਿੰਨਾ ਛਕਿਆ ਚੜ੍ਹਦੀ ਕਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਟੀਮ ਦਾ ਧੰਨਵਾਦ ਹੈ ਜੀ ਤੁਹਾਡਾ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ। ਠੀਕ ਹੈ। ਜੀ ਜੋ ਵਧਾਈ ਸਾਨੂੰ ਆ ਜਾਓ। ਨਹੀਂ ਭਾਈ ਕੀ ਗੱਲ ਖਾਲਸਾ ਜਿੰਦਾਬਾਦ ਹੀ ਕਹਿ ਦੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਖਾਲਸਾ ਸਾਜਣਾ ਦਿਵਸ ਦੀ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਤੇ ਅੱਜ ਬਹੁਤ ਸੋਹਣਾ ਲੱਗਾ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ। ਤੇ ਫਿਰ ਮੈਂ ਕਹਿਣਾ ਚਾਹੁੰਦਾ ਵੀ ਲੱਖ ਲੱਖ ਵਧਾਈ ਹੋਵੇ ਸਮੂਹ ਸਾਧ ਸੰਗਤ ਨੂੰ ਖਾਲਸਾ ਸਾਜਣਾ ਦਿਵਸ ਦੀ। ਭਾਈ ਖਾਲਸਾ ਭਾਈ ਫਤਿਹ ਜੀ। ਅੱਜ ਵਿਸਾਖੀ ਦਾ ਦਿਹਾੜਾ ਬਹੁਤ ਹੀ ਵਧੀਆ ਤਰ੍ਹਾਂ ਲੋਕੀ ਮਨਾ ਰਹੇ ਨੇ। ਸਾਡੇ ਲੋਕ ਬਹੁਤ ਹੀ ਦੁਨੀਆ ਆਈ ਹੈ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੱਖ ਧਰਮ ਦਸਤਾਰਾਂ ਸਜਾਓ ਤੇ ਸਿੱਖ ਧਰਮ ਜਾਓ। ਹਾਂਜੀ ਹਾਂਜੀ, ਭਾਈ ਖਾਲਸਾ ਭਾਈ ਫਤਿਹ ਜੀ। ਉਹਦਾ ਬੋਲ ਨਹੀਂ ਨਾ ਇਹੀ 4-5 ਮਿੰਟ ਲੱਗੇ ਨੂੰ ਸਾਡੇ ਤਾਂ ਠੀਕ ਆ। ਸੋ ਵਿਊਅਰਸ, ਹੁਣ ਆਪਾਂ ਇਸ ਨਗਰ ਕੀਰਤਨ ਦੇ ਅਖੀਰਲੇ ਪਲਾਂ ਵਿੱਚ ਆਪਾਂ ਚੱਲ ਰਹੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਠਾਠਾ ਮਾਰਦਾ ਇਕੱਠ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ ਜਿਹੜਾ ਨਗਰ ਕੀਰਤਨ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਹੈ ਸਟਾਕਟਨ ਗੁਰੂ ਘਰ ਵੱਲੋਂ ਗਦਰੀ ਬਾਬਿਆਂ ਦੀ ਧਰਤੀ ਤੋਂ, ਇਤਿਹਾਸਕ ਸਥਾਨ ਤੋਂ। ਸੋ ਸਿੱਖਾਂ ਦਾ, ਆਪਣੀ ਸਿੱਖ ਕੌਮ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖਿਆ। ਸੋ ਬਜ਼ੁਰਗ ਮੌਜੂਦ ਸਨ, ਨੌਜਵਾਨ ਵੀ ਔਰ ਬੱਚੇ ਵੀ। ਸੋ ਬੜਾ ਵਧੀਆ ਲੱਗਿਆ ਔਰ ਮੌਸਮ ਵੀ ਬੜਾ ਵਧੀਆ ਸੀ। ਸੋ ਜਿਸ ਤਰ੍ਹਾਂ ਕਿ ਸਿੱਖ ਸੰਗਤਾਂ ਦੇ ਤੁਸੀਂ ਵਿਚਾਰ ਵੀ ਸੁਣੇ ਨੇ ਔਰ ਫਲੋਟ ਵੀ ਕਾਫੀ ਸਾਰੇ ਲੰਘ ਕੇ ਗਏ ਨੇ ਵੱਖਰੀ ਵੱਖਰੀ ਥੀਮ ਨੂੰ ਜਿਹੜੇ ਦਰਸਾਉਂਦੇ। ਸੋ ਇੱਥੇ ਲੰਗਰਾਂ ਦੇ ਵੀ ਖਾਸ ਕਰਕੇ ਬੜੇ ਵਧੀਆ ਪ੍ਰਬੰਧ ਕੀਤੇ ਗਏ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਸੋ ਆਪਾਂ ਉਹਨਾਂ ਦਾ ਸਭ ਦਾ ਧੰਨਵਾਦ ਕਰਦੇ ਹਾਂ। ਸੋ ਜਿਸ ਤਰ੍ਹਾਂ ਕਿ ਸਟਾਲ ਵੀ ਕਾਫੀ ਤਰ੍ਹਾਂ ਦੇ ਲੱਗੇ ਹੋਏ ਨੇ, ਖਾਣ ਪੀਣ ਦੇ ਵੀ, ਔਰ ਨਾਲ ਸ਼ਾਪਿੰਗ ਵੀ ਕਾਫੀ ਲੋਕ ਕਰ ਰਹੇ ਨੇ ਜੀ। ਸੋ ਆਪਾਂ ਗੁਰਦੇਵ ਭਾਜੀ ਕੋਲੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਜਿਸ ਤਰ੍ਹਾਂ ਕਿ ਸਿੱਖ ਸੰਗਤਾਂ ਵਿੱਚ ਉਤਸ਼ਾਹ ਤੇ ਬੜਾ, ਪਰ ਪਤਾ ਨਹੀਂ ਕਿਉਂ ਇਹ ਸ਼ਰਮਾਂਦੇ ਕਿਉਂ ਨਹੀਂ, ਆਪਣੀ ਉਹਨਾਂ ਦੇ ਦਿਲ ਵਿੱਚ ਹੈ ਤੇ ਹੈ ਵੇ ਕਿ ਆਪਾਂ ਆਪਣੇ ਪੰਜਾਬ ਨੂੰ ਆਜ਼ਾਦ ਕਰਾਈਏ, ਆਪਣੇ ਖਾਲਸੇ ਦੀ ਗੱਲ ਕਰੀਏ, ਪਤਾ ਨਹੀਂ ਡਰਦੇ ਕਿਉਂ ਨੇ, ਇਹ ਨਹੀਂ ਕੋਈ ਸਮਝ ਆ ਰਹੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ 26ਵਾਂ ਨਗਰ ਕੀਰਤਨ ਖਾਲਸਾ ਦੀ ਸਾਜਨਾ ਦਿਵਸ ਮੁੱਖ ਰੱਖ ਕੇ ਇਹ ਪਿਛਲੇ 26 ਸਾਲ ਤੋਂ ਇਹ ਪ੍ਰਾਰੰਭ ਹੋਇਆ ਸੀ ਤੇ ਇਹ ਲਗਾਤਾਰ ਹਰ ਸਾਲ ਹੋਰ ਚੜ੍ਹਦੀ ਕਲਾ 'ਚ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਜਾਹੋ ਜਲਾਲ ਦੇ ਵਿੱਚ ਵਿਚਰਿਆ। ਸੋ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਨੁਮਾਈ ਥੱਲੇ ਜੋ ਕੁਝ ਵੀ ਜਿਸ ਤਰ੍ਹਾਂ ਵੀ ਹੋ ਰਿਹਾ, ਇਹ ਸਿੱਖ ਕੌਮ ਦੀ ਜਿਹੜੀ ਇੱਥੇ ਵਿਲੱਖਣਤਾ ਇਸ ਨਗਰ ਕੀਰਤਨ ਦੀ ਹੈ, ਇਹ ਨਿਰੋਲ ਪੰਥਕ ਏਜੰਡੇ ਨੂੰ ਲੈ ਕੇ ਇਹ ਸਟਾਕਟਨ ਦੀ ਗੁਰੂ ਘਰ ਦੀ ਕਮੇਟੀ ਤੇ ਸੰਗਤਾਂ, ਤੁਸੀਂ ਜਿੰਨੇ ਵੀ ਫਲੋਟ ਦੇਖੇ ਹੋਣਗੇ ਜਿਨ੍ਹਾਂ ਤੇ ਸ਼ਹੀਦ ਸਿੰਘਾਂ ਦੀ, ਖਾਲਿਸਤਾਨ ਦੀ ਤੇ 4 ਚੁਫੇਰੇ ਤੁਹਾਨੂੰ ਖਾਲਿਸਤਾਨ ਦੇ ਝੰਡੇ ਤੇ ਖਾਲਿਸਤਾਨ ਦੇ ਨਾਅਰੇ ਤੇ ਇਹ ਸਭ ਤੋਂ ਨਜ਼ਰ ਆਉਣਗੇ। ਜਿਵੇਂ ਤੁਸੀਂ ਕਿਹਾ ਵੀ ਲੋਕ ਕਿਉਂ ਸ਼ਰਮਾਉਂਦੇ ਨੇ ਜਾਂ ਕਿਉਂ ਡਰਦੇ ਨੇ, ਇਹ ਇੱਕ ਝਿਜਕ ਹੁੰਦੀ ਆ ਮਾਈਕ ਤੇ ਆਉਣ ਦੀ। ਜਦੋਂ ਝਿਜਕ ਦੂਰ ਹੋ ਜਾ ਫਿਰ ਅਸੀਂ ਮਾਈਕ ਛੱਡਦੇ ਵੀ ਨਹੀਂਗੇ। ਸੋ ਥੋੜ੍ਹੀ ਝਿਜਕ ਆ, ਸਿੱਖ ਕੌਮ 'ਚ ਕਿਸੇ ਗੱਲ ਦੀ ਕਮੀ ਨਹੀਂ, ਬੜੀ ਚੜ੍ਹਦੀ ਕਲਾ ਵਾਲੀ ਆ। ਜਿਹੜਾ ਬੜਾ ਸ਼ਰਮਿਕਲ ਹੁੰਦਾ ਉਹ ਸਭ ਤੋਂ ਤਕੜਾ ਹੋ ਕੇ ਲੜਦਾ ਜਿਹੜਾ ਕੌਮ ਦੀ ਗੱਲ ਆਉਂਦੀ ਆ। ਸੋ ਇਹ ਜਾਹੋ ਜਲਾਲ ਦੱਸਦਾ ਕਿ ਕੌਮ ਦੇ ਅੰਦਰ ਆਪ ਦਾ ਘਰ ਖਾਲਿਸਤਾਨ ਪ੍ਰਾਪਤ ਕਰਨ ਲਈ ਕਿੰਨੀ ਉਤਸ਼ਾਹਤ ਹੈ। ਇਸ ਵੇਲੇ ਸਿੱਖ ਕੌਮ ਆਪਣੇ ਖੁੱਸੇ ਹੋਏ ਰਾਜ ਨੂੰ ਮੁੜ ਪ੍ਰਾਪਤ ਕਰਨ ਦੀ ਜਦੋਜਹਿਦ ਕਰ ਰਹੀ ਹੈ। ਸੋ ਗੁਰੂ ਬਖਸ਼ਿਸ਼ ਕਰੇ ਇਹ ਜਦੋਜਹਿਦ ਸਾਡੀ ਜਲਦੀ ਤੋਂ ਜਲਦੀ ਪ੍ਰਫੁੱਲਤ ਹੋਏ, ਅਸੀਂ ਇਹ 'ਚ ਕਾਮਯਾਬ ਹੋਈਏ, ਜਿੱਥੇ ਸਾਡੇ ਕੋਲ ਆਪ ਦਾ ਮੁਲਕ, ਆਪ ਦਾ ਦੇਸ਼ ਖਾਲਿਸਤਾਨ ਹੋਵੇ। ਜਿਸ ਬ੍ਰਾਹਮਣ ਦੇ ਨਾਲ ਸਾਡਾ ਇਸ ਵੇਲੇ ਵਾਸਤਾ ਹੈ, ਮੈਂ ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਆਪਣੇ ਤੌਰ ਤੇ, ਅਜੇ ਵੀ ਮੌਕਾ ਹੈ, ਸਿੱਖ ਕੌਮ ਨਾਲ ਬੈਠ ਕੇ ਗੱਲ ਕਰੋ, ਨਹੀਂ ਤਾਂ ਤੁਸੀਂ ਇਸ ਦੇ ਦੇਣਦਾਰ ਹੋਵੋਗੇ।
ਅਸੀਂ ਚਾਹੁੰਦੇ ਕਿ ਤੁਸੀਂ ਵੀ ਖੁਸ਼ ਬਸੋ ਤੇ ਅਸੀਂ ਵੀ ਖੁਸ਼ ਬਸੀਏ। ਪਰ ਜੇ ਤੁਹਾਡੇ ਮਨ 'ਚ ਇਹ ਗਲਤਫਹਿਮੀ ਆ ਕਿ ਅਸੀਂ ਸਿੱਖ ਕੌਮ ਨੂੰ ਮਾਰ ਕੇ ਡਰਾ ਕੇ ਅਸੀਂ ਕਾਬੂ ਕਰ ਲਾਂਗੇ, ਭਾਈ ਇਹ ਤੁਸੀਂ ਇਤਿਹਾਸ ਨਹੀਂ ਪੜ੍ਹਿਆ ਸਿੱਖਾਂ ਦਾ, ਨਾ ਇਹ ਦਵੇ ਆ, ਨਾ ਇਹ ਕੁਚਲੇ ਗਏ ਆ, ਨਾ ਇਹਨੂੰ ਮੰਨੂ ਮਾਰ ਸਕਿਆ, ਨਾ ਤੁਸੀਂ ਮਾਰ ਸਕਦੇ ਹੋ। ਤੁਸੀਂ ਕਾਇਰ ਲੋਕ ਹੋ, ਤੁਸੀਂ ਇਸ ਗੱਲ ਲਈ ਅਜੇ ਵੀ ਤੁਹਾਡੀ ਸਿਆਣਪ ਹੋ ਕੇ ਸਿੱਖ ਕੌਮ ਨਾਲ ਬੈਠ ਕੇ ਤੁਸੀਂ ਸਾਡਾ ਰਾਜ ਭਾਗ ਸਾਨੂੰ ਵਾਪਸ ਕਰੋ। ਤੁਸੀਂ ਆਪ ਦਾ ਜਮਨਾ ਤੋਂ ਪਾਰ ਆਪ ਦਾ ਆਨੰਦ ਮਾਣੋ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਅਸੀਂ ਤੁਹਾਡੀ ਵੀ ਖੈਰ ਮੰਗਦੇ ਹਾਂ। ਪਰ ਜੇ ਤੁਸੀਂ ਸਾਡੇ ਨਾਲ ਦੁਸ਼ਮਣੀ ਕਰੋਗੇ, ਅਸੀਂ ਤੁਹਾਨੂੰ ਲੱਭ ਕੇ ਤੁਹਾਨੂੰ ਸਜ਼ਾਵਾਂ ਦੇਵਾਂਗੇ। ਇੱਕ ਗੱਲ ਯਾਦ ਰੱਖ ਲਿਓ, ਸਿੱਖ ਕੌਮ ਭੁੱਲਦੀ ਨਹੀਂ ਆਪਦੇ ਵਿਰਸੇ ਨੂੰ। ਸਾਡੇ ਵਿਰਸੇ ਤੋਂ ਤੁਸੀਂ ਦੇਖ ਸਕਦੇ ਹੋ। ਸੋ ਗੁਰੂ ਚੜ੍ਹਦੀ ਕਲਾ ਬਖਸ਼ੇ, ਕੌਮ ਨੂੰ ਆਪ ਦਾ ਮੁਲਕ ਖਾਲਿਸਤਾਨ ਬਖਸ਼ੇ। TV 84 ਦੀ ਟੀਮ ਵੱਲੋਂ ਇੱਥੋਂ ਦੀਆਂ ਸੰਗਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਦਾ ਬਹੁਤ ਬਹੁਤ ਸ਼ੁਕਰ, ਜਿਨ੍ਹਾਂ ਨੇ ਐਡੇ ਸੁਚਾਰੇ ਤੇ ਐਡੇ ਸੁਚੰਜੇ ਪ੍ਰੋਗਰਾਮ ਲਿਖੇ ਤੇ ਉਹਨਾਂ ਨੇ ਨੇਪਰੇ ਚਾੜਨਾ ਹੈ। ਕੋਈ ਸੌਖਾ ਕੰਮ ਨਹੀਂ ਹੁੰਦਾ। ਸਪੈਸ਼ਲੀ ਨਰੋਲ ਤੇ ਨਰੋਲ ਕਿਸੇ ਹੋਰ ਨੂੰ ਲੱਗ ਨਹੀਂ ਫੜਕਣ ਦੇ, ਪੰਥਕ ਗੱਲ ਤੇ ਚੜ੍ਹਦੀ ਕਲਾ ਦੀ ਗੱਲ ਕਰਦੇ ਹਨ। ਇਸ ਗੱਲ ਲਈ ਇਹ ਸਾਰੀ ਕਮੇਟੀ ਵਧਾਈ ਦੇ ਪਾਤਰ ਹਨ। ਮੈਂ ਅਖੀਰ ਦੇ ਵਿੱਚ 5 ਖਾਲਿਸਤਾਨ ਦੇ ਨਾਅਰਿਆਂ ਨਾਲ ਆਪਦੇ ਸੰਕੋਚ ਕਰਾਂਗਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦਾ ਵਿਊਅਰਸ ਨਗਰ ਕੀਰਤਨ ਸਟਾਕਟਨ ਦੀ ਧਰਤੀ ਤੋਂ, ਗਦਰੀ ਬਾਬਿਆਂ ਦੇ ਇਤਿਹਾਸਕ ਗੁਰੂ ਘਰ ਤੋਂ। ਸੋ ਬਹੁਤ ਹੀ ਵਧੀਆ ਰਿਹਾ ਸਾਰਾ, ਜਿਸ ਤਰ੍ਹਾਂ ਕਿ ਤੁਸੀਂ TV 84 ਦੇ ਮਾਧਿਅਮ ਰਾਹੀਂ ਬਹੁਤ ਹੀ ਸੋਹਣੀ ਜਿਹੜੀਆਂ ਝਲਕੀਆਂ ਨੇ ਉਹ ਦੇਖੀਆਂ ਨੇ ਨਗਰ ਕੀਰਤਨ ਦੀਆਂ। ਸੋ ਫਿਰ ਅਗਲੇ ਨਗਰ ਕੀਰਤਨ ਦੇ ਵਿੱਚ ਤੁਹਾਨੂੰ ਆਪਾਂ ਮਿਲਾਂਗੇ। ਮੈਂ TV 84 ਦੇ ਨਾਲ ਨੀਲਮ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਭਾਈ ਐਂਡਿੰਗ ਕਰ ਦੋ ਜੀ ਫਤਿਹ। बेनती में करो कृपा करवत भला ना करवट लाग गले सुन बेनती में वाहे गुरु वाहे गुरु वाहेगुरु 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 जप जप वाहेगुरु वाहेगुरु जप वाहेगुरु वाहेगुरु जप वाहेगुरु एक बारी हाजरी लवाओ सारे, करो कृपा करवत भला ना करवट ते लाग गले सुन बेनती
ਕਰਤਾ ਪੁਰਖ ਵਾਹਿਗੁਰੂ ਬੇਨਤੀ ਸੁਣ ਲੈਂਦਾ ਹੈ। ਉਹ ਪਰਮ ਪਿਤਾ ਪਰਮਾਤਮਾ ਧੰਨ ਗੁਰੂ ਗ੍ਰੰਥ ਸਾਹਿਬ ਗੱਲ ਨਾਲ ਲਾ ਲੈਂਦਾ ਹੈ। ਲੋੜ ਹੈ ਸਾਨੂੰ ਉਸ ਜੋਗਾ ਹੋਣ ਦੀ, ਲੋੜ ਹੈ ਸਾਨੂੰ ਉਹਦੀ ਗੋਦ ਦੇ ਵਿੱਚ ਬੈਠਣ ਦੀ। ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਭੁੱਲ ਚੁੱਕ ਦੀ ਖਿਮਾ, ਆਸੀਸ ਬਖਸ਼ਿਸ਼ ਕਰੋ, ਕੀਰਤਨ ਕਰਨ ਦੀ ਜਾਚ ਆ ਜਾਵੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਕਰ ਇਧਰ ਆਓ। ਸਤਿ ਸ੍ਰੀ ਅਕਾਲ ਕਰ। ਭਾਈ ਰਵਿੰਦਰ ਸਿੰਘ ਜੀ ਜਥੇ ਦਾ ਧੰਨਵਾਦ। ਖਾਲਸਾ ਜੀ ਇਹਨਾਂ ਨੇ ਕੀਰਤਨ ਸਰਵਣ ਕਰਾਇਆ ਹੈ। ਜਿੱਥੇ ਅਸੀਂ ਕਥਾ ਕੀਰਤਨ ਕਰਦੇ ਹਾਂ, ਢਾਡੀ ਵਾਰਾਂ ਗਾਉਂਦੇ ਨੇ, ਉੱਥੇ ਅੰਮ੍ਰਿਤ ਦੀ ਸ਼ਕਤੀ ਵੇਖੋ। ਮੂਸੇ ਪਿੰਡ ਵਿੱਚ ਮੁਕਾਬਲਾ ਹੁੰਦਾ ਹੈ। 5 ਸਿੰਘ ਨੇ, ਭਾਈ ਸੁਖਵਿੰਦਰ ਸਿੰਘ ਸੰਘੇ ਦੇ ਨਾਲ 4 ਹੋਰ। ਤਰਨ ਤਾਰਨ ਦਾ SSP ਅਵਤਾਰ ਸਿੰਘ ਸ਼ਿਸ਼ਰਾ ਚੜ੍ਹਿਆ ਆਉਂਦਾ ਹੈ। ਸੌਣ ਭਾਦੋ ਦੇ ਬੱਦਲ ਵਾਂਗੂ 4000 ਸਿਪਾਹੀਆਂ ਦਾ ਮਾਲਕ। ਉਹਨੇ ਆਖਿਆ ਸੰਘੇ ਨੂੰ ਘੇਰਾ ਪਾ ਕੇ ਵੀ ਅਸੀਂ ਤੁਹਾਨੂੰ ਘੇਰਾ ਪਾਇਆ ਤੇ ਹੱਥ ਖੜੇ ਕਰ ਦਿਓ। ਭਾਈ ਦਲਵੀਰ ਸਿੰਘ ਨਾਰਲਾ ਕਹਿੰਦਾ ਭਾਊ ਨਿਕਲ ਜਾ ਇੱਥੋਂ। ਭਾਈ ਸੰਘੇ ਨੇ ਆਖਿਆ ਤੁਸੀਂ ਮੇਰੇ ਭਰਾ, ਮੈਂ ਤੁਹਾਨੂੰ ਛੱਡ ਕੇ ਜਾ ਨਹੀਂ ਸਕਦਾ। ਦਲਵੀਰ ਸਿੰਘ ਨਾਰਲੇ ਨੇ ਜਦੋਂ ਇਹ ਗੱਲ ਆਖੀ, ਵਿਕਰਮਜੀਤ ਸਿੰਘ ਨਾਰਲਾ ਕਹਿੰਦਾ ਵੀ ਸਾਡੇ 4 ਦਾ ਫੈਸਲਾ ਇਹ, ਤੁਸੀਂ ਇੱਥੋਂ ਨਿਕਲ ਜਾਓ, ਅਸੀਂ ਤੁਹਾਨੂੰ ਕਵਰ ਫਾਇਰਿੰਗ ਵਿੱਚ ਕੱਢ ਦੇਣਾ, ਪਰ ਅਸੀਂ ਅਵਤਾਰ ਸਿੰਘ ਸ਼ਿਸ਼ਰੇ ਨੂੰ ਅੱਜ SSP ਦੀ ਕੁਰਸੀ ਤੇ ਬੈਠਣ ਨਹੀਂ ਦੇਣਾ। ਬਣਾਈਆਂ ਹੋਈਆਂ ਗੱਲਾਂ ਨਹੀਂ, ਬੀਤਿਆ ਹੋਇਆ ਸਮਾਂ ਜਿਹੜਾ ਖਾਲਸਾ ਇਤਿਹਾਸ ਕਹਾਉਂਦਾ ਹੈ। 4000 ਸਿਪਾਹੀਆਂ ਦੇ ਵਿੱਚੋਂ ਮੂਸੇ ਪਿੰਡ ਦੇ ਘੇਰੇ ਵਿੱਚੋਂ ਭਾਈ ਸੁਖਵਿੰਦਰ ਸਿੰਘ ਸੰਘਾ ਨਿਕਲ ਗਿਆ। ਇਹ 4 ਸਿੰਘ ਸ਼ਹੀਦ ਹੋਏ ਨੇ। ਉੱਥੇ ਸਿੰਘਾਂ ਨੇ ਢੇਰੀਆਂ ਲਾਈਆਂ ਨੇ। ਜੋ ਅੰਮ੍ਰਿਤ ਦੀ ਦਾਤ ਗੁਰੂ ਸਾਹਿਬ ਨੇ ਬਖਸ਼ੀ ਆ। ਜਿੰਨਾ ਚਿਰ ਭਾਈ ਬਿਆਨ ਸਿੰਘ ਸਤਵੰਤ ਸਿੰਘ ਅੰਮ੍ਰਿਤਧਾਰੀ ਨਹੀਂ ਸੀ, ਇੰਦਰਾ ਦੀ ਰਾਖੀ ਕਰਦੇ ਸੀ। ਜਦੋਂ ਅੰਮ੍ਰਿਤ ਛਕਿਆ ਫਿਰ ਹਿੰਦੁਸਤਾਨ ਦੀ ਰਾਣੀ ਗੱਡੀ ਚਾੜ ਦਿੱਤੀ ਆ। ਭਾਈ ਸਾਹਿਬ ਦਾ ਧੰਨਵਾਦ। ਹੁਣ ਆਪ ਜੀ ਨੂੰ ਭਾਈ ਗੁਰਦੇਵ ਸਿੰਘ ਜੀ ਤੇ ਭਾਈ ਭਜਨ ਸਿੰਘ ਜੀ 15 ਮਿੰਟ ਵਾਸਤੇ ਵਾਰਸ ਸ਼ਬਦ ਕਰਾਉਣਗੇ। ਆਓ ਸੁਣੀਏ, ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਸਤਿਗੁਰੂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਆਪ ਜੀ ਨੇ ਗੁਰੂ ਘਰ ਦੇ ਮਹਾਨ ਕੀਰਤਨੀਆਂ ਪਾਸੋਂ ਧੁਰਕੀ ਬਾਣੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਜਿਸ ਕੀਰਤਨ ਨੂੰ ਸਤਿਗੁਰਾਂ ਨੇ ਬੜੀ ਪ੍ਰਧਾਨਤਾ ਦਿੱਤੀ ਹੈ। ਕਹਿੰਦੇ ਕਲਯੁਗ ਮੇਂ ਕੀਰਤਨ ਪ੍ਰਧਾਨਾ ਤੇ ਗੁਰਮੁਖ ਜਪੀਏ ਲਾਏ ਧਿਆਨਾ। ਜੋ ਧਿਆਨ ਨਾਲ ਜਪਦੇ ਨੇ, ਧਿਆਨ ਨਾਲ ਸੁਣਦੇ ਨੇ, ਧਿਆਨ ਨਾਲ ਮਨ ਵਿੱਚ ਵਸਾਉਂਦੇ ਨੇ ਤੇ ਮਹਾਰਾਜ ਕਹਿੰਦੇ ਉਹਨੇ ਸਾਰੇ ਕਾਜ ਰਾਸ ਹੋ ਜਾਂਦੇ। ਆਓ 26ਵਾਂ ਸਾਲਾਨਾ ਜੋੜ ਮੇਲਾ ਖਾਲਸਾ ਸਾਜਣਾ ਦਿਵਸ ਵਿੱਚ ਆਪਾਂ ਸਾਰੇ ਹਾਜ਼ਰੀਆਂ ਭਰ ਰਹੇ ਹਾਂ। ਆਓ ਪਿਆਰ ਨਾਲ ਸਰਵਣ ਕਰੀਏ। ਕਵੀਸ਼ੀ ਦੇ ਰਾਹੀਂ ਆਪਣੀ ਸੇਵਾ ਕਰਨੀ। 2 ਛੰਦਾਂ ਦੀ ਪਿਆਰ ਨਾਲ ਸਰਵਣ ਕਰੀਏ। ਬਲਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੇ ਸੂਰਜ ਚੜੇ 1000, ਇਤੇ ਚਾਨਣ ਹੁੰਦਿਆਂ ਗੁਰ ਬਿਨ ਕੋਰ ਅੰਧਾਰ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸੁਹਾਰੇ ਤੇ, ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਾ ਮਾਣਾ ਢੱਠਾ ਤੇਰੇ ਦੁਆਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ
ਪੁੱਤਰਾਂ ਨੂੰ ਵਾਰ ਕੇ ਵਾਰੇ ਨੇ ਲਾਲ ਸਾਡੇ ਤੋਂ। ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖ ਮੰਜੇ ਕਰਾਂ ਵਾਲੇ ਉਹ ਸਕੇ ਨਵਾਰੇ ਸੀ। ਦੁਸ਼ਮਣ ਜਲਵਾਣੀ ਮੈਨੇ ਤਦੇ ਦਿਲ ਠਾਰੇ ਸੀ, ਦੁਹੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੇ ਨੂੰ, ਸ਼ਹਿਰਾਂ ਦੀ ਨਮਸਕਾਰ ਹੈ। ਵਿੱਚ ਉਮਰ ਦੇ ਜੰਗਾਂ ਹਾਣੀ ਬੜ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਘੜੀਆਂ ਤੂੰ। ਗੱਲਾਂ ਦੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ, ਵਾਰ ਕੇ ਬਾਪੂ ਮਾਨ ਤੋੜੇ ਹੰਕਾਰ ਦੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਵਾਰੇ ਨੇ ਲਾਲ ਸਾਡੇ ਤੋਂ। ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ। ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ, ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ। ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ, ਸ਼ਹਿਰਾਂ ਦੀ ਨਮਸਕਾਰ ਪੁੱਤਰਾਂ ਦੇ ਦਾਨੇ ਨੂੰ, ਕਵੀਆਂ ਦੀ ਨਮਸਕਾਰ ਹੈ। ਉਹ ਪੰਡਤਾਂ ਨੇ ਭਲਮ ਨਵਾਰੇ ਕਾਰਾਂ ਨੂੰ ਕੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਖੰਗੂਰਿਆ। ਕਹਿਰ ਡਰਬੋਕ ਕੀਤੇ ਕਰਮਾਂ ਨੂੰ ਝੂਰਿਆ, ਦਿਸਾ ਹੀ ਜੀਵਨ ਪਹਿਲਾਂ ਜੂਦੇ ਨੂੰ ਮਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਵਾਰੇ ਨੇ ਲਾਲ ਪੰਥ ਤੋਂ। ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ, ਪਾਣੀ ਵਿੱਚ ਸ਼ਕਤੀ ਪਿਉਂਦ ਬਾਣੀ ਦੀ ਲਾ ਕੇ ਤੇ। ਪਹਿਲਾਂ ਸਿਰ ਕੱਟ ਲੈ ਫੇਰ ਧਰਤੇ ਟਕਾ ਕੇ ਤੇ, ਲਾ ਕੇ ਇੱਕ ਤਾਰ ਪਲਾਤਾ ਹਰ ਇੱਕ ਪ੍ਰਾਣੀ ਨੂੰ। ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ। ਔਰ ਨਗਾਰੇ ਸਿੰਘ ਘੋੜਿਆਂ ਦੇ ਚੜਦੇ ਰਹੇ, ਮਾਰ ਨਗਾਰੇ ਸਿੰਘ ਘੋੜਿਆਂ ਤੇ ਚੜਦੇ ਰਹੇ। ਕਰਕੇ ਤਿਆਰੀ ਰਾਜੇ ਰਾਂਦੇ ਵਿੱਚ ਲੜਦੇ ਰਹੇ। ਰਾਜੇ ਕਈ ਭੀਮ ਚੰਦ ਜੇ ਸ਼ਾਨਾਂ ਵਿੱਚ ਸੜਦੇ ਰਹੇ। ਆਏ ਸੀ ਜਾਬਰ ਚੜ ਕੇ ਜਾਂਦੇ ਰਹੇ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਵਾਰੇ ਨੇ ਲਾਲ ਪੰਥ ਤੋਂ। ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੋਂ, ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੋਂ। ਲਾਈਆਂ ਚਮਕਾਉਂਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੋਂ, ਤੋਰੀਆਂ ਸੋਹਣੇ ਦੇਸ਼ ਚੋਂ ਲਾਲਾਂ ਦੀਆਂ ਲੜੀਆਂ ਤੋਂ। ਰਣ ਦੇ ਵਿੱਚ ਪੰਥ ਦੇ ਬਦਲੇ ਦੇਤਾ ਕੁਰਬਾਨੀ ਨੂੰ, ਸ਼ਹਿਰਾਂ ਦੀ ਨਮਸਕਾਰ ਪੁੱਤਰਾਂ ਦੇ ਦਾਨੇ ਨੂੰ, ਕੌਆਂ ਦੀ ਨਮਸਕਾਰ ਹੈ। ਫਟਿਆ ਗਲ ਝੋਲਾ ਮਾਸ਼ੀ ਵਾੜੇ ਵਿੱਚ ਸੁੱਤੇ ਸੀ। ਰੋੜਾਂ ਦੀ ਛੇ ਵਿਛਾਲੀ ਪਾਲੇ ਦੀ ਰੁੱਤੇ ਸੀ। ਵਰਦੀਆਂ ਕਣੀਆਂ ਬਿਜਲੀ ਕੜਕਦੀ ਉੱਤੇ ਸੀ। ਇਥੋਂ ਫਿਰ ਅੱਗੇ ਤੁਰ ਪਏ ਕਸ਼ਟ ਨਵਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਵਾਰੇ ਨੇ ਲਾਲ ਸਾਡੇ ਤੋਂ। ਖੰਡੇ ਨਾਲ ਖੋਲ ਪਤਾਸੇ ਪਾਣੀ ਵਿੱਚ ਪਾ ਕੇ ਤੇ, ਪਾਈ ਵੇ ਵਿੱਚ ਸ਼ਕਤੀ ਪਿਉਂਦ ਬਾਣੀ ਦੀ ਲਾ ਕੇ ਤੇ। ਪਹਿਲਾਂ ਸਿਰ ਕੱਟ ਲੈ ਸਿਰ ਤੜਤੇ ਟੋਕਾ ਕੇ ਤੇ, ਲਾ ਕੇ ਇੱਕ ਤਾਰ ਪਲਾਤਾ ਹਰ ਇੱਕ ਪ੍ਰਾਣੀ ਨੂੰ। ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੇ ਨੂੰ, ਸ਼ਹਿਰਾਂ ਦੀ ਨਮਸਕਾਰ ਹੈ। ਦਮਦਮੀ ਬੀੜ ਚ ਸਤਰਾਂ ਦਮਦਮੇ ਭਰੀਆਂ ਸੀ। ਵਾਹ ਜੀ। ਦਮਦਮੀ ਬੀੜ ਚ ਸਤਰਾਂ ਦਮਦਮੇ ਭਰੀਆਂ ਸੀ। ਰਹਿ ਸੀ 9 ਮਹੀਨੇ 9 ਦਿਨ ਪਰਖਾਂ ਕਈ ਕਰੀਆਂ ਸੀ।
ਇੱਥੋਂ ਫਿਰ ਕਦਮਾਂ ਅੱਗੇ ਦੱਖਣ ਵੱਲ ਧਰੀਆਂ ਸੀ। ਵੈਰੀ ਨੂੰ ਸੋਧਨ ਬੰਦਾ ਤੋੜਿਆ ਸ਼ਿੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਨੇ ਲਾਲ ਸਾਡੇ ਤੋਂ। ਜਰੀਆਂ ਤਕਲੀਫਾਂ ਦਾ ਤਾਂ ਦੇਸ਼ ਲਈ ਬੜੀਆਂ ਤੋਂ, ਜਰੀਆਂ ਤਕਲੀਫਾਂ ਦਾ ਤਾਂ ਦੇਸ਼ ਲਈ ਬੜੀਆਂ ਤੋਂ, ਲਾਹੀਆਂ ਚਮਕੌਰ ਦੇ ਅੰਦਰੋਂ ਪੀਰਾਂ ਨਾਲ ਚੜੀਆਂ ਤੋਂ, ਤੋੜੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੋਂ। ਰਾਂਦੇ ਵਿੱਚ ਪੰਥ ਬਦਲੇ ਵੇਤਾ ਕੁਰਬਾਨੀ ਨੂੰ, ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੇ ਨੂੰ, ਕਵੀਆਂ ਦੀ ਨਮਸਕਾਰ ਹੈ। ਉਹ ਸਿਰ ਤੋਂ ਸਭ ਕਰਜ਼ਾ ਕੌਡੀ ਕੌਡੀ ਕਰ ਮੋੜਿਆ, ਦਿੱਤਾ ਜੇ ਹੀਰਾ ਕਿਸੇ ਨੇ ਨਦੀ ਵਿੱਚ ਰੋੜਿਆ, ਢਾਲਾਂ ਨਾਲ ਮੋਹਰਾਂ ਵੰਡੀਆਂ ਲਾਲਚ ਮੋਹ ਤੋੜਿਆ, ਜੋਗੀ ਸਾਸਾਂ ਦੇ ਤੁਰ ਗਏ ਛੱਡ ਕੇ ਜਗਫਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੇ ਨੂੰ, ਕਵੀਆਂ ਦੀ ਨਮਸਕਾਰ ਹੈ। ਆਓ ਸਾਰੀਆਂ ਸੰਗਤਾਂ ਦਸਵੇਂ ਪਾਤਸ਼ਾਹ ਦਿੱਤਾ ਨਾਰਾ ਬੁਲੰਦ ਕਰਨਾ ਹੈ। ਜਿਵੇਂ ਦੋ ਰਾਂ ਵੈਗਰੂ ਆਉਂਦਾ ਹੈ, ਭਾਈ ਸਾਹਿਬ ਜੀ ਕਹਿੰਦੇ ਵੈਗਰੂ ਬੜ ਸੁੰਦਰ ਨਾਮ, ਸਦਾ ਸਵਾਰ ਹਮਾਰੇ ਕੰਮ, ਇੱਕ ਅਵਲਭ ਜਗ ਮੇ ਜਾਨਾ ਤੇ ਦੂਜੀ ਬਾਤ ਨਾ ਧਰੀ ਕਾਨਾ। ਵੈਗਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਉਹ ਵੈਗਰੂ ਆ। ਤੇ ਕਿੰਨਾ ਹੈ ਇਹ ਕਦੇ ਕਿਹਦਾ ਜੀ ਹੋਠਾਂ ਦੇ ਫਤਿਹ, ਉਹਦੀ ਲੋਕਾਂ ਵਿੱਚ ਫਤਿਹ, ਜਿਹਦੀ ਰੱਗ ਵਿੱਚ ਫਤਿਹ, ਉਹਦੀ ਜੱਗ ਵਿੱਚ ਫਤਿਹ, ਜੋ ਵਜਾਉਂਦਾ ਗੱਜ ਵੱਜ ਕੇ ਫਤਿਹ, ਉਹਦੀ ਗਾਉਂਦੀ ਭੱਜ ਕੇ ਕਹੋ ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਮੇਰੇ ਉਸਤਾਦ ਯੋਗਾ ਸਿੰਘ ਜੋਗੀ ਦੀ ਵੰਦਨਾ, ਜਿਹਦੇ ਵਿੱਚ ਸਾਹਿਬਾਂ ਦਾ ਸਾਰਾ ਇਤਿਹਾਸ ਆ ਜਾਂਦਾ ਹੈ, ਉਹ ਸਰਵਣ ਕੀਤਾ। ਆਪਾਂ ਵਿਸਾਖੀ ਦਾ ਦਿਹਾੜਾ ਮਨਾ ਰਹੇ ਹਾਂ, ਜਦੋਂ ਖਾਲਸਾ ਪ੍ਰਗਟ ਹੋਇਆ ਹੈ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਇਹ ਕਿਸੇ ਬੰਦੇ ਨੇ ਨਹੀਂ ਬਣਾਇਆ, ਇਹ ਕਿਸੇ ਨੇ ਹੋਰ ਨੇ ਨਹੀਂ ਬਣਾਇਆ, ਇਹ ਪਰਮੇਸ਼ਰ ਨੇ ਬਣਾਇਆ। ਠਾਂਡ ਪਿਓ ਮੈਂ ਜੋਰ ਕਰ, ਬਜਨ ਕਹਾਂ ਸਿਰ ਨਿਆਏ, ਪੰਥ ਚਲੇ ਤੋ ਜਗਤ में जब तुम करो सहाय। कई कहते पंथ थल्ले ही आई जाता है, पंथ कोई गल रह नहीं गई, इन्होंने पता नहीं भी बनाया किन्ने आ। एक कलगियां वाले पातशाह कहते महाराज मैं नहीं बना सकता, आप कृपा करो, आप मेहर करो, तुसी मेरे सिर ते मेरा पर हाथ रखो, फिर मैं खालसा सजा सकता है, मेरे वास्ते दी गल कोल नहीं। ते महाराज कहते अपना सो तो तुहे नवाजा, पंथ पर चलते को साजा। महाराज अपना पुत बना के तेनों इस पंथ बनाने वास्ते मैं कह रहा, सुनियो प्यार दे नाल। महाराज विसाखी दिन 80,000 का इकट्ठ है, बेअंत दुनिया बैठी, संगतां बैठियां ने। महाराज जो बूटा सतगुरु नानक पातशाह ने लाया सी, ਉਹਨੂੰ ਪਾਲਦਿਆਂ ਪਾਲਦਿਆਂ ਉਹ ਟਾਈਮ ਆ ਗਿਆ ਜਿਹਨੂੰ ਸੂਪ ਸਿੱਖੀ ਸੂਪ ਦੇਣ ਵਾਸਤੇ। ਇੱਕ ਗੱਲ ਹੋਰ ਆਈ ਆ, ਜਦੋਂ ਦਿੱਲੀ ਵਿੱਚ ਗੁਰੂ ਤੇਗ ਬਹਾਦਰ ਦਾ ਅਸੀਸ ਲੱਥਾ ਤੇ ਜੈਤਾ ਜੀ ਲੈ ਕੇ ਆਏ ਆਨੰਦਪੁਰ ਦੀ ਪਾਵਨ ਧਰਤੀ ਤੇ ਮਾਰੇ ਪੁੱਛੇ ਭਾਈ ਜੇਤਿਆ ਉੱਥੇ ਹੋਰ ਵੀ ਸਿੱਖ ਹੋਏਗੇ ਸਨ। ਕਹਿੰਦੇ ਮਹਾਰਾਜ ਸੰਗਤਾਂ ਦਾ ਬੜੀਆਂ ਸੀ ਪਰ ਰਲੇ ਮਿਲੇ ਕੋਈ ਦਿਖਦਾ ਨਹੀਂ ਸੀ। ਤੇ ਮਹਾਰਾਜ ਕਹਿੰਦੇ ਮੈਂ ਐਸਾ ਸਿੱਖ ਬਣਾਵਾਂਗਾ, ਐਸਾ ਖਾਲਸਾ ਪੰਥ ਸਜਾਵਾਂਗਾ ਜੋ ਲੱਖਾਂ ਵਿੱਚ ਇੱਕ ਹੋਵੇ ਤੇ ਦੂਰੋਂ ਪਛਾਣ ਹੋ ਜਾਵੇ। ਉਹ ਕਲਗੀਆਂ ਵਾਲੇ ਪਾਤਸ਼ਾਹ ਸਿੱਖ ਖੜਾ ਹੈ, ਉਹ ਪਿਆਰ ਨਾਲ ਸਰਵਣ ਕਰਿਓ। ਦਸਵੇਂ ਪਾਤਸ਼ਾਹ ਮਹਾਰਾਜ ਜਿਵੇਂ ਲਲਕਾਰ ਕੇ ਸੀਸ ਦੀ ਮੰਗ ਕਰਦੇ ਆ, ਸੀਸ ਆਓ ਸੁਣੋ ਪਿਆਰ ਦੇ ਨਾਲ। पहला मारण कबूल जीवन की षड्यास, हो सबन की रेणुका तो आओ हमारे पास। पंगत लगी शहीदां दा खून वंडे, पंगत लगी शहीदां दा खून वंडे, खुला दाखला नाम लिखाओ कोई। पंगत लगी शहीदां दा खून वंडे, पंगत लगी शहीदां दा
ਖੂਨ ਵੰਡੇ ਖੁੱਲਾ ਦਾਖਲਾ ਨਾਮ ਲਖਾਵੋ ਕੋਈ ਉਹ ਜਾਨ ਮੁੱਕ ਜੂ ਜਿਸ ਦੇ ਚੱਲ ਜਾਵੇ ਜਾਨ ਮੁੱਕ ਜੂ ਜਿਸ ਤੇ ਚੱਲ ਜਾਵੇ ਵਾਂਗ ਬੱਕਰੇ ਸੀਸ ਕਟਾਵੋ ਕੋਈ ਉਹ ਜਾਨ ਮੁੱਕ ਜੂ ਜਿਸ ਤੇ ਚੱਲ ਜਾਵੇ ਜਾਨ ਮੁੱਕ ਜੂ ਜਿਸ ਤੇ ਚੱਲ ਜਾਵੇ ਵਾਂਗ ਬੱਕਰੇ ਸੀਸ ਕਟਾਵੋ ਕੋਈ ਜੇਕਰ ਮਿੱਤਰ ਪਿਆਰੇ ਨੂੰ ਖੁਸ਼ ਕਰਨਾ ਜੇਕਰ ਮਿੱਤਰ ਪਿਆਰੇ ਨੂੰ ਖੁਸ਼ ਕਰਨਾ ਨਾਲ ਮੌਤ ਦੇ ਜੱਫੀਆਂ ਪਾਵੋ ਕੋਈ ਜੇਕਰ ਮਿੱਤਰ ਪਿਆਰੇ ਨੂੰ ਖੁਸ਼ ਕਰਨਾ ਜੇਕਰ ਮਿੱਤਰ ਪਿਆਰੇ ਨੂੰ ਖੁਸ਼ ਕਰਨਾ ਨਾਲ ਮੌਤ ਦੇ ਜੱਫੀਆਂ ਪਾਵੇ ਕੋਈ ਚੰਡੀ ਹੋਈ ਪ੍ਰਗਟ ਸੀਸ ਮੰਗਦੀ ਐ ਚੰਡੀ ਹੋਈ ਪ੍ਰਗਟ ਸੀਸ ਮੰਗਦੀ ਐ ਸੀਸ ਤਲੀ ਗਲੀ ਕੋਈ ਆਵੇ ਸੂਰਾ ਚੰਡੀ ਪ੍ਰਗਟ ਹੋਏ ਸੀਸ ਮੰਗਦੇ ਚੰਡੀ ਹੋਈ ਪ੍ਰਗਟ ਸੀਸ ਮੰਗਦੇ ਸੀਸ ਤਲੀ ਗਲੀ ਆਵੇ ਕੋਈ ਮੇਰਾ ਬੀਤਿਆ ਫੇਰ ਨਹੀਂ ਹੱਥ ਆਉਣਾ ਵੇਲਾ ਬੀਤਿਆ ਫੇਰ ਨਹੀਂ ਹੱਥ ਆਉਣਾ ਕਦਰ ਟਾਈਮ ਦੀ ਸੂਰਮਾ ਪਾਵੇ ਕੋਈ ਉਹ ਵੇਲਾ ਬੀਤਿਆ ਫੇਰ ਨਹੀਂ ਹੱਥ ਆਉਣਾ ਵੀਰਾ ਬੀਤਿਆ ਫੇਰ ਨਹੀਂ ਹੱਥ ਆਉਣਾ ਕਦਰ ਟਾਈਮ ਦੀ ਸੂਰਮਾ ਪਾਵੇ ਕੋਈ ਮੇਰੇ ਗੁਰਮੁਖੋ ਸੱਚੇ ਸਰਦਾਰ ਬਣ ਕੇ ਮੇਰੇ ਗੁਰਮੁਖੋ ਸੱਚੇ ਸਰਦਾਰ ਬਣ ਕੇ ਗੀਤ ਕੌਮ ਦੇ ਜੋਗੀਆਂ ਗਾਓ ਕੋਈ ਮੇਰੇ ਗੁਰਮੁਖੋ ਸੱਚੇ ਸਰਦਾਰ ਬਣ ਕੇ ਸਰਦਾਰ ਬਣ ਕੇ ਮੇਰੇ ਗੁਰਮੁਖੋ ਸੱਚੇ ਸਰਦਾਰ ਬਣ ਕੇ ਗੀਤ ਕੌਮ ਦੇ ਜੋਗੀਆਂ ਗਾਵੇ ਕੋਈ ਵਾਹਿਗੁਰੂ ਜੀ ਦੀ ਕਿਰਪਾ ਹੋਈ ਹੈ ਆਪ ਜੀਆਂ ਨੇ ਇਤਿਹਾਸ ਸ਼ਰਵਣ ਕੀਤਾ। ਮੈਂ ਧੰਨਵਾਦੀ ਹਾਂ ਆਪਣੇ ਸੈਕਟਰੀ ਸਾਹਿਬ ਸਹੀ ਭਾਈ ਅਮਰੀਕ ਸਿੰਘ ਜੀ ਦਾ ਜਿਨ੍ਹਾਂ ਨੇ ਸੇਵਾ ਬਖਸ਼ਿਸ਼ ਕੀਤੀ। ਆਓ ਜਕਾਰਾ ਫੈਲਾ ਕੇ ਖੁਸ਼ੀਆਂ ਲਈਏ ਖੁਸ਼ੀਆਂ ਦੇ ਜਗਾਰੇ ਵਜਾਵੇ ਨਿਹਾਲ ਹੋ ਜਾਵੇ ਸਤਿ ਸ੍ਰੀ ਅਕਾਲ ਕਿਤਿਆਂ ਬਾਜਾਂ ਵਾਲੇ ਸਤਿਗੁਰੂ ਰੱਖਿਓ ਬਿਰਦ ਬਾਣੀ ਲਾਜ ਚਿਤਰੋ ਗੁਰਤੋ ਸ਼ਹੀਦੋ ਸਿੰਘੋ ਸਰਬੱਤ ਖਾਲਸਾ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੱਲੇ ਉਸ ਕਾਲ ਤੋਂ ਖਾਲਸੇ ਦੇ ਪ੍ਰਕਾਸ਼ ਪੁਰਬ ਮਨਾਉਂਦਿਆਂ ਖਾਲਸੇ ਪੰਥ ਨੂੰ ਯਾਦ ਕਰਦਿਆਂ ਕਲਗੀਆਂ ਵਾਲੇ ਪੁੱਤਰਾਂ ਦੇ ਦਾਨੇ ਨੂੰ ਯਾਦ ਕਰਦਿਆਂ ਧੰਨਵਾਦ ਸੰਗਤਾਂ ਦਾ ਜਿਹੜੀਆਂ ਤੁਸੀਂ ਦੂਰੋਂ ਨੇੜਿਓਂ ਆਏ ਹੋ। ਕਦਮ ਕਦਮ ਚੱਲ ਕੇ ਪ੍ਰਬੰਧਕਾਂ ਵੱਲੋਂ ਤੇ ਸੰਗਤਾਂ ਨੂੰ ਬੇਨਤੀ ਆ ਵੀ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਏ ਹੋ। ਭਾਈ ਗੁਰਦੇਵ ਸਿੰਘ ਜੀ ਦੇ ਭਾਈ ਭਜਨ ਸਿੰਘ ਜੀ ਦੇ ਜਥੇ ਦਾ ਧੰਨਵਾਦ। ਸ਼ਹਿਰਾਂ ਨੂੰ ਬੇਨਤੀ ਕਰਦੇ ਹੋ ਅੱਜ ਖਾਲਸੇ ਦਾ ਅਵਤਾਰ ਦਿਹਾੜਾ ਸ਼ਹਿਰਾਂ ਨੂੰ ਬੇਨਤੀ ਆ ਵੀ 5.5 ਸਦੀਆਂ ਦਾ ਬੈਰ ਆ ਸਾਡਾ ਇਹਨਾਂ ਦੇ ਨਾਲ। ਪੰਡਤ ਹਰਦਿਆਲ ਤੋਂ ਲੈ ਕੇ ਅਸੀਂ ਇਹਨਾਂ ਦੀ ਮਦਦ ਕੀਤੀ। 6ਵੇਂ ਪਾਤਸ਼ਾਹ ਨੇ 52 ਛਡਾਏ, 9ਵੇਂ ਨਾਨਕ ਨੇ ਫਿਰ ਸ਼ਹੀਦੀ ਦਿੱਤੀ। ਐਮਰਜੈਂਸੀ ਦੇ ਦੌਰਾਨ ਮੋਰਚਾ ਲਾ ਕੇ ਇਹਨਾਂ ਨੂੰ ਫਿਰ ਜੇਲ੍ਹਾਂ 'ਚੋਂ ਛਡਾਇਆ। ਤੇ ਸੰਤ ਭਿੰਡਰਾਂ ਵਾਲਿਆਂ ਦੇ ਬਚਨ ਨੇ ਵੀ ਕੁੱਤੀ ਦੇ ਪੁੱਤ ਕੁੱਤੇ ਹੁੰਦੇ ਨੇ ਕਦੇ ਬੰਦੇ ਨਹੀਂ ਬਣਦੇ। 5.5 ਸਦੀਆਂ ਦਾ ਵੈਰ ਆ ਇਹਨਾਂ ਦੇ ਨਾਲ। ਆਓ ਸਾਰੇ ਅਰਦਾਸ ਬੇਨਤੀ ਕਰੀਏ ਮੇਰਾਂ ਦੇ ਦਾਤੇ ਸਤਿਗੁਰੂ
ਖਾਲਸੇ ਨੂੰ ਰਾਜ ਭਾਗ ਬਖਸ਼ੋ ਤੇ ਗੁਲਾਮੀ ਤੋਂ ਛਡਾਓ। ਤੇ ਵਿਚਾਰ ਕਰਦੇ ਆ ਕੋਈ ਗਲਤੀ ਹੋਈ ਹੋਵੇ। ਖਾਲਸਾ ਜੀ ਅੱਜ ਵਿਚਾਰਵਾਨ ਬੈਠੇ ਹੋ ਤੁਸੀਂ। ਅੰਮ੍ਰਿਤ ਦੀ ਸ਼ਕਤੀ ਲੜਦੀ ਹੈ। 5 ਸਿੰਘ ਨੇ ਬੱਲੋਵਾਲੀ ਪਿੰਡ ਪੈਂਦਾ ਅੰਮ੍ਰਿਤਸਰ ਤੋਂ ਜਾ ਕੇ ਮਹਿਤੇ ਨੂੰ ਜਾਈਏ, ਕਦੇ ਜਾਓ ਤੇ ਪਤਾ ਲੱਗੇ। ਜਦੋਂ ਅਸੀਂ ਮੱਤੇਵਾਲ ਦਾ ਸਾਈਨ ਵੇਖਿਆ, ਡਰਾਈਵਰ ਨੂੰ ਮੈਂ ਕਿਹਾ ਗੱਡੀ ਰੋਕ ਲਾ। ਕਹਿੰਦਾ ਕੀ ਕਰਨਾ? ਮੈਂ ਉਹ ਧਰਤੀ ਨੂੰ ਨਮਸਕਾਰ ਕਰਨੀ ਆ। ਭਾਈ ਸੀਤਲ ਸਿੰਘ ਮੱਤੇਵਾਲ 5 ਸਿੰਘ ਨੇ। ਦੂਸਰੇ ਬੰਨੇ 11,000 ਸਿਪਾਹੀਆਂ ਦਾ ਮਾਲਕ ਸੁਰਿੰਦਰਪਾਲ ਸਿੰਘ ਹੁੰਦਲ। ਉਹ ਕਹਿੰਦਾ ਜੇ ਅੱਜ ਦੀ ਰਾਤ ਸੀਤਲ ਸਿੰਘ ਮੱਤੇਵਾਲ ਕੱਢ ਗਿਆ, ਇਹਨੇ ਨਿਕਲ ਜਾਣਾ, ਫੋਰਸਾਂ ਹੋਰ ਭੇਜ ਦਿਓ। 5 ਦੂਜੇ ਬੰਨੇ 11,000। 10 ਸਤੰਬਰ 1991 ਨੂੰ ਮੁਕਾਬਲਾ ਸ਼ੁਰੂ ਹੁੰਦਾ ਹੈ, ਨਾਨ ਸਟਾਪ ਚੱਲਦਾ ਹੈ। ਤੇ ਦੂਸਰੇ ਦਿਨ 11 ਵਜੇ KPS ਗਿੱਲ ਬੁੱਚੜ ਉੱਥੇ ਆ ਜਾਂਦਾ। ਉਹ ਮੁਕਾਬਲੇ ਦੀ ਕਮਾਂਡ ਕਰਦਾ। 4 ਵਜੇ ਤੱਕ ਉਹ ਕਹਿੰਦਾ ਵੀ 5 ਅੱਤਵਾਦੀ ਮਾਰੇ ਗਏ ਨੇ ਤੇ ਢੇਰੀਆਂ ਲਾਈਆਂ। 4 ਬੁਲਟ ਪ੍ਰੂਫ ਟਰੈਕਟਰ ਉੱਥੇ ਤੋੜੇ ਨੇ, ਭੰਨੇ ਨੇ ਭਾਈ ਸੀਤਲ ਸਿੰਘ ਮੱਤੇਵਾਲ ਦੀ ਡਰੈਗਨ ਗਾਰਡਨ ਨੇ। ਤੇ ਉਹਨੂੰ ਪੁੱਛਿਆ KPS ਗਿੱਲ ਨੂੰ ਵੀ 30 ਘੰਟੇ 'ਚ ਤੁਹਾਡੇ ਕਿੰਨੇ ਮਾਰੇ ਨੇ? ਆਹ ਤੇ 5 ਮਾਰੇ ਸਾਨੂੰ ਦਿਸਦੇ ਨੇ। ਉਹ ਕਹਿੰਦਾ ਮੈਂ ਦੱਸ ਨਹੀਂ ਸਕਦਾ। ਪੰਜਾਬ ਪੁਲਿਸ ਦਾ ਤੇ CRP ਦਾ ਮਨੋਬਲ ਡਿੱਗ ਜਾਵੇਗਾ, ਮੈਂ ਦੱਸ ਨਹੀਂ ਸਕਦਾ। ਧੰਨ ਹੋ ਮਾਵਾਂ ਦੇ ਪੁੱਤਰ ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ ਖਾਲਿਸਤਾਨ ਦੀਆਂ ਨੀਹਾਂ ਵਿੱਚ ਆਪਣਾ ਪਵਿੱਤਰ ਖੂਨ ਪਾਇਆ। ਆਓ ਹੁਣ ਭਾਈ ਜਸਵਿੰਦਰ ਸਿੰਘ ਜੀ ਯੂਬਾ ਸਿਟੀ ਤੋਂ ਆਏ ਨੇ। ਇਹਨਾਂ ਨੇ ਨਕੋਦਰ ਤੇ ਨੂਰ ਮਹਿਲ ਦੋਹਾਂ ਥਾਣਿਆਂ ਵਿੱਚ ਤਸੀਹੇ ਚੱਲੇ ਨੇ। ਆਓ ਇਹਨਾਂ ਤੋਂ ਵਿਚਾਰਾਂ, ਇਹਨਾਂ ਦੀਆਂ ਵਾਰਾਂ ਸਰਵਣ ਕਰੀਏ, ਵਿਚਾਰ ਸਰਵਣ ਕਰੀਏ। ਤਕਰੀਬਨ 2:20 ਮਿੰਟ ਤੱਕ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਖਾਲਸਾ ਜੀ ਬੇਨਤੀ ਇਹ ਆ ਵੀ ਜਿਹੜੇ ਇੱਥੇ ਆਪਾਂ ਪਾਣੀ ਪੀਂਦੇ ਆ ਨਾ ਦਰਬਾਰ ਹਾਲ ਦੇ ਵਿੱਚ, ਇਹ ਨਹੀਂ ਆਪਾਂ ਨੇ ਪੀਣਾ। ਬਾਹਰ ਜਾ ਕੇ ਪੀ ਕੇ ਫਿਰ ਦੁਬਾਰਾ ਆ ਜਾਓ। ਜਿੱਥੇ ਬਾਬਾ ਦਰਸ਼ਨ ਸਿੰਘ ਫੇਰੂਮਾਨ 74 ਦਿਨ ਕੱਟੇ ਨੇ ਤੇ ਆਪਾਂ ਵੀ 2-4 ਘੰਟੇ ਕੱਟੇ ਹੀ ਸਕਦੇ ਹਾਂ। ਜੇ ਕਿਸੇ ਨੂੰ ਲੋੜ ਅਨੁਸਾਰ ਬਾਹਰ ਪੀ ਸਕਦੇ ਹਾਂ। ਇੱਕ ਬੱਚਾ ਕਿਸੇ ਦਾ ਗਵਾਚਿਆ, ਉਹਦੇ ਤੇ ਨੀਲੇ ਕੱਪੜਾ ਬੰਨਿਆ ਹੋਇਆ ਸਿਰ ਦੇ ਉੱਤੇ ਤੇ ਨੀਲੇ ਤੇ ਚਿੱਟੇ ਰੰਗ ਦੀ ਉਹਨੇ ਕਮੀਜ਼ ਪਾਈ ਹੋਈ ਆ। ਜੇ ਕਿਸੇ ਦਾ ਹੋਵੇ ਸੰਗੀ ਬਾਹਰ ਲੈ ਕੇ ਗਿਆ, ਉਹ ਵਿਚਾਰਾ ਰੋਂਦਾ ਸੀ। ਤੇ ਦੁਬਾਰਾ ਫਿਰ ਬੇਨਤੀ ਆ ਵੀ ਜਿੱਥੇ ਦਰਸ਼ਨ ਸਿੰਘ ਫੇਰੂਮਾਨ ਨੇ ਬਾਬੇ ਨੇ 74 ਦਿਨ ਕੱਟੇ ਨੇ, ਆਪਾਂ 2-4 ਘੰਟੇ ਕੱਟੀਏ। ਜੇ ਪਾਣੀ ਦੀ ਲੋੜ ਹੋਵੇ ਦਰਬਾਰ ਹਾਲ ਤੋਂ ਬਾਹਰ ਪੀ ਕੇ ਫਿਰ ਅੰਦਰ ਆ ਜਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਦਸਮ ਪਿਤਾ ਦੀ ਜਗ ਤੋਂ ਛਾਨ ਬਖਰੀ, ਤੇ ਰੰਗ ਨਮਾਈ ਉਹਦੇ ਜਕਾਰਿਆਂ ਤੇ। ਚਿੱਟੇ ਅੰਮ੍ਰਿਤ ਦੇ ਅੱਖਾਂ ਵਿੱਚ ਜਦੋਂ ਮਾਰੇ, ਤੇ ਲਾਲੀ ਚੜ ਗਈ 5 ਪਿਆਰਿਆਂ ਤੇ। ਨੀਲਾ ਦਲ ਸ਼ੰਗਾਰ ਸੀ ਨਾਚ ਕਰਦਾ, ਤੇ ਆਉਂਦੇ ਸ਼ਹਿਨਸ਼ਾਹ ਪਿੜਾਂ ਸ਼ੰਗਾਰਿਆਂ ਤੇ। ਉਹਦੇ ਨੈਣਾਂ ਵਿੱਚ ਪਿਆਰ ਦਾ ਹੜ ਵਗਦਾ, ਤੇ ਦਿਲਵਰ ਲੁੱਟਿਆ ਗਿਆ ਇਸ਼ਾਰਿਆਂ ਤੇ। ਹੋ ਦਿਲਬਰ ਲੁੱਟਿਆ ਗਿਆ ਇਸ਼ਾਰਿਆਂ ਤੇ। ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਤੂੰ ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਕਿਹੜਾ ਬੱਚਾ ਛੋਟੀ ਉਮਰੇ ਜਿਹੜਾ ਆਪਣੇ ਪਿਤਾ ਨੂੰ ਕਹਿ ਸਕਦਾ ਤੁਹਾਡੇ ਸੀਸ ਵਾਰੇ ਤੋਂ ਬਿਨਾ ਹਿੰਦੂ ਧਰਮ ਜਿੰਦਾ ਨਹੀਂ ਰਹਿ ਸਕਦਾ। ਤੋੜ ਦਿੱਤਾ ਪਿਤਾ ਆਪਣਾ ਦੁਖੀ ਹਿੰਦੀਆਂ ਲਈ ਦੇਣ ਕੁਰਬਾਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਤੂੰ ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਤੋਂ ਹੰਗਤਾ ਉਤਾਰੀ। ਸਾਰਿਆਂ ਨੂੰ ਇੱਕ ਕਰਤਾ ਜਾਤ ਪਾਤ ਵਾਲੀ ਕੱਢ ਕੇ ਬਿਮਾਰੀ। ਆਖਿਆ ਪਿਆਰੇ ਪੰਜਾਂ ਨੂੰ ਹੋਵੇ ਜ਼ੁਲਮ ਤੇ ਤੇਗ ਉਠਾਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਤੂੰ ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਕੱਚੀ ਚਮਕੌਰ ਦੀ ਗੜੀ ਪਾਇਆ 10 ਲੱਖ ਬੈਰੀਆਂ ਨੇ ਘੇਰਾ। ਉਦਾਨੀਆਂ ਜਰਾ ਨਾ ਡੁੱਲਿਓ ਹੱਥੀ ਪੁੱਤ ਤੋਰੇ ਧਨ ਤੇਰਾ ਜੇਰਾ। ਉਹ ਲਾਡਲੇ ਸ਼ਹੀਦੀ ਪਾ ਗਏ ਮਾਰ ਜ਼ਾਲਮਾਂ ਦੇ ਸੀਨੇ ਵਿੱਚ ਕਾਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਤੂੰ ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਛੋਟੀ ਅੱਜ ਲੋਕੀ ਐਵੇਂ ਹੀ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਮੇਰਾ ਪਿਤਾ ਲੈ ਲੈ ਮੇਰੇ ਪੁੱਤ ਲੈ ਲੈ ਤੇ ਮੇਰਾ ਵਸਦਾ ਘਰ ਬਰਬਾਦ ਕਰ ਦੇ। ਚੁਣ ਲੈ ਨੋਹਾਂ ਦੇ ਨਾਲ ਪਰਿਵਾਰ ਮੇਰਾ ਹੋ ਤੇ ਮੇਰੇ ਪੰਥ ਨੂੰ ਐ ਪਰ ਆਵਾਜ਼ ਕਰ ਦੇ। ਚੁਣ ਲੈ ਨੋਹਾਂ ਦੇ ਨਾਲ ਪਰਿਵਾਰ ਮੇਰਾ ਮੇਰੇ ਪੰਥ ਨੂੰ ਮਾਲਕਾ ਖੁਸ਼ਹਾਲ ਕਰ ਦੇ। ਛੋਟੇ ਦੋਵੇਂ ਲਾਲ ਲਾਡਲੇ ਮਾਤਾ ਗੁਜਰੀ ਨੂੰ ਗੰਗੂ ਖੇੜੀ ਲੈ ਗਿਆ। ਮਾਇਆ ਮੋਣੀ ਮੱਤ ਮਾਰ ਲਈ ਥੈਲੀ ਮਾਇਆ ਦੀ ਚਰਾ ਕੇ ਪਾਪੀ ਬਹਿ ਗਿਆ। ਉਹ ਛੋਟੇ ਲਾਡਲੇ ਸ਼ਹੀਦੀ ਪਾ ਗਏ ਮਾਰ ਜ਼ਾਲਮਾਂ ਦੇ ਸੀਨੇ ਵਿੱਚ ਕਾਨੀ। ਉਹ ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਤੂੰ ਰੱਖ ਦੇ ਕਲਮ ਮੌਜੀਆ ਉਹ ਰੱਖ ਦੇ ਕਲਮ ਮੌਜੀਆ ਲਿਖ ਹੁਣੀਆਂ ਨਹੀਂ ਤੇਥੋਂ ਕਰਵਾਨੀਆਂ। ਸ਼ਮ ਸ਼ਮ ਅੱਖਾਂ ਰੋਂਦੀਆਂ
ਜਦੋਂ ਯਾਦ ਕਰਾਂ ਪੁੱਤਰਾਂ ਦੇ ਦਾਨੀਆਂ ਉਹ ਆਖਰੀ ਲਿਖਦੀ ਕਲਮ ਉਪੜਾ ਜਦੋਂ ਲਿਖਾਂ ਤੇਰੀ ਦਰਦ ਕਹਾਣੀ ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ ਤੂੰ ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ ਸ਼ਾਹਾਂ ਦੇ ਸ਼ਹਿਨਸ਼ਾਹੋ ਜਗਤ ਦੇ ਰਹਿਨਮਾਓ ਦਾਸਾਂ ਨੂੰ ਚਰਨੀ ਲਾਓ ਬਾਲੀ ਸੰਸਾਰ ਦਿਓ ਭਗਤਾਂ ਦੇ ਤਾਰਨਹਾਰੇ ਸਾਨੂੰ ਵੀ ਤਾਰ ਦਿਓ ਤੇਰੀ ਹੈ ਕਥਾ ਨਰਾਲੀ ਡੁੱਬਦੀ ਜਨ ਹਿੰਦ ਵਿਚਾਲੀ ਦੁਖੀਆਂ ਦਾ ਬਣ ਕੇ ਵਾਲੀ ਖੰਡਾ ਖੜਕਾਉਣਾ ਪਿਆ ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੋਣਾ ਪਿਆ ਭੁੱਲਦੇ ਉਪਕਾਰ ਨਹੀਂ ਤੇਰੇ ਕੌਣ ਲਿਖ ਸਕਦਾ ਸ਼ਾਇਰੀ ਤੇਰੇ ਉਪਕਾਰ ਦੀ ਡਾਇਰੀ ਦਾਸਾਂ ਦੇ ਲਫ਼ਜ਼ ਸੁਨਹਿਰੀ ਸਤਿਗੁਰ ਸ਼ਿੰਗਾਰ ਦਿਓ ਭਗਤਾਂ ਦੇ ਤਾਰਨਹਾਰੇ ਸਾਨੂੰ ਵੀ ਤਾਰ ਦਿਓ ਦਾਸਾਂ ਦੀ ਅਰਜ਼ ਕਬੂਲੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਧ ਕਿਰਪਾ ਦੇ ਖਜ਼ਾਨੇ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਕੀਆਂ ਗੁਰਸਿੱਖ ਸੰਗਤਾਂ ਜੁੜ ਬੈਠੀਆਂ ਪਿਆਰ ਵਿੱਚ ਆਓ ਰਸਨਾ ਕਰੋ ਪਵਿੱਤਰ ਗੱਜ ਵੱਜ ਕੇ ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਦਾ ਪ੍ਰਗਟ ਦਿਹਾੜਾ ਹੈ ਇਹ ਜਿਹੜੀ ਸਟਕਟਨ ਦੀ ਧਰਤੀ ਹੈ ਇਹ ਉਹਨਾਂ ਸੂਰਮਿਆਂ ਦੀ ਧਰਤੀ ਹੈ ਜਿਨ੍ਹਾਂ ਨੇ ਗਦਰੀ ਬਾਬਿਆਂ ਨੇ ਫਰਿਜਨੋ ਵਾਲੇ ਸਾਡੇ ਵੱਡੇ ਵਡੇਰਿਆਂ ਨੇ ਜੂਬਾ ਸਿਟੀ ਵਾਲੇ ਵੱਡੇ ਵਡੇਰਿਆਂ ਨੇ ਇਹ ਗੁਰੂ ਘਰ ਬਿਲਡਿੰਗ ਤਿਆਰ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ 1929 ਦੇ ਵਿੱਚ ਉਹਨਾਂ ਵੱਡਿਆਂ ਨੇ ਜੋ ਉਪਰਾਲੇ ਕੀਤੇ ਨੇ ਉਪਕਾਰ ਕੀਤੇ ਨੇ ਉਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ ਅੱਜ ਭਾਵੇਂ ਕੈਲਾਫੋਰਨੀਆ ਦੇ ਵਿੱਚ ਬਹੁਤ ਗੁਰੂ ਘਰ ਨੇ ਪਰ ਇਹ ਜਿਹੜਾ ਗੁਰੂ ਘਰ ਸਟਕਟਨ ਦਾ ਗਦਰੀ ਬਾਬਿਆਂ ਦਾ ਇਹ ਭਾਵ ਸਾਰੀ ਅਮਰੀਕਾ ਦਾ ਸਾਂਝੀ ਗੁਰਦੁਆਰਾ ਹੈ ਸਾਡੇ ਉਹਨਾਂ ਪੁਰਾਣੇ ਬਜ਼ੁਰਗਾਂ ਨੇ ਬਹੁਤ ਵੱਡਾ ਹਿੱਸਾ ਪਾਇਆ ਕਲਗੀਆਂ ਵਾਲੇ ਪਾਤਸ਼ਾਹ ਨੇ ਚੌਂ ਸ਼੍ਰੇਣੀਆਂ ਨੂੰ ਮੇਲ ਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ 5 ਸਿੰਘ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਭਾਈ ਹਿੰਮਤ ਸਿੰਘ ਤੇ ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਜੋ 5 ਪਿਆਰੇ ਸਾਜੇ ਨੇ ਅੱਜ ਇਹ ਵਿਸਾਖੀ ਦਾ ਪੁਰਬ ਸਟਕਟਨ ਦੀ ਪ੍ਰਬੰਧਕ ਕਮੇਟੀ ਗੁਰੂ ਕੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਮਨਾ ਰਹੀਆਂ ਨੇ ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ ਮੇਲ ਜੋੜ ਕੇ ਜਹਾਂ ਸ਼੍ਰੇਣੀਆਂ ਨੂੰ ਤੇ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ ਹਾਏ ਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ ਤੇ ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ ਇੱਕ ਹੱਥ ਮਾਰਾ ਦੂਜੇ ਤੇਗ ਦੇ ਕੇ ਤੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ ਤੇਰੇ ਜਹੀ ਕੁਰਬਾਨੀ ਨੂੰ ਕਰਨ ਵਾਲਾ ਅਜੇ ਤੀਕ ਨਹੀਂ ਹੋਇਆ ਜਹਾਨ ਉੱਤੇ ਜ਼ੁਲਮ ਸਿਤਮ ਨੂੰ ਵੇਖ ਕੇ ਦੁੱਖ ਜਰਨਾ ਡਟ ਜਾਣ ਵਾਲਾ ਆਨ ਸ਼ਾਨ ਉੱਤੇ
ਜ਼ਬਰ ਜ਼ੁਲਮ ਦੀ ਪੀੜੀ ਉਠਾਉਣ ਵਾਲਾ ਤੁਲਿਆ ਹੋਵੇ ਜੋ ਧਰਮ ਅਮਾਨ ਉੱਤੇ ਧਨੀ ਤੇਗ ਦਾ ਵੀਰ ਬਲਵਾਨ ਯੋਧਾ ਡਟ ਜਾਣ ਵਾਲਾ ਹਿੰਦੁਸਤਾਨ ਉੱਤੇ 3 ਪੀੜ੍ਹੀਆਂ ਮੁਲਕ ਦੀ ਭੇਟ ਕਰਕੇ ਫਿਰ ਵੀ ਸਹਾਨ ਨਹੀਂ ਕਿਸੇ ਤੇ ਕਰਨ ਵਾਲਾ ਐਸਾ ਗੁਰੂ ਨਾ ਮਿਲੇਗਾ ਖਾਲਸਾ ਜੀ। ਵਾਹ ਦੋਹਾਂ ਜਹਾਨਾਂ ਵਿੱਚ ਫੜਨ ਵਾਲਾ, ਵਾਹ ਦੋਨਾਂ ਜਹਾਨ ਵਿੱਚ ਫੜਨ ਵਾਲਾ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਆ ਜਿਹੜੀਆਂ ਖੁਸ਼ੀਆਂ ਸਾਡੀ ਝੋਲੀ ਦੇ ਵਿੱਚ ਪਾਈਆਂ ਨੇ। 6 ਤਰੀਕ ਤੋਂ ਲੈ ਕੇ ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਤੇ ਗੁਰੂ ਕੀਆਂ ਸੰਗਤਾਂ ਨੇ ਕੀਰਤਨ ਦੇ ਪ੍ਰਵਾਹ ਚਲਾਏ ਨੇ, ਕਥਾ ਹੋਈ ਹੈ ਤੇ ਕਵੀਸ਼ਰ ਸਿੰਘ ਭਾਈ ਸੁਲੱਖਣ ਸਿੰਘ ਰਿਆੜ ਨੇ ਨਵੇਂ ਤੋਂ ਨਵੇਂ ਪ੍ਰਸੰਗ ਗੁਰੂ ਕੀਆਂ ਸੰਗਤਾਂ ਦੇ ਚਰਨਾਂ ਵਿੱਚ ਇਸ ਹਜ਼ੂਰੀ ਵਿੱਚ ਸੁਣਾਏ ਨੇ। ਬੜੀ ਚੜ੍ਹਦੀ ਕਲਾ ਵਾਲਾ ਜਥਾ। ਆ ਮੇਰਾ ਵੀਰ ਤਾਂ ਗਵਾਚਾ ਹੋਇਆ ਸੀ, ਪਤਾ ਨਹੀਂ ਮੇਰੀ ਆਵਾਜ਼ ਸੁਣ ਕੇ ਤੇ ਬਾਹਰੋਂ ਆ ਗਿਆ ਮੇਰਾ ਸਾਥੀ, ਤੇ ਪਰ ਫਿਰ ਵੀ ਪੁਰਾਣਾ ਕਵੀਸ਼ਰ ਹੈ, ਸੁਰ ਕਲਾਮਾਂ ਦਾ ਇਹਨੂੰ ਪਤਾ ਹੈ। ਨਹੀਂ ਤਾਂ ਇਧਰੋਂ ਆ ਕੇ ਬੋਲਣਾ, ਜੇ ਹੋਰ ਹੁੰਦਾ ਤੇ ਪਤਾ ਨਾ ਹੀ ਲੱਗਣਾ ਵੀ ਕਿਹਨੇ ਕੀ ਬੋਲਣਾ ਤੇ ਕਿਹਨੇ ਕੀ ਬੋਲਣਾ। ਮੇਰੇ ਤੋਂ ਪਹਿਲਾਂ ਜੋ ਮੇਰੇ ਵੀਰ ਕਵੀਸ਼ਰ ਜਥਾ ਲੱਗਾ, ਉਹਨਾਂ ਨੇ ਕਵਿਤਾ ਪੜ੍ਹੀ ਹੈ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ। ਇਹ ਜੋਗਾ ਸਿੰਘ ਜੋਗੀ ਨੇ ਝੋਕ ਛੰਦ ਦੀ ਤਰਜ ਵਿੱਚ ਲਿਖਿਆ, ਪਰ ਬਹੁਤ ਸੋਹਣਾ ਉਹਨਾਂ ਬਜ਼ੁਰਗਾਂ ਨੇ ਕਵਿਤਾ ਰਾਹੀਂ ਸਰਵਣ ਕਰਾਇਆ। ਮੇਰੇ ਤੋਂ ਪਹਿਲਾਂ ਹੋਰ ਉੱਚ ਕੁੱਟੀ ਦੇ ਜਥੇ, ਰਾਗੀ ਜਥੇ, ਜਿਨ੍ਹਾਂ ਦਾ ਸਟੇਜ ਸੈਕਟਰੀ ਮੇਰੇ ਵੀਰ ਦੋਨੇ ਭਾਈ ਜਸਵਿੰਦਰ ਸਿੰਘ, ਮੇਰਾ ਸਰਨਾਮੀਆਂ ਹੀ ਹੈ, ਭਾਈ ਜਸਵਿੰਦਰ ਸਿੰਘ ਜੀ ਨੱਜਰ, ਤੇ ਮੇਰੇ ਵੀਰ ਭਾਈ ਅਮਰੀਕ ਸਿੰਘ। ਇਹ ਮੈਂ ਰੋਜ਼ ਜੁਬਾ ਸਿਟੀ ਬੈਠੇ ਦੇਖਦੇ ਆ ਇੰਟਰਨੈਟ ਤੇ। ਇਹਨਾਂ ਵੀਰਾਂ ਦੀ ਵੀ ਬੜੀ ਸੇਵਾ ਤਕੜੀ ਹੈ, ਕਿਉਂਕਿ ਇੱਥੇ 10 ਮਿੰਟ ਬਹਿ ਕੇ ਸੁਣਨਾ, ਕਈ ਮੇਰੇ ਵਰਗੇ ਨਾ ਪ੍ਰਚਾਰਕ ਜਿਹੜੇ ਨੇ, ਚਾਹੇ ਕੋਈ ਕਥਾਵਾਚਕ ਹੈ, ਚਾਹੇ ਕੋਈ ਰਾਗੀ ਸਿੰਘ ਹੈ, ਚਾਹੇ ਢਾਡੀ ਸਿੰਘ ਹੈ, ਉਹ ਦੂਸਰੇ ਦੀ ਕਲਾ ਨੂੰ ਸੁਣਨਾ ਨਹੀਂ ਚਾਹੁੰਦਾ। ਆਉਣਾ, ਆਪਣਾ ਟਾਈਮ ਲਾਉਣਾ, ਉਸੇ ਟਾਈਮ ਹੀ ਡਾਲਰਾਂ ਦਾ ਬੈਗ ਚੱਕਣਾ ਤੇ ਚੱਲ ਨਾਲੋਂ ਨਾਲ ਬਾਹਰ। ਇੱਕ ਮੈਂ ਦੇਣ ਦਾ, ਮੈਂ 2 ਵੀਕਾਂ ਲਗਾਤਾਰ ਵੇਖਿਆ ਪ੍ਰੋਗਰਾਮ ਇੱਥੋਂ ਚੱਲਦਾ। ਜਿਹੜੇ ਸਾਡੇ ਸਿੰਘ ਸਾਹਿਬ ਅਰਦਾਸੀਏ ਸਿੰਘ ਨੇ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਕਿ ਪਹਿਲਾਂ ਤੋਂ ਲੈ ਕੇ ਜਦੋਂ ਦੀਵਾਨ ਸ਼ੁਰੂ ਹੁੰਦਾ ਹੈ ਤੇ ਸਮਾਪਤੀ ਤੱਕ ਗੁਰੂ ਕੀ ਸੰਗਤ 'ਚ ਬਹਿ ਕੇ ਸੁਣਦੇ ਨੇ। ਪਰ ਨਹੀਂ ਤਾਂ ਸਾਡੇ ਪ੍ਰਚਾਰਕਾਂ ਦੇ ਵਿੱਚ ਅਸੀਂ ਸੰਗਤ ਨੂੰ ਤਾਂ ਕਹਿ ਦਿੰਦੇ ਆ ਕਿ ਮਨ ਸਾਫ਼ ਹੋਣਾ ਚਾਹੀਦਾ ਹੈ, ਕਿਸੇ ਨਾਲ ਜੈਲਸ ਨਹੀਂ ਕਰਨੀ ਚਾਹੀਦੀ, ਪਰ ਜਿੰਨੀ ਸਾਡੇ ਵਿੱਚ ਪ੍ਰਚਾਰਕਾਂ 'ਚ ਜੈਲਸ ਭਰੀ ਆ ਨਾ, ਇਹ ਗੁਰੂ ਆਪ ਹੀ ਬਖਸ਼ੇ ਤਾਂ ਬਖਸ਼ੇ, ਨਹੀਂ ਤਾਂ ਨਿਕਲਣੀ ਨਹੀਂ। ਆ ਮੈਂ ਸਟੇਜ ਤੇ ਸੱਚੀ ਗੱਲ ਕਹਿਣ ਲੱਗਾ, ਸਾਡੇ ਪ੍ਰਚਾਰਕ ਜਿਹੜੇ ਆ ਕਥਾਵਾਚਕ, ਉਹ ਇੱਕ ਦੂਜੇ ਨੂੰ ਦੇਖਣਾ ਨਹੀਂ ਮੰਗਦੇ। ਬੇਈਮਾਨੀ ਜਹਾਨ ਤੇ ਯੋਰ ਪਾ ਗਈ, ਯਾਰ ਯਾਰਾਂ ਦਾ ਦਗਾ ਕਮਾ ਜਾਂਦੇ। ਪਹਿਲਾਂ ਮਿੱਠੀਆਂ ਕਰਨ ਗੱਲਾਂ, ਵਿੱਚੋਂ ਤਿੱਖੀਆਂ ਨਸਤਰਾਂ ਲਾ ਜਾਂਦੇ। ਆ ਖੁਸ਼ੀ ਨਾਲ ਜਾ ਪੱਗ ਵਟਾਉਣ ਪਹਿਲਾਂ, ਲੋੜ ਬੜੀ ਤੇ ਅੱਖਾਂ ਵਟਾ ਜਾਂਦੇ। ਬੁੱਲੇ ਸ਼ਾਹ ਜੇ ਰੱਬ ਨਾ ਰਹੇ ਲੁਕ ਕੇ, ਓ ਤੇ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ।
ਅਸੀਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ। ਭਾਈ ਤਾਰੂ ਸਿੰਘ, ਇਹ ਅੰਮ੍ਰਿਤ ਦੀ ਦਾਤ ਮੈਂ ਤੁਹਾਨੂੰ ਦੱਸਣ ਲੱਗਾ, ਕਲਗੀਆਂ ਵਾਲੇ ਪਾਤਸ਼ਾਹ ਦੇ ਅੰਮ੍ਰਿਤ ਦੀ ਦਾਤ। ਖਾਨ ਬਹਾਦਰ ਜ਼ਕਰੀਆ ਖਾਨ ਦੀ ਫੌਜ ਨੇ ਭਾਈ ਤਾਰੂ ਸਿੰਘ ਨੂੰ ਪੂਲੇ ਪਿੰਡ ਦੇ ਵਿੱਚੋਂ, ਉਹਦੇ ਭਾਵ ਖੂਹ ਤੋਂ, ਉਹਦੇ ਡੇਰੇ ਤੋਂ ਉਸ ਸਮੇਂ ਦੀ ਪੁਲਿਸ ਨੇ ਅਰੈਸਟ ਕੀਤਾ। ਪਿੰਡ ਦੀ ਸੱਤ ਵਿੱਚ ਲਿਆਏ ਨੇ। ਮਾਂ ਨੂੰ ਪਤਾ ਲੱਗਾ, ਭੈਣ ਨੂੰ ਪਤਾ ਲੱਗਾ, ਪਿੰਡ ਵਾਲਿਆਂ ਪਤਵੰਤ ਤੇ ਸੱਜਣਾ ਨੂੰ ਪਤਾ ਲੱਗਾ ਕਿ ਅਸਲੀ ਕਿਰਤ ਕਰਨ ਵਾਲਾ, ਗਰੀਬਾਂ ਦੀ ਮਦਦ ਕਰਨ ਵਾਲਾ ਭਾਈ ਤਾਰੂ ਸਿੰਘ ਨੂੰ ਖਾਨ ਬਹਾਦਰ ਜ਼ਕਰੀਆ ਖਾਨ ਦੀ ਫੌਜ ਨੇ ਫੜ ਲਿਆ। ਹਮਦਰਦੀ ਜਤਾਈ ਭਾਈ ਤਾਰੂ ਸਿੰਘ ਨਾਲ। ਅੰਮ੍ਰਿਤ ਦੀ ਦਾਤ ਕਿਹੋ ਜੀ ਹੈ। ਮਾਂ ਨੂੰ ਪਤਾ ਲੱਗਾ, ਸੱਥ ਵਿੱਚ ਆਈ, ਕਹਿੰਦੀ ਮਾਂ ਤਾਰੂ ਸਿੰਘ ਦੀ ਸੁਣ ਲੈ ਗੱਲ ਮੇਰੀ ਵੇ, ਤੇਰੇ ਤੇ ਝੁੱਲੀ ਜਾਪੇ ਕਹਿਰ ਹਨੇਰੀ ਵੇ, ਭੂਠਾ ਸੰਸਾਰ ਪੁੱਤਰ ਤਨ ਖਾਕ ਦੀ ਢੇਰੀ ਵੇ, ਦੁੱਖ ਸੁੱਖ ਹਨ ਤਨ ਦੇ ਕੱਪੜੇ ਸ਼ੁਕਰ ਮਨਾਮੀ ਵੇ, ਸਿੰਘ ਤੂੰ ਦਸ਼ਮੇਸ਼ ਪਿਤਾ ਦਾ ਡੋਲ ਨਾ ਜਾਮੀ ਵੇ। ਅੱਗੋਂ ਤਾਰੂ ਸਿੰਘ ਕੀ ਕਹਿੰਦਾ? ਕਹਿੰਦਾ ਪੁੱਤਰ ਹਾਂ ਮਾਤਾ ਤੇਰਾ ਸ਼ੇਰ ਨਹੀਂ ਜਾਇਆ ਮੈਂ, ਦੁੱਖਾਂ ਵਿੱਚ ਪਾ ਤਨ ਝੂਠਾ ਅੱਗੇ ਅਜਮਾਇਆ ਮੈਂ, ਪੁੱਤਰ ਹਾਂ ਅਣਖੀ ਪਿਓ ਦਾ ਸਿੰਘ ਨਾ ਰਖਵਾਇਆ ਮੈਂ, ਝੱਲ ਕੇ ਤਕਲੀਫਾਂ ਸਿਰ ਤੇ ਬਾਣੀ ਨਿਤ ਗਾਵਾਂਗਾ, ਚੁੰਗਿਆ ਹੈ ਸੀਰ ਤੁਸਾਂ ਦਾ ਦਾਗ ਨਹੀਂ ਲਾਵਾਂਗਾ, ਛਕਿਆ ਹੀ ਪੌਲ ਖੰਡੇ ਦਾ ਅੰਮ੍ਰਿਤ ਦੀ ਦਾਤ। ਸਿੰਘਾਂ ਦਾ ਦੁਸ਼ਮਣ ਪੱਕਾ ਜ਼ਕਰੀਆ ਖਾਨ ਹੈ, ਉਹਦੇ ਕੋਲ ਜਾ ਕੇ ਮੁਸ਼ਕਲ ਬਚਣੀ ਪੁੱਤ ਜਾਨ ਹੈ, ਛੱਡਣੇ ਨਹੀਂ ਸਿੰਘ ਜਿਉਂਦੇ ਕਹਿੰਦਾ ਬੇਈਮਾਨ ਹੈ, ਬੇਸ਼ੱਕ ਸਿਰ ਦੇਣਾ ਪੈ ਜਾ ਧਰਮ ਨਿਭਾਵੀਂ ਵੇ, ਚੁੰਗਿਆ ਹੀ ਸ਼ੀਰ ਤੁਸਾਂ ਦਾ ਦਾਗ ਨਾ ਲਾਵੀਂ ਵੇ, ਛਕਿਆ ਹੀ ਪੌਲ ਖੰਡੇ ਦਾ। ਤਾਰੂ ਸਿੰਘ ਮਾਂ ਨੂੰ ਕਹਿੰਦਾ ਕਰਦੇ ਹੁਣ ਵਿਦਿਆ ਮਾਤਾ, ਕਲਗੀ ਧਰਦੇ ਧਰਮੋਂ ਨਹੀਂ ਹਾਰਦੇ, ਮਸਤਾ ਕੁੱਖ ਮਾਤਾ ਜੀ ਦੀ ਸਫਲੀ ਕਰ ਜਾਵਾਂਗਾ, ਚੁੰਗਿਆ ਹੈ ਸੀਰ ਤੁਸਾਂ ਦਾ ਦਾਗ ਨਹੀਂ ਲਾਵਾਂਗਾ, ਛਕਿਆ ਹੀ ਪੌਲ ਖੰਡੇ ਦਾ। ਇਹ ਸੀ ਭਾਈ ਤਾਰੂ ਸਿੰਘ। ਤੇ ਸਾਡੇ ਪ੍ਰਚਾਰਕ ਕਹਿੰਦੇ ਆ, ਉਹਨਾਂ ਨੂੰ ਪੱਟੀ ਪਤਾ ਨਹੀਂ ਕਿਧਰੋਂ ਪੜ੍ਹੀ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਇੱਕ ਇੱਕ ਸ਼ਬਦ ਹੈ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮਰੀਦਾ ਜੋਲੀਏ। ਮਹਾਰਾਜ ਤਾਂ ਕਹਿੰਦਾ ਸੱਚ ਬੋਲੋ, ਪਰ ਸਾਡੇ ਪ੍ਰਚਾਰਕਾਂ ਦੇ ਵਿੱਚ ਇੰਨੀ ਨਫ਼ਰਤ ਨਾ ਹੁੰਦੀ ਤੇ ਖਾਲਿਸਤਾਨ ਕਦੋਂ ਦਾ ਬਣ ਜਾਣਾ ਜੀ। ਇੱਕ ਦੂਜੇ ਦੀਆਂ ਜੜ੍ਹਾਂ ਵੱਢਦੇ ਅਸੀਂ, ਇੱਕ ਦੂਜੇ ਨੂੰ ਵੇਖਣਾ ਨਹੀਂ ਮੰਗਦੇ। ਸੰਗਤ ਨੂੰ ਕਹਿੰਦੇ ਨਾ ਪ੍ਰੇਮ ਦੇ ਨਾਲ ਬੈਠੋ, ਪ੍ਰੇਮ ਨਾਲ ਸੁਣੋ, ਪਰ ਸੰਗਤ ਦਾ ਕੋਈ ਕਸੂਰ ਨਹੀਂ ਇਹਦੇ 'ਚ। ਤੇ ਸਾਡੇ ਪ੍ਰਚਾਰਕ ਗਰਕ ਜਾ ਇਹਨਾਂ ਦਾ ਬੇੜਾ, ਪਰ ਨਫ਼ਰਤ ਤੋਂ ਬਿਨਾਂ ਇਹਨਾਂ ਦੇ ਅੰਦਰ ਕੁਝ ਨਹੀਂ ਜੇ ਭਰਿਆ। ਸੰਤ ਬਾਬਾ ਜਰਨੈਲ ਸਿੰਘ ਕਹਿੰਦੇ ਸੀ, ਜੇ ਕਿਤੇ ਸਾਡੇ ਪ੍ਰਚਾਰਕ ਸੁਧਰ ਜਾਣ ਤੇ ਖਾਲਸਾ ਰਾਜ ਕੋਈ ਦੂਰ ਨਹੀਂ ਹੈ। ਉਸ ਮਰਦ ਦੀ ਕਵਿਤਾ ਕਹਿਣੀ ਹੈ 20ਵੀਂ ਸਦੀ ਦੇ ਮਹਾਨ ਸਿੱਖ ਬਾਬਾ ਸੰਤ ਜਰਨੈਲ ਸਿੰਘ ਹੁਣਾਂ ਦੀ। ਸ਼ੇਰ ਬੱਬਰਾ ਸੁਣੀ ਜਾ ਗਰਜ ਤੇਰੀ, ਦਿੱਲੀ ਕੰਬੀ ਤੇ ਦਿੱਲੀ ਦਰਬਾਰ ਕੰਬਿਆ, ਉਹ ਕੰਬ ਗਈ ਸੀ ਦੇਸ਼ ਦੀ ਮਹਾਰਾਣੀ, ਦਿਲ ਉਸ ਦਾ ਸੀ ਬਾਰੋ ਬਾਰ ਕੰਬਿਆ, ਕੰਬੇ ਪਿੰਡਾਂ ਵਿੱਚ ਦਗਾ ਕਮਾਉਣ ਵਾਲੇ, ਉਹ ਨਕਲੀ ਗੁਰੂਆਂ ਦਾ ਹੈ ਸੀ ਬਾਜ਼ਾਰ ਕੰਬਿਆ, ਉਸ ਯੋਧੇ ਜਰਨੈਲ ਦੀ ਲਲਕਾਰ ਸੁਣ ਕੇ ਸਿੱਖ ਕੌਮ ਦਾ ਹਰ ਇੱਕ ਗਦਾਰ ਕੰਬਿਆ, ਸਿੱਖ ਕੌਮ ਦਾ ਹਰ ਇੱਕ ਗਦਾਰ ਕੰਬਿਆ। ਅੱਜ ਉਹਨਾਂ ਮਹਾਂਪੁਰਖਾਂ ਨੂੰ ਚੇਤੇ ਕਰਦੇ ਆ
ਕਿ ਸੰਤ ਬਾਬਾ ਜਰਨੈਲ ਸਿੰਘ ਵਰਗਾ ਆਗੂ ਕੌਮ ਨੂੰ ਮਿਲੇ, ਪਰ ਆ ਜਿੰਨੇ ਦਿਨ ਇੱਥੇ ਦੀਵਾਨ ਚੱਲੇ ਨੇ ਵਿਸਾਖੀ ਦੇ ਸੰਬੰਧ ਵਿੱਚ ਕੌਮ ਦੀ ਗੱਲ ਹੋਈ ਹੈ, ਪੰਥ ਦੀ ਗੱਲ ਹੋਈ ਹੈ, ਖਾਲਸਾ ਰਾਜ ਦੀ ਗੱਲ ਹੋਈ ਹੈ, ਖਾਲਿਸਤਾਨ ਦੀ ਗੱਲ ਹੋਈ ਹੈ, ਅਰਦਾਸ ਹੋਈ ਹੈ। ਗੁਰੂ ਕਿਰਪਾ ਕਰੇ ਇਕੱਠੇ ਹੋ ਕੇ ਸਾਰੀ ਸਿੱਖ ਕੌਮ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਵੇ ਤੇ ਖਾਲਿਸਤਾਨ ਕੋਈ ਲੈਣਾ ਵੱਡੀ ਗੱਲ ਨਹੀਂ ਹੈ। ਬੜੀਆਂ ਸ਼ਹੀਦੀਆਂ ਹੋਈਆਂ ਨੇ, 1.5-2 ਲੱਖ ਦੇ ਲਾਗੇ ਨੌਜਵਾਨ ਪੰਜਾਬ ਦਾ ਸ਼ਹੀਦ ਹੋਇਆ, ਜਿਹਦੇ ਚ ਮਾਵਾਂ ਸ਼ਹੀਦ ਹੋਈਆਂ, ਬਜ਼ੁਰਗ ਸ਼ਹੀਦ ਹੋਏ ਨੇ, ਸਾਡੀਆਂ ਭੈਣਾਂ ਸ਼ਹੀਦ ਹੋਈਆਂ, ਮਾਤਾਵਾਂ ਸ਼ਹੀਦ ਹੋਈਆਂ। 1988 ਦੀ ਗੱਲ ਹੈ, ਨਕੋਦਰ ਦਾ ਠਾਣਾ ਹੈ, ਭਾਈ ਸਰਜੀਤ ਸਿੰਘ ਪੁਲਿਸ ਨੇ ਅਰੈਸਟ ਕੀਤਾ, ਭਾਈ ਸਰਜੀਤ ਸਿੰਘ ਫਲੌਰ ਦੇ ਲਾਗੇ ਪਿੰਡ ਉਹਦਾ। ਆਪਾਂ ਕਹਿੰਦੇ ਨਾ ਪਿਛਲੇ ਸਿੰਘ ਬੰਦ ਕਟਾ ਤੇ ਖੋਪਰੀਆਂ ਲਵਾਤੀਆਂ, ਤੇ ਉਹ ਸੂਰਮੇ ਦਾ ਨਾਂ ਸੀ ਸਰਜੀਤ ਸਿੰਘ ਮੱਖਣ। ਸਵਰਨੇ ਘੋਟਣੇ ਨੇ 3 ਦਿਨ ਇੰਨੇ ਤਸੀਹੇ ਦਿੱਤੇ ਉਹ ਸੂਰਮੇ ਨੂੰ, ਪਰ ਉੱਥੇ ਦਾ ਉਹਨਾਂ ਦਾ ਮੁਨਸ਼ੀ ਸੀਗਾ ਮਲਕੀਤ ਸਿੰਘ। ਉਹ ਦੱਸਦਾ ਹੀ, ਕਹਿੰਦਾ ਉਹ ਸੂਰਮੇ ਨੇ ਆਪਣਾ ਨਾਂ ਤੱਕ ਨਹੀਂ ਦੱਸਿਆ, ਨਾਂ ਤੱਕ, ਹੱਡੀਆਂ ਮਾਸ ਛੱਡ ਗਈਆਂ ਉਹਦੀਆਂ। 30 ਦਿਨ ਮਲਸੀਆਂ ਦੇ ਲਾਗੇ ਜਾ ਕੇ ਉਹ ਸੂਰਮੇ ਦਾ ਪੁਲਿਸ ਮੁਕਾਬਲਾ ਬਣਾਇਆ। ਇਦਾਂ ਦੇ ਸੂਰਮੇ ਵੀ ਹੈਗੇ ਨੇ, ਤੇ ਕਈ ਸੂਰਮੇ ਇਦਾਂ ਦੇ ਵੀ ਆ, ਪੁਲਿਸ ਦੀ ਇੱਕ ਚਪੇੜ ਨਹੀਂ ਝੱਲੀ ਤੇ ਨਾਲ ਦੇ ਸਾਥੀ ਵੀ ਫੜਾ ਤੇ ਹੋਰ ਵੀ ਨੁਕਸਾਨ ਹੋਇਆ, ਬਹੁਤ ਹੋਇਆ। ਇਹ ਗੁਰੂ ਦੀ ਕਿਰਪਾ ਦੇ ਨਾਲ ਤਸੀਹੇ ਝੱਲਣੇ ਪੈਂਦੇ ਨੇ। ਆਓ ਮੈਂ ਦੂਰ ਨਾ ਜਾਵਾਂ, ਉਸ 20ਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਜ ਲੋਕ ਕਿਉਂ ਯਾਦ ਕਰਦੇ ਨੇ? ਉਹ ਕਿੱਥੇ ਲੰਮੀਆਂ ਤਾਣੀਆਂ ਤਾਣ ਸੁੱਤਾਂ ਪਾ ਕੇ ਹੋਰਾਂ ਦੇ ਨਾਲ ਪਿਆਰ ਬਾਬਾ, ਤੇਰੇ ਦਰਸ਼ਨਾਂ ਨੂੰ ਅੱਜ ਸੰਗਤਾਂ ਢੀਕ ਰਹੀਆਂ, ਆ ਕੇ ਸਿੱਖਾਂ ਨੂੰ ਦੇ ਦੀਦਾਰ ਬਾਬਾ। ਪੱਗਾਂ ਕੇਸਰੀ ਵੰਨ ਕੇ ਫੌਜ ਤੇਰੀ ਵਿੱਚ ਬੈਠੀ ਹੈ ਭਰੇ ਦਰਬਾਰ ਬਾਬਾ। ਅੱਤਵਾਦੀ ਕਹਿ ਸਿੱਖਾਂ ਨੂੰ ਮਾਰ ਰਹੀ ਏ ਜ਼ਾਲਮ ਚੰਦਰੀ ਦਿੱਲੀ ਸਰਕਾਰ ਬਾਬਾ। ਫੌਜੀ ਐਕਸ਼ਨ ਦਾ ਲੈ ਲਿਆ ਬੈਰ ਸਿੰਘਾਂ, ਉਹ ਦਿੱਤੀ ਇੰਦਰਾ ਦਿੱਲੀ ਵਿੱਚ ਮਾਰ ਬਾਬਾ। ਬੇਅੰਤ ਸਿੰਘ ਸਤਵੰਤ ਸਿੰਘ ਯੋਧਿਆਂ ਨੇ ਧੁੰਮ ਪਾਤੀ ਸਾਰੇ ਸੰਸਾਰ ਬਾਬਾ, ਧੁੰਮ ਪਾਤੀ ਸਾਰੇ ਸੰਸਾਰ ਬਾਬਾ। ਆਓ ਸਰਵਣ ਕਰੋ, ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ। ਸ਼ੇਰ ਦਾ ਮੁੜਿਆ ਪੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਕਟ ਮਰੇ ਕਬੂ ਨਾ ਛੋਡੇ ਖੇਤ। ਕਿੰਜਾ ਬਦਲਾ ਹਾਲਾਤ ਗਏ, ਕੈਸਾ ਸਮਾਂ ਕੌਮ ਤੇ ਆਇਆ। ਗੱਲ ਸਮਝੋ ਬਾਰਦ ਸੇ, ਕਿਸ ਥਾਂ ਜਾਵੇ ਦਰਦ ਸੁਣਾਇਆ। ਤੱਕ ਰੋਂਦੀ ਗੈਰਤ ਨੂੰ ਮੁੜ ਆਉਂਦਾ ਚੇਤਾ ਤੇਰਾ। ਸੌਣ ਕੂਕਾਂ ਪੰਥ ਦੀਆਂ ਮੁੜਿਆ ਪਿੰਡਰਾਂ ਵਾਲਿਆ ਸ਼ੇਰਾ। ਕਿੰਜਾ ਬਦਲਾ ਹਾਲਾਤ ਗਏ, ਕੈਸਾ ਸਮਾਂ ਕੌਮ ਤੇ ਆਇਆ। ਗੱਲ ਸਮਝੋ ਵਾਰਦ ਸੇ, ਕਿਸ ਤਾਂ ਜਾਵੇ ਦਰਦ ਸੁਣਾਇਆ। ਤੱਕ ਰੋਂਦੀ ਗੈਰਤ ਨੂੰ ਤੱਕ ਰੋਂਦੀ ਗੈਰਤ ਨੂੰ ਮੁੜ ਆਉਂਦਾ ਚੇਤਾ ਤੇਰਾ। ਸੁਣ ਕੂਕਾਂ ਪੰਥ ਦੀਆਂ ਮੁੜਿਆ ਪਿੰਡਰਾਂ ਵਾਲਿਆ ਸ਼ੇਰਾ। ਦੇ ਲਾਲਚੀਆਂ ਗਹਿਣੇ ਅਣਖ ਕੌਮ ਦੀ ਪਾਤੀ। ਕੁਰਸੀ ਦੇ ਸੁਖ ਬਦਲੇ ਪਗੜੀ ਦੁਸ਼ਮਣ ਹੱਥ ਫੜਾਤੀ। ਉਹ ਖੁਦ ਗਰਜ ਲੀਡਰਾਂ ਨੇ
ਫੌਜ ਗਰਜ ਲੀਡਰਾਂ ਨੇ ਪਾਲਿਆ ਚਾਰੇ ਤਰਫੇ ਘੇਰਾ ਸੁਣ ਕੂਕਾਂ ਪੰਥ ਦੀਆਂ ਮੁੜਿਆ ਪਿੰਡਰਾਂ ਵਾਲਿਆ ਸ਼ੇਰਾ ਸੁਣ ਕੂਕਾਂ ਪੰਥ ਦੀਆਂ ਮੁੜਿਆ ਪਿੰਡਰਾਂ ਵਾਲਿਆ ਸ਼ੇਰਾ ਟੂ ਸਰਸੇ ਦਾ ਕਲਗੀ ਵਾਂਗੁਰਾਂ ਦੇ ਲਾਵੇ ਨਹੀਂ ਡਰਦਾ ਬਦੀਆਂ ਤੋਂ ਸਾਡੀ ਹੱਥ ਇੱਜ਼ਤ ਨੂੰ ਪਾਵੇ ਤੱਕ ਸੁੱਤਿਆਂ ਬੱਬਰਾਂ ਨੂੰ ਪਾਲਿਆ ਆਣ ਬਾਂਦਰਾਂ ਘੇਰਾ ਸੁਣ ਕੂਕਾਂ ਪੰਥ ਦੀਆਂ ਸੁਣ ਕੂਕਾਂ ਪੰਥ ਦੀਆਂ ਮੁੜਿਆ ਪਿੰਡਾਂ ਵਾਲਿਆ ਸ਼ੇਰਾ ਕੋਲ ਨਕੋਦਰ ਦੇ ਮਰਿਆ ਆਛੂ ਤੋਸ਼ ਬਿਹਾਰੀ ਗੱਲ ਕਰਕੇ ਲੈਟਾਂ ਦੀ ਲੁੱਟ ਕੇ ਖਾ ਗਿਆ ਦੁਨੀਆ ਸਾਰੀ ਉਹ ਗੱਲ ਬੜੀ ਨਮੋਚੀ ਦੀ ਹੋ ਗੱਲ ਬੜੀ ਨਮੋਚੀ ਦੀ ਉਸ ਨੂੰ ਸੋਧੇ ਕੌਣ ਦਲੇਰਾ ਸੁਣ ਕੂਕਾਂ ਪੰਥ ਦੀਆਂ ਮੁੜਿਆ ਪਿੰਡਰਾਂ ਵਾਲਿਆ ਸ਼ੇਰਾ ਹੱਟੀਆਂ ਤੇ ਕੀਤੀ ਗਰਮ ਦਲਾਲਾਂ ਮੰਡੀ ਸਿੱਖ ਕੌਮ ਕਿਰਤੀਆਂ ਦੀ ਕਾਬੂ ਕਰ ਗਏ ਸਾਧ ਪਖੰਡੀ ਉਹ ਰੱਖ ਰਾਤ ਚੇਲੀਆਂ ਨੂੰ ਉਹ ਰੱਖ ਰਾਤ ਚੇਲੀਆਂ ਨੂੰ ਇੱਜ਼ਤਾਂ ਲੁੱਟਦਾ ਹੁਸਨ ਲਟੇਰਾ ਸੁਣ ਕੂਕਾਂ ਪੰਥ ਦੀਆਂ ਮੁੜਿਆ ਮੁੜਿਆ ਮਰਦ ਦਲੇਰਾ ਅਕਾਲੀ ਦਾ ਵਾਰਸ ਅੱਜ ਨਾ ਦਿਸਦਾ ਕੋਈ ਤਖਤਾਂ ਦਿਆਂ ਧਰਮਾਂ ਤੇ ਭਾਰੂਆਨ ਸਿਆਸਤ ਹੋਈ ਹੁਣ ਪਾਲਿਆ ਦਿਸਦਾ ਨਾ ਪਾਲਿਆ ਬਈ ਛਾ ਗਿਆ ਚਾਰੇ ਤਰਫ ਹਨੇਰਾ ਸੁਣ ਕੂਕਾਂ ਪੰਥ ਦੀਆਂ ਮੁੜਿਆ ਮੁੜਿਆ ਮਰਦ ਦਲੇਰਾ ਸੁਣ ਕੂਕਾਂ ਪੰਥ ਦੀਆਂ ਮੁੜਿਆ ਮੁੜਿਆ ਮਰਦ ਦਲੇਰਾ ਉਸ ਮਰਦ ਨੂੰ ਸਤਿ ਸ੍ਰੀ ਅਕਾਲ ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ ਕਿਉਂਕਿ ਜ਼ੁਲਮ ਕਰਨਾ ਵੀ ਮਹਾ ਪਾਪ ਸਮਝੋ ਤੇ ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ ਇਸ ਵਿਸਾਖੀ ਦੇ ਪੁਰਬ ਦੀਆਂ ਗੁਰੂ ਕੀਆਂ ਸੰਗਤਾਂ ਨੂੰ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਭੁੱਲ ਚੁੱਕ ਦੀ ਖਿਮਾ ਗੱਜ ਵੱਜ ਕੇ ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਭਾਈ ਜਸਵਿੰਦਰ ਸਿੰਘ ਹੁਣਾਂ ਦੇ ਕਵੀਸ਼ਰ ਜਿਹੜੇ ਕਿ ਲੰਮੇ ਸਮੇਂ ਤੋਂ ਕਵੀਸ਼ਰੀ ਦਾ ਇਹਨਾਂ ਪਾਸ ਹੈਗਾ ਰਸ ਤੇ ਮੈਂ ਸਾਰਿਆਂ ਬੁਲਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਦੂਜੇ ਦੀਆਂ ਆਪਾਂ ਗੱਲਾਂ ਨਹੀਂ ਕਰਨੀਆਂ ਇੱਥੇ ਕੌਮ ਦੀ ਗੱਲ ਆਪਾਂ ਕਰਨੀ ਆ ਕਿਉਂਕਿ ਆਪਣੇ ਵਿੱਚ ਕੋਈ ਵੀ ਇਤਰਾਜ਼ ਇੱਕ ਦੂਜੇ ਦੇ ਹੋ ਸਕਦੇ ਆ ਪਰ ਆਪਾਂ ਗੁਰੂ ਮਹਾਰਾਜ ਦੀ ਅੱਜ ਵਿਸਾਖੀ ਮਨਾ ਰਹੇ ਆ ਤੇ ਆਪਾਂ ਗੁਰੂ ਮਹਾਰਾਜ ਦੇ ਗੁਣ ਗਾਉਣੇ ਆ ਉਸ ਇਤਿਹਾਸ ਨੂੰ ਯਾਦ ਕਰਨਾ ਜਦੋਂ ਖਾਲਸਾ ਪੰਥ ਸਾਜਿਆ ਗਿਆ ਤੇ ਉਹਦੀਆਂ ਜਿਹੜੀਆਂ ਨੁਹਾਰਾਂ ਆ ਅੱਜ ਵੀ ਦੁਨੀਆ ਵਿੱਚ ਵੱਧ ਚੜ੍ਹ ਕੇ ਚੱਲ ਰਹੀਆਂ ਤੇ ਆਪਾਂ ਸਿਰਫ ਕੌਮ ਦੀ ਗੱਲ ਕਰਨੀ ਹੈ ਇੱਥੇ ਤੇ ਮੈਂ ਹੁਣ ਬੇਨਤੀ ਕਰੂੰਗਾ ਭਾਈ ਬਲਵਿੰਦਰ ਸਿੰਘ ਜੀ ਲੋਪੋਕੇ ਵਾਲਿਆਂ ਨੂੰ ਸਾਡਾ ਸਥਾਨਕ ਜਥਾ ਆ ਇਹ ਅੱਧੇ ਘੰਟੇ ਲਈ ਕੀਰਤਨ ਹਾਜ਼ਰੀ ਭਰਨਗੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ ਤੇ ਸਾਡੀਆਂ ਭੁੱਲਾਂ ਦੀ ਮੁਆਫੀ ਬਖਸ਼ਣੀ
ਤੇ ਗਾਂ ਵਾਸਤੇ ਇਸ ਮੱਤ ਬਖਸ਼ਣੀ ਕਿ ਪੰਥ ਦੀ ਸੇਵਾ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਚੜ੍ਹਦੀ ਕਲਾ ਨਾਲ ਵਿਸਾਖੀ ਮਨਾ ਰਹੇ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹੁਣ ਕੀਰਤਨ ਜਥਾ ਅੱਧੇ ਘੰਟੇ ਲਈ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਵਿੱਚ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਇਸ ਪਾਕ ਪਵਿੱਤਰ ਧਰਤੀ ਤੇ ਜੁੜ ਬੈਠੇ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਆਪ ਜੀ ਬੜੇ ਪਿਆਰ ਸਹਿਤ ਗੁਰੂ ਸਵਾਰਿਆਂ ਪਾਸੋਂ ਗੁਰ ਇਤਿਹਾਸ, ਯੋਧਿਆਂ ਦੀਆਂ ਵਾਰਾਂ, ਯੋਧਿਆਂ ਦੀਆਂ ਗਾਥਾ ਬੜੇ ਪਿਆਰ ਨਾਲ ਸਰਵਣ ਕਰ ਰਹੇ ਸੀ। ਆਓ ਕੁਝ ਸਮਾਂ ਹੋਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ, ਕੀਰਤਨ ਭਗਤੀ ਵਿੱਚ ਜੁੜੀਏ ਔਰ ਗੁਰਬਾਣੀ ਤੋਂ ਵੱਡਾ ਸੱਚ ਕੋਈ ਨਹੀਂ। ਬੇਨਤੀ ਕਰਾਂ, ਗੁਰਬਾਣੀ ਤੋਂ ਵੱਡਾ ਸੱਚ ਦੁਨੀਆ ਤੇ ਕੋਈ ਨਹੀਂ। ਕਾਸ਼ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਬਜਾਏ, ਦੂਜੇ ਨੂੰ ਬੁਰਾ ਬੋਲਣ ਦੀ ਬਜਾਏ, ਔਗਣ ਫੋਲਣ ਦੀ ਬਜਾਏ, ਗੁਰੂ ਦਾ ਹੁਕਮ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਸਾਂਝ ਕਰੀਜੈ ਗੁਨਾਹ ਕੀ ਛੋੜ ਅਵਗਣ। ਜਿੰਨਾ ਸਮਾਂ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵੱਲ ਲਾਉਣੇ, ਕਿਤੇ ਉਹਨਾਂ ਸਮਾਂ ਗੁਰੂ ਕੀ ਬਾਤ ਕਰੀਏ ਪਿਆਰਿਓ। ਗੁਰੂ ਕੇ ਦਰ ਤੇ ਉਹਦੀਆਂ ਵਡਿਆਈਆਂ ਸ਼ੋਭਦੀਆਂ ਨੇ, ਉਹਦੀ ਵਡਿਆਈ ਤੋਂ ਨਾਲ ਹੀ ਸਾਰਾ ਕੁਝ ਹੁੰਦਾ ਹੈ। ਡਿਊਟੀਆਂ ਸਤਿਗੁਰੂ ਨੇ ਲਾਈਆਂ ਨੇ, ਸਭ ਦੀ ਆਪਣੀ ਆਪਣੀ ਡਿਊਟੀ ਹੈ। ਗੁਰੂ ਮਿਹਰ ਕਰੇ ਜੀ, ਯਤਨ ਕਰਿਆ ਕਰੀਏ, ਆਪਣੇ ਗੁਰੂ ਦੀ ਬਾਤ ਕਰੀਏ, ਆਪਣੇ ਯੋਧਿਆਂ ਦੀ, ਆਪਣੇ ਗੁਰ ਇਤਿਹਾਸ ਦੀ ਬਾਤ, ਜਿਹਦੇ ਨਾਲ ਸਾਡਾ ਮਨ ਗੁਰੂ ਤੋਂ ਵਾਰਨੇ ਜਾਏ, ਬਲਿਹਾਰ ਜਾਏ। ਕਿਉਂਕਿ ਜਦੋਂ ਅਸੀਂ ਕਿਸੇ ਦੇ ਔਗਣਾਂ ਨੂੰ ਵੇਖਦੇ ਫਿਰ ਔਗਣ ਹੀ ਸਾਡੇ ਅੰਦਰ ਆਉਂਦੇ ਆ, ਤੇ ਜਦੋਂ ਕਿਸੇ ਦੇ ਗੁਣ ਵੇਖਦੇ ਆ ਫਿਰ ਗੁਣ ਹੀ ਆਉਂਦੇ ਆ। ਕਿਉਂਕਿ ਇੱਕ ਵਿਚਾਰਾਂ ਦਾ ਇੱਕ ਸਰਕਲ ਹੈ ਸਾਡੇ। ਜਿਹੋ ਜਿਹੀਆਂ ਵਿਚਾਰਾਂ ਵਿੱਚ ਇਨਸਾਨ ਘਿਰਦਾ ਹੈ, ਉਹਦੇ ਅੰਦਰ ਉਹੀ ਚੀਜ਼ ਪੈਦਾ ਹੁੰਦੀ। ਜੋ ਜੀਏ ਹੋਏ ਸੋ ਉਗਵੇ। ਇਸੇ ਲਈ ਗੁਰੂ ਸਾਹਿਬਾਨ ਨੇ ਸਾਨੂੰ ਬਾਣੀ ਦਿੱਤੀ, ਨਿਤਨੇਮ ਦਿੱਤਾ, ਗੁਰ ਇਤਿਹਾਸ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਗੁਰੂ ਨਾਲ ਨੇੜਤਾ ਬਣਦੀ ਹੈ। ਕਿਉਂਕਿ ਗੁਰੂ ਕੇ ਬਚਨ, ਗੁਰੂ ਕੇ ਸ਼ਬਦ ਉਹ ਸਾਡੇ ਕੰਨਾਂ ਵਿੱਚ ਗੂੰਜਦੇ ਨੇ। ਸੁਣਿਆ ਹੋਇਆ ਗੁਰ ਇਤਿਹਾਸ ਐਨ ਫਿਲਮ ਬਣ ਕੇ ਸਾਡੇ ਸਾਹਮਣੇ ਚੱਲਦਾ ਹੈ। ਤੇ ਜਦੋਂ ਕਿਸੇ ਦੀਆਂ ਬੁਰਾਈਆਂ ਸੁਣੀਆਂ, ਫਿਰ ਬੁਰਾਈਆਂ ਹੀ ਘੁੰਮਦੀਆਂ ਹੈ, ਤੇ ਬੁਰਾਈ ਇੱਕ ਨਾ ਇੱਕ ਦਿਨ ਬੰਦੇ ਨੂੰ ਫਿਰ ਉਸੇ ਪਾਸੇ ਲੈ ਤੁਰਦੀ ਹੈ। ਯਤਨ ਕਰੋ ਬਚਨ ਦਾ, ਇੱਥੇ ਸੱਚ ਦੀ ਗੱਲ ਹੋਵੇ। ਤੇ ਗੁਰੂ ਕੇ ਇਤਿਹਾਸ, ਗੁਰੂ ਕੀ ਬਾਣੀ ਤੋਂ ਵੱਡਾ ਕੋਈ ਸੱਚ ਨਹੀਂ। ਬਾਕੀ ਜੋ ਕੋ ਕਰਮ ਕਰਦਾ ਹੈ, ਗੁਰੂ ਸਾਹਿਬ ਸੱਚੇ ਪਾਤਸ਼ਾਹ ਵੇਖਣ ਵਾਲੇ ਨੇ, ਉਹਦਾ ਹਿਸਾਬ ਕਿਤਾਬ ਤੇ ਗੁਰੂ ਹੀ ਕਰ ਸਕਦਾ ਹੈ। ਕਿਸੇ ਨੂੰ ਕੋਈ ਅਧਿਕਾਰ ਥੋੜੀ ਹੈ, ਗੁਰੂ ਕਿਰਪਾ ਕਰੇਗਾ। ਆਓ ਗੁਰੂ ਕੀ ਬਾਣੀ ਨਾਲ ਜੁੜੀਏ ਜੀ, ਆਪਣੀ ਮਨੋਬਿਰਤੀ ਗੁਰੂ ਕੇ ਚਰਨਾਂ ਨਾਲ ਜੋੜੋ, ਗੁਰੂ ਕੇ ਸ਼ਬਦ ਨਾਲ ਜੋੜੋ। ਗੁਰੂ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ। ਜਿਸ ਤੇ ਗੁਰੂ ਮਿਹਰ ਕਰਦਾ ਹੈ ਨਾ, ਜਿਸ ਤੇ ਗੁਰੂ ਟੁੱਟ ਪੈਂਦਾ ਹੈ, ਉਹਨੂੰ ਆਪਣੇ ਦਰੋਂ ਕਰੋ ਨਾਮ ਅੰਮ੍ਰਿਤ ਦੀ ਦਾਤ ਵੀ ਦਿੰਦਾ ਹੈ ਤੇ ਅੰਮ੍ਰਿਤ ਦੀ ਦਾਤ ਵੀ ਦਿੰਦਾ। ਨਾਮ ਵਿੱਚੋਂ ਹੀ ਅੰਮ੍ਰਿਤ ਪੈਦਾ ਹੋਣਾ ਹੈ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦਰੀਏ। ਫਿਰ ਕੀ ਹੁੰਦਾ ਹੈ? ਫਿਰ ਮਰਦਾ ਬਹੁੜ ਜਿਵਾਇਆ ਰਾਮ। ਮਨੁੱਖ ਮੂਏ ਤੋਂ ਵੀ ਜਿੰਦਾ ਹੋ ਜਾਂਦਾ ਹੈ। ਸੱਚ ਹੈ ਬਿਨ ਨਾਵੇਂ ਮੂਆ ਹੈ ਸਭ ਕੋਏ। ਗੁਰੂ ਦੇ ਨਾਮ ਤੋਂ ਬਿਨਾ ਭਾਵੇਂ ਅਸੀਂ ਤੁਰੇ ਫਿਰਦੇ ਲਾਸ਼ਾਂ ਹੈ, ਜਿਉਂਦੀਆਂ ਲਾਸ਼ਾਂ। ਹਾਂ,
ਮੇਰੇ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾ ਸਾਰੇ ਮੁਰਦੇ ਹੀ ਹੈ, ਜਿਉਂਦਾ ਕੌਣ ਹੈ? ਸਾਹਿਬ ਜੀ ਕਹਿੰਦੇ ਜੀਵਤ ਪੇਖ ਹੈ ਜਿਨੀ ਹਰ ਹਰ ਧਿਆਇਆ। ਜਿਨ੍ਹਾਂ ਨੇ ਹਰੀ ਦਾ ਨਾਮ ਧਿਆਇਆ ਉਹ ਗੁਰੂ ਕੇ ਚਰਨਾਂ ਨਾਲ ਜੁੜੀਏ ਜੀ। ਗੁਰੂ ਕੀ ਬਾਣੀ ਗੁਰੂ ਪਿਤਾ ਜੀ ਸਾਨੂੰ ਸਮਝਾ ਰਹੇ ਨੇ। ਮਾਰੇ ਕਹਿੰਦੇ ਆਪਣੇ ਮਨ ਨੂੰ ਕਹੇ ਮੇਰੀ ਜ਼ਿੰਦਗੀਏ, ਜਿਹਦੇ ਮੁਖ ਵਿੱਚ ਗੁਰੂ ਨੇ ਨਾਮ ਦਾ ਅੰਮ੍ਰਿਤ ਪਾ ਦਿੱਤਾ ਉਹ ਫਿਰ ਮਰਦਾ ਨਹੀਂ, ਉਹਦੀ ਕਦੇ ਮੌਤ ਨਹੀਂ ਹੁੰਦੀ, ਉਹ ਮੁਰਦੇ ਤੋਂ ਵੀ ਜਿੰਦਾ ਹੋ ਜਾਂਦਾ ਹੈ। ਤੇ ਅੱਜ ਦਾ ਇਤਿਹਾਸ ਵੀ ਇਹੋ ਹੀ ਦਰਸਾਉਂਦਾ ਹੈ। ਆਓ ਗੁਰੂ ਕੇ ਚਰਨਾਂ ਨਾਲ ਜੁੜੀਏ, ਸ਼ੁਕਰਾਨਾ ਕਰੀਏ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਡੇ ਮੁਰਦਿਆਂ ਵਿੱਚ ਜਾਨ ਪਾਈ। ਆਓ ਗੁਰੂ ਸਾਹਿਬ ਸੱਚੇ ਪਾਤਸ਼ਾਹ ਰਹਿਮਤਾਂ ਕਰਨਗੇ। ਵਾਹਿਗੁਰੂ ਗੁਰੂ ਗਰੀਬ ਨਿਵਾਜ, ਗੁਰ ਅੰਮ੍ਰਿਤ ਹਰ ਮੁਖ ਚੋਇਆ, ਮੇਰੀ ਜਿੰਦੜੀਏ ਸਾਰੇ ਪੜਿਓ ਜੀ, ਕਿਉਂਕਿ ਇੱਥੇ ਗੱਲ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿ ਰਹੇ ਸਤਿਗੁਰੂ ਸਾਨੂੰ ਯਾਦ ਸਿਖਾਰੇ ਵੀ ਆਪਣੀ ਜਿੰਦ ਨਾਲ ਆਪਣੇ ਮਨ ਨਾਲ ਕੁਝ ਗੱਲਾਂ ਕਰ, ਮਨ ਨੂੰ ਕੁਝ ਕਹਿ, ਮਨ ਨੂੰ ਕਹਿ ਐ ਮੇਰੀਏ ਜਿੰਦੇ ਵੇਖ ਗੁਰੂ ਨੇ ਨਾਮ ਅੰਮ੍ਰਿਤ ਜਿਹਦੇ ਮੁਖ ਵਿੱਚ ਪਾ ਦਿੱਤਾ ਨਾ ਉਹ ਮੁਰਦੇ ਤੋਂ ਵੀ ਜਿੰਦਾ ਹੋ ਜਾਂਦਾ। ਆਓ ਆਪਣੇ ਮਨ ਨੂੰ ਕਹੀਏ, ਫਿਰ ਇਕਾਗਰਤਾ ਵੇਖਿਓ ਬਣੇਗੀ। ਗੁਰ ਅੰਮ੍ਰਿਤ ਹਰ ਮੁਖ ਚੋਇਆ, ਮੇਰੀ ਜਿੰਦੜੀਏ, ਗੁਰ ਅੰਮ੍ਰਿਤ ਹਰ ਮੁਖ ਚੋਇਆ, ਮੇਰੀ ਜਿੰਦੜੀਏ, ਫਿਰ ਮਰਦਾ ਬੋੜ ਜਿਵਾਇਆ ਰਾਮ, ਫਿਰ ਮਰਦਾ ਬੋੜ ਜਿਵਾਇਆ ਰਾਮ, ਗੁਰ ਅੰਮ੍ਰਿਤ ਹਰ ਮੁਖ ਚੋਇਆ, ਮੇਰੀ ਜਿੰਦੜੀਏ, ਗੁਰ ਅੰਮ੍ਰਿਤ ਹਰ ਮੁਖ ਚੋਇਆ, ਮੇਰੀ ਜਿੰਦੜੀਏ। हम पापी बलवंतिया, मेरी जिंदड़िए, हम पापी बलवंतिया, मेरी जिंदड़िए, पर द्रोही ठग माया राम, पर द्रोही ठग माया राम, हर अमृत हर मुख चोया, मेरी जिंदड़िए, हर अमृत हर मुख चोया, मेरी जिंदड़िए, फिर मरदा बोड़ जिवाया राम, फिर मरदा बोड़ जिवाया राम, बोड़ जिवाया राम, गुर अमृत हर मुख चोया, मेरी जिंदड़िए, गुर अमृत हर मुख चोया, मेरी जिंदड़िए।
ਵੱਡ ਭਾਗੀ ਹਰ ਪਾਇਆ ਮੇਰੀ ਜਿੰਦੜੀਏ। ਵੱਡ ਭਾਗੀ ਗੁਰ ਪਾਇਆ ਮੇਰੀ ਜਿੰਦੜੀਏ। ਗੁਰਪੂਰੇ ਗਤ ਮਿਤ ਪਾਇਆ ਰਾਮ, ਗੁਰਪੂਰੇ ਗਤ ਮਿਤ ਪਾਇਆ ਰਾਮ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਫਿਰ ਮਰਦਾ ਬਹੁੜ ਜਿਵਾਇਆ ਰਾਮ, ਫਿਰ ਮਰਦਾ ਬਹੁੜ ਜਿਵਾਇਆ ਰਾਮ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ। ਤਿਨ ਕੇ ਸਭ ਦੁੱਖ ਗਵਾਇਆ ਰਾਮ, ਤਿਨ ਕੇ ਸਭ ਦੁੱਖ ਗਵਾਇਆ ਰਾਮ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਫਿਰ ਮਰਦਾ ਬਹੁੜ ਜਿਵਾਇਆ ਰਾਮ, ਫਿਰ ਮਰਦਾ ਬਹੁੜ ਜਿਵਾਇਆ ਰਾਮ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ। ਮੇਰੀ ਜਿੰਦੜੀਏ, ਮੇਰੀ ਜਿੰਦੜੀਏ। ਖਾਲਸਾ ਸੋਏ, ਖਾਲਸਾ ਸੋਏ ਜੋ ਨਿੰਦਾ ਤਿਆਗੈ। ਖਾਲਸਾ ਸੋਏ ਲੜੈ ਹਵੈ ਆਗੇ। ਅੱਜ ਖਾਲਸਾ ਜੀ ਦਾ ਪ੍ਰਗਟ ਦਿਵਸ ਮਨਾ ਰਹੇ ਪਿਆਰਿਓ। ਇਹ ਖਾਲਸੇ ਦੇ ਗੁਣ ਆ, ਇਹ ਖਾਲਸੇ ਦੀਆਂ ਨਿਸ਼ਾਨੀਆਂ ਨੇ। ਇਹ ਖਾਲਸੇ 'ਚ ਗੁਣ ਕਿਹੜੇ ਹੁੰਦੇ? ਗੁਣਾਂ ਤੋਂ ਪਤਾ ਲੱਗਦਾ ਹੈ ਖਾਲਸਾ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਖਾਲਸੇ ਦੇ ਗੁਣ ਦੱਸ ਰਹੇ ਕਿ ਖਾਲਸਾ ਕਹਿੰਦੇ ਕਿਹਨੂੰ ਹੈ। ਖਾਲਸਾ ਖਾਲਸ ਕਿਵੇਂ ਹੈ? ਤੇ ਨਿੰਦਾ ਚੁਗਲੀ ਵੀ ਬੜਾ ਵੱਡਾ ਦਾਗ ਹੈ। ਮਹਾਰਾਜ ਇਹ ਤੋਂ ਬਚਨ ਦੀ ਪ੍ਰੇਰਨਾ ਕਰਦੇ ਨੇ, ਕਹਿੰਦੇ ਮੇਰੇ ਖਾਲਸੇ ਵਿੱਚ ਇਹ ਔਗਣ ਨਹੀਂ ਹੈਗਾ। ਮੇਰਾ ਖਾਲਸਾ ਨਿੰਦਾ ਤਿਆਗਦਾ ਹੈ। ਆਓ ਗੁਰੂ ਕੇ ਚਰਨਾਂ ਨਾਲ ਜੁੜੀਏ। ਪਾਤਸ਼ਾਹ ਜੀ ਦੇ ਖਾਲਸੇ ਪ੍ਰਤੀ ਦਿੱਤੇ ਹੋਏ ਉਪਦੇਸ਼ ਨੂੰ ਚੇਤੇ ਕਰੀਏ। ਇਹਦੇ ਦਿਹਾੜੇ ਮਨਾਏ ਸਫਲੇ ਹੋ ਜਾਣਗੇ। ਖਾਲਸਾ ਸੋਏ, ਖਾਲਸਾ ਸੋਏ,
ਖਾਲਸਾ ਸੋਏ ਖਾਲਸਾ ਸੋਏ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਖਾਲਸਾ ਸੋਏ ਲੜੈ ਹਵਿ ਆਗੈ ਖਾਲਸਾ ਸੋਏ ਲੜੈ ਹਵਿ ਆਗੈ ਖਾਲਸਾ ਸੋਏ ਖਾਲਸਾ ਸੋਏ ਖਾਲਸਾ ਸੋਏ ਖਾਲਸਾ ਸੋਏ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਖਾਲਸਾ ਸੋਏ ਲੜੈ ਹਵਿ ਆਗੈ ਖਾਲਸਾ ਸੋਏ ਲੜੈ ਹਵਿ ਆਗੈ ਖਾਲਸਾ ਸੋਏ ਖਾਲਸਾ ਸੋਏ ਖਾਲਸਾ ਸੋਏ ਨਾਮ ਰਤ ਲਾਗੈ ਖਾਲਸਾ ਸੋ ਪਰ ਦ੍ਰਿਸ਼ਟ ਤਿਆਗੈ ਖਾਲਸਾ ਸੋ ਪਰ ਦ੍ਰਿਸ਼ਟ ਤਿਆਗੈ ਖਾਲਸਾ ਸੋਏ ਨਾਮ ਰਤ ਲਾਗੈ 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 ਖਾਲਸਾ ਸੋਏ ਖਾਲਸਾ ਸੋਏ ਖਾਲਸਾ ਸੋਏ ਖਾਲਸਾ ਸੋਏ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਜੋ ਨਿੰਦਾ ਤਿਆਗੈ ਖਾਲਸਾ ਸੋਏ ਲੜੈ ਹਵਿ ਆਗੈ ਖਾਲਸਾ ਸੋਏ ਲੜੈ ਹਵਿ ਆਗੈ ਖਾਲਸਾ ਸੋਏ ਖਾਲਸਾ ਸੋਏ ਖਾਲਸਾ ਸੋਏ ਗੁਰੂ ਹਿਤ ਲਾਵੇ ਖਾਲਸਾ ਸੋਏ ਗੁਰੂ ਹਿਤ ਲਾਵੇ ਖਾਲਸਾ ਸੋਏ ਸਾਰ ਮੋਹ ਖਾਵੇ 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 ਖਾਲਸਾ ਸੋਏ